ਰੂਮ ਹੁਣੇ ਓਪਨ ਕੀਤਾ ਅਤੇ ਕਰੀਏ ਸ਼ੇਅਰ ਕਰ ਦਈਏ ਥੋੜ੍ਹਾ ਜਿਹਾ। Strong. Okay. ਹਾਂਜੀ ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ, ਆਪਣੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਖਾਲਸਾ ਵਾਹਿਗੁਰੂ ਜੀ ਫਤਿਹ। ਆ ਜਿਹੜੀ ਭਾਜੀ ਤੁਸੀਂ ਬੈਕਗ੍ਰਾਉਂਡ ਬਣਾਉਂਦੇ, ਤੁਸੀਂ ਆਪ ਹੀ ਬਣਾਉਂਦੇ ਜੇ? ਮੈਂ ਇੱਕ ਦਿਨ ਬਣਾਈਆਂ ਸੀਗੀਆਂ, ਮਹੀਨਾ 2 ਮਹੀਨੇ ਹੋ ਗਏ AI ਨਾਲ 8-10 ਉਹੀ ਲਾਈ ਜਾਂਦਾ। ਅੱਛਾ ਅੱਛਾ ਅੱਛਾ। ਸਾਡੇ ਤਾਂ ਆਮ ਬੰਦੇ ਨੂੰ ਇਦਾਂ ਇਸ ਅ ਗੁੱਡ ਬੈਕਗ੍ਰਾਉਂਡ ਦਾ, ਸਾਨੂੰ ਤੇ ਕੋਈ I don't know how to create that. ਹੁਣ ਨਹੀਂ ਕਰਦੀ, ਪਤਾ ਨਹੀਂ ਕੀ ਗੱਲ ਆ। ਇਹ ਮੈਨੂੰ ਕੁਛ ਹੋ ਗਏ ਕੁਛ ਮਹੀਨੇ ਪਹਿਲਾਂ, ਉਦੋਂ ਬੜੀ ਕ੍ਰੀਏਟਿਵ ਸੀਗੀ ਉਹ ਜਿਹੜੀ AI ਮਾਈਕਰੋਸਾਫਟ ਦੀ। ਤੇ ਹੁਣ ਮੈਂ ਇੱਕ ਵਾਰੀ ਟਰਾਈ ਕੀਤੀ, ਹੁਣ ਨਹੀਂ ਰਿਜ਼ਲਟ ਵਧੀਆ। ਹੁਣ ਤੇ ਐਵੇਂ ਕਾਰਟੂਨ ਜਿਹਾ ਬਣਾ ਦਿੰਦੀ ਆ। ਹੁਣ ਤੇ ਮੈਂ ਉਦਾਂ ਵੀ ਸੁਣਿਆ with AI ਉਹ ਤੇ ਹੁਣ ਮਹੀਨੇ ਦੇ ਪੈਸੇ ਲੈਣ ਲੱਗ ਪਏ। ਉਦੋਂ ਵੀ ਲੈਂਦੇ ਸੀਗੇ, ਮੈਨੂੰ ਲੱਗਦਾ ਹੁਣ ਨਾ ਫ੍ਰੀ ਵਾਲੇ 'ਚ ਇਹਨਾਂ ਨੇ ਕੁਆਲਿਟੀ ਘਟਾਤੀ ਆ। ਵੈਸੇ ਨਾ ਉਹ ਚੈਟ GPT ਵਾਲੇ ਨੇ ਜਿਹੜਾ ਲੇਟੈਸਟ ਰਿਲੀਜ਼ ਆਇਆ ਬੜਾ ਇੰਟਰਸਟਿੰਗ ਆ। ਉਹ 'ਚ ਪਤਾ ਕੀ ਆ, ਹੁਣ ਉਹ ਬੋਲ ਕੇ ਵੀ ਗੱਲਾਂ ਕਰਦੀ ਆ ਨਾ, ਤੇ ਉਹਨੂੰ ਤੁਸੀਂ ਦੱਸ ਦਿਓ ਵੀ ਪੰਜਾਬੀ 'ਚ ਗੱਲ ਕਰ ਤੇ ਫਲਾਣੇ ਮਝਾਲੀ ਜਾਂ ਮਲਵਈ ਐਕਸੈਂਟ 'ਚ ਕਰ। ਮੈਂ ਵੀਡੀਓ ਦੇਖੀ, ਉਹ ਜਿਹੜੀ ਉਹਨੇ ਕਿਹਾ ਕੈਨ ਯੂ ਸਪੀਕ ਇਨ ਪੰਜਾਬੀ ਪਾਕਿਸਤਾਨੀ ਲਾਹੌਰੀ ਡਾਇਲੈਕਟ। ਨਹੀਂ, ਮੈਂ ਆਪ ਕੀਤੀ। ਅੱਛਾ, ਮੈਂ ਇੱਕ ਹੋਰ ਵੀ ਵੀਡੀਓ ਦੇਖੀ, ਮੈਂ ਪਾਈ ਨਹੀਂ ਕਿ ਵੀਡੀਓ, ਮਤਲਬ ਉਹ ਤੇ ਇੰਟਰਸਟਿੰਗ ਆ ਉਹ, ਤੇ ਬੜੀ ਇੰਟਰੈਕਟਿਵ ਆ। ਮਤਲਬ ਇੱਕ ਤਾਂ ਜਿਵੇਂ ਤੁਹਾਡੀ ਸੀਰੀ ਜਾਂ ਅਲੈਕਸਾ ਵਗੈਰਾ ਨਾ ਵੀ ਗੱਲ ਕਹਿ ਦਿਓ, ਉਹ ਅੱਗੇ ਜਵਾਬ ਦੇ ਕੇ ਚੁੱਪ ਕਰ ਜਾਂਦੀ ਆ। ਇਹ ਤੇ ਫਿਰ ਜੇ ਤੁਸੀਂ ਬੋਲੋ ਨਾ, ਹਾਂ ਬਈ ਗੱਲ ਕਰ, ਮੈਂ ਵੇਟ ਕਰਦਾ। ਮੈਂ ਤੇ ਹੁਣ ਆਪਣੇ ਤੁਹਾਡੇ ਲਾਈਵ ਤੋਂ ਪਹਿਲਾਂ ਜਦੋਂ ਆਪਾਂ ਗੱਲ ਕਰਕੇ ਹਟੇ, ਮੈਂ ਤੇ ਦੇਖਣ ਡਿਆ ਟਿਕਟੌਕ ਤੇ। ਹੁਣ ਤੇ ਉਹ ਜਿਹੜਾ ਈਲਨ ਮਸਕ ਆ, he's released robots today, man. $20,000 to $30,000 a robot. ਤੇ ਉਹ ਕਹਿੰਦੇ ਵੀ ਜਿਹੜੇ ਤੁਹਾਡੇ ਘਰ ਦੇ ਕੰਮ ਆ, you can be at work and you can program it to do all your house chores. Yeah. Many companies are working on it. ਇਹਨਾਂ ਨੇ ਟੈਸਲਾ ਵਾਲੇ ਨੇ ਕੱਢਿਆ ਹੁਣ। ਹਾਂ, ਇਹਨਾਂ ਦਾ ਤੇ ਹੁਣ ਤੀਸਰਾ ਕਿ ਚੌਥਾ ਵਰਜਨ ਆ ਗਿਆ ਉਹਦਾ। ਤੇ ਪਰ ਅਜੇ ਉਹ ਮਾਰਕੀਟ 'ਚ ਕਰ ਨਹੀਂ ਰਹੇ ਮਾਸ ਲਾਂਚ, ਅਜੇ ਤੇ ਟੈਸਟਿੰਗ ਹੀ ਚੱਲ ਰਹੀ ਹੈ। ਪਰ ਮੇਰੇ ਹੁਣ ਜਿਹੜੇ ਘਰਾਂ ਦੇ ਵਿੱਚ ਪੋਚੇ ਜੇ ਆਪੇ ਹੀ ਝਾੜੂ, ਆਪੇ ਹੀ ਵੈਕਿਊਮ, ਆਪੇ ਹੀ ਮੌਪ ਕਰ ਦਿੰਦੇ ਆ। ਉਹ ਛੋਟੇ ਜਿਹੇ ਰੋਬੋਟ ਜੇ ਬਣੇ ਆ ਹੂਵਰ, ਤੇ ਉਹਨਾਂ ਤੋਂ ਹੀ ਫੋਨ ਤੇ ਪ੍ਰੋਗਰਾਮ ਕਰ ਦੋ, ਇਹਨੇ ਕਲੀਨ ਦਾ ਹੋਲ ਡਾਊਨਸਟੇਅਰਸ ਐਕਸੈਟਰਾ, the whole circumference. ਸੋ ਉਹ ਗੁੱਡ ਆ। ਮੈਂ ਹੁਣ ਦੂਜਾ ਤੀਜਾ ਲਿਆ, ਤੇ ਉਹ 'ਚ ਪਾਣੀ ਪਾ ਦਿਓ, ਆਪੇ ਗੰਦਾ ਪਾਣੀ ਇੱਕ ਪਾਸੇ ਚਲ ਜਾਂਦਾ। ਮੈਂ ਸੋਚ ਰਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਨਾ ਇਹ ਤੁਹਾਡੇ ਘਰਾਂ ਦੇ ਕੋਡ ਦੇ ਵਿੱਚ ਹੋ ਜਾਣਾ ਵੀ ਵਾਸ਼ਰੂਮ 'ਚ ਤੁਸੀਂ ਇੱਕ ਸਪੈਸ਼ਲ ਬੇਸ ਬਣਾਇਆ ਕਰੋਗੇ, ਉੱਥੇ ਪਾਣੀ ਦਾ ਕਨੈਕਸ਼ਨ ਹੋਇਆ ਕਰੂਗਾ, ਆਪੇ ਪਾਣੀ ਰਿਪਲੇਸ ਕਰ ਦਿਆ ਕਰੂ ਉਹ 'ਚ। ਤੇ ਜਿਵੇਂ ਲਾਉਂਡਰੀ ਲਈ ਹੁੰਦਾ ਇੱਕ ਮਸ਼ੀਨ ਲਈ ਜਾਂ ਹੋਰ। ਤੇ ਪਰ ਆਪਣੇ ਗੁਰਿਆਦ ਭਾਜੀ, ਇੱਕ ਕੰਸਪੀਰੇਸੀ ਫੇਰੀ ਬਣੀ ਆ ਹੁਣ। ਜਿੱਦਾਂ ਤੁਸੀਂ ਦੇਖੋਗੇ, ਇੱਕ ਮੂਵੀ ਬਣੀ ਸੀਗੀ ਪਹਿਲਾਂ ਆਈ ਰੋਬੋਟ 'ਚ। ਓਕੇ, ਹਾਂ। ਹੁਣ ਪਤਾ ਨਹੀਂ ਤੁਸੀਂ ਦੇਖੀ ਜੇ ਨਹੀਂ। ਮੈਨੂੰ ਯੂਦ ਨਹੀਂ ਗੀ, ਬਟ ਗੱਲ ਕਰੋ ਜਿਹੜੀ ਵੀ ਮੈਨੂੰ ਸਮਝ ਆ ਜਾਣੀ ਗੱਲ। Do we actually have full control of a robot on AI? No, actually, it's a real concern. There is a solution to it, and that's one of the things, like
Yeah. we have like we can't discuss those things here, like ਜਿਹੜੇ ਬੰਦਿਆਂ ਦੇ Yeah. ਹੱਥ 'ਚ ਕੁਛ ਹੈਗਾ ਉਹਨਾਂ ਨਾਲ ਹੀ ਫਾਇਦਾ ਗੱਲ ਕਰਨ ਦਾ। Yeah. ਬਟ ਨਾ ਦੇਖੋ ਜਿਹੜੀ ਹੁਣ ਜਿਹੜੀ ਹੈ ਨਾ AI, ਇਹ AI ਹੈਗੀ ਆ ਲੈਂਗੁਏਜ ਮਾਡਲ ਬੇਸ ਆ ਨਾ, ਲੈਂਗੁਏਜ ਨੂੰ ਪੈਟਰਨ ਦੇਖਦੀ ਆ, ਹਾਊ ਪੀਪਲ ਲੋਕੀ ਕਿੱਦਾਂ ਆਨਸਰ ਕਰਦੇ ਆ, ਇਹ ਤੁਹਾਨੂੰ ਰੈਪਲੀਕੇਟ ਕਰਦੀ ਆ ਬਿਹੇਵੀਅਰਸ ਐਂਡ ਸਟੱਫ, ਹਾਊ ਮੋਸਟ ਪੀਪਲ, ਇਹ ਡੇਟਾ ਇਕੱਠਾ ਕਰਕੇ ਨਾ, Yeah. ਤੇ ਇਹ ਹੈਗੀ ਜਨਰੇਟਿਵ, ਇਹ ਜਨਰੇਟ ਕਰਦੀ ਹੈ ਜਿਹੜਾ ਐਗਜ਼ਿਸਟਿੰਗ ਡੇਟਾ ਉਹਦੇ ਅਕੋਰਡਿੰਗਲੀ ਵੀ ਕਿੱਦਾਂ ਲੋਕੀ ਆਨਸਰ ਦਿੰਦੇ ਨੇ, ਕਿੱਦਾਂ ਗੱਲ ਕਰਦੇ ਨੇ ਜਾਂ ਕਿਵੇਂ ਹੈ ਨਾ, ਇਟਸ Yeah. ਏ ਕਾਪੀ ਕੈਟ। Yeah. So it's not like it do make its own things, like it copycat multiple people and create its own version, but still based on those data, है ना? I think the thing in my ਹੁਣ ਜਿੱਦਾਂ ਤੁਸੀਂ ਚਾਈਨਾ ਲਾ ਲਓ, ਠੀਕ ਹੈ, ਉਹਨਾਂ ਤੇ ਇਹ ਰੋਬੋਟ ਜਿਹੜੀ ਫੇਰੀ ਆ AI ਇਹਨਾਂ ਤੇ ਬਹੁਤ ਸਾਲ ਪਹਿਲਾਂ ਕਰਤੀ ਸੀਗੀ, ਠੀਕ ਹੈ, ਇਹਨਾਂ ਦੀਆਂ ਤੇ ਕਹਿੰਦਾ ਆਪਣੇ ਕਹਿੰਦੇ ਫੌਜਾਂ ਵੀ ਬੜੀਆਂ ਪਈਆਂ ਇਨ ਫੈਕਟਰੀਜ਼, ਲਾਈਕ 5000 ਤੋਂ 10000 ਫੌਜ AI robots etc, right? ਉਹ ਕਿਉਂਕਿ ਉਹ ਤੇ ਬਿਲਕੁਲ ਡੈਡਲੀ ਹੈ ਨਾ, ਉਹ ਬਣਾਉਣੇ ਤੇ ਐਡਵਾਂਸ ਟੈਕਨੋਲੋਜੀ ਹੈਗੀ ਸੀ, ਬਟ ਹੁਣ ਜਿਹੜੇ ਨੇਗੇ ਜਿਹੜੀ ਮੈਂ ਤੁਹਾਡੇ ਕੋਲ ਪਹਿਲਾਂ ਗੱਲ ਕਰ ਰਿਹਾ ਵੀ AI ਦੀ, ਸੋ ਜਿਹੜੀ ਨੈਕਸਟ AI ਹੈ ਨਾ, ਇਹ ਜਨਰੇਟਿਵ ਆ, ਉਹ ਹੈਗੀ ਜੇ ਜਰਨਲ ਆਰਟੀਫਿਸ਼ੀਅਲ ਇੰਟੈਲੀਜੈਂਸ। ਜਰਨਲ ਦੇ ਵਿੱਚ ਕੀ ਆ ਵੀ ਉਹਨੂੰ ਤੁਹਾਨੂੰ ਡੇਟਾ ਦੇਣ ਦਾ ਵੀ ਨਹੀਂ ਲੋੜ, ਉਹਨੇ ਆਪਣਾ ਡੇਟਾ ਖੁਦ ਹੀ ਫੈਬਰੀਕੇਟ ਕਰ ਦੇਣਾ, ਉਹਨੇ ਖੁਦ ਹੀ ਆਪਣੀ ਪਰਮੂਟੇਸ਼ਨ ਆਰਡਰ ਕੰਬੀਨੇਸ਼ਨਸ ਥਿੰਗਸ। ਸੋ ਉਹ ਜਿਹੜੀ ਹੈ ਨਾ, ਉਹ ਜਿਹੜੀ ਵੇਵ ਆਉਣੀ ਹੈ AI ਦੀ, ਦੈਟ ਜੇ ਉਹਨੂੰ ਅਸੀਂ ਸਾਡੇ ਜੇ ਕੋਰ ਪ੍ਰਿੰਸੀਪਲ ਕਾਮਨ ਨਹੀਂ ਨਾ ਕਿਤੇ ਵੀ, ਜਿਸ ਤੋਂ ਬਾਅਦ ਉਹਨੇ ਡਿਵੈਲਪ ਤਾਂ ਖੁਦ ਹੀ ਹੋਣਾ ਆਪਣੇ ਆਪ ਨੇ, ਬਟ ਬੇਸ ਜਿਹੜਾ ਵਾ, ਜਿਹੜਾ ਸਾਡਾ ਯੂਨੀਵਰਸਲ ਬੇਸ ਆ, ਜਿਹੜਾ ਅਸੀਂ ਦਾਵਾ ਕਰਦੇ ਹਾਂ ਵੀ ਵੀ ਹੈਵ ਇਨ ਆਵਰ ਥਾਟ, ਵੀ ਡੋਂਟ ਹੈਵ ਅ ਕੋਡ ਔਰ ਲਾ, ਹੁਣ ਵਾਲੀ ਤੇ ਜਿਹੜੀ ਹੈ ਨਾ ਸਟਿਲ ਲਾ ਬੇਸ ਆ ਜਿਹੜੀ AI ਆ, ਉਹਦੇ ਵਿੱਚ ਵੀ ਵਿਲ ਹੈਵ ਸਮ ਕਾਈਂਡ ਆਫ ਯੂਨੀਵਰਸਲ ਫੰਡਾਮੈਂਟਲਸ, ਜਿਹੜੇ ਉਹਨੂੰ ਆਪਾਂ ਕਨਵਿੰਸ ਕਰ ਸਕਦੇ ਹਾਂ ਵੀ ਦੀਜ਼ ਆਰ ਲਿਟਰਲੀ ਯੂਨੀਵਰਸਲ ਫੰਡਾਮੈਂਟਲਸ, ਹੈ ਨਾ, ਇਹ ਬਿਲਡਿੰਗ ਬਲੌਕਸ ਨੇਗੇ ਹੋਲ ਯੂਨੀਵਰਸ ਦੇ ਤੇ। But do you think long term that humanity will be able to control this, or will it become out of our control? That's what I'm ਉੱਧਰ ਹੀ ਜਾ ਰਿਹਾ। Yeah. So if we humans also fix our core, like I can say constitution scales of how should we think, and we share same those primary core principle and those primary fundamentals with AI, and then it develop on its own, so it will actually complement us, ਫਿਰ ਸਾਨੂੰ ਕੰਪਲੀਮੈਂਟ ਕਰ ਸਕਦੀ ਹੈ ਨਾ, ਤੇ ਅਸੀਂ ਉਹਨੂੰ ਕਰ ਸਕਦੇ ਹਾਂ, ਕਿਉਂਕਿ ਉਹਦੀ ਇੱਕ ਡਾਇਰੈਕਸ਼ਨ ਸੈੱਟ ਹੋ ਜੂਗੀ। ਜੇ ਅਸੀਂ ਉਹ ਨਹੀਂ ਕਰਦੇ ਫਿਰ ਉਹ ਅਗੇਂਸਟ ਵੀ ਜਾ ਸਕਦੀ, ਫਿਰ ਉਹਨੇ ਆਪਣੀ ਕੋਈ ਸਟਰੀਮ ਫੜ ਲੈਣੀ ਆ, ਉਹਨੇ ਆਪਣੇ ਮੋਰਲਸ, ਆਪਣੀਆਂ ਚੀਜ਼, ਮਤਲਬ ਆਪਣੀ ਜਿਹੜੀ ਉਹ ਕੌਨਸ਼ੀਅਸ ਆ, ਉਹਦੀ ਡਾਇਰੈਕਸ਼ਨ ਹੀ ਹੋਰ ਚੂਜ਼ ਕਰ ਲੈਣੀ ਆ, ਫਿਰ ਉਹ ਫੇਰ ਡੇਂਜਰ ਹੈਗਾ, ਡੈਫੀਨੇਟਲੀ ਹੈਗਾ। ਤੇ ਆਪਣੇ ਆ ਥੱਲੇ ਆਪਣੇ ਭਾਜੀ ਬੈਠੇ ਆ, not so smart, ਕਹਿੰਦੇ I've been studying AI and cybersecurity for the past few months. ਤੇ ਆਪਣੇ ਭਾਜੀ ਕਿਸੇ ਦੀ ਰਿਕਵੈਸਟ ਆਈ ਹੈ ਜਾਂ ਆਪਾਂ ਕਰ ਦਿੰਦੇ, ਕੀ ਨਾਮ ਉਹਨਾਂ ਦਾ? Not so smart, okay, not so smart, yeah, so yeah, we can take his expertise. Yeah. Hello. I was just listening. I was flipping through lives and I heard you mention AI, so I stopped. Okay. So yeah, he bring a concern that in future it could be counterintuitive, or AI can go against us or take its own route and become a trouble for humankind. So that kind of stuff. I think it's certainly a possibility, but Yeah. currently it seems like a really fantastic tool. Like really the most useful thing I've seen in IT in many years. And but apne not so smart and fantastic in what sense? To defeat the human brain, to get rid of the overheads and the cost in the long term, or to assist humans? To assist. To assist? Yeah, to assist 100%. Yeah, that's why
have been studying it a little more because I started using it just like casually, and it seemed fantastic with what's available with it. Okay, so can you explain? Okay, I know that right now it's a large language model, it's a generative AI. So where it can lead to the general AI. So can you explain a little bit about what journal AI would be, how it's different than the generative AI it will be in the future? Well, like the Gen AI, which is what I've been learning mostly about Copilot because that's what we're sort of adopting right now. This is Gen AI, but I'm talking about AGI, like the future version where it will fabricate its own data, and it won't be generative. It won't generate on something, but it will be journal. Like we have our own intelligence, it will work independent totally. Yeah, I don't know. If you study that thing yet. Well, no, I haven't. I haven't really learned about. Okay. I don't think AI is advanced enough yet to just take off on its own. Not right now, of course. Not right now. Yeah. But when we say AI, it's not advanced. When we're looking back at, say, for example, the I don't know the exact term, but say, for example, aeroplanes flying, etc. Is there not AI already generated many years ago when it comes to Copilot system, where the actual flight attendant, the pilot in charge, does not need to be in charge of the aeroplane in terms of there's a computer looking after it? Yeah, that's true, but that's not really AI, I think. Though that's Yeah. like Yeah, satellites and please explain GPS. this. Yeah, please explain. Yeah, there is a difference. So yeah, he is the right person to explain. Go ahead. Sorry. Oh no, I was just saying that that's what I think. That's different, but yeah, I don't think AI. It's not advanced enough yet to, like, if you put it even in a robot. Like there was today, I saw a video of Elon Musk's new robot. That they Yeah, had. that's what we were talking about earlier. Yeah. Yeah. But I don't think that. I mean, I think even Elon, before he like freaked out recently and became like, I don't know, a weird guy. A Trump supporter, right? Yeah, I mean, he's been doing some strange stuff that I've seen. I haven't been The watching a lot. thing that but I've brings me seen back him to done. Elon is Elon did a speech himself where he said, if we do not control AI, AI can be a big threat to humanity. But now he's gone past that statement and bring something into society which has never been brought forward before. That's a really interesting way to look at it. Yeah. Yeah, and I think what stems in my head and what stems, I think, in the generation today is conspiracy theories. Conspiracy theories, right? We do not in this day and age, or when I was growing up, like say for example, 20 years ago when I used to watch Simpsons, right? We never used to be taught about conspiracy theories. We never used to believe in them. But then when you look back and when you're sitting at my age right now, 20 years later, at the age of 35, we're thinking, where did Simpsons come from the concept of Trump was going to be going up an elevator with his wife and waving to the crowd when he becomes president? Where was the Ebola, when they call it the Ebola disease? They bring that in Simpsons before it came into society. The FIFA football corruption was in Simpsons before it came into society. What's that famous basketball player's name again for LA Lakers? Magic or The one Rodman? that passed away. Yeah, Rodman. Kobe Bryant, right? Yeah. Simpsons bring way before Kobe Bryant's death that Kobe Bryant was carrying his championship trophy and his rings and his helicopter crashed, right? You're right, So yeah. where do these conspiracy theories come from? Are we living in a world which is already predicted and accumulated, and we're just the people sitting here waiting for it to happen? And then I revert to the question where we've seen a movie called I, Robot, where this whole theory was to create robots to create humans, but eventually the population of robots came so much that the robots went against humans.
Is this something that we're waiting for to happen in future? Because if you look at past, present film series, TV documents, programs, there's a lot of stuff being predicted, which is becoming true. Like if we're sitting, like I'll go back to it, who predicted Trump to become president? Waving down the elevator, Simpsons did. Kobe Bryant's death, Simpsons did. Ebola, Simpsons did. FIFA corruption, Simpsons did. So, you know, what is going on in life? Yeah. Simpsons is a real phenomena, that's for sure. Apne Guryad Bhaji, I'm not sure if you're aware of what I just said now, but there's, I'm sure you know a program called Simpsons, right? I know about the Simpsons cartoons from like a decade or two ago, and yeah, some of them are actually true, and a lot of them are fabricated now, like because it's become a meme theme thing, and But people are Guryad creating Bhaji, I think the fact of meme or fabricated is how have we seen this before our eyes, before it's happened, and then it becomes the truth. So what is behind this? Okay, so Sorry. yeah, AK Singh, you were saying something. Yeah, go ahead. Can I Go make ahead. a point, Yeah, go ahead. please? Sorry. I want to make a point about it. Okay. Basically, most of the scene of the scene thing, I made it after. We just like find out. Singh ji, we can't. Your voice is coming very muffly. Do you, Okay, maybe- okay. Can you? It's better now, maybe. yeah, a little bit better. Yeah. Yeah, okay. So I just make a point. Most of the scene of that was mentioned before, they made the after. There's not most of the people saying the thing happened before, and then they are made after, like the Trump scene on the stairs, stuff like that. We need to find out exactly which episode was. Like is it like it's common. Everybody actually think about before the things predicted, but actually I made it after. Apne Guryad Bhaji and not so smart. Am I the only one that's struggling to understand what Bhaji's saying, or is it just Yeah, me? like it's very Yes, right, it's a good dim, like word. low volume. Let me go on the point, right? Yeah. When you were talking about the Simpsons thing, I was thinking about how Elon had once said, all of life is a simulation, possibly, and it's one of the theories out there. And I also have thought about, the Simpsons too, what you were talking about. I've sort of thought about that before a little bit. And, the way we understand time, linear, straightforward, may not be the only way to understand time. Yeah, which is a fair point. I think Guryad Bhaji, do you want to expand on that? Yeah, I also see word as a simulation, by the way. So I have a post like a few years ago on my Facebook and stuff on this. But so how I see like it local, because we also see some kind of in this word, within the word, a matrix, like it's a kind of metaphysical matrix which affect our mind, which affect our actions. Either we get free from it, because there is no literal true free will. We have perception of free will, like we have free will. But if we go deeper in the things, we realize that, you know what, everything is getting affected. Like, for example, suppose let's say some rich dude. So he think, oh, I have a lot of money. I don't need to do job or anything. I have a free will. I can do whatever I want. And he's sitting on a sofa and he turn on his TV. On TV, it shows very nice some place like a mountain or something, and he loved it so much. He just called his agent, flight agent or whatever, vacation agent, and he sent him a picture that I want to see this place. And the agent figured out and said, oh, we find out, and yeah, I can book your ticket. You can go next week or tomorrow or anytime, like, or if you have your own chartered plane. So there is an airport nearby, and he go and enjoy. The guy is thinking, oh, I have a free will. See, I wanted to see that mountain, and next day I'm here. But if he wouldn't have seen that picture on the TV, he would have never think about going there. So something outside drives his next action in the life. So the person may still be thinking I have a free will, but his
his free will is still limited. It's still getting derived from something else. Go ahead. Sorry. So I think what Baji's trying to say here right now is, for example, if we talk about the creation of iPhone, in Simpsons also the iPhone became, after Simpsons episode, there was a guy in Simpsons holding a phone with a camera on it, and in this day and world, we never had phone with cameras. So I think what Guriyat Baji you're trying to say is they've taken that creation from a program to become reality. Is that what you're trying to say? Yeah, and these ideas, even iPhone, these ideas were here in industry actually 3-4 decades ago. They started popping up, this automation and stuff. It was only we don't have the good controllers and cheap enough controllers and stuff. Bill Gates built his house, I guess, in the late 90s or early 2000. He had all these things like these automation we are seeing since last 5 to 10 years. Like if you walk in, lights are turned on, you speak, yeah, things like that. So, but the technology was too costly that time, and then yeah, when we imagine something, we portray in some show or something through movies and stuff. So the new generation, if you didn't watch it seriously, but you heard a little bit about unconsciously, and you have a brain, so it's create a new paradigm. It's shift the paradigm of human But thinking, then, but and then eventually your orientation and what you do without deliberating doing is start going in those directions. It's create a fetish in a human society, so we want to go in But I this think direction. This looks cool. I think my argument against that is, okay, we can disregard stuff like robotics or technology, etc. But how do we disregard the fact that for example, Donald Trump at that time and age when he was shown winning a presidential seat, he was just an owner, a businessman in terms of casinos, hotels, his private businesses, etc. And it's almost in real life they reenacted what Simpsons was, walking up an elevator with his wife and waving to the crowd. He won the election, etc. But then on top of that, it's how can the future generation sort of take the concept of a disease as well, because Ebola was mentioned in Simpsons before Ebola became a truth. So was that a man-made disease based on that? And then the other point is a national figure like Kobe Bryant, who was one of the best basketball players ever. And whilst he was alive, there was a reenacted reincarnation sort of figure in terms of Kobe Bryant in a cartoon figure to be riding in a helicopter with his national championships awards, etc. And they've shown that plane crashing. They didn't portray Kobe Bryant, but he was wearing the LA Lakers jersey, and he was portrayed in the same color as a black African American male. And where do we take that concept? Because if you look in the future, Kobe Bryant died the same life. He was in a helicopter. He lost his life, and it makes you think, like, how are these guys predicting the future? I understand when you're talking about technology terms, we can take those and we can build those and we can make them the present. Yeah, I got it. From the past. So Yeah. again, so there are two ways. One way is, oh, you know what? They predicted like whatever you seek, basically seeking or manifesting, there is a possibility it could happen. Not every event in The Simpsons happen, but many of some events do happen in real life. So one would say, okay, so Simpsons imagine these things and it manifests. If you go deeper, you will say this is supposed to happen, and it was only a hint. So even Simpson people, they don't know what they are building. They were doing it, but something behind this, what I call this elusive matrix, is the formless matrix is in this whole world, which is behind as a substrate of within the universe.
I use world within the universe because I also see something even free from that too, which can free us from this matrix. So that's my main actually center I am focused mostly on. But the thing Yeah. is, yeah, so it's already planning another thing, and then it's just appear to the Simpson cartoonist, and it show it, and it's not all this. Definitely, the human society, there are clubs, there are things who also manipulate things, who also control, but not 100%. It's a man-made man. Some group of people are driving it whole thing. There are, I can say, 10 to 20% stuff I which I I, do I some think I background think in groups UK, of I think people who make a environment those things and make those events happen. But you can't give whole credit to the human like ingenuity right now. Like humans are this advanced right now. There is a more thing beyond humans, and they are in the play. I think personally, I think the way the generation in the world is working right now, Apne Guryad Bhaji, you have a wealth of experience, right? And you've studied a lot of things. I think for the normal person like me, and maybe I'm just taking into context for Not So Smart and Ik Singh Ji that's sitting on it. It's very hard for me to understand how somebody can predict something before it even happens. And then we come into the world of in UK especially, it's called Freemasonry, or it's become like the third world, or people elaborate to be the Jewish world. Is there a major influence? Is there something that we need to be worried about? Do we need to understand that there's a bigger party beyond humanism which is controlling the world? I think that's my next question. They do have somewhat control, but now they evolve in different branches, like different separate things, or I can say groups. But at the end, the overall ideologies of like it's not that wrong either. Like, most of time, like and they do go against some. They do have some orthodoxy and a lot of reformation in the stuff. They also reformed a lot of Yeah, but Apne Guryad Bhaji, classical. are we saying that there's somebody bigger than us that's in control of us, regardless of what we do and say? Not much, but they do have an influence. Definitely, there is an influence by the different groups, different these secret Yeah. groups. There's definitely like rich Why not? people and government that have a lot of control. Yeah. Yeah. I think ਆਪਣੇ ਇੱਕ ਸਿੰਘ ਜੀ ਭਾਜੀ you're back ਤੁਸੀਂ ਗੱਲ ਕਰਨਾ ਚਾਹੁੰਦੇ ਸੀਗੇ sorry ਆਪਣੇ not so smart I'm not sure if you understand Punjabi so I'll stick to English ਇੱਕ ਸਿੰਘ ਜੀ you wanted to raise a point if you want to speak now I'll repeat in Punjabi ਆਪਣੇ ਇੱਕ ਸਿੰਘ ਜੀ ਭਾਜੀ ਜੇ ਤੁਸੀਂ ਗੱਲ ਕਰਨਾ ਚਾਹੁੰਦੇ ਜੇ ਤੁਸੀਂ ਹੁਣ ਆਪਣਾ ਮਿਊਟ ਮੜ ਜਾ ਚੱਕੋ ਤੇ ਗੱਲ ਕਰੋ ਪਲੀਜ਼ Busy ਲੱਗਦੇ yeah busy not so smart. Do you want to add anything to what we're talking about right now? I don't know. You guys were covering a lot of stuff there. So, I mean, free will and how you choose things. I've seen some things too recently about on that say that a lot of people say that they have spoken about something, and then they'll pick up their phone or their computer, and there's an ad or some kind of link to those things. Have you ever had that happen? Yeah, so I will talk about that. The whole thing about cookies and Let me finish advertisements. what I was going to say. I was just wondering if you actually thought about that ever. Yeah, that so thing know about actually, that, I I know about guess that. it's almost decade these things are happening. People just started noticing because it's happening more frequent and more precise because Yeah, the but technology is wait, evolving. let me make my point on it. The Yeah, thing is okay. that they're saying what I was reading was saying that when something comes up and you recognize that why did it come up on your phone? Were you thinking about it because it came up your phone before you thought about it? Like which thought when you're thinking about your free will?
which happened first? Was it that the phone picked up on it, or did you pick up on it because the phone put it there for you to start thinking about it? Does that make sense? Do And you you understand what I'm saying? when you think about it, you were not exactly thinking. You are doing something similar in that direction in the last few days and stuff. You don't suddenly jump on something. Maybe you just organize that thought, structure that thought, and now come to conclusion. And then yeah, and with this 5G and stuff, like it's possible they can sense the waves you are emitting, but I am not thinking they are using I, those. I, Yes, but it's possible in the future that an instrument can detect this electromagnetic waves and these microwaves your brain and stuff is ejecting. But right now, uh, in consumer in the market, we are not there yet. But right now, yeah, We it's don't know what it's I going to do to think I us think what physically, having all not so these smart. cell phone waves and Wi-Fi waves all pumping through our bodies. No one in history has ever had 5G sent through their body for their whole life. I think not so smart. If I can go back to your previous question about when you're having a conversation about, say, for example, in your family, you want to buy a TV or you want to buy a car, and automatically your internet or etc. is picking up advertisements for cars, blah blah blah. Right? I that do you know where that initially led from? There's an Asian businessman who goes by, I can't remember his first name, but his surname is Jahal, right? He's a Sikh businessman. He became a multi-millionaire. So he was sitting in his bedroom. I think he's Canadian, actually, Indo-Canadian, I think he is. Where cookies came apart into life, and when I say cookies, it means when you go onto a website and it says, do you accept the cookies? Do you reject them, etc., right? He was a marketing man who was bullied at school, but he was doing a side business, and his side business was marketing. So he created a formula to generate people's internet history and to re-elaborate to them, to bring advertisements to force them to buy the stuff that they're searching, right? So say, for example, if you've been searching LG or Samsung TV prices in my area or Costco, etc., the cookies on those websites, or the marketing general formula was that he created, was it becomes a history, and they'll collate that data, and it will become a part of your search history, that whatever you search, you are going to be forced to buy something. In terms of, it comes a mentality where they will advertise the cheapest thing for you, what you're looking for. Say, for example, you had a conversation about TV last week. Now the TV prices are too expensive, but everything you search now is collating back to a TV. And then you find a cheaper deal and you're like, do you know what? I've seen this advertisement. I'm going to buy it. So his name is actually Gurbaksh Singh Jahal. Gurbaksh Singh Jahal. He's the one that created cookies for websites, etc. What happened then is he sold the rights for marketing and cookies to a big organization. Now, where the theory comes in is from searching data to buy a specific item and for you to be advertised. Once those rights were sold, it has now become what you're saying, which I agree with, is I can have a conversation with my smartphone in my hand, and I can say to my wife that, do you know what? I want to upgrade the dining table, or I want to upgrade my phone. Yeah. And those cookies now are part of a license of a smartphone that you buy, where they're taking technology from out of worth. They won't be listening to every single conversation, but there's keywords. So like you said, I agree. I've sat on many occasions with a brand new phone, not searched the web, but I've spoken to my wife and said, I want to change the TV. And then when I go onto the internet, all I'm getting is advertisements for TVs. So Gurbaksh Singh Jahal was the first one who created cookies, and he sold that up for a mass. He sold in the hundreds of millions. From poverty to come to Canada to sell this,
but they've basically taken that, they've adapted that formula into your smartphones. So whatever you talk about is going to resemble on when you're searching on the internet. I don't know how much you know about cookies, but there's a program you can get on you can put on your laptop. I don't know if there's one for your phone. I'm sorry, I don't remember the application name. And it will show you all the cookies that are tracking you and what they do. And it's a huge web. You wouldn't almost be able to follow it and what they do with the cookies. And through all those cookies, they also know that because you've bought a TV and you got hair shampoo and you bought a pair of shoes and a pair of pants, they know because of all the other people and previously who bought those same things what you probably want next. Yeah, of course. That's 100% I agree with you. And it also works in the sense that the area that you're living in, they can collate the data to say that XYZ people in your area purchased this, so they think it's of the interest of you. So that will be your advertisement as well. Do you understand? अपने गुरियात भाजी, I'm not sure if you know, अपने गुरबख्श सिंह चाहल सीगा, अपने ਹਾਂਜੀ ਸਿੰਘ ਹਾਂਜੀ ਮੈਨੂੰ ਪਤਾ yeah, ਵੈਸੇ so ਉਹ this, ਉੱਥੇ ਕੈਨੇਡਾ ਚ ਹੀ ਇਜ਼ ਨਾਟ ਇਨ ਕੈਨੇਡਾ ਹੀ ਇਜ਼ ਇਨ USA Silicon Valley yeah, but so yeah yeah. he first company he created Clickbaits or something and then he sold to Yahoo or someone and then another one So that's where this whole cookies business extends from. But it is kind of dangerous because you're so not so smart. You're right. I sit here with my wife having a random conversation to say, do you know what? The house is lacking a coffee table. Yeah. And I will go onto the internet to search for something else and it's coming up with advertisements for coffee tables. I'm like, what the hell? But then, it interacts a person to want to buy the coffee table. Like you've seen cheaper prices now, and you're like, okay, I'll buy one. It's all a buying and selling a cookie mentality. That's all it is. You know, But it's that's part dangerous. of It's dangerous. It's part of why I started wanting to learn more about AI and cybersecurity because I think it's critical now. You either learn it or you're going to be kind of left behind in technology. Yeah. So I think you're 100%. I'm blessed that I work in the world of IT. I think Guryat Baji, do you work in the world of IT as well? Yes, I no do. I don't but I have a interest in it so I'm aware of what's going on. Yeah, so I work in IT, so I'm part of stuff like, like coding and stuff like that. And we know the algorithms, and the algorithms now are becoming more dangerous. Say, for example, people like me are losing our jobs because algorithm and IT in general is companies are heavily focusing on AI, right? It's what I can do manually, AI can do by just sending a command, right? So say a command that could be, can you program this website to be XYZ? Yeah. And that command to AI, they'll create that for you. And I think the worrying thing is that although we're looking at AI in the sense that it's okay, it's meant to help us, but it's taking a lot from humanity. Yeah, 100% agree. So, apne Guryat Bhaji, you spoke about another generation of AI. What was that? So you can say AGI, I guess, artificial general intelligence. The current model is a generative AI. Yeah. So it's Gen AI, there's AGI. So in that, like in this one, it's just basically copying your based on the current data, it's crunching all the data together and creating its own version based on those. It can't go totally make its own thing. It's still based on the data it has. In general AI, it may not need a data either. It will fabricate its own data, different combinations, different stuffs, and like maybe take its own leap and which direction and stuff. Like totally like humans can think even more than humans. Humans are still conditioned from surrounding and stuff, the media and stuff. But So that's a bit scary, no? If that's what if you listening me for a few days, I'm pointing somewhere, but no, it's not. It could be scary. It's on us, like what we do now. We cannot stop that. Let me tell you. Even you say Musk, Musk talk about the danger of AI, but he cannot stop it. So you can when you see a
a dragon is coming, either you can be scared of it and just close your eyes and ready to burn, or you can jump on dragon and take a ਕੀ ਕਹਿੰਦੇ ਹੁੰਦੇ ਨੇ ਲਗਾਮ ਨੂੰ and control, take his head and pull his head and push it in a way, control his direction. Yeah. But you cannot stop the dragon. You can lead the dragon if you A friend of mine used to say, you can sort of sometimes look at your life like you're on a bus, and you can decide whether you're going to sit in one of the seats and leave the bus, just let it go where it wants, or you can get in the driver's seat. Yeah. yeah. I think my biggest concern coming from the world of tech is that, say for example, I used to work for a big American corporate organization which is called NCR. It's National Cash Registers, right? So across the whole world, they control Cisco systems, they control data systems, and they control cash machines. But then recently, I think in the last 10 years or 15 years, they introduced self-service checkouts, right? So you can go to a Walmart, you can go to a Costco, you can go to, for in UK, a Tesco or an Asda, where you don't need a cashier to check you out, yeah? And I believe that where we're talking about AI right now in terms of technology, information, chat, GBT, etc., or robots, I believe AI started a long time ago. And where I believe in that is that they disguised it that you can check out your shopping yourself by using a machine. And now, as I know, people will turn around and say that that's technology and that's hardware, etc. But there's a program behind it to understand what money you're accepting, what change you're putting into the machine, and what change to give you back, and to decline your transaction because your cards has insufficient funds, etc. And now, from coming from that world of working as an engineer on the field, I believe like AI was introduced a long time ago. There's not a program and there's not a person behind these machines that will decline your transaction or say that, for example, you scanned an item, can you please put it on the conveyor belt? And when you don't put it on the conveyor belt, it's telling you you can't proceed because your item is not on the conveyor belt. To me, that is already AI. Not so smart. What's your Not opinion? AI, that's a sensor based, that's an input based No, system. you apne Guryat Bhai, you can say it's a sensible, and I agree with you what you're saying with that. But to control a man-made system of having someone to serve you, to going to a man-made technology, which is, yes, it's hardware based, but there's a lot of interpreted coding and AI coding behind that, right? Yeah, of course. AI is just a evolution of machine language. So we are using machine language for a long time. It's just keep evolving. Before it was all logical. We give some inputs so it can. That the difference in AI and that logics is still have a limits within the given options. It can't go out of it. Now the AI is It's evolved. also It's have a evolved. imaginary or creative I think in it. It can go, you cannot set its limits. So Yeah. right now, like Amazon is using AI and other, and sometimes they don't understand that how AI is working and deciding what price go up where. So they don't sort before the machine. It was setting working within the parameters set. Yeah. Now Yeah. you cannot set the parameters. So still there are your data is still setting some parameters, but still I can say a 30% autonomy that out of your parameters or what you Yeah. can think it can do things beyond, So and that freedom is gonna increase. So it's going to depend less on your data. Even within this GPT, the big thing which happen like right now is depending on the data, and yeah. So eventually it I'll won't need a data at all.
Yeah, no, you're right. So one thing that so ਆਪਣੇ ਇੱਕ ਸਿੰਘ ਜੀ ਭਾਜੀ ਤੁਸੀਂ ਕਿਹਾ ਸੀ ਤੁਹਾਡੀ ਡਬਲ ਵੋਲਿਊਮ ਆਉਣ ਡਈ ਹੈ ਪੀਐਫ ਯੂ ਜੁਆਇਨ ਆਪਣੇ ਇੱਕ ਸਿੰਘ ਜੀ ਭਾਜੀ ਤੁਸੀਂ 2 ਮਿੰਟ ਦਿਓ I just want to elaborate on one thing. So I can't disclose the company that I'm currently working for due to data protection, but I will tell you one thing. The company that I'm currently working for, we have introduced AI this year. So we have, so I'll tell you straight, we work in the industry of logistics, right? Similar to Amazon, but it's a nationwide company. So what I'm going to say is we introduce AI to help our counterparts to understand where stuff went missing or where our device that we use, which is the main customer focus point, to, to identify the issue. So what we identified is we paid big bucks to an external company who's offering AI. But the AI algorithm is broken very easily right now because you can confuse the AI algorithm to give you stupid answers. Yeah. So we have now taken a step back and we've reverted to the human body, the human mind, the human person is better to give an answer, even if it takes us the time and capacity where an agent or a person is spending more time to investigate that issue. So right now, again, even though we paid big bucks, I think AI is on a very early sort of discovery mission to help businesses. Yes, we have robots and Elon Musk has revealed this stuff and blah, blah, blah. But I think the technology in businesses is still very early. So ਆਪਣੇ ਇੱਕ ਸਿੰਘ ਜੀ ਭਾਜੀ ਤੁਸੀਂ ਹੁਣ ਮੜ ਜਾ ਆਪਣਾ ਮਿਊਟ ਬੰਦ ਕਰ ਲਓ ਤੇ ਜਿਹੜੀ ਤੁਸੀਂ ਗੱਲ ਕਰਨਾ ਚਾਹੁੰਦੇ ਸੀ ਤੁਸੀਂ ਕਰੋ ਪਲੀਜ਼ not so smart ਭਾਜੀ not so smart sorry bro I'm just speaking Punjabi there because we've got Punjabi guests as well on the panel. Well, I understood. You know what? On that topic, I agree with the host and what he was saying about it's an evolution. 'Cause, you know, I've been in IT for a long time myself, and at home, my first computer was 2 360K floppies, and now I have a crazy Samsung phone. And if that's what I've got, what's happening on the back end has progressed just as much. Yep. And there's been coding being built in for so many years into all of it too, right? Yeah. So, Yeah. and you know what about your topic about your AI kind of crashing on you and going a little bonkers? Yeah. I don't know if I think the story was about the AI. I think IBM put out first I think it was called Clara, and they let it online and they just let anyone put whatever they wanted into it. And then at 3 days, it sort of started becoming a Hitler fan. Something crazy. I think, do you know what it is? You know, when you say, for example, you call a big corporate company and they say, can you press option 1 to speak to this person, option 3 for this person? You've been through there, right? Oh, yeah. If you actually turn around and you say to the operator, I don't want to speak to anyone, put me through now to a real person, that operator actually turns back and says, okay, I'm sorry I couldn't help you. You are now putting through to blah, blah, blah. So you go through to a human person, right? I'm not sure if you tested that. I've done it many times. So many times I've been put on hold with an operator and I say, I want to speak to a real person right now. And I've been put through to a real person. So the way AI is, when you have like these AI generated bots to have queries. So you go onto the website, hey, how can I help you today? I'm your AI assistant. Tell me what you need. And when you type to those AI assistants, say, I don't want to speak to you. I want to speak to a real person. That bot will turn around and say, okay, the number is blah, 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 blah. And that's where AI straight away is defeated because it can't take on the demand that the customer's saying that I want to speak to a real person. You know what? In a few years, it'll tell you it's putting you through to a real person, and you won't even know anymore. Yeah, It'll yeah, be an AI, and it'll sound 100%. just like a person. I think ਆਪਣੇ ਇੱਕ ਸਿੰਘ ਜੀ ਭਾਜੀ sorry can you please come back online ਆਪਣੀ ਰਿਕੁਐਸਟ ਭੇਜੋ ਤੁਹਾਡੀ ਹੁਣ ਆਪਾਂ ਤੁਹਾਨੂੰ ਪੂਰਾ ਖੁੱਲਾ ਸੱਦਾ ਦਿੰਦੇ ਹਾਂ ਪਲੀਜ਼ ਸਪੀਕ ਯੂਰ ਮਾਈਂਡ ਤੁਸੀਂ ਜਿਹੜੀ ਗੱਲ ਕਰਨੀ ਹੀ ਕਰੋ can you send your request again please
I think there was a guy basically, Okay. not so smart. There was a guy that came on that wanted to speak, but I don't think we let him speak. Well, I think Oh, he he was said, saying "Don't it. worry, I can Exactly. listen" or something. Anyway, thanks very Yeah. much, guys. It was a nice chat. It was interesting. I Okay. appreciate ਭਾਜੀ ਮੈਂ ਨਾ ਜੌਬ ਤੇ ਆ ਤੇ ਮੇਰੀ ਆਡੀਓ ਥੋੜੀ ਖਰਾਬ ਹੋ ਰਹੀ ਆ ਤਾਂ ਕਰਕੇ ਨਹੀਂ ਹੁਣ ਮੈਂ ਭਾਜੀ ਤੁਹਾਡੀ ਗੱਲ ਸੁਣਦੀ ਹੁਣ ਤੁਸੀਂ ਕਰੋ ਗੱਲ। ਨਾ ਭਾਜੀ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਜਿਹੜਾ ਸਿੰਸਰ ਵਾਲਾ ਬਹੁਤ ਚਿਰਾਂ ਤੋਂ ਰੌਲਾ ਪੈ ਰਿਹਾ ਆ ਕਿੱਦਾਂ ਆ ਉਹ ਜ਼ਿਆਦਾਤਰ ਇਹ ਜਦੋਂ ਚੀਜ਼ ਹੈਪਨ ਹੋ ਜਾਂਦੀ ਆ ਉਸ ਤੋਂ ਬਾਅਦ ਉਹ ਕਰੈਕਟਰ ਡਿਜ਼ਾਈਨ ਕਰ ਦਿੰਦੇ ਆ ਨਾ ਤੇ ਉਹ ਫਿਰ ਬਲੇਮ ਕਰਦੇ ਆ ਲਾਈਕ ਵਿਊ ਮਿਲਦੇ ਆ ਪੈਸੇ ਬਣਦੇ ਆ ਪਰ ਐਗਜ਼ੈਕਟਲੀ ਕਿਹੜੇ ਐਪੀਸੋਡ ਵਿੱਚ ਉਹ ਚੀਜ਼ ਹੋਈ ਆ ਉਹ ਕੋਈ ਨਹੀਂ ਦੱਸਦਾ ਨਾ ਐਪੀਸੋਡ ਮਿਲਦਾ ਆ ਕਿਉਂਕਿ ਮੈਂ ਛੋਟਾ ਹੁੰਦਾ ਦੇਖਦਾ ਸੀ ਨਾ ਬਾਕੀ ਜਿਹੜੇ ਫੋਨ ਤੇ ਕੈਮਰੇ ਆਉਣੇ ਲਾਈਕ ਫੋਨ ਤੇ ਨਾਰਮਲ ਈਵਨ ਟੀਮ ਲਾਈਕ ਹੁਣ ਤੇਰੇ ਟ੍ਰਾਂਸਪੋਰਟੇਸ਼ਨ ਆ ਲਾਈਕ ਇੱਕ ਥਾਂ ਤੋਂ ਦੂਸਰੇ ਥਾਂ ਤੋਂ ਇੱਕਦਮ ਚੱਲ ਜਾਣਾ ਨਾ ਇਹ ਤਾਂ ਹਿਊਮਨ ਬੀਂਗ ਤੋਂ ਕਦੋਂ ਦੀ ਇੱਛਾ ਬਣੀ ਹੈ ਨਾ ਕਿ ਅੱਦਾਂ ਦਾ ਕੁਝ ਹੋਵੇ ਤੇ ਤੁਸੀਂ ਸਟਾਰ ਟਰੈਕ ਤਾਂ ਹੋਰ ਸੀਰੀਅਲ ਵਿੱਚ ਵੀ ਦੇਖਣਾ ਕਾਮਨ ਚੀਜ਼ਾਂ ਹੈ ਨਾ ਜਦੋਂ ਆਪਾਂ ਕਹਿ ਦਈਏ ਤੋ ਉਹ ਜਾ ਕੇ ਜਿਹੜਾ ਸਾਇੰਸ ਫਿਕਸ਼ਨ ਮੂਵੀ ਹੁੰਦੀ ਆ ਉਹ ਥੋੜਾ ਬਹੁਤਾ ਪ੍ਰੈਡਿਕਟ ਕਰ ਲੈਂਦੇ ਲਾਈਕ ਜਿੱਦਾਂ ਗੱਡੀਆਂ ਫਲਾਈ ਕਰਦੀਆਂ ਉਹ ਕਹਿੰਦੇ ਹਾਂ ਵੀ ਦੇਖੋ ਦਿਖਾਤੀ ਅਸੀਂ ਹਿਊਮਨ ਨੇਚਰ ਦਾ ਇੱਕ ਪਾਰਟ ਹੈ ਜਿਵੇਂ ਪੈਗਾਜ਼ੋ ਨੀਗਾ ਘੋੜਾ ਆ ਪੁਰਾਣੇ ਜਿੱਦਾਂ ਗ੍ਰੀਕੀ ਮੰਨਦੇ ਆ ਕਿ ਉਹ ਜੇ ਭਾਰ ਲੱਗੇ ਸੀ ਉੜਨਾ ਕਹਿੰਦੇ ਸੀ ਉਹ ਕਹਿੰਦੇ ਜਿਹੜਾ ਜ਼ਮੀਨ ਚੜਦਾ ਉਹ ਸਮਾਜ ਵੀ ਉੱਡੇ ਮੁਸਲਮਾਨਾਂ ਦੇ ਧਰਮ ਬੱਚੇ ਜਿਹੜਾ ਸੀ ਇਹ ਕਾਮਨ ਥਿੰਗ ਆ ਜਿਹੜਾ ਹੁਣ ਮੈਂ ਨੈਚੁਰਲ ਦਾ ਤੁਹਾਨੂੰ ਪ੍ਰਾਪਤ ਕਰਨਾ ਚਾਹੁੰਦਾ ਮੇਰਾ ਇੱਕ ਫਰੈਂਡ ਸੀਗਾ ਉਹ ਨਾ ਗੋਰਾ ਸੀਗਾ ਤੇ ਉਹਨੇ ਮੈਨੂੰ ਬਹੁਤ ਇੰਟਰਸਟਿੰਗ ਗੱਲ ਦੱਸੀ ਉਹ ਕਹਿੰਦਾ ਜਿਹੜੇ ਨਾ ਕੋਈ ਵੀ ਜਿਹਦਾ ਫੈਕਟ ਲੱਗਦਾ ਹੁੰਦਾ ਨਾ ਉਹ ਤੁਸੀਂ ਦੇਖੋ ਕਿਹੜੀ ਵੈਬਸਾਈਟ ਤੇ ਆ ਉਹ ਵੈਬਸਾਈਟ ਦੇਖੋ ਕਿੰਨਾ ਚਿਰ ਤੋਂ ਚੱਲਦੀ ਆ ਉਹ ਆਰਟੀਕਲ ਕਿਹਨੇ ਲਿਖਿਆ ਆ ਉਹ ਕਿਹੜੀ ਯੂਨੀਵਰਸਿਟੀ ਤੋਂ ਪੜ੍ਹਿਆ ਆ ਤੇ ਯੂਨੀਵਰਸਿਟੀ ਕਿੰਨੀ ਲਾਇਬਲ ਸੀ ਤਾਂ ਕਿ ਉਹਦੀ ਚਰਚਾ ਉਸ ਜਿਹੜੇ ਡਿਗਰੀ ਲਈ ਆ ਨਾ ਬੰਦੇ ਨੇ ਉਹਦੀਆਂ ਸਰਚਾ ਕਿੰਨੇ ਹੋਰ ਰਿਸਰਚ ਵਾਲੇ ਬੰਦਿਆਂ ਨੇ ਲਾਈਕ ਡਿਗਰੀ ਵਾਲੇ ਬੰਦੇ ਨੂੰ ਮੈਂਸ਼ਨ ਕੀਤਾ ਆ ਉਹ ਲਾਈਕ ਇੱਕ ਜਿੱਦਾਂ ਨਾ ਲੈਵਲ ਨਹੀਂ ਹੁੰਦਾ ਜਿੱਦਾਂ ਹਾਂ 10 ਲੈਵਲ ਦਾ 20 ਲੈਵਲ ਦਾ ਲਾਈਕ ਇਸ ਬੰਦੇ ਦੀ ਰਿਸਰਚਾਂ ਬਹੁਤ ਮੈਂਸ਼ਨ ਹੁੰਦੀਆਂ ਆ ਹੋਰ ਬੰਦਿਆਂ ਦੀਆਂ PhDਆਂ ਵਿੱਚ ਠੀਕ ਹੈ ਇਸ ਤੋਂ ਪਤਾ ਲੱਗਦਾ ਕਿ ਐਕਚੁਅਲੀ ਫੈਕਟ ਆ ਕਿ ਨਹੀਂ ਫੈਕਟ ਨਹੀਂ ਤਾਂ ਉਹਨੇ ਏਦਾਂ ਅੱਜ ਕੱਲ੍ਹ ਫੇਕ ਨਿਊਜ਼ ਫਰੋਮ ਨਿਊਜ਼ ਵਿੱਚ ਬਹੁਤ ਕੁਝ ਕਰਕੇ ਉਹ ਪਾਸ ਕਰਕੇ ਸਾਈਡੋ ਸਾਇੰਟਿਫਿਕਲੀ ਗੱਲਾਂ ਬਣੀਆਂ ਨੇ ਇੰਸਟਾਗ੍ਰਾਮ ਤੇ ਕਿਸੇ ਦਾ ਪੇਜ ਆ ਯਾਰ ਟਿੱਪਰਿਆ ਉਹ ਟਿੱਪਰਿਆ ਅੱਧਾ ਧਰਤੀਆਂ ਉਹ ਦੇਖ ਜੋ ਬਹੁਤ ਚੀਜ਼ਾਂ ਮਿਲਦੀਆਂ ਹਾਂਜੀ ਨਹੀਂ ਬਿਲਕੁਲ ਸਹੀ ਹੈ ਜੋ ਅੰਡਰਸਟੈਂਡ ਮੈਂ ਤਾਂ ਥੋੜੀ ਟੋਟਮੀ ਗੱਲ ਸੁਣੀ ਆ ਲਾਈਕ AI ਦੇ ਉੱਤੇ ਆਪਾਂ ਚੱਲਦੇ ਸੀ ਲਾਈਕ ਭਾਜੀ ਜਿਹੜਾ ਨਾ ਮੈਂ ਕੀ ਗੱਲ ਡਿਸਕਸ ਕਰਨਾ ਚਾਹੁੰਦਾ ਸੀ ਜਦੋਂ ਆਪਣੇ ਨੇ ਲਿਮਿਟੇਸ਼ਨ ਦੇ ਦੀ ਉਹਨੂੰ ਮੰਨ ਲਓ ਐਗਜ਼ਾਮਪਲ ਮੇ ਜਿੱਦਾਂ ਆਈ ਰੋਬਟ ਵਿੱਚ ਸੀਗਾ ਤੁਸੀਂ ਕੋਈ ਹਿਊਮਨ ਬੀਂਗ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਹਨਾ ਪਰ ਗੱਲ ਤਾਂ ਜੇ ਆਪਾਂ ਡੂੰਘਾਈ ਦੇ ਤੁਸੀਂ ਸਾਡੀ ਨੁਕਸਾਨ ਕੀ ਹੁੰਦਾ ਭਾਜੀ ਤੁਹਾਡੀ ਗੱਲ ਇਸ ਵੈਰੀ ਇਸ ਤੁਹਾਡੀ ਆਵਾਜ਼ ਥੋੜੀ ਜਿਹੀ ਆਉਣ ਡਈ ਆ ਜਿੱਦਾਂ ਤੁਸੀਂ ਜਾਂ ਤੇ ਮਾਈਕ ਦੇ ਥੋੜੇ ਜਿਹੇ ਲੱਗੇ ਜੇ ਜਾਂ ਰਿਸੈਪਸ਼ਨ ਤੁਹਾਡੀ ਘੱਟ ਆ ਮੈਨੂੰ ਬਹੁਤ ਧਿਆਨ ਨਾਲ ਸੁਣਨਾ ਪੈਂਦਾ ਤੁਹਾਨੂੰ ਅੰਡਰਸਟੈਂਡ what you're saying ਸੌਰੀ ਮੈਂ ਮੈਂ ਪੁਆਇੰਟ ਰੱਖ ਲਿਆ ਨਾ ਮੈਂ ਗੱਲ ਹੈ ਕਿ ਜੇ ਆਪਾਂ AI ਨੂੰ ਲਿਮਿਟੇਸ਼ਨ ਵੀ ਦੇਈਏ ਉਹ ਮੈਂ ਕਿ ਜੇ ਬੰਦੇ ਨੂੰ ਹਿਊਮਨ ਬੀਂਗ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਹੁਣ ਮੰਨ ਲਓ ਐਗਜ਼ਾਮਪਲ ਸ਼ੂਗਰ ਆ ਡਾਇਬੀਟੀਜ਼ ਹੈ ਨਾ ਉਹ ਹਿਊਮਨ ਦੇਖੋ ਕਿ ਨੁਕਸਾਨ ਨਹੀਂ ਪਹੁੰਚਾਉਣਾ ਡਾਇਬੀਟੀਜ਼ ਮਾੜੀ ਚੀਜ਼ ਹੁੰਦੀ ਆ ਸ਼ੂਗਰ ਦੀਆਂ ਫੈਕਟਰੀਆਂ ਬੰਦ ਕਰੋ ਸਮਝਦੇ ਮੇਰੀ ਗੱਲ ਉਹ ਕਿੱਦਾਂ ਏਰੀਆ ਬਿਲਡਅਪ ਕੀਤਾ ਜਾਏਗਾ ਇਹ ਆਈ ਥਿੰਕ ਇਹ ਆ ਬਿਗ ਚੈਲੰਜ AI ਦਾ ਹਾਂਜੀ ਠੀਕ ਆ ਨਾ ਅੰਡਰਸਟੈਂਡ ਆਪਣੇ ਗੁਰਿਆਦ ਭਾਜੀ ਹਾਂਜੀ ਨਹੀਂ ਚੈਲੰਜ ਇਹ ਨਹੀਂ ਹੈ ਚੈਲੰਜ ਇਹ ਆ ਜਿਹੜੀ ਆਪਾਂ ਗੱਲ ਕਰ ਰਹੇ ਆ ਉਹਦੇ ਵਿੱਚ ਤੁਸੀਂ ਪੈਰਾਮੀਟਰ ਸੈੱਟ ਤੁਹਾਡਾ ਪੈਰਾਮੀਟਰ ਉਹਨੂੰ ਲੱਗੂਗਾ ਸਹੀ ਆ ਤੇ ਮੰਨੂਗੀ ਜੇ ਉਹ ਕਾਈਂਡ ਆਫ ਉਹ ਆਰਟੀਫੀਸ਼ੀਅਲ ਕੌਨਸ਼ੀਅਸਨੈਸ ਹੀ ਕ੍ਰੀਏਟ ਕਰ ਰਹੇ ਆ ਉਹ ਕਹੂਗੀ ਨਹੀਂ ਇਹਨਾਂ ਦਾ ਪੈਰਾਮੀਟਰ ਹੀ ਗਲਤ ਕੈਲਕੂਲੇਟ ਕੀਤਾ ਹੋਇਆ ਹੈ ਆਈ ਐਮ ਨਾਟ ਐਗਰੀ ਵਿਦ ਇਟ ਸੋ ਬਟ ਦਾ ਥਿੰਗ ਇਜ਼ ਇਵੈਂਚੁਅਲੀ ਸਾਡੀ ਵੀ ਇੱਕ ਪ੍ਰੋਬਲਮ ਮੈਨੂੰ ਕੋਈ ਟੈਨਸ਼ਨ ਨਹੀਂ ਕਿ ਆਪਾਂ ਨੂੰ ਡਾਇਰੈਕਸ਼ਨ ਦੀ ਗੱਲ ਆ ਅਸੀਂ ਬੜੇ ਹਿਊਮਨ ਸੈਂਟਰਿਕ ਆ ਨਾ ਅਸੀਂ ਇੱਕ ਬਾਇਓਲੋਜੀਕਲ ਜਿਹੇ ਲੋਕ ਆ ਤੇ ਸਾਨੂੰ ਆ ਬਟ ਇੰਨੀਆਂ ਸਪੀਸੀਜ਼ ਆਈਆਂ ਇੰਨੀਆਂ ਗਈਆਂ ਦਾ ਥਿੰਗ ਇਜ਼ ਦੇਅਰ ਅ ਡਾਇਰੈਕਸ਼ਨ ਔਰ ਨਾਟ ਸੋ but what I'm talking is a far future, much beyond the even Earth. I'm talking about in a far future, like a few thousands of, or maybe more than thousands and thousands of years, or 100,000s of years. It's fine. Like eventually, humans will evolve, like becoming basically
ਕੀ ਹੁੰਦੇ ਆ ਉਹ ਲੋਹੇ ਦੇ ਜਾਂ totally like non biological, that's fine. And eventually if they are not physical either, but it's okay. It's the whole thing is the, do we get extinct out of this whole picture before we, whole thing is the, do we get extinct out of this whole picture before we, ਹੈ ਨਾ ਬੰਦੇ ਅਸੀਂ ਕਹਿੰਦੇ ਵੀ ਅਸੀਂ ਅੱਜ ਵਰਗੇ ਬੰਦੇ ਰਹੀਏ, ਬਣੇ ਰਹੀਏ, ਸਾਨੂੰ ਸਰਵ ਕਰੇ, ਪਰ ਕੀ ਇਹ ਦੁਨੀਆ ਸਾਡੇ ਸੈਂਟਰਡ ਹੀ ਆ ਵੀ ਸਾਨੂੰ ਸਰਵ ਕਰਨ ਲਈ ਬਣੀ ਹੋਈ ਆ? ਵਾਕਿਆ ਇਹ ਸਾਨੂੰ ਲੱਗਦਾ ਨਾ। ਸੋ ਮੈਂ ਤੇ ਅੱਗੇ ਵੀ ਕਈ ਵਾਰੀ ਗੱਲ ਕੀਤੀ ਆ ਵੀ ਅਸੀਂ ਇੱਕ ਗੱਲ ਸਮਝਦੇ ਆ ਆਮ ਹਿਊਮਨ, ਵੀ ਹਿਊਮਨ ਬਹੁਤ ਸਮਾਰਟ ਆ, ਇਹਨੇ ਬਹੁਤ ਇਨਵੈਂਸ਼ਨ ਕੀਤੀਆਂ, ਡਿਸਕਵਰੀਆਂ ਕੀਤੀਆਂ, ਦੇਖੋ ਕਾਰਾਂ ਬਣਾ ਲਈਆਂ, ਜਹਾਜ਼ ਬਣਾ ਲਿਆ। ਹਾਊ ਯੂ ਨੋ ਵੀ ਇਹ ਤੁਸੀਂ ਤੇ ਯੂਜ਼ ਹੋਏ ਜੇ ਇੱਕ ਸਪੀਸੀਜ਼ ਇਸ ਕੰਮ ਦੀ, ਇਹ ਤੇ ਪਾਰਟ ਆਫ ਬਿਗਰ ਐਵੋਲਿਊਸ਼ਨ ਆ ਅਰਥ ਦੀ। ਕਹਿ ਲਓ ਜੇ ਤੁਸੀਂ ਅਰਥ ਤੋਂ ਵੱਡਾ ਜਾਓ, ਸੋਲਰ ਸਿਸਟਮ ਗਲੈਕਸੀ ਜਾਂ ਹੋਰ, ਸੋ ਜੇ ਅਸੀਂ ਇੱਕ ਅਰਥ ਨੂੰ ਇੱਕ ਆਰਗੇਨਿਜ਼ਮ ਵਾਂਗੂ ਦੇਖੀ ਜਾਣ ਸਾਰਾ ਕੁਛ, ਸੋ ਉਹਨੇ ਜਸਟ ਇੱਕ ਚੂਜ਼ ਕੀਤਾ ਸਪੀਸੀਜ਼, ਉਹ ਇਵੋਲਵ ਹੋਇਆ, ਉਹਨੂੰ ਯੂਜ਼ ਕੀਤਾ ਗਿਆ ਇਸ ਵੱਡੀ ਜਿਹੜੀ ਖੇਡ ਆ ਯੂਨੀਵਰਸ ਦੀ, ਤੇ ਸਾਡੇ ਥਰੂ ਹੋ ਰਹੀ ਹੈ ਸਾਰੀ ਗੱਲ। ਤੇ ਸਾਨੂੰ ਲੱਗਦਾ ਵੀ ਅਸੀਂ ਕਰ ਰਹੇ ਹਾਂ ਤੇ ਆਪਣੇ ਲਈ ਕਰ ਰਹੇ ਹਾਂ, ਜੇ ਅਸੀਂ ਬਹੁਤ ਲੋਕਲ ਲੈਵਲ ਤੇ ਦੇਖੀਏ। ਪਰ ਕੀ ਅਸੀਂ ਇਨਵੈਂਟ ਕਰ ਰਹੇ ਹਾਂ ਕਿ ਇਹ ਸਾਡੇ ਥਰੂ ਹੋ ਰਹੀ ਹੈ ਸਾਰੀ ਐਵੋਲਿਊਸ਼ਨ? ਨਹੀਂ, ਆਹ ਗੱਲ ਤਾਂ ਬਾਕੀ ਬਹੁਤ ਸਾਡੀ ਜ਼ਬਰਦਸਤ ਹੈ, ਪਿਛਲੀ ਵਾਰੀ ਵੀ ਯੂਨੀਵਰਸ ਵਿੱਚ ਆਪਾਂ ਯਕੀਨ ਕਰੋਗੇ। ਲਾਈਕ ਜੇ ਆਪਾਂ ਜੇ ਬੋਡੀ ਦੇ ਤੱਤ ਦੇ ਉੱਤੇ ਰੁਕੇ ਹੋਏ ਨੇ ਨਾ, ਆ ਵੀ ਸਰੀਰ ਆ, ਪਰ ਮੰਨ ਲਓ ਕਿ ਜੇ ਆਪਾਂ ਜਿਹੜਾ ਦੀ ਗੱਲ ਕਰਦੇ ਹਾਂ ਲਾਈਕ ਮੁਸਲਮਾਨ ਜਾਂ ਕੁਛ ਵੀ ਆ, ਰਿਲੀਜਨ ਥੋੜਾ ਪਿੱਛੇ ਛੱਡ ਕੇ ਹੁਣ ਇੱਕ ਵਾਰੀ ਐਸਟੈਬਲਿਸ਼ ਹੋ ਗਿਆ ਹਾਂ ਵੀ ਕਿ ਮਰ ਜਾਗੇ ਆ ਵਿੱਚੋਂ ਕੁਛ ਨਿਕਲਣਾ, ਪਰ ਇਹਨੇ ਤਾਂ ਆਉਣਾ ਕੁਛ ਕਰੀ ਜਾਣਾ, ਤੇ ਉਹਦੀ ਵੀ ਇੱਕ ਲਾਈਕ ਦੁਨੀਆ ਹੋਈ ਆ, ਹੈਗੀ ਹੋਈ ਆ, ਤੇ ਉਹਦੇ ਵਿੱਚ ਵੀ ਰੂਲ ਰੈਗੂਲੇਸ਼ਨ ਸਭ ਹੋ ਗਏ। ਸੋ ਜਿਹੜੀ ਆਪਣਾ ਜਾ ਕੇ ਜਿਹੜਾ ਸੱਚ ਆ ਉਹ ਤਾਂ ਹਰੇਕ ਪਾਸੇ ਪਰਮਾਨੈਂਟ ਆ, ਤਾਂ ਉਹਦੇ ਵਿੱਚ ਸੈਂਸ ਵੀ ਹੋਏਗੀ, ਹੈ ਨਾ। ਲਾਈਕ ਚਲੋ ਜਿਹੜਾ ਨੇ ਗੋਲ ਵੱਲ ਨੂੰ ਨਹੀਂ ਜਾਣਾ, ਮੰਨ ਲਓ ਜਿਹੜਾ ਗੋਲ ਹੈ ਆਪਣਾ ਪਰਮਾਨੈਂਟ ਸੱਚ, ਜਿਹੜਾ ਦਾ ਡਾਇਰੈਕਸ਼ਨ ਰੋਂਗ ਆ, ਪਰ ਉਹਦੇ ਵਿੱਚ ਵੀ ਫਿਰ ਇੱਕ ਐਵੋਲੂਸ਼ਨ ਜਾਂ ਕਹਿ ਦਈਏ, ਜਾਂ ਇੱਕ ਕਿਉਂਕਿ ਉਹਦਾ ਤਾਂ ਸੁਭਾਅ ਹੀ ਹੈ ਚੇਂਜ ਹੋਣਾ, ਤੇ ਚੇਂਜ ਹੁੰਦਾ ਰਹੂਗਾ, ਫਿਰ ਉੱਥੇ ਵੀ ਕੁਛ ਹੋ ਸਕਦਾ ਨਾ। ਹਾਂਜੀ, ਸੋ ਮੈਂ ਤੇ ਇਸ ਚੀਜ਼ ਨੂੰ ਬੜਾ ਆਪਣੇ ਵੱਲੋਂ ਆਪਣੇ ਆਪ 'ਚ ਕਲੀਅਰ ਆ ਵੀ ਇਹ ਇਟਸ ਨਾਟ ਹਿਊਮਨਸ ਜਿਨ੍ਹਾਂ ਨੇ ਵੀ ਰੈਂਡਮਲੀ ਸਡਨਲੀ ਇਹ ਇਨਵੈਂਟ ਕਰ ਲਈ ਤੇ ਇਹ ਹੋ ਗਏ, ਤੇ ਇਹ ਐਕਸੀਡੈਂਟਲ ਆ, ਤੇ ਇਹ ਅਸੀਂ ਸਾਰਾ ਕੁਛ ਇਹ ਡਿਵੈਲਪ ਕਰ ਲਿਆ ਤੇ ਅਸੀਂ ਆਪਣੇ ਲਈ ਕਰ ਰਹੇ ਤੇ ਸਾਰੀਆਂ ਚੀਜ਼ਾਂ ਸਰਵ ਕਰਨੀਆਂ। ਤੇ ਮੈਂ ਤਾਂ ਇਹਨੂੰ ਦੇਖਦਾ ਵੀ ਇਹ ਜਸਟ ਇੱਕ ਸਪੀਸੀਜ਼, ਮਲਟੀਪਲ ਸਪੀਸੀਜ਼ ਐਕਸਪੈਰੀਮੈਂਟਲ ਉਹਨਾਂ 'ਚ ਇੱਕ ਸਪੀਸੀਜ਼ ਚੂਜ਼ ਹੋਈ ਆ ਬਸ, ਵੀ ਇਹਦੇ ਪ੍ਰੋਸੈਸ ਦੇ, ਤੇ ਇਵੈਂਚੁਅਲੀ ਇਹ ਵੀ ਰਿਡੰਡੈਂਟ ਹੋ ਜੂਗੀ, ਤੇ ਇਹ ਜਾਂ ਇਹੀ ਸਪੀਸੀਜ਼ ਇਵੋਲਵ ਹੋ ਜੂਗੀ ਸਮਥਿੰਗ ਐਲਸ 'ਚ, ਨਹੀਂ ਤੇ ਇਹ ਪੂਰੀ ਇਹ ਸਟਰੀਮ ਜਿਹੜੀ ਹੈ ਫਿਊਚਰ ਟਾਈਮ ਲਾਈਨ ਅਸੀਂ ਹਿਊਮਨਸ ਨੇ ਕ੍ਰੀਏਟ ਕੀਤੀ ਹੈ, ਐਕਸਟਿੰਕਟ ਹੋ ਜੂਗੀ ਕੋਈ ਹੋਰ ਕੇ ਪਲੈਨਟ। ਹੁਣ ਜਿਹੜੀ ਆ ਸਾਡੀ ਜਿਹੜੀ ਐਵੋਲਿਊਸ਼ਨ ਆ ਇਹਦੇ ਵਿੱਚ, ਹਾਂ ਉਹਦੇ ਵਿੱਚੋਂ ਇਹ ਤਾਂ ਪਤਾ ਲੱਗ ਗਿਆ ਵੀ ਕੀ ਪ੍ਰੋਬਲਮ ਆਈ ਹੈ ਐਜ਼ ਏ ਸਪੀਸੀਜ਼, ਪਰ ਜਿਹੜੀ ਸਾਡੀ ਟੈਕਨੋਲੋਜੀਕਲ ਐਵੋਲਿਊਸ਼ਨ ਆ ਉਹਦੇ ਵਿੱਚ ਜਿਹੜਾ ਡਾਇਨਾਸੌਰ ਦੀ ਐਵੋਲਿਊਸ਼ਨ ਹੋ ਕੇ ਖਤਮ ਹੋਈ ਆ, ਉਹਦਾ ਕੋਈ ਰੂਲ ਨਹੀਂ ਹੈਗਾ ਵੀ ਅਸੀਂ ਉਹਨਾਂ ਦੇ ਦੰਦ ਜਾਂ ਉਹਨਾਂ ਨੇ ਕੋਈ ਮਸ਼ੀਨਾਂ ਬਣਾ ਕੇ ਛੱਡਤੀਆਂ, ਅਸੀਂ ਅੱਗੇ ਕੈਰੀ ਔਨ ਕਰ ਲਈਆਂ ਵਾ। ਤੇ ਅਸੀਂ ਇਸ ਦਾ ਮੇਨ ਜਿਹੜਾ ਥੀਮ ਆ ਕਹਿ ਲਈਏ ਉਹਨੂੰ ਕੰਟੀਨਿਊ ਕਰ ਪਾਉਂਦੇ ਆ, ਭਾਵੇਂ ਅਸੀਂ ਚੇਂਜ ਹੋ ਜਾਈਏ ਫਿਜ਼ੀਕਲੀ, ਦੈਟਸ ਫਾਈਨ, ਕਿ ਅਸੀਂ ਟੋਟਲੀ ਇੱਕ ਉਹ ਬਣ ਜਾਈਏ, ਫੋਸਿਲ ਬਣ ਜਾਈਏ, ਤੇ ਕੋਈ ਆ ਕੇ ਕਵੇ ਹਾਂ ਬੰਦੇ ਹੁੰਦੇ ਸੀ, ਇਹਨਾਂ ਨੇ ਕਈ ਚੀਜ਼ਾਂ ਜਿਹੀਆਂ ਬਣਾਈਆਂ, ਪਰ ਸਾਡੀਆਂ ਜੇ ਚੀਜ਼ਾਂ ਬਚੀਆਂ ਰਹਿ ਗਈਆਂ ਸ਼ਾਇਦ ਉਹ ਯੂਜ਼ ਕਰ ਲੈਣਗੇ। ਬਟ ਇਹ ਪੁਆਇੰਟ ਆ ਆਪਣਾ ਵੀ ਅਸੀਂ ਵਾਕਿਆ ਹੀ ਇਹ ਹਿਊਮਨ ਸੈਂਟਰਿਕ ਆ, ਸਾਰਾ ਦੁਨੀਆ ਸਾਨੂੰ ਸਰਵ ਕਰਨ ਲਈ ਬਣੀ ਹੋਈ ਆ। ਆਪਣੇ ਗੁਰਿਆਦ ਭਾਜੀ ਹੁਣ ਮਾੜਾ ਜਿਹਾ ਆਪਾਂ ਗੱਲ ਨੂੰ ਮਾੜਾ ਜਿਹਾ ਛੇੜੀਏ ਤੇ ਥੋੜਾ ਜਿਹਾ ਫੰਡ ਲਈਏ, ਆਪਣੇ ਬੰਦੇ ਥੋੜੇ ਜਿਹੇ ਹੋਰ ਜਿਹੜੀ ਤੁਸੀਂ ਆ ਹਾਈਲਾਈਟ ਕੀਤੀ ਗੱਲ, ਇਹ ਕੀ ਆ ਆਪਣੇ ਇਹ ਤਾਂ ਮੈਂ ਉਦਾਂ ਲਾਈ ਆ ਵੀ ਮੈਨੂੰ ਪਤਾ ਨਹੀਂ ਇਹ 19 ਚ ਬਣੀ ਸੀਗੀ ਕਿ 18 19 20 ਚ, ਪਤਾ ਨਹੀਂ ਕਦੋਂ ਬਣੀ ਸੀ ਆ ਕਲੱਬ ਹਾਊਸ, ਤੇ ਮੈਂ ਉਦੋਂ ਆਪਣੀ ਪ੍ਰੋਫਾਈਲ ਲਿਖੀ ਸੀਗੀ ਉਹਦੇ ਵਿੱਚ। So I'm going to read out society centered around universal humanities. I'm going to read the highlighted part, right? Yeah, So it's about the society- AI stuff. Yeah, there's something. Yeah. Yeah, मैं एक बारी पढ़ लो।
ਪੜ੍ਹ ਲਓ So society centered around universal humanities, it might be catastrophic to ego and at the learning some have, it's kind of God-made code to have reality of life and for humans kind to survive through otherwise catastrophic and not so forgiving times of next 4 to 5 centuries in getting through this game we are in. It needs to be founding principles of AI also before it starts building and touching all aspects of our life. Since humanity need to be in singularity within, along with AI having some universal goals and directions, also need participating dignity, because your UBI won't. Okay, so Guryad Bhaji, you wrote this how long ago about AI? No, AI is developing before that, but I wasn't aware So, of that. when did you write this? When did you write this article? 19 or 2020s, I guess. Or 920. Whenever, I don't know. Just Google when this Clubhouse app started. So within a few months, I entered in that app, and then Okay. So if I'm asking you, when did Clubhouse app start? Oh, that's I don't remember. So I don't know. You had 19 or this 20 to 19 or 2020, I guess. So you had this vision years ago. Oh no, the vision I have like maybe a decade or two ago, but this is when I write this. He might but you might have had the vision years ago, but you write this article on AI in Clubhouse days, right? This is part of my profile, my biodata. Oh wow, that is amazing. Yeah. So what made you write this? Like a whole future. Okay, but is it something that you invested time into, or just because doesn't matter. What I read there is very like deep. It's very deep. What we I know what we need. So right now, that technology, like right now we become a doctor or engineer and stuff. I guess 80% of this stuff, 80 to 90%, will be took over by AI, robots, and stuff within a half century. Yeah. And you will still need some doctor engineers, but you will need only the cream, the researchers, not your GP general practitioner anymore. Yeah. So, and those kind of like a coding coders and like people who program stuff and like. So then what will the human next generation do? So by humanities what I mean right now sorry again ਆਪਣੇ ਸਿੰਘ ਭਾਜੀ ਬੈਠੇ ਪੰਜਾਬੀ ਚ ਕਰ ਲਓ ਗੱਲ ਅੱਛਾ ਰਾਈਟ ਨਾਓ ਜਿਹੜੀ ਅਸੀਂ ਕਰਦੇ ਪਏ ਆ ਉਹ ਤਾਂ ਅੰਗਰੇਜ਼ ਆ ਬੰਦਾ ਮੈਂ ਤੇ ਐਵੇਂ ਜਾਲੀ ਜਿਹੀ ਅੰਗਰੇਜ਼ੀ ਬੋਲਦਾ ਤੇ ਉਹ ਜਿਹੜੀ ਕੀ ਕਹਿੰਦੇ ਆ humanities right now ਜਿਹੜੀ humanities ਆ ਆਪਣੀ ਨਾ ਇਹ ਚ ਸਬਜੈਕਟ ਆ ਗਿਆ arts music these are not humanities these are just arts or skills humanities is what is life how we need to live in a social structure so social structure ਦੇ ਕੀ ਫੰਡਾਮੈਂਟਲ ਟੇਨੈਂਟ ਕੀ ਹੋਣੇ ਚਾਹੀਦੇ ਆ ਅੰਡਰਸਟੈਂਡਿੰਗ ਕਿਵੇਂ ਤੁਸੀਂ ਇੱਕ ਦੂਜੇ ਨਾਲ ਇੰਟਰੈਕਟ ਕਰਨਾ ਤੁਹਾਡਾ ਜਿਹੜਾ ਰਿਲੇਸ਼ਨਸ ਨੇਗੇ ਹਨਾ ਇਹ ਜਿਹੜੀ ਅੰਡਰਸਟੈਂਡਿੰਗ ਆ ਜਿਹੜੀ ਰਿਲੇਸ਼ਨਸ ਨੇਗੇ ਡੀਲਿੰਗ ਵਿਦ ਦ ਪੀਪਲ ਅੰਡਰਸਟੈਂਡਿੰਗ ਅਦਰ ਪਰਸਨ ਥਾਟ ਸਾਨੂੰ ਉਹ ਜਿਹੜੀ ਡੀਪ ਜਿਹੜੀ ਕਮਿਊਨਿਟੀ ਰਿਲੇਸ਼ਨਸ ਬਿਟਵੀਨ ਹਿਊਮਨ ਐਜ਼ ਅ ਸੋਸਾਇਟੀ ਸੋ ਮੈਂ ਜਦੋਂ ਹਿਊਮੈਨਿਟੀਜ਼ ਵਰਡ ਯੂਜ਼ ਕਰਦਾ ਮੈਂ ਉਹ ਕਰਦਾ ਨਾਟ ਲਾਈਕ ਯੂ ਲਰਨ ਅ ਡਾਂਸ ਯੂ ਲਰਨ ਅ ਪੇਂਟਿੰਗ ਔਰ ਸਮਥਿੰਗ ਲਾਈਕ ਦੈਟਸ ਵਟ ਦੇ ਆਰ ਟੀਚਿੰਗ ਰਾਈਟ ਨਾਓ ਇਨ ਦ ਨੇਮ ਆਫ ਹਿਊਮੈਨਿਟੀਜ਼ ਇਨ universities, but they need to change the subjects of humanities. It's more about what it means by social life. Yeah. ਤੇ ਭਾਜੀ ਮੈਂ ਹੁਣ ਪੂਰੀ ਜਦੋਂ ਤੁਸੀਂ ਗੱਲ ਕਰਨ ਡੇ ਸੀ ਜਿਹੜੀ ਤੁਹਾਡੀ ਡਿਸਪਲੇ ਪਿਕਚਰ ਹੈ ਮੈਂ ਪੂਰੀ ਪੜ੍ਹ ਕੇ ਹਟਿਆ ਤੇ ਸਮਝਿਆ was this your profile
description on Clubhouse. Yeah, there are couple of little more texts on Clubhouse. That is very deep what you've written, man. That's wow. ਆਪਣੇ ਚਲੋ that's for another conversation, man. ਆਪਣੇ ਇੱਕ ਸਿੰਘ ਜੀ ਆਪਣੇ ਭਾਜੀ ਕੋਈ ਗੱਲ ਕਰਨਾ ਚਾਹੁੰਦੇ ਜੇ ਹੁਣ ਮਾੜਾ ਜਿਹਾ ਆਪਾਂ ਟੌਪਿਕ ਜਾਂ ਛੇੜੀਏ ਆਪਣੇ ਇੱਕ ਸਿੰਘ ਭਾਜੀ where you from ਆਪਾਂ ਕਿੱਥੇ ਰਹਿੰਦੇ ਜੇ ਭਾਜੀ ਮੈਂ ਉਹਦਾ UK ਤੋਂ ਆ ਸੋ ਬੈਕਗ੍ਰਾਉਂਡ ਇਟਲੀ ਵੀ ਆ ਤੇ ਹੋਰ ਕੰਟਰੀਜ਼ ਵੀ ਆ ਠੀਕ ਹੈ ਆਪਣੇ ਯੂਕੇ ਦੇ ਵਿੱਚ ਕਿੱਥੋਂ ਜੇ ਬਿਰਮਿੰਘਮ ਏਰੀਆ ਅੱਛਾ ਬੰਗਲੇ ਠੀਕ ਹੈ ਤੇ ਆਪਣੇ ਤੇ ਫਿਰ ਆਪਣੇ ਗੁਰੂ ਘਰ ਆਪਣੇ ਲੋਕਲ ਹੋਣੇ ਮਿਡਲਨ ਦੇ ਵਿੱਚ ਠੀਕ ਹੈ ਯਾ ਆਪਾਂ ਮਿਲਦੇ ਹੋਣੇ ਆ ਤਾਂ ਕੋਈ ਗੱਲ ਪਤਾ ਕੀ ਆ ਭਾਜੀ ਇੱਥੇ ਟਿਕਟੌਕ ਤੇ ਨਾ ਮੈਂ ਤੋਂ ਬਾਕੀ ਇਨਫੋਰਮੇਸ਼ਨ ਦਿੰਦਾ ਨਹੀਂ ਉਹ ਠੀਕ ਹੈ ਬਿਲਕੁਲ ਠੀਕ ਹੈ ਮੈਂ ਉਦਾਂ ਤੁਹਾਨੂੰ ਪੁੱਛਣਾ ਚਾਹੁੰਦਾ ਸੋ ਯੂ ਫਰਮ ਅਰਾਊਂਡ ਮਿਡਲੈਂਡਸ ਰਾਈਟ ਯਾ ਆਪਣੇ ਤੁਹਾਡੇ ਗੁਰੂ ਘਰ ਦੇ ਵਿਚਾਰ ਆਪਣੇ ਮਿਡਲੈਂਡਸ ਵਿੱਚ ਕਿਦਾਂ ਠੀਕ ਆ ਭਾਜੀ ਤਾਂ ਤੁਸੀਂ ਵੱਡੇ ਮਸਲੇ ਛੇੜ ਨੇ ਨਹੀਂ ਇਹ ਲਾਈਵ ਉਹੀ ਚੱਲਿਆ ਤੇ ਆਪਣੇ ਕੀ ਵਿਚਾਰ ਨੇ ਆਪਣੇ ਗੁਰੂ ਘਰ ਮਿਡਲੈਂਡ ਦੇ ਵਿੱਚ ਕਿਦਾਂ ਠੀਕ ਨੇ ਪਹਿਲੇ ਫਸਟਲੀ ਹੈ ਨਾ ਬਿਜ਼ਨਸ ਇਜ਼ ਨਾਟ ਜਸਟ ਅ ਬਿਜ਼ਨਸ ਜਿਹੜੇ ਵੀਡੀ ਟੀਚਰ ਆ ਉਹਨਾਂ ਨੂੰ ਹਨਾ ਆਈ ਡੋਨਟ ਨੋ ਜੋ ਉਹਨਾਂ ਨੂੰ ਸਮਾਨ ਮਿਲਦਾ ਲਾਈਕ ਐਗਜ਼ੈਕਟਲੀ ਲਾਈਕ ਕਨਸੈਪਟ ਜਿਹੜਾ ਜਿਹਨੂੰ ਕਹਿੰਦੇ ਪ੍ਰਸ਼ਾਦ ਨਹੀਂ ਹੁੰਦਾ ਬੰਦਾ ਕਹਿੰਦਾ ਗੁਰਦੁਆਰੇ ਚ ਕਨਸੈਪਟ ਲੈ ਕੇ ਆਵੇ ਧਾਰਾ ਵਿੱਚ ਥਿੰਕਿੰਗ ਅਬਾਊਟ ਕਰੇ ਦੈਟ ਇਜ਼ ਵੈਰੀ ਫੋਰ ਜੇ ਕਹਿ ਦਈਏ ਨਾ ਚਲੋ ਮੈਂ ਇਹ ਕਹਿੰਦਾ ਥੈਂਕਫੁਲੀ ਘੱਟੋ ਘੱਟ ਸੰਘਰਸ਼ ਵਾਲੇ ਪਾਸੇ ਤਾਂ ਮਿਲਦਾ ਹੈ ਲਾਈਕ ਅਬਾਊਟ ਖਾਲਿਸਤਾਨ ਇੰਡੀਪੈਂਡੈਂਸ ਉਸ ਪਾਸੋਂ ਆਪਣੇ ਕੋਲ ਹੈਗਾ ਆ ਪਰ ਦੂਸਰੇ ਪਾਸੋਂ ਲਾਈਕ ਸਪਿਰਿਚੁਅਲਿਟੀ ਜੇ ਕਹਿ ਦਈਏ ਜਾਂ ਜਦੋਂ ਆਪਾਂ ਡੀਪ ਗੱਲ ਉਹ ਨਹੀਂ ਥੋੜੀ ਮਿਲਦੀ ਸਪਿਰਿਚੁਅਲਿਟੀ ਦੀ ਗੱਲ ਕਰੀਏ ਜਿਹੜੀ ਤੁਸੀਂ ਕਹਿੰਦੇ ਜੀ ਨਹੀਂ ਮਿਲਦੀ ਉਹ ਕੀ ਡਿਫਰੈਂਸ ਆ ਬਸ ਜਿਹੜੀਆਂ ਆਪਾਂ ਇੱਥੇ ਗੱਲਾਂ ਕਰਦੇ ਆਪਾਂ ਉਹਨਾਂ ਨੂੰ ਆਦਾ ਤੁਹਾਨੂੰ ਡਿਸਕਸ਼ਨ ਦੇਖੋ ਜੀ ਮੀਡੀਆ ਮੈਨੂੰ ਮੈਂ ਉੱਥੇ ਪਹੁੰਚ ਜਾਊਗਾ ਆਪਾਂ ਬੈਠ ਕੇ ਅੱਛਾ ਇੱਕ ਭਾਜੀ ਜੇ ਆਪਾਂ ਨਾ ਓਨੈਸਟਲੀ ਜਦੋਂ ਵੀ ਚਲੋ ਆਪਾਂ ਮੀਡੀਆ ਦੇ ਆ ਨਾ ਆਪਾਂ ਕਹੀਏ ਕਿ ਆਪਾਂ ਕਰਨੀ ਏਦਾਂ ਦੀ ਗੱਲ ਆਪਾਂ ਗੁਰਦੁਆਰੇ ਮਿਲ ਕੇ ਕਰਦੇ ਹਾਂ ਗੱਲ ਚ ਉਹਨਾਂ ਨੇ ਪਹਿਲਾਂ ਆਪਾਂ ਨੂੰ 10-20 ਮਿੰਟ ਦੇ ਦੇਣ ਕਿ ਜਦੋਂ ਗੱਲਾਂ ਨਾ ਥੋੜੀਆਂ ਸੈਂਸੀਬਲ ਪੁਆਇੰਟ ਤੇ ਪਹੁੰਚਣ ਉਹਨੇ ਆਪਣੀ ਖਿਲਾਫ ਜਿਹੜਾ ਉਹ ਕੀ ਕਰਨ ਲੱਗ ਪਿਆ ਕੀ ਕਰਨ ਲੱਗ ਪਿਆ ਉਹਨਾਂ ਨੇ ਭਾਈ ਆਹ ਗੱਲ ਨਹੀਂ ਕਰਨੀ ਹੈ ਨਾ ਉਹਨਾਂ ਨੇ ਕਹਿਣਾ ਬਾਕੀ ਏਦਾਂ ਨਹੀਂ ਹੁੰਦੀ ਤਾਂ ਫਿਰ ਉਹ ਬੰਦਾ ਨਾ ਫਿਰ ਉਹ ਕਹਿੰਦੇ ਨਿਰਭਉ ਨਿਰਵੈਰ ਵਾਲਾ ਤਾਂ ਕੌਨਸੈਪਟ ਦੀ ਪਤਾ ਨਹੀਂ ਪਿੱਛੇ ਛੱਡ ਦਿੱਤਾ ਅਸੀਂ ਕਿਹੜਾ ਵੱਢਣ ਲੱਗੇ ਸੀ ਸਾਨੂੰ ਗੱਲ ਹੀ ਕਰਨੀ ਸੀ ਤੋ ਉਹ ਚੀਜ਼ ਨੂੰ ਬੰਦਾ ਨਾ ਉੱਥੇ ਫੀਲ ਕਰਦਾ ਫਿਰ ਬੰਦਾ ਥੋੜਾ ਲਾਈਕ ਜਿਹੜੇ ਬੰਦੇ ਸਨ ਮੈਂ ਤਾਂ ਹੁਣ ਉਹ ਹੋ ਗਿਆ ਜਿਹੜਾ ਪ੍ਰੋਗਰਾਮ ਤੇ ਜ਼ਿਆਦਾ ਥੋੜਾ ਸਾਈਡ ਤੇ ਪਿੱਛੇ ਜੇ ਦੇਖਾ ਹੁੰਦਾ ਉਹਦੇ ਕੋਲ ਆ ਕੇ ਕੋਈ ਬੰਦਾ ਖੜ ਜਾਂਦਾ ਆ ਤੇ ਕਹਿੰਦਾ ਭਾਜੀ ਕਿੱਦਾਂ ਠੀਕ ਹੈ ਮਾਮਾ ਸਾਹਿਬ ਦੀ ਕਰਾ ਜੀ ਨਾ ਤੇ ਬੰਦਾ ਕੋਈ ਜੇ ਉਦਾਂ ਦੀ ਗੱਲ ਮਾੜੀ ਮੋਟੀ ਛੇੜ ਲੈਂਦਾ ਉਹਨਾਂ ਨੇ ਕਰ ਲੈਣੀ ਪਰ ਜੇ ਆਪਾਂ ਕਹੀਏ ਨਾ ਲੈਣ ਵਜੋਂ ਤਾਂ ਕੁਛ ਨਹੀਂ ਹੋ ਕਿਉਂਕਿ ਮੇਨ ਚੀਜ਼ ਭਾਜੀ ਹੈ ਨਾ ਪ੍ਰਚਾਰ ਸਾਰਾ ਸੁਣਿਆ ਹੋਇਆ ਹੈ ਤੇ ਚਲੋ ਜਿੰਨਾ ਵੀ ਮੋਟਾ ਸੈਕਸ਼ਨ ਕਰੀਏ ਸੋ ਲਾਈਕ ਕੈਟੇਗਰਾਈਜ਼ਡ ਸੋ ਕਾਫੀ ਸਾਲ ਹੋ ਗਏ 10-12 ਸਾਲ ਤਾਂ ਹੋ ਹੀ ਗਏ ਪ੍ਰਚਾਰ ਸੁਣਦੇ ਨੂੰ 2-3 ਘੰਟੇ ਹਨਾ ਸੋ ਉਹ ਤਾਂ ਪਤਾ ਲੱਗ ਹੀ ਗਿਆ ਹੁਣ ਤਾਂ ਉਹਦੇ ਕੋਲ ਡਿਟੇਲ ਵਿੱਚ ਜਾਣ ਵਾਲਾ ਰਹਿ ਗਿਆ ਹਾਂ ਵੀ ਤੇ ਹੁਣ ਮੈਂ ਤੁਹਾਨੂੰ ਸਿੱਧੀ ਗੱਲ ਭਾਜੀ ਪੁੱਛਦਾ ਵੀ ਹੁਣ ਸਾਡੀ ਡਰਾਵੇਵਾਲ ਦੀ ਗੱਲ ਕੋਈ ਨਹੀਂ ਗਈ ਹੁਣ ਅਸੀਂ ਵੀ ਇੱਥੇ ਬੈਠੇ ਆ ਸਾਨੂੰ ਲੋਕੀ ਜਾਣਦੇ ਆ ਵੀ ਜਿਹੜੇ ਤੁਸੀਂ ਗੁਰੂ ਘਰ ਦੇ ਵਿੱਚ ਜਾਂਦੇ ਜੇ ਉੱਥੇ ਕੰਟਰੋਲ ਆਪਣੇ ਜਿਹੜੇ ਯੂਕੇ ਮੁੰਡਿਆਂ ਦਾ ਆ ਜਾਂ ਆਪਣੇ ਜਿਹੜੇ ਬਜ਼ੁਰਗ ਬੈਠੇ ਸੀ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਿਹੜਾ ਰੀਸੈਂਟਲੀ ਹੈ ਨਾ ਮੈਨੂੰ ਲੱਗਦਾ ਸਮੇਂ ਤੇ ਬਹੁਤ ਚੇਂਜ ਹੋ ਕੇ ਹੈ ਨਾ ਲੋਟ ਆਫ ਟੈਸਟ ਦਾ ਚੇਂਜ ਹੋਇਆ ਮੈਂ ਤੁਹਾਨੂੰ ਤੇ ਸੋ ਫਰਕ ਦੇਖਦਾ ਆ ਪਰ ਹਜੇ ਵੀ ਗੁੰਜਾਇਸ਼ ਹੈ ਲਾਈਕ ਮੈਨੂੰ ਹੁਣ ਅੱਜ ਕੱਲ੍ਹ ਹੈ ਨਾ ਜਿਹੜਾ ਹੁਣ ਚਲੋ ਇਹ ਤਾਂ ਦੇਖਦਾ ਫਰਕ ਪੈਂਦਾ ਪਰ ਕੀ ਆ ਕਿ ਮੈਨੂੰ ਗੁਰਦੁਆਰੇ ਅੱਜ ਕੱਲ੍ਹ ਕੋਵਿਡ ਤੋਂ ਬਾਅਦ ਤਾਂ ਇੱਕ ਮੈਰਿਜ ਪਲੇਸਿਸ ਲੱਭੇ ਪਾਰਕਿੰਗ ਤੱਕ ਮਿਲਦੀ ਨਹੀਂ ਸੀ ਕਿਉਂਕਿ ਉਹ ਵਿਆਹ ਵਾਲੇ ਜੋੜੇ ਨੇ ਆਉਣਾ ਆ ਆਪਣੇ ਬੇਟੀ ਸਾਰੇ ਲੈ ਕੇ ਦੇਖੀ ਕਦੋਂ ਪ੍ਰਚਾਰਾਂਗੇ ਜੀ ਲੋਕਾਂ ਦੇ ਵਿਆਹ ਹੀ ਕਰਦੇ ਰਹੇ ਇੱਥੇ ਗੁਰਦੁਆਰਾ ਸਾਹਿਬ ਵਿਆਹ ਕਰਦੇ ਆ ਅੱਛਾ ਮੈਨੂੰ ਇਹ ਦੱਸੋ ਵੀ ਜਿਵੇਂ ਇੱਥੇ ਇੱਧਰ ਵੈਸਟ 'ਚ ਨਾ ਮੇਰੇ ਖਿਆਲ ਸੈਚਰਡੇ ਬੰਨਿਆ ਹੋਇਆ ਉਹਨਾਂ ਨੇ ਵਿਆਹ ਦੀ ਸੰਡੇ ਪਬਲਿਕਲੀ ਤੁਹਾਡੇ ਉੱਤੇ ਸੰਡੇ ਵੀ ਕਰ ਦਿੰਦੇ ਉੱਥੇ ਕੋਈ ਦਿਨ ਰੱਖਿਆ
ਉੱਥੇ ਜਿਹੜਾ ਚੱਲਦਾ ਚੱਲਣ ਦੇ ਜਿਹੜਾ ਚੱਲਦਾ ਹੀ ਹੈ, ਬਿਲਕੁਲ ਬਿਲਕੁਲ ਭਾਜੀ ਸਹੀ, ਜਿੱਥੇ ਚੱਲਦਾ ਉੱਥੇ ਹੀ ਵਿਆਹ ਕਰਾ ਦਿੰਦੇ ਆ। ਹਾਂ ਉਹ ਤੇ ਰੋਜ਼ ਤੋਂ ਹੀ ਖੜੀ ਹੁੰਦੀ ਆ, ਉਹ ਤਾਂ ਬਾਕੀ ਕੋਈ ਨਹੀਂ ਹੁੰਦਾ। ਮੈਨੂੰ ਲੱਗਦਾ ਇੱਥੇ ਹੁਣ ਪਤਾ ਨਹੀਂ, ਪਰ ਕੁਝ ਸਾਲ ਪਹਿਲਾਂ ਇੱਥੇ ਇਦਾਂ ਸੀ ਵੀ ਵਿਆਹ ਸੈਚਰਡੇ ਨੂੰ ਵਿਆਹ ਦੇ ਸੰਡੇ ਨੂੰ ਪਬਲਿਕ, ਸੰਡੇ ਨੂੰ ਨਹੀਂ ਵਿਆਹ ਕਰਨੇ, ਕੁਝ ਇਦਾਂ ਸੀਗਾ, ਜਾਂ ਹੋਰ ਵੀਕਡੇ 'ਚ ਹੋ ਨਹੀਂ, ਸਕਦੇ ਆ, ਪਰ ਆਪਣੇ ਸੰਡੇ ਗੁਰਿਆਦ ਨੂੰ ਨਹੀਂ ਭਾਜੀ ਕਰਨਾ, ਨੋ ਮੈਟਰ ਵਟ। ਹਾਂਜੀ ਹਾਂਜੀ ਬੋਲੋ। ਇਹ ਹੁੰਦਾ ਗੁਰਿਆਦ ਭਾਜੀ ਆਪਣੇ ਹੁੰਦਾ ਇਦਾਂ ਵੀ ਆਪਣੇ ਇੰਗਲੈਂਡ ਦੇ ਵਿੱਚ ਸੀਗਾ, ਇਫ ਆਮ ਰਾਈਟ, ਆਪਣੇ ਇੱਕ ਸਿੰਘ ਜੀ ਭਾਜੀ ਹੁੰਦਾ ਸੀਗਾ ਵੀ ਸੈਟਰਡੇ ਕਰਾਉਣਾ ਸੀਗਾ, ਠੀਕ ਹੈ। ਹਾਂਜੀ ਹਾਂਜੀ ਪਰ ਹੁਣ ਤੇ ਉਹ ਆਪਣੇ ਡਬਲ ਬੁਕਿੰਗਾਂ ਕਰਕੇ ਹੁਣ ਤੇ ਆਪਣੇ ਗੁਰੂ ਘਰ ਦੇ ਵਿੱਚ ਡਬਲ ਟ੍ਰਿਪਿੰਗਾਂ ਬੁਕਿੰਗ ਬਣ ਗਈਆਂ, ਤੇ ਹੁਣ ਤੇ ਲੋਕੀ ਆਪਣੇ ਵੀ ਕਹਿੰਦੇ ਚਲੋ ਸੰਡੇ ਕਰ ਦੋ, ਫਰਾਈਡੇ ਕਰ ਦੋ, ਸੈਟਰਡੇ ਕਰ ਦੋ। ਉਹ ਇਨਕਮ ਦੇ ਹਿਸਾਬ ਨਾਲ ਆਈ ਥਿੰਕ ਹੋਣਾ ਭਾਜੀ, ਕਿਆ ਵੀ ਜੇ ਤਾਂ ਸਰਦਾ ਉਹਨਾਂ ਦਾ ਇਹ ਤਾਂ ਕਹਿੰਦੇ ਸੈਟਰਡੇ ਹੀ ਆ, ਜੇ ਨਹੀਂ ਸਰਦਾ ਉਹਨਾਂ ਦਾ ਮਤਲਬ ਇਨਕਮ ਜ਼ਿਆਦਾ ਹੋ ਨਹੀਂ ਰਹੀ। ਮੈਂ ਵੀ ਨਹੀਂ, ਮੇਰੇ ਬੜੀ ਸੱਚੀ ਗੱਲ ਮੇਰੇ ਬਹੁਤ ਦਿਲ ਕੀਤਾ, ਕਈ ਵਾਰੀ ਮੈਨੂੰ ਉਹਨਾਂ ਚਾੜ ਹੀ ਜਾਂਦਾ ਨਾ, ਮੈਂ ਜਾ ਕੇ ਹਿਸਾਬ ਪੁੱਛਾਂ ਹਾਂ ਵੀ ਤੁਸੀਂ ਇਹ ਪੈਸੇ ਆਏ ਕਿੱਥੇ ਜਾਣਗੇ, ਕਿਹੜੇ ਹਿਸਾਬ ਨਾਲ ਤੁਸੀਂ ਮੈਨੇਜ ਕਰਨੇ। ਪਰ ਇੱਥੇ ਏਜੰਟ ਬਹੁਤ ਬੈਠੇ ਭਾਜੀ, ਨਹੀਂ ਏਜੰਟ ਬੈਠੇ। ਮੇਰਾ ਫਰੈਂਡ ਸੀਗਾ ਇੱਕ, ਉਹਨੇ ਇੰਡੀਆ ਕੈਂਪ ਲਾਤਾ ਅੱਖਾਂ ਦਾ, ਜਿਹੜੀ ਛੋਟੇ ਮੋਟੇ ਨਹੀਂ ਆਪਰੇਸ਼ਨ ਕਰਦੇ ਹੁੰਦੇ, ਤਾਂ ਬਾਹਰੋਂ ਕਾਲ ਆਈ ਤੇ ਜਲੰਧਰ ਦਾ ਪਤਾ ਨਹੀਂ ਡੀਐਸਪੀ ਹੁੰਦਾ ਮੇਰੇ ਖਿਆਲ ਨਾਲ, ਉਹਦੀ ਕਾਲ ਤੇ ਉਹਨੂੰ ਚੱਕ ਕੇ ਲੈ ਗਿਆ। ਖੈਰ ਕਿਉਂਕਿ ਅਸੀਂ ਖਾਲਸਾ ਦੀ ਗੱਲ ਕਰਦੇ ਸੀ, ਪਰ ਸੇਵਾ ਵੀ ਕਰਦੇ ਰਹੇ, ਪਰ ਅੱਦਾਂ ਦੀਆਂ ਸਥਿਤੀਆਂ ਹੋ ਜਾਂਦੀਆਂ। ਮੈਨੂੰ ਖਾਸ ਤੌਰ ਤੇ ਸਿੰਘਾਂ ਨੇ ਕਹਿ ਦਿੱਤਾ ਕਿ ਮੈਂ ਜੇ ਤਾਂ ਫਿਰ ਜੂਝਣਾ ਤੇ ਜੂਝ ਜਾਈ, ਪਰ ਇੱਥੇ ਅੱਧ ਵਿਚਾਲੇ ਵਾਲਾ ਕੰਮ ਨਹੀਂ ਹੈਗਾ। ਇੱਥੇ ਹਰੇਕ ਗੁਰਦੁਆਰੇ ਵਿੱਚ ਬੈਠਾ ਆ ਏਜੰਟ, ਤੇ ਪਤਾ ਵੀ ਨਹੀਂ ਸਾਰਿਆਂ ਨੂੰ ਕੌਣ ਹੈ, ਤੇ ਵਿੱਚ ਸੋਚ ਸਮਝ ਕੇ ਭਾਈ ਖੰਡਾ ਸੀ ਆਪੀ ਸਾਹਿਬ, ਜਿਹੜਾ ਅਵਤਾਰ ਸਿੰਘ ਖੰਡਾ ਸੀਗਾ, ਉਹ ਆਉਂਦਾ ਹੁੰਦਾ ਸੀ ਗੁਰਦੁਆਰੇ, ਆਪਾਂ ਪਤਾ ਹੀ ਆ ਕੌਣ ਹੈ ਯੂਪੀ ਵਾਲੇ, ਜੀਤੇ ਹੁਣ। ਤੇ ਸੋਰੀ ਕੀ ਤੁਸੀਂ ਆਪਣੇ ਜੀਤੇ ਭਾਜੀ ਜੀਤੇ ਦਾ ਨਾਮ ਲਿਆ? ਜਿੱਦਾਂ ਨਹੀਂ, ਮੈਂ ਉਹ ਸਾਰਿਆਂ ਨੂੰ ਜਾਣਦਾ, ਮਤਲਬ ਜਾਣਦਾ ਮੈਂ ਫੇਸ ਨਹੀਂ ਹੁੰਦਾ, ਪ੍ਰੈਜ਼ੈਂਟ ਨਹੀਂ ਜਾਣਦਾ, ਪਰ ਉਹ ਸਾਰਿਆਂ ਨੇ ਨੀਤਾ ਤਾਂ ਮੈਂ ਉਹ ਚੀਜ਼ ਹੈ। ਠੀਕ ਹੈ, ਤੇ ਮੈਂ ਦੇਖੋ ਕਿਤੇ ਤੁਸੀਂ ਦੋਨੋਂ ਆਪੋਜ਼ਿਟ ਗਰੁੱਪ ਨਾਲ ਨਿਕਲ ਜਾਓ। ਚਲ ਕਰ ਦੋ ਗੱਲ, ਕੋਈ ਚੱਕਰ ਨਹੀਂ ਭਾਜੀ, ਬਥੇਰੇ ਮਿਲਦੇ ਹੋਣੇ, ਏਦਾਂ ਦੀ ਗੱਲ ਨਹੀਂ। ਉਹੀ ਗੱਲ ਵੀ ਜੇ ਨਿਰਭਾਉ ਦੇ ਰਿਪੈਰ ਦੇ ਨਾਲ ਲੱਗੇ ਆ ਨਾ, ਮੈਂ ਇਹ ਵੀ ਕਹਿੰਦਾ ਦੇਖੋ ਜੇ ਸਾਡਾ ਜਿਹੜਾ ਮਕਸਦ ਹੈ ਨਾ, ਸਾਡਾ ਕੰਮ ਆ, ਜੇ ਜੈਨੂਇਨ ਬੰਦੇ ਹੋਣਗੇ ਤੇ ਦੋ ਆਪੋਜ਼ਿਟ ਗਰੁੱਪ ਵਾਲੇ ਵੀ ਰਾਹ ਲੱਭ ਲੈਣਗੇ ਸਾਂਝਾ। ਸਾਡਾ ਮਕਸਦ ਹੀ ਇਹ ਆ ਵੀ ਅਸੀਂ ਲੈਫਟ ਰਾਈਟ ਸਾਰਿਆਂ ਨੂੰ, ਲੈਫਟ ਡਿਚ ਵਾਲਿਆਂ ਨੂੰ ਵੀ ਕੱਢਣਾ, ਰਾਈਟ ਵਾਲਿਆਂ ਨੂੰ ਵੀ ਕੱਢਣਾ, ਅਸੀਂ ਰਾਹ ਤੇ ਚੜ੍ਹਦੇ ਸਾਰੇ। ਬਿਲਕੁਲ। ਮੈਂ ਤੁਹਾਨੂੰ ਆਪਣੇ ਇੱਕ ਸਿੰਘ ਜੀ ਤੁਸੀਂ ਆਪਣੇ, ਮੈਂ ਹੁਣ ਥੋੜਾ ਜਿਹਾ ਆਫ ਟੌਪਿਕ ਜਾਣਦੇ ਆ, ਤੇ ਤੁਸੀਂ ਆਪਣੇ ਪ੍ਰਭ ਸ਼ਰਨਦੀਪ ਸਿੰਘ ਦੀ ਇੰਟਰਵਿਊ ਦੇਖੀ ਹੈ? ਹਾਂਜੀ ਦੇਖੀ ਹੈ। ਹਾਂਜੀ, ਕਿਹੜੀ ਦੇਖੀ? ਆਪਣੇ original ਆਪਣੇ ਤਿੰਨ ਇੰਟਰਵਿਊਆਂ ਚੱਲੀਆਂ, ਇੱਕ ਤੇ ਸੀਗੀ ਆਪਣੇ, ਨਹੀਂ 4 ਚੱਲੀਆਂ। ਮੈਂ ਐਕਸ਼ਨ ਦੇਖੀ ਜਿਹਦੇ ਵਿੱਚ ਲਾਈਕ 2 ਐਕ ਦੇਖੀ, ਪਾਰਟ 1 ਪਾਰਟ 2 ਯਾਨੀ ਸ਼ੇਅਰ ਸਿੰਘ ਨਾਲ। ਅੱਛਾ, ਹਾਂਜੀ ਉਹ ਦੇਖੀ ਆ, ਹੋਰ ਮੈਨੂੰ ਅਵੇਲੇਬਲ ਮਿਲੀ ਨਹੀਂ, ਜੇ ਮੈਨੂੰ ਤੁਸੀਂ ਟੈਲੀਗ੍ਰਾਮ ਤੇ ਹੁੰਦਾ ਉਹ ਵੀ ਦੇਖ ਲਓ। ਇਹ ਆਪਣੇ ਪੀਪੀ ਸਿੰਘ ਜੀਤੇ ਦੇ ਚੈਨਲ ਦੇ ਵਿੱਚ, ਉਹ YouTube ਦੇ ਵਿੱਚ ਹੀ ਆ, ਉਹਨੇ ਲਾਈਵ ਇੰਟਰਵਿਊ ਹੁਣ ਕੀਤੀ ਆ ਆਪਣੇ PBC ਤੇ। ਪਰ ਉਹਦਾ ਜਿਹੜੀ ਤੁਸੀਂ ਵੀਡੀਓ ਦੇਖੀ ਆ, ਉਹਦੇ ਵਿਚਾਰ ਤੁਹਾਡੇ ਕੀ ਆ? ਮੈਂ ਭਾਜੀ ਨਾਲ ਕੱਲ ਵਿਚਾਰ ਕੀਤੇ ਸੀ। ਮੈਂ ਐਕਚੁਅਲੀ ਜੇ ਮੈਂ ਕਹੂੰਗਾ, ਜੇ ਦੋਵਾਂ ਪੱਖਾਂ 'ਚ ਮੈਨੂੰ ਇੱਕ ਪੱਖ ਚੁਣਨਾ ਚਾਹੀਦਾ ਨਾ, ਮੈਂ ਪ੍ਰਭ ਸਿੰਘ ਵਾਲੇ ਪਾਸੇ ਆ। ਆਪਣੇ ਕਿੱਥੇ? ਪ੍ਰਭ ਸ਼ਰਨਜੀਤ? ਹਾਂ, ਉਹਨਾਂ ਵਾਲੇ ਪਾਸੇ ਆ, ਚੁਣਨਾ ਹੀ ਚਾਹੀਦਾ, ਕਿਉਂਕਿ ਮੈਨੂੰ ਉਹਨਾਂ ਦਾ ਇੱਕ ਇੰਟੈਂਸ਼ਨ, ਉਹਨਾਂ ਨੇ ਵੈਰੀ ਕੇਅਰਫੁਲੀ ਸਾਰੀ ਗੱਲ ਦੱਸੀ, ਤੇ ਮੈਂ ਕਿੱਥੋਂ ਸ਼ੁਰੂ ਕੀਤੀ ਆ। ਜਿਹੜੇ ਬੰਦੇ ਨੇ ਨਾ ਕੋਰ ਸਿਸਟਮ ਨੂੰ ਨਹੀਂ ਸਮਝਣਾ, ਉਹ ਕਹੂਗਾ ਯਾਰ ਕਿੱਥੋਂ ਦੂਰੀ ਤੋਂ ਸ਼ੁਰੂ ਕਰ ਲਿਆ ਇਹਨੇ ਕੰਮ, ਸਿੱਧੀ ਇੱਥੇ ਜਾ ਕੇ ਐਂਡ ਵਾਲੀ ਗੱਲ ਦੱਸਦਾ ਨਹੀਂ। ਪਰ ਵੈਰੀ ਇੰਪੋਰਟੈਂਟ ਸੀ ਕਿ ਹਰੇਕ ਬੰਦੇ ਨੂੰ ਉਹਦਾ ਪੱਖ ਸਮਝੇ ਤੇ ਕੀ ਕਹਿਣਾ ਚਾਹੁੰਦਾ ਸੀਗਾ, ਤੇ ਮੈਂ ਉਹਦੇ ਨਾਲ ਭਾਵਾਂ ਮੈਂ ਐਜ਼ ਅ ਬਾਣਾ ਮੈਂ ਨਿਹੰਗ ਸਿੰਘ ਬਾਣੇ ਨੂੰ ਉਤਾਰਿਆ ਗਿਆ, ਪਰ ਜਿੱਥੇ ਸੱਚ ਆ ਉੱਥੇ ਸੱਚ ਆ। ਚਲੋ ਮੈਂ ਨਹੀਂ ਕਹਿੰਦਾ ਪੂਰਨ ਸੱਚ ਆ, ਪਰ ਅਟੈਂਪਟ ਟੂ go the right direction. ਚਲ ਜਿਹਦਾ ਸੈਂਸ ਹੈਗੀ ਆ, one person make more sense than other.
ਤੇ ਮੈਂ ਦੂਸਰੀ ਗੱਲ ਇੱਕ ਹੋਰ ਵੀ ਕਰ ਦਿੰਦਾ, ਤੇ ਮੈਂ ਦੂਸਰੀ ਪਾਰਟੀ ਨੂੰ ਮਿਲਿਆ ਵੀ ਆ ਤੇ 2-3 ਦਿਨ ਨਾਲ ਵੀ ਕੱਟੇ ਆ। ਆਪਣੇ ਕਿਤੇ ਗਿਆਨੀ ਸ਼ੇਰ ਸਿੰਘ ਦੇ? ਹਾਂ ਅੱਛਾ। ਤੋਂ ਡੀਪਲੀ ਮੈਂ ਜਾਣਿਆ ਵੀ ਥੋੜਾ ਬਹੁਤਾ। ਚਲੋ ਹੂੰ। ਉਹਦਾ ਜਿੰਨਾ ਕੁ ਤੱਕ ਆਪਾਂ ਨਹੀਂ ਪਤਾ ਮਤਲਬ ਹੁੰਦਾ, ਸਾਨੂੰ ਪਤਾ ਪ੍ਰੋਗਰਾਮਾਂ ਤੇ ਇੱਧਰ ਰਹਿਣਾ, ਪਰ ਹਾਂ ਕੁਛ ਤਾਂ ਬੰਦੇ ਨੂੰ ਮਹਿਸੂਸ ਹੋ ਹੀ ਜਾਂਦਾ ਨਾ। ਯਾ ਹਾਂਜੀ। ਲੁਕੋ ਐਕਸਪਲੋਰ ਚਲੋ ਤੇ ਕਰਨਾ ਹੀ ਹੁੰਦਾ, ਬੰਦਾ ਐਕਸਪਲੋਰ ਕਰਦਾ ਚੀਜ਼ਾਂ ਤਾਂ ਹੀ ਡੀਪਲੀ ਸਮਝਦਾ ਵਾ। ਸੋ ਇਹ ਤੇ ਸਾਰਾ ਹਾਂਜੀ ਪ੍ਰੋਸੈਸ ਦਾ ਹਾਂਜੀ ਹਾਂਜੀ ਪਾਰਟ ਆ, ਹਾਂਜੀ ਇਟਸ ਅ ਪਾਰਟ ਆਫ ਪ੍ਰੋਸੈਸ। ਭਾਜੀ ਪਰ ਨਾ ਜੇ ਚੱਕਰ ਹੈ ਜਿਹੜਾ ਹੁਣ ਚਲੋ ਆਪਾਂ ਜਿਹੜੇ ਆਪਾਂ ਨੂੰ ਸੁਣਦੇ ਨੇ ਤੇ ਜਨਰਲੀ ਦੱਸ ਦਿੰਦਾ ਐਜ਼ ਅ ਜੈਨੂਅਨ ਨਿਊ ਵੈਸਟਰਨ ਗਰੋਥ ਹੋਇਆ ਬੰਦਾ, ਕਿਉਂਕਿ ਮੈਂ ਛੋਟਾ ਹੁੰਦਾ ਬਾਹਰ ਆਇਆ ਨਾ, ਮੈਂ ਉਹ ਅਪਰੋਚ ਨਾਲ ਆਇਆ। ਮੇਰੀ ਬੋਲੀ ਪੰਜਾਬੀ ਸੀ ਪਰ ਮੇਰੀ ਜਿਹੜੀ ਵਿਊ ਆਫ ਲੁਕਿੰਗ ਉਹ ਗੋਰੇ ਵਾਲੀ ਸੀ, ਕਿਉਂਕਿ ਮੈਂ ਤਾਂ ਵੱਡਾ ਗੋਰੇ ਵਾਲਾ ਕੀ ਹੋਇਆ ਨਾ, ਪੰਜਾਬੀ ਮੈਂ ਪੂਰੀ ਬੋਲ ਲੈਂਦੀ। ਪਰ ਜਿੱਦਾਂ ਇੱਕ ਜੈਨੂਅਨ ਗੋਰਾ ਆ ਕੇ ਤੁਹਾਨੂੰ ਪੁੱਛਦਾ ਭਾਜੀ ਮੈਨੂੰ ਆਹ ਕੰਮ ਚਾਹੀਦਾ, ਤੇ ਕਈ ਵਾਰੀ ਬੰਦਾ ਕਹਿੰਦਾ ਯਾਰ ਇਹ ਕਿੱਦਾਂ ਦੀ ਗੱਲ ਪੁੱਛਦਾ ਨਾ, ਲਾਈਕ ਜੈਨੂਅਲੀ ਮੈਂ ਉਸ so all ਨੂੰ right mate, can you dig up this mate, can you do this, can you do that? ਯਾ ਐਗਜ਼ੈਕਟਲੀ ਪੰਜਾਬੀ ਭਾਜੀ ਮੈਨੂੰ ਆਹ ਕੰਮ, ਮੈਂ ਛੋਟੀ ਜਿਹੀ ਗੱਲ ਜਦੋਂ ਮੈਂ ਇੰਗਲੈਂਡ ਚ ਆਇਆ ਮੈਨੂੰ ਜਦੋਂ ਵੈਲ ਸੈਟਡ ਰਿਹਾ ਮੇਰੇ ਕੋਲ 12 ਤੋਂ 16 ਹੱਥ ਹੋ ਸੀਗਾ ਪੈਸੇ ਤੇ, ਪਰ ਮੈਂ ਸਿੱਧਾ ਗਿਆ ਤਾਂ ਉੱਥੇ ਗੁਰਦੁਆਰੇ ਭਾਜੀ ਮੈਂ ਸੋਚ ਕਰਨੀ ਆ, ਕਹਿੰਦੇ ਸੀ ਬਰਦਰ ਕਿੱਦਾਂ ਆਪਾਂ ਕਹੀਏ, ਉਹ ਮੈਨੂੰ ਦੇਖੀ ਜਾਏ ਕਿੱਦਾਂ ਦਾ। ਸੋ ਲਾਈਕ ਭਾਜੀ ਮੈਂ ਗੱਡੀ ਲੈਣੀ, ਆਪਾਂ ਕਿੱਥੋਂ ਜਾ ਕੇ ਲੈ ਸਿੱਧਾ ਉਹਦਾ ਦੱਸਣ ਗੋਰਿਆਂ ਨੂੰ। Yeah. ਤੇ ਉਹ ਮੈਨੂੰ ਸਮਝ ਗਈ ਸੀਗੀ, ਮੈਂ ਕੌਨਸ਼ੀਅਸਲੀ ਇਹ 'ਚ ਮੈਂ ਸਮਝਦਾ ਨਹੀਂ ਇਸ ਚੀਜ਼ ਤੋਂ, ਮੈਨੂੰ ਪਤਾ ਸੀ ਉਹ ਦੇ ਦੇ, ਪਰ ਮੈਂ ਕਹਿੰਦਾ ਮੈਂ ਕਹਿ ਗਿਆ ਤੂੰ ਕਹਿ ਗਿਆ, ਤੂੰ ਵੀ ਕਹਿੰਦਾ ਭਰਾ ਆ ਮੈਂ ਵੀ ਕਹਿੰਦਾ ਭਰਾ, ਤੇ ਫਿਰ ਮੈਂ ਭਰਾਵਾਂ ਨੂੰ ਵਰਤੂੰਗਾ, ਕਿ ਤੂੰ ਨਹੀਂ ਵਰਤਣਾ ਫਿਰ ਤੇਰੀ ਪ੍ਰੋਬਲਮ ਹੋਗੀ, ਪਰ ਮੈਂ ਤਾਂ ਉਸ ਅਪਰੋਚ ਨਾਲ ਜਾਣਾ Yeah. ਲਾਈਕ ਇਹ ਚੀਜ਼। ਪਰ ਆਪਣੇ ਤੁਸੀਂ ਆ ਕਦੀ ਦੇਖਿਆ ਸੀਗਾ, ਹੁਣ ਜਿੱਦਾਂ ਚਲੋ ਹੁਣ ਮੈਂ ਗੱਲ ਸਿੱਧੀ ਕਰਦਾ, ਹੁਣ ਤੁਸੀਂ ਆਪਣੇ ਮਾੜਾ ਜਿਹਾ ਕਹਿਤਾ ਸੀ ਵੀ ਤੁਸੀਂ ਇੱਥੇ ਯੰਗ ਏਜ ਦੇ ਆਏ ਜੇ, ਠੀਕ ਆ? ਹਾਂਜੀ what age was that? ਹਾਂ 5 ਸਾਲ ਦੇ ਕਰੀ ਹਾਂਜੀ 5 years old. 5 years old when you come to UK, yeah? No, when I went to UK it was 22, How for visa 20, I 26, paid, 27 you said, yeah? yeah, and I'd be in Italy, so in Italy. Okay, ਚਲੋ It's ਮੈਂ ਤੁਹਾਨੂੰ ਸਵਾਲ ਪੁੱਛਦਾ, when did you leave Punjab, what age? 5 years old. 5 years old, ਚਲੋ ਠੀਕ ਹੈ। Yeah. ਤੇ ਤੁਸੀਂ ਮੇਨ ਸਿੱਖੀ ਦੀ ਕਿੱਥੋਂ ਲਈ? what country were you in? Italy or were you where were you? Italy ਸੀ। ਇਟਲੀ 'ਚ, ਠੀਕ ਹੈ। ਤੇ ਹੁਣ ਤੁਹਾਡੇ ਜਿਹੜੇ ਬਜ਼ੁਰਗ ਨੇ ਤੁਹਾਡੇ ਫੈਮਿਲੀ ਦੇ ਵਿੱਚ, ਆਈ ਅਸਿਊਮ ਵੀ ਉਹ ਤੇ ਸਿਰਫ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਤੇ ਆਪਣੇ ਗੁਰੂ ਨੂੰ ਮੰਨਦੇ ਬਸ, ਆ ਠੀਕ ਹੈ? ਲਾਈਕ ਉਹਦਾ ਮੇਰੀ ਫੈਮਿਲੀ ਸਾਰੀ ਅੰਮ੍ਰਿਤਧਾਰੀ ਆ, ਜਿੱਦਾਂ ਕਹਿੰਦੇ Yeah. ਮੇਰੀ Yeah. ਮਮ ਡੈਡ ਸਾਰੇ ਭੈਣ ਭਰਾ ਸਾਰੇ ਉੱਥੇ ਅੰਮ੍ਰਿਤਧਾਰੀ ਆ, ਬਟ ਤੇ if you gonna say like a leader ਜੇ ਤੋਂ ਗਾਈਡੈਂਸ ਲੈਂਦੇ ਹੋ ਜੋ ਲੈਂਦੀ ਤੁਸੀਂ ਜਿਹੜਾ ਜ਼ਿਆਦਾ ਨੌਲੇਜ ਵਾਲਾ ਪਤਾ Yeah. ਵਾਲਾ ਮੈਂ ਇਹ ਸੀ। ਹਾਂਜੀ ਠੀਕ ਹੈ, ਪਰ ਮੰਨਦੇ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਸੀਗੇ, ਠੀਕ ਹੈ? ਹਾਂਜੀ ਕੋਈ ਹਾਂਜੀ। ਡੇਰਾ ਬਾਦ ਨਹੀਂ ਕੁਛ Yeah. ਉੱਦਾਂ ਦਾ। ਸੋ But ਜਦੋਂ ਤੁਸੀਂ ਬਾਹਰ ਆਏ ਜੇ, ਤੇ ਹਾਂ ਤੁਸੀਂ ਹੁਣ ਜਦੋਂ ਇਟਲੀ ਦੀ ਧਰਤੀ ਦੀ ਹਵਾ ਲਈ ਆ, ਜਾਂ ਫੋਰ ਐਗਜ਼ਾਮਪਲ ਇੰਗਲੈਂਡ ਦੀ ਧਰਤੀ ਦੀ ਹਵਾ ਲਈ ਜੇ, ਡਿਡ ਯੂ ਨੋਟ ਸੀ ਵੀ ਇਹ ਤੇ ਭਰਾਵਾ ਹੋਰ ਹੀ ਮੁੱਦਾ ਚੱਕੀ ਫਿਰਦੇ, ਜਿੱਥੇ ਆਪਾਂ ਪੰਜਾਬ ਦੇ ਵਿੱਚ ਜਾਂ ਤੇ ਮੇਰੇ ਘਰ ਵਾਲੇ ਨੇ ਕਦੀ ਨਹੀਂ ਦੇਖੀ ਵੀ ਇਹ ਤੇ ਆਹ ਗ੍ਰੰਥ ਨੂੰ ਜਾਂ ਆਹ ਗੁਰੂ ਨੂੰ ਮੰਨ ਬੈਠੇ, ਜਾਂ ਆਹ ਡੇਰੇ ਨੂੰ ਮੰਨ ਬੈਠੇ? ਇਜ਼ ਦੈਟ ਨਾਟ ਟਰੂ? ਪਰਸਨਲੀ ਭਾਜੀ ਜਿੱਥੇ ਤੱਕ ਕਿਉਂਕਿ ਅਸੀਂ ਨਾ ਆ ਤਾਂ ਗਏ ਸੀ ਨਾ, ਪਰ 15-20 ਸਾਲ ਨਾ ਗੁਰਦੁਆਰੇ ਜਾਣਾ ਵਾ ਸੰਬੰਧ ਜਾਂ ਕਿਸੇ ਪਾਸੇ ਜਾਂ 2-3 ਮਹੀਨੇ ਬਾਅਦ ਇੱਕ ਮੱਥਾ ਟੇਕ ਕੇ ਆ ਜਾਣਾ, ਇੰਨੀ ਨੌਲੇਜ ਨਹੀਂ ਸੀਗੀ ਜਸਟ ਲਾਈਕ ਮੱਥਾ ਟੇਕਿਆ। ਤੇ ਜਦੋਂ ਆਪਾਂ ਪ੍ਰੋਪਰ ਪੈ ਗਏ ਗੁਰਦੁਆਰੇ ਦੇ ਸਿਸਟਮ 'ਚ ਜਾਂ ਸੇਵਾਦਾਰਾਂ ਦੇ ਸਿਸਟਮ 'ਚ, ਉਦੋਂ ਅਸੀਂ ਸੰਘਰਸ਼ ਨਾਲ ਜ਼ਿਆਦਾਤਰ ਮੈਂ ਸਿੱਖੀ ਨਾਲ ਸੰਘਰਸ਼ ਕਰਕੇ ਜੁੜਿਆ ਸੀਗਾ। 84 ਦਾ ਸੰਘਰਸ਼ ਨਾ, ਤੇ ਠੀਕ ਹੈ। ਮੈਂ 84 ਦੀ ਹਿਸਟਰੀ ਕੀ ਸਾਡੇ ਨਾਲ ਵਿਖਿਆ ਪੋਲੀਟੀਕਲ ਪਾਸ ਵਿੱਚੋਂ ਆਇਆ Yeah. ਸੀਗਾ, Yeah. ਤਾਂ ਫਿਰ ਮੇਰਾ ਇੰਟਰਸਟ ਅਭਿਆਸ ਨਾਲ ਹੋ ਗਿਆ, ਜਪਜੀ ਸਾਹਿਬ ਪੜ੍ਹਨਾ, ਅੰਡਰਸਟੈਂਡ ਕਰਨਾ। So, So ਮੇਰੀ okay, so journey my clear cut answer, my clear cut question is, Hmm. ਵੀ
ਤੁਹਾਡੇ ਤੁਸੀਂ ਕਦੇ ਗ੍ਰੰਥਾਂ ਦੇ ਵਿੱਚ ਕਦੇ ਆਏ ਜੇ ਇਨ ਟਰਮਸ ਲਾਈਕ ਦਸਮ ਗ੍ਰੰਥ ਹੋ ਸੱਤ ਲੋਕ ਗ੍ਰੰਥ ਜਾਂ ਦਾਦ ਗ੍ਰੰਥ? ਮੈਂ ਪਰਸਨਲੀ ਮੈਂ ਤੁਹਾਨੂੰ ਕਲੀਅਰ ਕੱਟ ਕੇ ਨਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਕੇ ਲੈਕਚਰ ਸੁਣ ਕੇ ਤੇ ਮੈਂ ਉਸ ਤੋਂ ਬਾਅਦ ਇਸ ਗ੍ਰੰਥਾਂ ਦੀ ਖੋਜ ਕਰਨੀ ਯੂਜ਼ ਕਰਤੀ ਸੀ ਆ ਵੀ ਲਾਈਕ ਵਾਟ ਇਜ਼ ਦ ਕਨਸੈਪਟ ਇਨਸਾਈਡ ਜਿੱਦਾਂ ਹੁਣ ਆਉਂਦੀਆਂ ਚੀਜ਼ਾਂ ਲਾਈਕ ਵੀ ਭਗਵਤੀ ਦੇ ਉੱਪਰ ਲਾਈਕ ਹੋਰ ਵਧੀਆ ਬਾਣੀਆਂ ਆਉਂਦੀਆਂ ਜਦੋਂ ਆਪਾਂ ਕਰਦੇ ਆ ਪਰ ਫਿਰ ਮੈਂ ਸਟੈਪ ਬੈਕ ਕਰਤਾ ਨਾ ਮੈਂ ਸਟੈਪ ਬੈਕ ਨਹੀਂ ਕੀਤਾ ਮੈਂ ਸਟੈਪ ਇਨ ਨਹੀਂ ਕੀਤਾ ਠੀਕ ਹੈ ਪਰ ਲਿਸਨ ਤੁਸੀਂ ਉਹਦੀ ਜਾਂ ਤੇ ਆਈਡੈਂਟੀਟੀ ਜਾਂ ਉਹਦੇ ਬਾਰੇ ਯੂ ਟਰਾਈ ਟੂ ਅੰਡਰਸਟੈਂਡ ਪਰ ਮੈਂ ਪੁੱਛਣਾ ਚਾਹੁੰਦਾ ਫਰਮ ਯੋਰ ਫੈਮਿਲੀ ਬੈਕਗ੍ਰਾਉਂਡ ਜਿਹੜੀ ਪੰਜਾਬ 'ਚ ਰਹਿੰਦੀ ਸੀਗੀ did they ever look at this? ਨਾ ਉਹਨਾਂ ਨੂੰ ਕਦੇ ਵੀ ਨਹੀਂ ਪਤਾ ਲੱਗਾ ਤੇ ਸਰ ਤੁਹਾਨੂੰ ਕਿਦਾਂ ਬਾਹਰ ਆ ਕੇ ਹੀ ਪਤਾ ਇਹਦੀ ਚੀਜ਼ ਦਾ ਲੱਗਾ? ਹਾਂਜੀ ਕਿਉਂਕਿ ਟਕਸਾਲ ਨੂੰ ਫੋਲੋ ਕਰਦੇ ਸੀ ਨਾ ਟਕਸਾਲ ਨੂੰ ਫੋਲੋ ਕਰਦੇ ਸੀਗੇ ਟਕਸਾਲੀ ਗੁਰਦੁਆਰਾ ਸੀਗਾ ਟਕਸਾਲੀ ਵੇ ਆਫ ਮਰਿਆਦਾ ਅੰਮ੍ਰਿਤ ਛਕਿਆ ਸੀਗਾ ਤੋ ਤੁਹਾਨੂੰ ਪਤਾ ਉਹਦੇ ਵਿੱਚ ਆ ਹੀ ਜਾਂਦੀ ਹੈ ਯੈਸ ਗੁਰਯਾਦ ਭਾਜੀ ਹੁਣ ਤੁਸੀਂ ਗੱਲ ਕਰੋ ਪਲੀਜ਼। ਨਹੀਂ ਮੈਂ ਗੱਲ ਕਰਦਾ ਦੇਖੋ ਚੀਜ਼ਾਂ ਜਦੋਂ ਕੋਈ ਸਰਵਿਸ 'ਚ ਆ ਗਈਆਂ ਨੇ ਜਿਹੜੀ ਜਨਰੇਸ਼ਨ ਆ ਜਿਹੜੀ ਚੀਜ਼ ਹਵਾ 'ਚ ਚੱਲ ਰਹੀ ਆ ਉਹ ਤੱਕ ਉਹਨੂੰ ਐਕਸਪਲੋਰ ਕਰੂਗੀ ਸੋ ਇਹ ਕਿੱਦਾਂ ਆ ਗਈ ਇਹ ਪੁਸ਼ ਕੀਤੀ ਗਈ ਆ ਜਾਣ ਕੇ ਕੀਤੀ ਗਈ ਆ ਕੁਦਰਤੀ ਨੈਚੁਰਲੀ ਆਰਗੈਨਿਕਲੀ ਇਹ ਚੀਜ਼ ਇਹ ਮਸਲਾ ਬਾਹਰ ਆ ਗਿਆ ਜਿੱਦਾਂ ਵੀ ਆ ਗਿਆ ਹੁਣ ਜਿਹੜੀ ਜਨਰੇਸ਼ਨ ਆ ਉਹਨੇ ਤਾਂ ਐਕਸਪਲੋਰ ਕਰਨਾ ਹੀ ਆ ਤੁਸੀਂ ਉਹਨੂੰ ਰੋਕੋਗੇ ਵੀ ਅਸੀਂ ਨਹੀਂ ਮੰਨਦੇ ਉਹਨਾਂ ਨੇ ਤਾਂ ਵੀ ਕਰਨਾ ਹੀ ਆ ਕਿਉਂਕਿ ਉਹ ਸਾਹਮਣੇ ਆ ਗਈ ਹੈ ਨਾ ਲਾਈਕ ਜਿੱਦਾਂ ਜਿੱਦ ਜਿਹੜੀ ਹੁੰਦੀ ਮਤਲਬ ਕਿਉਰਿਓਸਿਟੀ ਕਹਿ ਲਓ ਕਿ ਮਸਲਾ ਐਡਾ ਵੱਡਾ ਮੇਰੀ ਪਰਸਨਲੀ ਇੱਕ ਜਾਨੀ ਤੌਰ ਤੇ ਹਉਮੈ ਬੜੀ ਹੈ ਮੈਂ ਸਿੱਧਾ ਸਟੇਟ ਹੀ ਕਹਿ ਦਿੰਦਾ ਮੈਨੂੰ ਬੜਾ ਸ਼ੌਕ ਜਿਹਾ ਆਇਆ ਕਿ ਮੈਨੂੰ ਪਤਾ ਹੋਵੇ ਤੋ ਐਕਸਪਲੋਰ ਪਰ ਅੱਧਾ ਜ਼ਰੂਰ ਕਿ ਮੱਥਾ ਟੇਕਣਾ ਤੇ ਹਾਂ ਵੀ ਗੱਲ ਨੂੰ ਮੰਨ ਲੈਣਾ ਅੱਧਾ ਨਹੀਂ ਆਇਆ ਮੇਰੇ ਨਾ ਦਿਲ ਵਿੱਚ ਤੇ ਮੈਂ ਇਹ ਮੇਰਾ ਪੱਖ ਨਵਾਂ ਹੀ ਆ ਭਾਜੀ ਨੂੰ ਪਤਾ ਲਾਈਕ ਪਹਿਲਾਂ ਮੈਂ ਬਾਕੀ ਇਹ ਗੱਲ ਨਾ ਦੇਖੋ ਜਦੋਂ ਤੁਸੀਂ ਐਕਸਪਲੋਰ ਕਰਦੇ ਜੇ ਲਾਈਕ ਯੂ ਆਰ 15 16 18 20 year old you want to explore you go to that ਗੁਰਦੁਆਰਾ ਜਿੱਥੇ ਪ੍ਰਕਾਸ਼ ਆ ਸੋ ਤੁਹਾਡੇ ਪੇਰੈਂਟਸ ਕਹਿ ਦੇਣਗੇ ਅਸੀਂ ਨਹੀਂ ਕਰਦੇ ਬਟ ਤੁਸੀਂ ਐਕਸਪਲੋਰ ਕਰਕੇ ਵਿੱਚ ਜਾ ਕੇ ਉਹਨਾਂ ਨੂੰ ਸੁਣ ਲਈ ਤੁਹਾਨੂੰ ਉੱਥੇ ਜਿਹੜਾ ਸੋਸ਼ਲ ਨਾਰਮ ਆ ਮੱਥਾ ਟੇਕਣਾ ਪਿਆ ਤੁਸੀਂ ਉਹ ਵੀ ਟੇਕੋਗੇ ਇੱਕ ਵਾਰੀ ਹੈ ਨਾ ਟੇਕ ਕੇ ਉੱਥੇ ਬੈਠੋਗੇ ਸੁਣੋਗੇ ਹੈ ਨਾ ਲਾਈਕ ਤੋ ਉਹ ਇੱਕ ਫਾਰਮੈਲਿਟੀ ਇੱਕ ਫਾਰਮਲ ਜਿਵੇਂ ਫਾਰਮਲ ਹੁੰਦਾ ਫਾਰਮੈਲਿਟੀ ਹੁਣ ਉਹਨਾਂ ਨੇ 2 ਪ੍ਰਕਾਸ਼ ਕੀਤੇ 3 ਕੀਤੇ ਬੰਦਾ ਟੇਕੂਗਾ ਇਹਦੇ ਵਿੱਚ ਆਪਾਂ ਬੱਚੇ ਨੂੰ ਥੋੜੀ ਜੱਜ ਕਰ ਸਕਦੇ ਆ ਬਟ ਐਜ਼ ਲੌਂਗ ਐਜ਼ ਦਾ ਪੁਆਇੰਟ ਆ ਵੀ ਤੁਸੀਂ ਕ੍ਰਿਟੀਕਲ ਥਿੰਕਿੰਗ ਨਾਲ ਚੀਜ਼ਾਂ ਨੂੰ ਅਬਜ਼ਰਵ ਰੈਡੀ ਤੇ ਤੁਸੀਂ you still have that eye that I want to understand observe it and see what it is ਮੰਨ ਲਓ ਜਿੱਦਾਂ ਐਗਜ਼ਾਮਪਲ ਤੌਰ ਤੇ ਜਦੋਂ ਇਸੇ ਚੀਜ਼ ਨੂੰ ਬਣਾ ਲਓ ਜਦੋਂ ਇੱਕ ਵਾਰੀ ਆਪਣੇ ਮਨ ਚ ਸੁਭਾਈ ਕੀ ਕਹਿੰਦੇ ਆਪਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਾ ਤਾਂ ਸਭ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਉਹ ਗੱਲ ਬੱਚੇ ਦੇ ਮਨ ਦੇ ਵਿੱਚ ਨਹੀਂ ਖੁੱਭ ਜਾਂਦੀ ਹੈ ਨਾ ਕਿ ਨਹੀਂ ਮੈਂ ਕਿੱਥੇ ਮੱਥਾ ਟੇਕਣਾ ਉਹ ਉਸ ਗੱਲ ਦੇ ਖਾਤਰ ਨਾ ਮੈਂ ਕਦੇ ਮਰੀ ਤੇ ਨਾ ਮੈਂ ਕਿਸੇ ਚੀਜ਼ ਨੂੰ ਕਦੇ ਮੂਰਤੀ ਨੂੰ ਕਦੇ ਮੈਂ ਮੇਰਾ ਤਾਂ ਕੋਈ ਨਹੀਂ ਆ ਨਾ ਉਹ ਜਿੱਦਾਂ ਕਿ ਸੁਭਾਵਿਕ ਹੀ ਬਣੀ ਤੇ ਮੈਂ ਨੌਲੇਜ ਨਹੀਂ ਸੀ ਇਸ ਚੀਜ਼ ਦੀ ਪਰ ਉਹ ਬਣ ਗਈ ਪਰ ਜਦੋਂ ਇਹ ਹੁਣ ਗੱਲ ਆ ਜਾਂਦੀ ਹੈ ਤੁਸੀਂ ਜਦੋਂ ਹਜ਼ੂਰ ਸਾਹਿਬ ਜਾਂਦੇ ਆ ਜਾਂ ਉੱਥੇ ਦੇਖਦੇ ਆ ਸਾਰਾ ਕੁਝ ਇਹ ਚੁਣੌਤੀ ਵੀ ਕਹਿੰਦੇ ਚਲੋ ਉੱਥੇ ਤਾਂ ਆਪਣਾ ਮੇਨ ਹੈਗਾ ਕਿ ਉੱਥੇ ਉਹਨਾਂ ਨੇ ਜਿੱਦਾਂ ਕਿ ਵੇ ਆਫ ਮੈਨੇਜ ਵੀ ਰੱਖਿਆ ਨਾ ਕਿ ਤੁਸੀਂ ਇਹ 2 ਇੰਸਟੀਟਿਊਟ ਆ ਦਾ ਬਹੁਤ ਕੁਛ ਸੁਣਦੇ ਆਪਾਂ ਉਹ ਸਾਰੀ ਗੱਲ ਹੈ ਪਰ ਇਹ ਜਦੋਂ ਤੁਸੀਂ ਐਕਸਪਲੋਰ ਕਰਦੇ ਆ ਨਾ ਮੈਂ ਚਲੋ ਸਾਨੂੰ ਤਾਂ ਗ੍ਰਾਂਤੀ ਜਾਂਦੇ ਨਾ ਸਾਨੂੰ ਲੱਗਦਾ ਚਲੋ ਹੋਊਗਾ ਵੀ ਤੁਸੀਂ ਜਦੋਂ ਇੰਡੈਕਸ ਦੇਖਦੇ ਆ ਇੰਡੈਕਸ ਕੀ ਆਉਂਦਾ ਆ ਉਹਦੇ ਵਿੱਚ ਚਲੋ ਭਗੌਤੀ ਇਸ ਤੋਂ ਉੱਤਰ ਫਿਰ ਤੁਸੀਂ ਲਾਈਕ ਬਹੁਤ ਮੈਂ ਕਥਾ ਸੁਣੀ ਆ ਮੈਂ ਬਾਬਾ ਜੀ ਸੇਵਾ ਲਾ ਲਓ ਕਿਰਪਾ ਲਾ ਲਓ ਆਈ ਡੋਨਟ ਨੋ ਹਾਊ ਟੂ ਸੇ ਪਰ ਮੈਂ ਬਾਵਾ ਸੁਣਿਆ ਮੈਨੂੰ ਆਪ ਆਉਂਦੇ ਆ ਮੋਟੇ ਹਰੇਕ ਚੀਜ਼ ਦੇ ਬੈਠੇ ਯਾਰ ਕੋਈ ਬੰਦਾ ਦੇਖਦਾ ਯਾਰ ਆਈ ਡੋਨਟ ਨੋ ਮੇਬੀ ਮੇਰੀ ਇੰਟਰਪ੍ਰੀਟੇਸ਼ਨ ਗਲਤ ਹੋਊਗੀ ਪਰ ਸਮਥਿੰਗ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਨੀ ਪੈਣੀ ਹੈ ਕਿ ਕਹਿ ਕੀ ਹੋ ਰਿਹਾ ਤੋ ਫਿਰ ਉੱਥੇ ਬੰਦਾ ਨਾ ਥੋੜਾ ਜਿਹਾ ਆਪਣੇ ਇੱਕ ਸਿੰਘ ਭਾਜੀ ਸੌਰੀ ਮਾੜਾ ਜਿਹਾ ਆਪਣੇ ਭਾਜੀ ਆਏ ਨੇ ਲਾਈਵ ਤੇ ਆਪਣੇ ਕੱਲੋਂ ਭਾਜੀ ਬਾਈ ਜੀ ਖਾਲਸਾ ਕੱਲੋਂ ਭਾਜੀ ਖਾਲਸਾ ਬਾਈ ਜੀ ਫਤਿਹ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਕਿੱਦਾਂ ਭਾਜੀ ਠੀਕ ਠਾਕ ਜੀ ਸਭ ਵਧੀਆ ਭਾਈ ਸਭ ਵਧੀਆ
ਮੈਂ ਵੀ ਤੁਹਾਨੂੰ ਕਿੰਨੇ ਦਿਨਾਂ ਤੋਂ ਸੁਣ ਡਿਆ, ਮਹੀਨੇ ਡੇਢ ਮਹੀਨੇ ਤੋਂ। ਮੈਂ ਤਾਂ ਫਸਟ ਆਪਣੇ ਟਾਈਮ ਗੁਰਯਾਦ ਆਇਆ ਭਾਜੀ ਨੂੰ ਵਾਂ। ਮਿਲੋ। ਹਾਂਜੀ ਹਾਂਜੀ, ਤੇ ਫਸਟ ਟਾਈਮ ਆਇਆ ਮੈਂ ਟਿਕਟੋਕ ਤੇ। ਠੀਕ ਹੈ। ਹਾਂਜੀ ਹਾਂਜੀ। ਤੁਸੀਂ ਕੋਈ ਕੋਈ ਫੀਡਬੈਕ ਆਪਣੇ ਭਾਜੀ ਕੋਈ ਗੱਲ ਕਰਨਾ ਚਾਹੁੰਦੇ ਜੇ ਜਾਂ ਨਹੀਂ ਕੋਈ ਭਾਜੀ, ਵਿਚਾਰ? ਵਧੀਆ ਵੈਸੇ ਗੱਲਾਂ ਤੁਹਾਡੀਆਂ ਜਿੱਦਾਂ ਨਾ ਕਾਫੀ ਕਲੈਰੀਫਾਈ ਹੁੰਦੀਆਂ ਚੀਜ਼ਾਂ ਤੁਹਾਡੇ ਤੋਂ। ਹਾਂਜੀ ਚਾਹੇ ਅਸੀਂ ਵੀ ਕਈ ਵਾਰੀ ਪਹਿਲਾਂ ਐਵੇਂ ਦੁਬਦਾ ਜੀ ਫਸਦਾ ਹਾਂ ਪਤਾ ਨਹੀਂ ਕਿੱਥੇ ਕੀ ਹਿਸਾਬ ਕਿਤਾਬ ਆ। ਕਈ ਵਾਰੀ ਤੇ ਇਹ ਮਨ ਚ ਆਉਣ ਡਿਆ ਪੈਂਦਾ ਸੀ ਵੀ ਜਿੱਦਾਂ ਆਪਣੇ ਹੁਣ ਕਈ ਨਿਹੰਗ ਸਿੰਘ ਆਉਂਦੇ ਆ ਤੇ ਉਹਨਾਂ ਨੂੰ ਤੇ ਵੇਖ ਵੇਖ ਕੇ ਜਿੱਦਾਂ ਇੰਟਰਨੈਟ ਤੇ ਹੁਣ ਕਈ ਵਾਰੀ ਦੇਖ ਕੇ ਆਪਾਂ ਚਲੋ ਇੰਨਾ ਪੜ੍ਹਦੇ ਨਹੀਂ ਆ ਨਾ, ਆਪਾਂ ਤੇ ਵੀਡੀਓ ਤੇ ਇਨਫੋਰਮੇਸ਼ਨ ਲੈਂਦੇ ਆ। ਵੇਖ ਕੇ ਤੇ ਐਂ ਲੱਗਣ ਡਿਆ ਪੈਂਦਾ ਵੀ ਜਿੱਦਾਂ ਆਪਣੇ ਦੋਵੇਂ ਧਰਮ ਸੇਮ ਆ, ਹਿੰਦੂ ਮੁਸਲਮ ਹਿੰਦੂ ਸਿੱਖ ਹਿੰਦੂ ਸਿੱਖ ਸੌਰੀ ਸੇਮ ਹੀ ਆ ਨਾ। ਹਾਂ ਤੇ ਇਹ ਤੋਂ ਕਈ ਤਾਂ ਹੁਣ ਚੀਜ਼ਾਂ ਪਤਾ ਲੱਗਦੀਆਂ ਵੀ ਨਹੀਂ ਥੋੜਾ ਡਿਫਰੈਂਸ ਹੈਗਾ ਵਾ ਕਿਤੇ ਨਾ ਕਿਤੇ, ਵੀ ਕਾਫੀ ਡਿਫਰੈਂਸ ਆ। ਯਾ ਹਾਂ ਤੇ ਉਹ ਗੱਲਾਂ ਕਾਫੀ ਚੀਜ਼ਾਂ ਪਤਾ ਲੱਗਦੀਆਂ ਵਾ। ਤੇ ਆਪਣੇ ਭਾਜੀ ਤੁਸੀਂ ਆਪਣੇ ਕਿੱਥੇ ਰਹਿੰਦੇ ਜੇ? ਆਪਣੇ ਇੱਥੇ ਯੂਕੇ ਜਾਂ ਯੂਰਪ ਜਾਂ ਮੈਂ ਭਾਜੀ ਵੈਸਟ ਕਰੇਨਾ ਭਾਜੀ ਵਾਲੇ ਦੇਸ਼। ਕਿੱਥੇ? ਇਧਰ ਅਮਰੀਕਾ ਕੈਨੇਡਾ। ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂਜੀ, ਤੇ ਕਾਫੀ ਚੀਜ਼ਾਂ ਦਾ ਵੈਸੇ ਪਤਾ ਲੱਗਦਾ ਭਾਜੀ ਸੁਣ ਕੇ ਨਾ। ਮੈਂ ਕਾਫੀ ਸੁਣਦਾ, ਮੈਂ ਟਰੱਕ ਚਲਾਉਂਦਾ, ਵਾਹਵਾ ਟਾਈਮ ਵੀ ਨਾਲੇ ਲੰਘ ਜਾਂਦਾ। ਠੀਕ ਹੈ। ਤੇ ਆਪਣੇ ਮੈਂ ਮੁੜ ਕੇ ਥੋੜਾ ਜਿਹਾ ਆਉਣਾ ਚਾਹੁੰਦਾ ਸੀਗਾ ਆਪਣੇ ਇੱਕ ਸਿੰਘ ਭਾਜੀ, ਤੁਸੀਂ ਗੱਲ ਕੀਤੀ ਸੀਗੀ ਵੀ ਇੱਕ ਸਿੰਘ ਭਾਜੀ ਆਈ ਥਿੰਕ ਮਿਊਟ ਤੇ ਬੈਠੇ, ਕੋਈ ਨਹੀਂ ਜੇ ਨਹੀਂ ਸੁਣਦੇ ਤਾਂ ਫਿਰ ਕੰਮ ਤੇ ਆ ਨਾ ਮੇਰੇ ਖਿਆਲ ਅੱਜ। ਕੋਈ ਨਹੀਂ ਤਾਂ ਫਿਰ ਤੁਸੀਂ ਕਰ ਲਓ ਗੱਲ ਆਪਣੇ ਗੁਰਯਾਦ ਭਾਜੀ। ਹਾਂਜੀ ਨਹੀਂ ਕੋਈ ਨਹੀਂ। ਤੇ ਕਿਹੜੀ ਗੱਲ ਚੱਲ ਰਹੀ ਸੀਗੀ? ਹਾਂ ਨਹੀਂ ਉਹੀ ਅਸੀਂ ਹੁਣ ਮੱਥਾ ਟੇਕਣ ਚੱਲਾਂ ਜਿੱਦਾਂ ਮੈਂ ਛੋਟਾ ਹੁੰਦਾ ਸੀ ਨਾ, ਉਹ ਪਤਾ ਨਹੀਂ ਕਿਹੜਾ ਜਗ੍ਹਾ ਹੁੰਦੀ ਸੀ ਲੱਖ ਦਾਤੇ ਦੀ ਹੈ ਨਾ। ਹਾਂਜੀ ਹਾਂਜੀ ਮੇਰੇ ਡੈਡ ਜਿੱਦਾਂ ਗੁਰਸਿੱਖ ਹੁੰਦੇ ਸੀ ਤੇ ਉਹਨਾਂ ਮਨਾ ਕਰਨਾ ਵੀ ਮੇਰੇ ਨਾਨਕੇ ਜਾਂਦੇ ਹੁੰਦੇ ਸੀ ਹਨਾ ਵੀਰਵਾਰ ਹਾਂਜੀ ਹਾਂਜੀ। ਤੇ ਉਹ ਜਿੱਦਾਂ ਐਕਸਾਈਟਮੈਂਟ ਨਹੀਂ ਹੁੰਦੀ ਵੀ ਨਿਆਣੇ ਚ ਵੀ ਯਾਰ ਮੈਂ ਵੀ ਵੇਖਾਂ ਕੀ ਘੁੱਟ ਦੇਖ ਵੀ ਕਿੱਦਾਂ ਦਰਗਾਹ ਜੀ ਤੇ ਘੁੱਟਣਾ ਜਿੱਦਾਂ ਸ਼ਾਮਾਂ ਨੂੰ ਮੱਥਾ ਟੇਕਣਾ। ਮੇਰੇ ਡੈਡੀ ਨੇ ਸਾਨੂੰ ਸਪੈਸ਼ਲ ਕਹਿ ਕੇ ਆਉਣਾ ਵੀ ਤੁਸੀਂ ਜਾਣਾ ਤਾਂ ਜਾਇਓ, ਮੇਰਾ ਮੁੰਡੇ ਨਹੀਂ ਜਾਣਾ ਚਾਹੀਦਾ ਹਨਾ। ਪਰ ਨਹੀਂ ਬੰਦਾ ਕਈ ਵਾਰੀ ਜਿਹੜੀ ਚੀਜ਼ ਤੋਂ ਡੱਕੀ ਹੈ ਹਨਾ, ਬੰਦਾ ਸੋਚਦਾ ਨਹੀਂ ਯਾਰ ਇਹ ਕਹਿੰਦੇ ਆ ਕੋਈ ਨਾ ਕੋਈ ਤੇ ਹੋਊਗਾ ਹੀ। ਜਾਣਾ ਬੰਦਾ ਜਿੱਦ ਨਹੀਂ ਕਰਦਾ। ਮੈਂ ਵੀ ਫਿਰ ਇੱਕ ਦੋ ਵਾਰੀ ਗਿਆ, ਫਿਰ ਪਤਾ ਲੱਗਾ ਵੀ ਨਹੀਂ ਉਦਾਂ ਹੀ ਆ। ਆਈ ਥਿੰਕ ਆਪਣੇ ਗੁਰਯਾਦ ਭਾਜੀ ਜਿਹੜੇ ਆਪਣੇ ਕਰਮ ਭਾਜੀ ਨੇ ਗੱਲ ਕੀਤੀ, ਮੈਂ ਉਹੀ ਗੱਲ ਕਰਨਾ ਚਾਹੁੰਦਾ ਸੀ ਆਪਣੇ ਇੱਕ ਸਿੰਘ ਜੀ ਭਾਜੀ ਨਾਲ ਵੀ ਜਿੱਦਾਂ ਹੁਣ ਉਹਨਾਂ ਨੇ ਕਹਿਤਾ ਸੀਗਾ ਵੀ ਚਲੋ ਜੋ ਆਪਣੇ ਬਜ਼ੁਰਗ ਸਾਨੂੰ ਦੱਸਦੇ ਨੇ ਐਕਸੈਟਰਾ ਵੀ ਅਸੀਂ ਤੇ ਉਹ ਲੀਡ ਲੈਣੀ ਆ, ਪਰ we were tempted to look at other paths right, ਜਾਂ ਸਾਨੂੰ ਥੋੜਾ ਜਿਹਾ ਵਿੱਚੋਂ ਸ਼ੱਕ ਸੀਗਾ ਵੀ ਆ ਵੀ ਦੇਖੀਏ। ਪਰ ਮੈਂ ਤੇ ਹੁਣ ਇੱਕੋ ਗੱਲ ਕਰਨਾ ਚਾਹੁੰਦਾ ਵੀ ਮੈਂ ਹੁਣ ਸੱਚ ਬੋਲਦਾ, ਠੀਕ ਹੈ। ਮੈਂ ਤੇ ਜੰਮਿਆ ਪਲਿਆ ਵੀ ਜੋ ਮੇਰੇ ਮਮ ਡੈਡ ਨੇ ਦੱਸਿਆ ਉਹ ਸੱਚ ਹੈ, ਠੀਕ ਹੈ। ਹੁਣ ਜਾਂ ਤੇ ਉਹਨਾਂ ਦੀ ਐਜੂਕੇਸ਼ਨ ਸਹੀ ਸੀਗੀ ਜਾਂ ਗਲਤ ਸੀਗੀ, ਪਰ ਮੈਂ ਤੇ ਉਹਨਾਂ ਦੇ ਰਾਹ ਤੇ ਤੁਰਨਾ। ਹੁਣ ਜਦੋਂ ਅਸੀਂ ਕੁਐਸਚਨ ਵੀ ਨਹੀਂ ਸੀਗਾ ਪੁੱਛਿਆ, ਪਰ ਉਹਨਾਂ ਨੂੰ ਆਪਦੇ ਸੁਭਾਅ ਦੇ ਨਾਲ ਹੀ ਪਤਾ ਸੀਗਾ ਵੀ ਜੋ ਗਲਤ ਹੈ ਉਹ ਗਲਤ ਹੈ, ਜੋ ਰਾਈਟ ਹੈ ਉਹ ਰਾਈਟ ਹੈ। ਤੇ ਸਾਨੂੰ ਦੱਸਿਆ ਗਿਆ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਹੋਰ ਕੁਛ ਨਹੀਂ ਗਾ ਸੱਚ, ਠੀਕ ਹੈ। ਸੋ ਮੈਂ ਤੇ ਉਸੇ ਪੈਰੇ ਤੇ ਤੁਰਿਆ ਆਇਆ ਤੇ ਉਸੇ ਪੈਰੇ ਤੇ ਤੁਰਾਂਗਾ, ਬਿਕੋਜ਼ ਆਈ ਸਟਿਲ ਸਪੀਕ ਟੂ ਮਾਈ ਡੈਡ। ਮੈਂ ਹਾਲੇ ਵੀ ਡੈਡ ਨਾਲ ਗੱਲ ਕਰਦਾ ਹੁੰਦਾ ਵੀ ਆਹ ਗੱਲ ਹੋਈ ਆ, ਫੋਰ ਐਗਜ਼ਾਮਪਲ ਦਸਮ ਗ੍ਰੰਥੀ ਜਾਂ ਦੂਜੇ ਗ੍ਰੰਥਾਂ ਦੀ ਐਕਸੈਟਰਾ। ਤੇ ਸਾਡੇ ਧਿਰ ਦੇ ਨਾਲ ਤੇ ਇੱਕੋ ਹੀ ਗੱਲ ਚੱਲਦੀ ਹੈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ there's nothing else, so that's my upbringing। ਦੇਖੋ ਭਾਜੀ ਤੁਸੀਂ ਹੈਗੇ ਜੇ ਪਿਛਲੀ, ਹੁਣ ਤੇ ਅੱਜ ਕੱਲ ਤੇ 5 ਸਾਲ ਬਾਅਦ ਜਨਰੇਸ਼ਨ ਦਾ ਨਾਂ ਬਦਲ ਦਿੰਦੇ ਆ। ਕਹਿੰਦੇ ਜਿਹੜੇ ਬੱਚੇ ਅੱਜ ਤੋਂ 5 ਸਾਲ ਪਹਿਲਾਂ 8ਵੀਂ 'ਚ ਪੜ੍ਹਦੇ ਆ ਤੇ ਜਿਹੜੇ ਅੱਜ ਪੜ੍ਹਦੇ ਆ ਉਹਨਾਂ ਦਾ ਸੋਚਣ ਦਾ ਪੈਟਰਨ ਡਿਫਰੈਂਟ ਹੋ ਗਿਆ। 10 ਤੋਂ 5 ਸਾਲ ਦੇ ਵਿੱਚ ਜਨਰੇਸ਼ਨ ਤੇ ਘਟੀ ਜਾਂਦਾ ਗੈਪ, ਮਤਲਬ ਹੋਰ ਥੋੜੇ ਸਾਲਾਂ ਦੇ ਵਿੱਚ ਇੰਨਾ ਚੇਂਜ ਆ ਰਿਹਾ ਵਾ ਨਾ। ਸੋ ਹੁਣ ਜਿਹੜੀ ਗੱਲ ਜਿਹੜੀ ਅਸੀਂ ਹੁਣ ਜਿਵੇਂ ਮੈਂ ਕੋਈ ਬੱਚੇ ਤੋਂ ਮੈਂ ਤਾਂ ਉਹਨੂੰ ਇਹੀ ਕਹੂੰਗਾ ਵੀ ਭਾਈ ਜਦੋਂ ਤੱਕ ਤੂੰ ਬਾਲਗ ਨਹੀਂ ਹੁੰਦਾ, ਇੱਕ ਤੇ ਵੀ ਭਾਈ ਬਾਕੀ ਕੋਈ ਜੋ ਮਰਜ਼ੀ ਤੂੰ ਹਿਸਾਬ ਨਾਲ ਤੂੰ ਕਰਨੀ ਦੁਨੀਆ ਐਕਸਪਲੋਰ ਕਰ। ਇੱਕ ਤੰਬਾਕੂ ਨਹੀਂ ਨੇੜੇ ਲੱਗਣ ਦੇਣਾ, ਕੋਈ ਸਮੋਕਿੰਗ ਨਹੀਂ ਕਰਨੀ। ਦੂਜਾ ਤੂੰ ਹੋਰ ਆਪਾਂ ਕੀ ਆਖਤੇ ਵਾਲ ਮੇਰੇ ਹੁੰਦਿਆਂ ਜਾਂ ਉਦੋਂ ਤੱਕ ਮੈਂ ਇਹਨਾਂ ਨੂੰ ਟੱਚ ਨਹੀਂ ਕਰਨਾ, ਘਟਾਉਣੇ ਨਹੀਂ ਗੇ, ਕਰਨੇ ਨਹੀਂ ਗੇ। ਉਦੋਂ ਬਾਅਦ ਜੇ ਤੈਨੂੰ ਕੋਈ ਦੁਨੀਆ 'ਚ ਨਵਾਂ ਰਾਹ ਲੱਭਦਾ ਵਾ, ਬਹਿ ਜੀ ਟੇਬਲ ਤੇ ਕਨਵਿੰਸ ਕਰਦੀ,
ਜੇ ਤੂੰ ਕਨਵਿੰਸ ਨਾ ਕਰ ਪਾਇਆ ਤੇ ਫਿਰ ਜੇ ਤੂੰ ਫਿਰ ਵੀ ਆਪਣੇ ਰਾਹ ਤੇ ਜਾਣਾ ਤੇ ਆਪਣੀ ਟਾਟਾ ਬਾਏ ਬਾਏ ਯੂ ਸਟਿਲ ਹੈਵ ਅ ਅਥਾਰਟੀ ਬਟ ਆਪਣੀ ਵੱਲੋਂ ਟਾਟਾ ਬਾਏ ਬਾਏ ਜਦ ਤੂੰ ਆਪਣਾ 18-20 ਸਾਲ ਦਾ ਅਡਲਟ ਹੋ ਗਿਆ ਸੋ ਇੰਨੀ ਜਾਂ ਕਨਵਿੰਸ ਕਰਦੇ ਇਹ ਨਹੀਂ ਕਹਿੰਦੇ ਵੀ ਧੱਕਾ ਵਾ ਵੀ ਜੋ ਕਹਿੰਦੇ ਉਹੀ ਮੰਨ ਆਪਾਂ ਬੈਠ ਜਾ ਕੇ ਟੇਬਲ ਤੇ ਵਿਚਾਰ ਲਾਂਗੇ ਚੀਜ਼ਾਂ Yeah, no, I'm saying ਸਾਡੇ ਨਾਲ ਵੀ ਧੱਕਾ ਨਹੀਂ ਆਪਣੇ ਧੱਕਾ ਨਹੀਂ ਸੀਗਾ it's the truth is the truth, right? ਆਪਣੇ ਕਾਲੋ ਭਾਜੀ ਹਾਂਜੀ ਭਾਜੀ ਹਾਂਜੀ ਕਰੋ ਵਿਚਾਰ ਆਪਦੇ ਵੀ ਭਾਜੀ ਕੋਈ ਗੱਲ ਕਰਨਾ ਚਾਹੁੰਦੇ ਜੀ ਵੇਖਿਓ ਵੈਸੇ ਕਲੀਅਰ ਹੋਏ ਕਾਫੀ ਕਨਸੈਪਟ ਮੈਨੂੰ ਤਾਂ ਬਾਬਿਆ ਕਾਫੀ ਤੁਸੀਂ ਵੀ ਭਾਜੀ ਬਾਸੀਆਂ ਮਾਰਨ ਡੇ ਜੇ ਮੈਂ ਵੀ ਬਾਸੀਆਂ ਮਾਰਨ ਡਿਆ ਹੁਣ ਕੀ ਸੌਣ ਦਾ ਟਾਈਮ ਹੋ ਗਿਆ ਨਹੀਂ ਕਾਫੀ ਬਾਬਿਆਂ ਨੇ ਜਿੱਦਾਂ ਮੈਨੂੰ ਤੇ ਬਾਬਿਆਂ ਦਾ ਬੜਾ ਪਤਾ ਲੱਗਾ ਭਾਜੀ ਦੇ ਨਾਲ ਬਹਿ ਕੇ ਸ਼ੇਰ ਸਿੰਘ ਹੁਣੀ ਵੀ ਹੈਗੇ ਆ ਫਿਰ ਆ ਦਮੀ ਟਕਸਾਲ ਵਾਲਿਆਂ 'ਚ ਵੀ ਡਿਫਰੈਂਸ ਆ ਬਾਕੀ ਆ ਜਿਹੜੇ ਕਈ ਬਾਬੇ ਚੱਲਦੇ ਆ ਡਿਫਰੈਂਟ ਆ ਵੀ ਹਰ ਕੋਈ ਸਿੱਖ ਇੱਕ ਪੈਟਰਨ ਨਹੀਂ ਫੋਲੋ ਕਰਦੇ ਵੀ ਆਪੋ ਆਪਣੇ ਕਰਦੇ ਆ ਓਏ ਬਾਬਿਆਂ ਤੇ ਬਣ ਗਿਆ ਆਪਣਾ ਹੁੰਦਾ ਨਹੀਂਗਾ ਆਪਣੇ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆ ਹੁਣ ਤੁਹਾਡੇ I don't know we have a nest of insects ਆਹੋ ਉਹ ਤੇ ਉਹੀ ਨੈਸਟ ਬਣ ਗਿਆ ਉਹ ਤੇ ਹੁਣ ਖਿਲਦਾ ਜੇ ਬਾਬੇ ਸੇਮ ਥਿੰਗ ਤੁਹਾਡੇ ਹਾਂਜੀ ਕਰੋ ਗੱਲ ਕਰੋ ਸੌਰੀ ਹਾਂਜੀ ਗੋ ਹਾਂਜੀ ਹੈਡ ਬੋਲੋ ਸੌਰੀ ਮੈਂ ਉਸਤਾਦ ਭਾਈ ਪੁੱਛਿਆ ਇੱਕ ਤੁਹਾਡੇ ਇੱਕ ਰੇਡੀਓ ਚੱਲਦਾ ਹੁੰਦਾ ਜੀ ਕੀ ਨਾਂ ਸਿੰਘਨਾਦ ਕੇ ਸਮਥਿੰਗ ਉਹ ਕਿਵੇਂ ਆ ਉਹ ਕੀ ਕਿਹੜਾ ਗਰੁੱਪ ਆ ਕੀ ਆ ਉਹ ਵੀ ਵੈਟਰਨ ਆ ਫੌਜੀ ਰੇਡੀਓ ਤੇ ਇੱਥੇ ਹੈਗੇ ਇੱਕ ਤੇ ਹੈਗਾ ਪੰਜਾਬ ਰੇਡੀਓ ਅੱਛਾ ਇੱਕ ਉਹ ਪਤਾ ਨਹੀਂ ਉਹ ਮੈਨੂੰ ਇੰਨਾ ਉਹ ਮਤਲਬ ਵੈਟਰਨ ਆ ਕੋਈ ਤੁਹਾਡਾ ਯੂਕੇ ਤੋਂ ਚੱਲਦਾ ਪਤਾ ਨਹੀਂ ਕਿੱਥੇ ਚੱਲਦਾ ਸਿੰਘਨਾਦ ਕਰਕੇ ਰੇਡੀਓ ਕਿ ਕੀ ਏਦਾਂ ਦਾ ਕੋਈ रेडियो के टीवी शो वट एवर समथिंग और पॉडकास्ट नहीं पता नहीं चलो नेवर माइंड ओके ਰੇਡੀਓ ਤਾਂ ਐਕੀ ਮਸ਼ਹੂਰ ਆ ਭਾਜੀ ਜਿਹੜਾ ਕੁਫਰ ਤੋਲਦਾ ਆ ਉਹ ਦੂਸਰਾ ਜੈਕੀ ਵਾਲਾ ਬਾਕੀ ਦਾ ਪਤਾ ਨਹੀਂ ਮੈਨੂੰ नहीं वो तो ये तो मेरे ख्याल यूके बेस आ की है ਇੱਕ ਆਪਣਾ ਹੈਗਾ ਪੰਜਾਬ ਰੇਡੀਓ ਦਾ ਦੂਜਾ ਹੈਗਾ ਹੈਗਾ ਪੰਜਾਬ ਰੇਡੀਓ ਦੂਜਾ ਹੈਗਾ ਰਾਜ ਦੇਸੀ ਰੇਡੀਓ ਇੱਕ ਹੈਗਾ ਸੁੱਖ ਸੁੱਖ ਸਾਗਰ ਅਗਰ ਆਹੋ ਸੁੱਖ ਸਾਗਰ ਇੱਕ ਹੈਗਾ ਸੰਗਤ ਇੱਕ ਹੈਗਾ ਆ संग पहला ਤੁਹਾਡੀ ਸ਼ੁਰੂਆਤ ਚ ਚੱਲਿਆ ਸੀ ਸਿੱਖ ਟੀਵੀ ਸਭ ਤੋਂ ਪਹਿਲਾਂ ਮੇਰੇ ਆਹੋ ਖਿਆਲ ਸਿੱਖ ਟੀਵੀ ਉਹ ਤੇ ਚੈਨਲ ਹੁੰਦਾ ਸੀਗਾ ਉਹ ਸਿੱਖ ਟੀਵੀ ਆ ਉਹਨੇ ਮੁੰਡਾ ਮਾਰ ਦਿੱਤਾ ਸੀਗਾ ਆਹੋ ਯਾ ਉਹ ਸਿੱਖ ਟੀਵੀ ਵਾਲਾ ਹੈਗਾ ਆਪਣੇ ਇੱਕ ਸਿੰਘ ਭਾਜੀ ਇੱਕ ਸਿੰਘ ਜੀ ਤੁਹਾਨੂੰ ਪਤਾ ਹੀ ਹੋਣਾ ਤੁਸੀਂ ਇੰਗਲੈਂਡ ਇੱਕ ਆਪਣੇ ਸਿੱਖ ਚੈਨਲ ਟੀਵੀ ਹੁੰਦਾ ਉਹਦੇ ਸੀਗਾ ਵਿੱਚ ਮੇਰੇ ਖਿਆਲ ਡਿਵਾਈਡ ਉਹ ਚ ਆਪਣੇ ਸਪਲਿਟ ਹੋ ਬ੍ਰਿਟਿਸ਼ ਕੇ ਵਾਲਿਆਂ ਦਾ ਸੰਗਤ ਵਾਲੇ ਉਹਦੇ ਚ ਅੱਡ ਹੋ ਕੇ ਬਣਾਇਆ 2-3 ਗਰੁੱਪ ਬਣ ਗਏ ਪਤਾ ਨਹੀਂ ਕੀ ਹੋਇਆ ਸ਼ਾਇਦ ਇਦਾਂ ਹੀ ਨਹੀਂ ਭਾਜੀ ਏਦਾਂ ਨਹੀਂ, ਨਹੀਂ ਨਹੀਂ। ਪਹਿਲਾਂ ਏਦਾਂ ਨਹੀਂ? ਸਿੱਖ ਟੀਵੀ ਸੀਗਾ ਉਹ ਫਿਰ ਮੁੰਡਾ ਮਾਰ ਦਿੱਤਾ ਸੀਗਾ ਉਹਨਾਂ ਨੇ ਉਹ ਪਤਾ ਨਹੀਂ ਅੱਛਾ ਕਿਹਨੇ ਮੈਨੂੰ ਪੁੱਛ ਕੇ ਤੇ ਮੁੰਡਾ ਮਾਰ ਦਿੱਤਾ ਸੀ ਤੇ ਫਿਰ ਉੱਥੋਂ ਬੜਿਆ ਸਿੱਖ ਚੈਨਲ ਹਾਂ, ਚੈਨਲ ਤੋਂ ਬਾਅਦ ਆ ਗਿਆ ਉਹ ਕੰਪੀਟੀਸ਼ਨ ਸਿੱਖ ਚੈਨਲ ਸੌਰੀ ਮੈਨੂੰ ਤਾਂ ਸਿੱਖ ਟੀਮ ਦਾ ਨਹੀਂ ਪਤਾ ਸਿੱਖ ਚੈਨਲ ਦਾ ਪਤਾ ਹਾਂਜੀ ਸਿੱਖ ਉੱਥੇ ਚੈਨਲ ਆਪਣਾ ਬੈਂਦਾ ਹੁੰਦਾ ਸੀਗਾ ਡਾਕਟਰ ਗੁਰਦੀਪ ਸਿੰਘ ਹਾਂ Yeah. ਤੇ ਉਸ ਤੋਂ ਬਾਅਦ ਫਿਰ ਸੰਗਤ ਆ ਗਿਆ ਸੰਗਤ ਤੋਂ ਬਾਅਦ ਫਿਰ KTV ਆ ਗਿਆ ਨਹੀਂ KTV ਤੋਂ ਬਾਅਦ KTV ਤੇ ਚਲੋ ਆਪਣੇ ਵੱਖਰਾ ਸੀਗਾ ਉਹ ਤੇ ਹੈਗਾ ਜੀਤੇ ਸਿੰਘ ਦਾ ਪਰ ਉਹ ਤੋਂ ਬਾਅਦ ਉਹਨਾਂ ਨੇ ਬੈਨ ਕਰਕੇ ਜੀਤੇ ਸਿੰਘ ਦਾ ਟੀਵੀ ਤੇ ਤਾਂ ਕਰਕੇ ਬੈਨ ਹੋਇਆ ਹੈਗਾ ਉਹਨੇ ਆਪਣਾ ਪੂਰਾ ਸਾਥ ਦਿੱਤਾ ਹੈਗਾ ਆਪਣੇ ਦੀਪ ਸਿੱਧੂ ਦਾ ਠੀਕ ਆ ਉਹ ਤੋਂ ਬਾਅਦ ਇਹਦੇ ਖਿਲਾਫ ਜਿਹੜੇ ਉਹਨਾਂ ਚੱਲੇ ਨੇ ਦਿਖਾੜ ਵੀ ਸਾਡੀਆਂ ਪਤਾ ਨਹੀਂ ਸ਼ਾਇਦ ਗਰੂਮਿੰਗ ਦਾ ਕੋਈ ਕਰਦਾ ਸੀਗਾ ਨਹੀਂ ਉਹ ਗਰੂਮਿੰਗ ਦਾ ਨਹੀਂ ਉਹਨਾਂ ਨੇ ਉਹ ਸਾਥ ਦਿੱਤਾ ਹੈਗਾ ਉਹ ਜਿਹੜਾ ਹੈਗਾ ਆ ਆਪਣੇ ਸਿੱਖ ਯੂਕੇ ਦੀਪਾ ਆਹੋ ਦੀਪੇ ਦਾ ਤਾਂ ਫਿਰ ਉਹ ਤੇ ਫੇਸਬੁੱਕ ਦੇ ਬਾਵਾ ਚੱਲਦੇ ਸੀ ਤੇ ਫਿਰ ਉਹਨਾਂ ਨੇ ਕਿਉਂਕਿ ਮੈਨੂੰ ਪਤਾ ਨਾ ਦੀਪੇ ਦੀ ਉਹ ਐਸੋ ਵੀਡੀਓ ਚੱਲ ਗਈ ਸੀ ਉਹਦਾ ਉੱਤੇ ਜਿੱਥੇ ਉਹ ਇੱਕ ਗਰੂਮਰ ਨੂੰ ਫੜਦਾ ਸੀ ਰੰਗੇ ਹੱਥ ਤਾਂ ਫਿਰ ਪੁਲਿਸ ਵਾਲੇ ਨੇ ਇਹ ਬਲੇਮ ਲਾਤਾ ਕਿ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਹੋ ਨਾ ਉਸ ਤੋਂ ਬਾਅਦ ਫਿਰ ਸਾਰੇ ਬੈਰ ਬੂਲ ਹੋ ਕੇ ਸਾਰਾ ਕੁਛ ਇਦਾਂ ਹੋ ਗਿਆ ਉਹ ਦੀਪੇ ਦਾ ਆਪਣੇ ਸਿੱਖੀ ਉਹਦੇ ਦੀਪੇ ਦਾ ਤੇ ਬੜਾ ਵੱਡਾ ਕੇਸ ਆ ਉਹ ਤੇ ਇਹਨਾਂ ਨੇ ਬਹੁਤ ਗਲਤੀ ਕੀਤੀ ਉਹ ਤੇ ਹੁਣ ਆਪਣੇ ਗੁਰਿਆਤ ਭਾਜੀ ਆਡਾ ਨੇ ਫੀਨਾ ਚਲੋ ਹੁਣ ਸਾਨੂੰ ਤੇ ਪੂਰੇ ਸਬੂਤ ਦਾ ਨਹੀਂ ਪਤਾ ਦੀਪਾ ਗਲਤ ਹੋਵੇ ਭਾਵੇਂ ਸਹੀ ਹੋਵੇ ਜੋ ਆਪਣੇ ਗਵਰਨਮੈਂਟ ਨੇ ਕੀਤਾ ਉਹਨਾਂ ਦੇ ਕੇਸ ਦੇ ਵਿੱਚ ਉਹ ਤੇ ਬਿਲਕੁਲ ਗਲਤ ਆ ਉਹਨਾਂ ਨੇ ਤੇ ਜਿਹੜੇ ਆਪਣੇ ਟੌਪ ਦੇ ਪੁਲਿਸ ਕਮਿਸ਼ਨ ਹੁੰਦੇ ਆ ਤੇ CIA ਵਾਲੇ
they invited them to the police case ਤੇ ਉੱਤੇ ਉਹਨਾਂ ਨੇ ਚੈਰਿਟੀ ਜਿਹੜੀ ਕਮਿਸ਼ਨ ਹੁੰਦੀ ਆ ਉਹ ਕਦੇ ਨਹੀਂ ਕੋਰਟ ਕੇਸ ਵਿੱਚ ਇਨਵੋਲਵ ਹੁੰਦੀ। ਉਹ ਆਪਦਾ ਸਟੇਟਮੈਂਟ ਦੇ ਕੇ ਪੇਪਰ ਤੇ ਉਹਨਾਂ ਨੂੰ ਭੇਜ ਦਿੰਦੀ ਕੋਰਟ ਨੇ, ਪਰ they came in hand to this court case। ਕਿਉਂਕਿ ਉਹ ਦੂਸਰਾ ਖੰਡਾ ਨਾਲ ਹੁੰਦਾ ਸੀ ਨਾ ਤੇ ਖੰਡੇ ਦੇ ਚੱਕਰਾਂ ਵਿੱਚ ਇਹਨਾਂ ਨੇ ਜਿੰਨਾ ਵੀ ਹੱਥ ਖੰਡੇ ਦਾ ਵੀ ਨੀਗਾ, ਉਹਨਾਂ ਨੇ ਪੂਰੀ ਸਪੋਰਟ ਕੀਤੀ ਆਪਣੇ ਉਹ ਜਗਤਾਰ ਸਿੰਘ ਜੋਲ ਦੀ। ਹਾਂ ਜਗਤਾਰ ਸਿੰਘ ਜੋਲ ਦੀ ਖੰਡੇ ਦਾ, ਕਿਉਂਕਿ ਜੀ ਐਕਟਿਵਿਸਟ ਸੀਗੇ ਬਹੁਤ ਜ਼ਿਆਦਾ, ਇਹ ਦਾ ਪ੍ਰੋਪਰ ਐਕਟਿਵਿਸਟ ਸੀਗੇ। ਚਲੋ ਬਾਕੀ ਪਰ ਉਹ ਇਹਨਾਂ ਦੀ ਗਲਤੀ ਪਤਾ ਸੀ ਕੀ ਸੀਗੀ, ਤੇ ਉਹ ਫੜੀ ਗਈ ਆ ਵੀ ਉਹ ਜਿਹੜੇ ਇਹਨਾਂ ਨੇ ਪੈਸੇ ਪੂਸੇ ਇਕੱਠੇ ਕੀਤੇ ਆ ਤੇ ਆਪਣੇ ਕੈਂਪ ਲਵਾਏ ਆ, ਇਹ ਸਿੱਖ ਯੂਥ UK ਦੇ ਥੱਲੇ ਤੇ ਚੈਰਿਟੀ ਬਣੀ ਨਹੀਂ ਗਈ। ਉਹ ਹੁਣ ਜੀਪੇ ਵਾਲੇ ਲਾਸਟ ਜੀਪੇ ਦੀ ਗੱਲ ਕਰਦੇ ਲਾਸਟ ਜਿਹੜਾ ਕੇਸ ਆ ਨਹੀਂ, ਆਪਣੇ ਜਿਹੜੇ ਹੁਣ ਜਿੱਦਾਂ ਹੁਣ ਤੁਸੀਂ ਲਾ ਲਓ ਵੀ ਆਪਣੇ ਸਿੱਖ ਚੈਨਲ ਜਾਂ ਕਾਲ TV ਜਾਂ PBC ਮਸ਼ਹੂਰੀ ਕੀਤੀ ਆ ਵੀ ਆਪਣੇ ਸਿੱਖ ਯੂਥ UK ਆਪਣੇ ਚੈਰਿਟੀ ਕੰਮ ਕਰ ਰਹੇ ਆ ਇਹ ਵੋ, ਤੇ ਉਹਨਾਂ ਨੂੰ ਪੈਸੇ ਦਿਓ, ਪੈਸੇ ਇਕੱਠੇ ਕਰੋ। ਉਹਨਾਂ ਦੇ ਨਾਂ ਤੇ ਦੀਪੇ ਦੇ ਨਾਂ ਤੇ ਸਿੱਖ ਯੂਥ UK ਤੇ ਚੈਰਿਟੀ ਬਣੀ ਨਹੀਂ ਗਈ। ਉਹ ਜਿਹੜੇ ਪੈਸੇ ਲੈਣ ਡੇ ਸੀ ਉਹ ਆਪਣੇ ਉੱਦਾਂ ਹੀ ਲੈਣ ਡੇ ਸੀਗੇ, ਤੇ ਉਹ ਚਲੋ ਖਰਚਣ ਡੇ ਸੀਗੇ ਉਹਨਾਂ ਨੇ ਕੈਂਪਾਂ ਦੇ ਵਿੱਚ ਇਹ ਵੋ, ਪਰ ਉਹ ਚੈਰਿਟੀ ਆਰਗੇਨਾਈਜੇਸ਼ਨ ਬਣੀ ਨਹੀਂ ਸੀ। ਉੱਥੇ ਪੰਗਾ ਪੈ ਗਿਆ ਹੁਣ। ਤੁਹਾਨੂੰ ਪਤਾ ਇਸ ਵਾਰੀ ਸ਼ੁਰੂ ਹੋ ਗਿਆ, ਤੁਹਾਨੂੰ ਪਤਾ ਜਦੋਂ ਦੀ ਰੇਡ ਪਈ ਸੀ ਨਾ ਰੇਡ ਤੇ ਉਹ ਤਾਂ ਕਰਕੇ ਹੀ ਪਈ ਸੀਗੀ ਵੀ ਆ ਜਗਤਾਰ ਜੋਲ ਤੇ ਅਵਤਾਰ ਸਿੰਘ ਖੰਡੇ ਤੇ ਦੱਸ ਪੁੱਤਰ ਵੇਟ ਫੋਰ। ਹੁਣ ਕਿਹੜਾ ਬੰਦਾ ਆਪਣਾ ਦੀਪਾ ਸਿੰਘ ਇੱਥੇ UK ਦੇ ਵਿੱਚ ਲੈਂਡ ਹੋਇਆ ਸੀਗਾ ਆਪਣੀ ਫੈਮਿਲੀ ਦੇ ਨਾਲ, ਤੇ ਉਹ ਜਹਾਜ਼ ਦੇ ਬਾਹਰ ਹੀ ਨਿਕਲਦੇ ਨਾਲ ਐਂਟੀ ਟੈਰਰਿਜ਼ਮ ਐਕਟ ਦੇ ਵਿੱਚ ਫੜਿਆ ਗਿਆ ਸੀਗਾ। ਉਹਦੇ ਆਪਣੇ ਇੰਗਲੈਂਡ ਵਿੱਚ ਕਦੀ ਨਹੀਂ ਹੋਇਆ ਜਨਸਨ। ਉਹਨੂੰ ਨਾ ਬੋਲਣ ਦਿੱਤਾ ਸੀਗਾ, ਨਾ ਕੋਈ ਸਬੂਤ। ਉਹ ਕਹਿੰਦੇ ਸੀ ਤੂੰ ਚੁੱਪ ਕਰਕੇ, ਜੇ ਤੂੰ ਬੋਲੇਂਗਾ ਤੇ ਤੂੰ ਸਿੱਧਾ ਜੇਲ੍ਹ ਦੇ ਵਿੱਚ ਜਾਣਾ, ਤੂੰ ਚੁੱਪ ਕਰਕੇ ਹੱਥ ਕੜੀਆਂ ਪਾ ਕੇ ਤੇ ਸਾਡੇ ਨਾਲ ਜਾ। That was the false case। ਚਲੋ ਉਹ ਗੱਲ ਹੈ ਕਿ ਇਹ ਇੰਡੀਆ ਦੀ ਸਰਕਾਰ ਪਿੱਛੇ ਪੈ ਗਈ ਇਹਦੇ, ਤੇ ਉਹ ਹੁਣ ਨਹੀਂ ਆਪਣੇ ਭਾਜੀ ਹੁਣ ਤੇ ਬਹੁਤ ਕੁਛ ਬਾਹਰ ਆਣ ਡਿਆ। ਹੁਣ ਤੇ ਸਿੱਖਾਂ ਨੇ ਪੂਰਾ ਜ਼ੋਰ ਲਾਇਆ। ਹੁਣ ਤੇ ਆਪਣੇ ਕੰਸਰਵੇਟਿਵ ਪਾਰਟੀ ਤੇ ਲੇਬਰ ਪਾਰਟੀ ਦੀਆਂ ਵੀ ਜਿਹੜੀਆਂ ਬੰਦੇ ਤੇ ਜਨਾਨੀਆਂ ਬੈਠੀਆਂ, ਉਹਨਾਂ ਦੇ ਵੀ ਕੇਸ ਜਿਹੜੀਆਂ ਚੈਰਿਟੀਆਂ ਕਮਿਸ਼ਨ ਬਣਨ ਡੀਆਂ ਹੁਣ ਸਿੱਖ ਉਹਦੇ ਵੀ ਵਿਰੁੱਧ ਹੋਇਆ, ਤੇ ਉਹਨਾਂ ਦੇ ਵੀ ਜਿਹੜੇ ਪੈਸੇ ਬਣਨ ਡੇ they haven't registered it। ਹੁਣ ਆਪਣੇ ਸਿੱਖ ਕਹਿਣ ਡੇ ਵੀ ਜੇ ਤੂੰ ਅਸੀਂ ਸਾਡਾ ਸਿੰਘ ਫੜਿਆ ਤੇ ਤੁਸੀਂ ਦੱਸੋ ਵੀ ਇਹਦੇ ਸਬੂਤ ਕਿੱਥੇ ਆ। ਪਰ ਹੁਣ ਉਹ ਗੋਰਾ ਵੀ ਬਾਹਰ ਆ ਕੇ ਬੋਲਣ ਲੱਗ ਪਿਆ ਵੀ ਕਹਿੰਦਾ ਵੀ ਇਹ ਏਜੰਡਾ ਬਣਿਆ ਆ, ਜਿਹੜੀ ਇੰਡੀਆ ਤੇ UK ਦੀ ਟ੍ਰੇਡ ਡੀਲ ਬਣੀ ਸੀਗੀ, ਉਹ ਟ੍ਰੇਡ ਡੀਲ ਦੇ ਵਿੱਚ ਸੀਗੀ ਵੀ ਖਾਲਿਸਤਾਨੀਆਂ ਨੂੰ ਚੁੱਪ ਕਰਾਓ। ਇਹ ਤਾਂ ਪ੍ਰੋਪਰ ਹੈ, ਉਹ ਤਾਂ ਸਾਰਾ ਕੁਝ ਉਹੀ ਉਸ ਚੀਜ਼ ਉੱਤੇ ਚੱਲਦਾ ਆ, ਤਾਂ ਪਤਾ ਆ। ਉਹ ਜਿਹੜੀ ਗੱਲ ਕਰਤੀ ਆ ਉਹ ਬਾਹਰ ਨਹੀਂ ਗਈ ਆਉਣੀ ਟੂ ਦ ਬਿਗ ਮੀਡੀਆ। ਨਾ ਉਹ ਤਾਂ ਤੁਹਾਨੂੰ ਪਤਾ ਹੀ ਆ, ਬਿਗ ਮੀਡੀਆ ਦੇ ਵਿੱਚ ਆਉਣ ਵਾਲੀ ਗੱਲ ਹੈ ਕਿ ਆਪਣੀ ਕਮਿਊਨਿਟੀ ਵਿੱਚ ਜਿਹੜਾ ਬਦਲਾਵ ਕਰਨ ਦੀ ਕੋਸ਼ਿਸ਼ ਆ ਜੀ। ਆਪਣੇ ਕਮਿਊਨਿਟੀ ਦੇ ਵਿੱਚ ਵੀ ਅੱਧੇ ਤੋਂ ਜ਼ਿਆਦਾ ਲੋਕੀ ਤੇ ਦੀਪੇ ਸਿੰਘ ਨੂੰ ਗਾਲਾਂ ਕੱਢਣ ਡਏ ਆ। ਉਹ ਭਾਜੀ ਤੁਹਾਨੂੰ ਪਤਾ ਦੀਪੇ ਸਿੰਘ ਉਹਨੇ ਛੋਟੇ ਮੀਡੀਆ ਤੇ ਸਾਨੂੰ ਪਤਾ ਕਰਦਾ ਉਹੀ ਗੱਲਬਾਤ। ਪਰ ਉਹੀ ਤੇ ਆਪਣੇ ਵੱਡੀ ਪ੍ਰੋਬਲਮ ਹੈ ਵੀ ਕੋਈ ਆਪਣੇ ਹੈ ਨਹੀਂ ਵਿੱਚ, ਕੋਈ ਭਾਈਚਾਰਾ ਜਾਂ ਟੁਗੇਦਰਨੈਸ ਕੋਈ ਹੈ ਹੀ ਨਹੀਂ। ਅਸੀਂ ਲੱਭਦੇ ਬੰਦਾ ਗਲਤੀ ਕਰੇ ਤੇ ਇਹਨੂੰ ਥੱਲੇ ਸੁੱਟੀਏ ਤੇ ਥੁੱਕੀਏ। ਬਸ ਉਹ ਚੀਜ਼ ਨੂੰ ਲੈ ਕੇ ਹੁਣ ਉਸ ਚੀਜ਼ ਉੱਤੇ ਉਹ ਦੁੱਖ ਦੀ ਰਾਗਤ ਜਿਹਨੇ ਪੰਜਾਬੀ ਚ ਕਹਿੰਦੇ ਫੜੀ ਹੋਈ ਆ, ਉਹਦੇ ਉੱਤੇ ਉਹ ਸਾਰਾ ਕੁਝ ਜੋ ਵੀ ਆਉਂਦਾ ਘਬਲਾ। ਕਿਉਂਕਿ ਮੇਰੇ ਫਰੈਂਡ ਹੈਗੇ ਆ ਜਿੱਦਾਂ ਕੰਮ ਵੀ ਕਰਦੇ ਰਹੇ ਉਹਦੇ ਨਾਲ, ਪਰ ਨਹੀਂ ਆਪਣੇ ਵੀ ਹੈਗੇ, ਦੇਸ਼ ਭਾਜੀ ਦੇ ਵੀ ਹੈਗੇ ਆਪਣੇ ਗੁਰਿਆਤ ਭਾਜੀ, ਆਪਣੇ ਜਿਹੜੇ ਦੇਸ਼ ਭਾਜੀ ਬਹਿੰਦੇ ਹੁੰਦੇ ਲਾਈਵ ਤੇ, ਉਹ ਇਹਨਾਂ ਸਾਰੇ ਕੰਮਾਂ ਦੇ ਵਿੱਚ ਪੈ ਚੁੱਕੇ ਆ, ਤੇ ਆਪਣੇ ਉਹਨਾਂ ਦੇ ਕਲੋਸ ਵੀ ਹੈਗੇ। ਉਹ ਗੱਲ ਥੋੜੀ ਜਿਹੀ ਡੂੰਘੀ ਆ। ਚਲੋ ਆਪਣੇ ਗੱਲ ਕਰਦੇ ਆ ਆਪਣੇ ਰਾਣਾ ਪਰਮਜੋਤ ਭਾਜੀ, ਤੁਸੀਂ ਆਏ ਜੇ ਲਾਈਵ ਤੇ। ਇਹ ਵੀ ਰੇਡੀਓ ਵਗੈਰਾ ਚਲਾਉਂਦੇ ਆ। ਹਾਂਜੀ, ਇਹਨਾਂ ਕੋਲ ਸੁਣਦੇ ਆ ਪਤਾ। ਹਾਂਜੀ ਗੁਰਿਆਤ ਭਾਈ ਜੀ ਤੇ ਬਾਕੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਕਾ ਜੀ ਕਾ ਖਾਲਸਾ, ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਗਿਆਤ ਬਾਈ ਜੀ ਨਾਲ ਗੱਲ ਕੀਤੀ ਸੀ ਸਿੰਘ ਰਾਤ ਰੇਡੀਓ ਦੀ, ਉਹਦਾ ਜਿਹੜਾ ਹੋਸਟ ਆ ਮੈਂ ਜਾਣਦਾ ਉਹਨਾਂ ਨੂੰ ਪਿਛਲੇ 4-5 ਸਾਲ ਤੋਂ। ਠੀਕ ਠੀਕ। ਉਹਨਾਂ ਦਾ ਨਾਂ ਨਹੀਂ ਮੈਨੂੰ ਚੇਤਾ ਆਉਂਦਾ, ਕੀ ਨਾਮ ਆ ਉਹਦਾ? ਉਹ ਸਰਦਾਰ ਪ੍ਰਭਦੀਪ ਸਿੰਘ ਲਿਖਦੇ ਆ ਜੀ ਨਾਮ। ਪ੍ਰਭਦੀਪ ਸਿੰਘ। ਓਕੇ, ਠੀਕ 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 ਠੀਕ। ਹਾਂਜੀ ਹਾਂਜੀ, ਇਹ ਹੈਗੇ ਨੇ ਜਿਹੜੇ ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਜੀ ਨੇ, ਉਹਨਾਂ ਦੇ ਜਾਣੀ ਕਿ ਧਿਰ ਦੇ ਗੱਲ ਗਰੁੱਪ ਚ। ਉਹ ਠੀਕ ਹੈ, ਉਸ ਗਰੁੱਪ ਚ। ਹਾਂਜੀ, ਤੇ ਦਸਮ ਗ੍ਰੰਥ ਦੇ, ਕਿਉਂਕਿ ਖਾਲਸਾ ਜੀ ਜਿਹੜੇ ਪ੍ਰੋਫੈਸਰ ਸਾਹਿਬ ਨੇ ਦਸਮ ਗ੍ਰੰਥ ਕਰਕੇ ਛੇਕੇ ਗਏ ਨੇ ਵੀ, ਉਹਦੇ ਖਿਲਾਫ ਇਹਨਾਂ ਨੇ ਕੋਈ ਵਿਆਖਿਆ ਕੀਤੀ ਸੀ। ਹਾਂਜੀ ਹਾਂ, ਤੇ ਇਹ ਫਿਰ ਉਹ ਇੰਗਲੈਂਡ ਤੋਂ ਚਲਾਉਂਦਾ ਬੰਦਾ ਰੇਡੀਓ, ਕਿ ਉਹ ਕਿੱਥੇ ਚਲਾਉਂਦਾ? ਇੰਗਲੈਂਡ ਤੋਂ। ਇੰਗਲੈਂਡ ਤੋਂ ਹੀ। ਅੱਛਾ ਅੱਛਾ ਅੱਛਾ। ਪਹਿਲਾਂ ਉਹ ਆਰਮੀ ਚ ਸੀਗੇ ਮੇਰੇ ਖਿਆਲ। ਨਾ ਕੀ ਸੀਗਾ ਫਿਰ? ਪ੍ਰਭਦੀਪ ਸਿੰਘ। ਅੱਛਾ। ਤੇ ਕਿਉਂਕਿ ਮੈਂ ਵੀ ਦਸਮ ਦੇ ਖਿਲਾਫ ਕਰਦਾ ਰਿਹਾ ਪ੍ਰੋਗਰਾਮ, ਮੈਂ ਤਾਂ ਜਾਣਦਾ ਸੀ ਉਹਨਾਂ ਨੂੰ। ਅੱਛਾ ਅੱਛਾ। ਇਹ ਆਪਣੇ ਮਿੱਤਰ ਨੇ, ਚੰਗੇ ਕਹਿ ਰਹੇ। ਓਕੇ। ਹੁਣ ਤਾਂ ਮੈਨੂੰ ਲੱਗਦਾ ਹਟ ਗਏ ਨੇ, ਹੁਣ ਨਹੀਂ ਕਰਦੇ ਹੈਗੇ ਉਹ। ਹੁਣ ਪਿੱਛੇ ਵਾਹਵਾ ਸਰਗਰਮ ਸੀਗੇ। ਓਕੇ। ਮੈਨੂੰ ਨਹੀਂ ਲੱਗਦਾ ਵੀ ਹੁਣ ਕਰਦੇ। ਹੇਟ ਬਹੁਤ ਬਣ ਗਈ ਇਸ਼ੂ ਕਰਕੇ ਨਾ, ਬਹੁਤ ਜ਼ਿਆਦਾ ਐਕਸਟ੍ਰੀਮ ਐਂਡਾਂ ਤੇ ਚਲੇ ਗਿਆ। ਬਟ ਚਲੋ, ਇਹਨੂੰ ਕਿਸੇ ਤਰੀਕੇ ਨਾਲ ਸੋਲਵ ਕਰਨਾ ਪੈਣਾ, ਹੁਣ ਚਾਹੀਦਾ ਵਾ ਕਰਨਾ ਕਮਿਊਨਿਟੀ ਨੂੰ। ਤੇ ਕਮਿਊਨਿਟੀ ਨੇ ਨਹੀਂ ਕਰਨਾ ਜੀ, ਇਹ ਤਾਂ ਜਿਹੜੇ ਤੁਸੀਂ ਜਿਵੇਂ ਤੁਹਾਡੇ ਵਿਚਾਰ ਮੈਨੂੰ ਬਹੁਤ ਸੋਹਣੇ ਲੱਗਦੇ ਗੁਰਬਾਣੀ ਬਾਰੇ, ਤੇ ਐਂ ਬਸ ਲੋਕਾਂ ਤੱਕ ਜਾਵੇ ਜੀ ਮੈਸੇਜ। ਜਿਹੜੇ ਤੁਸੀਂ ਕਹੋਗੇ ਵੀ ਸਿੱਖਾਂ ਦੀ ਲੀਡਰਸ਼ਿਪ ਇਹਦਾ ਹੱਲ ਕਰੂਗੀ, ਵੀ ਅਕਾਲ ਤਖਤ ਸਾਹਿਬ ਵੱਲ ਦੇਖਦੇ ਨੇ ਲੋਕੀ, ਉਹਨਾਂ ਨੇ ਨਹੀਂ ਕਰਨਾ ਕੁਛ ਵੀ। ਜੇ ਉਹਨਾਂ ਨੇ ਕਰਨਾ ਹੁੰਦਾ ਤੇ ਹੁਣ ਉਹ ਕਰ ਚੁੱਕੇ ਹੁੰਦੇ ਜੀ। ਆਈ ਥਿੰਕ ਆਪਣੇ ਰਾਣਾ ਭਾਜੀ, ਹੁਣ ਤੁਸੀਂ ਗੱਲ ਕੀਤੀ ਵੀ ਜੇ ਅਕਾਲ ਤਖਤ ਤੇ ਉਹਨਾਂ ਨੇ ਕਰਨਾ ਹੁੰਦਾ ਸੀ, ਉਹਨਾਂ ਨੇ ਕਰ ਲੈਣਾ ਹੈਗਾ। ਤੇ ਆਪਣੇ ਸਿੱਖ ਲੀਡਰਸ਼ਿਪ ਹੈ ਕੀ ਹੈ ਇਸ ਟਾਈਮ ਤੇ? ਦੇਖੋ, ਮੇਨ ਆਪਣਾ ਤਾਂ ਜਿਹੜਾ ਆਪਾਂ ਇੰਸਟੀਟਿਊਸ਼ਨ ਕਹਿ ਲਈਏ, ਉਹ ਅਕਾਲ ਤਖਤ ਸਾਹਿਬ ਹੈ। ਇਹ ਕੰਮ ਉਹਨਾਂ ਦੇ ਕਰਨ ਵਾਲੇ ਨੇ ਜੀ, ਜਿਹੜੇ ਅਕਾਲ ਤਖਤ ਸਾਹਿਬ ਨੂੰ ਜਾਣੀ ਜਿਹੜੇ ਉਹਨੂੰ ਕਹ ਲਓ ਸਿਧਾਂਤ ਨੂੰ ਰਿਪਰੈਜ਼ੈਂਟ ਕਰਦੇ ਨੇ ਉੱਥੇ। ਜਿਹੜਾ ਵੀ ਮੁਖੀ ਹੈਗੇ ਨੇ ਉਹਨਾਂ ਦੇ, ਉਹ ਭਾਵੇਂ ਆਪ ਕਰਨ, ਭਾਵੇਂ ਸਿੱਖ ਸਕਾਲਰ ਪੜ੍ਹੇ ਲਿਖੇ, ਭਾਵੇਂ ਉਹ PhD ਕਰਾਉਣ, ਭਾਵੇਂ ਉਹ ਜਿਵੇਂ ਮਰਜ਼ੀ ਕਰਾਉਣ, ਉਹ ਮੀਨਸ ਉਹਨਾਂ ਦੀ ਡਿਊਟੀ ਬਣਦੀ ਹੈ। ਪਰ ਉਹਨਾਂ ਦੇ ਹੱਥ ਬਸ ਹੈ ਨਹੀਂ ਗਾ ਜੀ। Yeah. It's a difficult question because ਜੇ ਉਹ ਹੱਕਦਾਰ ਹੈ ਨਹੀਂ ਤੇ ਫਿਰ ਅਸੀਂ ਕੌਣ ਬਣਦੇ ਹਾਂ? ਨਾ ਉਹ ਨਹੀਂ ਕਰ ਸਕਦੇ। ਨਾ ਉਹ ਕੌਣ ਹੁੰਦਾ ਜੀ? ਉਹ ਤਾਂ ਥਾਪਿਆ ਹੋਇਆ ਬੰਦਾ ਜੀ। ਉਹ ਜਿਹੜੇ ਜਾਂ ਤਾਂ ਹੋਵੇ ਨਾ, ਉਹ ਜਿਹੜਾ ਉਹ ਅਹੁਦਾ ਆ, ਉਹਦੀ ਹੈਗੀ ਆ ਤੁਹਾਡੀ ਰਿਸਪੈਕਟ। ਜੇ ਉਹ ਬੰਦਾ ਅਹੁਦੇ ਤੇ ਬੈਠ ਕੇ ਆਪਣੇ ਅਹੁਦੇ ਨੂੰ ਜਸਟੀਫਾਈ ਨਹੀਂ ਕਰ ਰਿਹਾ, ਤੇ ਫਿਰ ਅਸੀਂ ਕਿਵੇਂ ਕਹਿ ਦਈਏ ਵੀ ਉਹ ਠੀਕ ਕੰਮ ਕਰ ਰਿਹਾ ਜੀ? ਪਰ ਅਸੀਂ ਅਕਾਲ ਤਖਤ ਦੇ ਵਿਰੁੱਧ ਜਾ ਸਕਦੇ ਹਾਂ? Can we do that? ਅਕਾਲ ਤਖਤ ਬੈਠਾ ਕਰਦੇ ਉਸ ਮੁੱਦੇ ਤੇ ਜੀ। ਮੈਂ ਇੱਕ ਪੁਆਇੰਟ ਆਊਟ ਕਰਨਾ ਚਾਹੁੰਦਾ ਸੀ ਨਾ, ਜਦੋਂ ਸੰਗਤ ਨੇ ਐਸੀ ਖਾਲਸਾ ਸੀਗੇ ਨਾ, ਤਾਂ ਉਦੋਂ ਗੱਲ ਚੱਲਦੀ ਸੀਗੀ ਕਿ ਸੰਤਾਂ ਨੂੰ ਅਕਾਲ ਤਖਤ ਦਾ ਜਥੇਦਾਰ ਬਣਾ ਲਿਓ। ਤੇ ਨਾ ਉਦੋਂ ਇੱਕ ਗੱਲ ਮੈਨੂੰ ਮੇਰੇ ਸਾਹਮਣੇ ਆਈ ਸੀ, ਮੈਂ ਉਹ ਸਾਡੇ ਸਾਹਮਣੇ ਕਰ ਕੇ ਤੇ ਸਾਰੇ ਜਣੇ ਐਸੀ ਖਾਲਸਾ ਨੇ ਗੱਲ ਕਹੀ ਸੀ, ਤੁਹਾਨੂੰ ਮੈਨੂੰ ਜਿੰਨੇ ਵੀ ਦੇਖੇ ਸੀਗੇ ਸਾਰੇ ਬੁਲਾ ਰਹੇ, ਤੇ ਮੈਨੂੰ ਇੱਕ ਜਣਾ ਦੱਸ ਸਕਦਾ ਕਿ ਮਰਿਆਦਾ ਕੀ ਹੈ ਅਕਾਲ ਤਖਤ ਦੇ ਜਥੇਦਾਰ ਨੂੰ ਪਾਉਣ ਲੱਗੀ। ਸਾਰੇ ਚੁੱਪ ਹੋ ਕੇ ਬਹਿ ਗਏ ਸੀ। ਜਿਹੜਾ ਸੀ ਸਾਰਾ ਸੰਤ ਸਮਾਜ ਪੰਥ ਇਕੱਠਾ ਹੁੰਦਾ, ਉਹਦੇ ਵਿੱਚ ਉਹ ਸਾਰੇ ਬੁਲਾਰੇ ਸੋਚ ਸਮਝ ਕੇ ਕਰਦੇ, ਤੁਸੀਂ ਦੱਸੋ ਕਿਹੜੇ ਹਿਸਾਬ ਨਾਲ ਬਣਾਇਆ। ਉਦੋਂ ਅਕਾਲੀ ਦਲ ਨੂੰ ਕੁਐਸਚਨ ਕੀਤਾ ਸੀਗਾ। ਸੋ ਸੇਮ ਇਨ ਦ ਸੇਮ ਵੇ ਤਾਂ ਆਪਾਂ ਨੂੰ ਵੀ ਹੁਣ ਇਹੀ ਜਿਹੜਾ ਅਕਾਲ ਤਖਤ ਦਾ ਜਥੇਦਾਰ ਨੂੰ ਕੁਐਸਚਨ ਬਣਦਾ ਨਾ, ਉਹ ਵੀ ਇਸ ਚੀਜ਼ ਨੂੰ ਹੀ ਬਣਦਾ ਕਿ ਸਾਰੇ ਇਕੱਠੇ ਹੋ ਕੇ ਹਮਲਾ ਮਾਨੋ। ਤੁਹਾਨੂੰ ਪਤਾ ਏਜੰਸੀਆਂ ਦੇ ਹੱਥ ਸਾਰਾ ਕੁਝ ਚੱਲਿਆ, ਡੇਰੇਵਾਦ ਹੋ ਗਏ, ਸੰਤ ਸਮਾਜ ਹੋ ਗਿਆ, ਜਿੱਧਰ ਵੀ ਦੇਖੋ ਨਾ। ਸੋ ਇਹ ਇੱਕ ਪੋਲੀਟੀਕਲ ਪਾਵਰ ਪਿੱਛੇ ਲੱਗੀ ਆ ਸਾਡੇ ਖਤਮ ਕਰਨ ਨੂੰ। ਦੋ ਧਿਰਾਂ। ਮੈਨੂੰ ਇੱਕ ਵਾਰੀ ਗੱਲ ਬਹੁਤ ਸੋਹਣੀ ਲੱਗੀ ਜਿਹੜੀ ਪ੍ਰਭਸ਼ਰਨਦੀਪ ਦੀ ਤੁਸੀਂ ਗੱਲ ਕੀਤੀ, ਕਹਿੰਦੇ ਦੋ ਧਿਰਾਂ ਜੇ ਆਪਣੇ ਖਿਲਾਫ ਹੈ ਨਾ, ਇਹਦਾ ਮਤਲਬ ਇਹ ਵੀ ਨਹੀਂ ਹੁੰਦਾ ਕਿ ਉਹਦਾ ਏਜੰਡਾ ਡਿਫਰੈਂਟ ਆ। ਹਾਂਜੀ, ਮੈਂ ਇਹੀ ਗੱਲ ਕਰਨੀ ਸੀ। ਅਕਾਲ ਤਖਤ ਦੀ ਜਥੇਦਾਰ ਤਾਂ ਹੁਣ ਬਹੁਤ ਵੱਡੀ ਗੱਲ ਆ। ਹਾਂਜੀ, ਕਿ ਕਿੱਦਾਂ ਉਹਨੂੰ ਸਮਝਿਆ ਜਾਵੇ। ਹਾਂਜੀ, ਕਰੋ ਜੀ। ਆਪਣੇ ਸਿੰਘ ਜੀ, how do we challenge that? Are we allowed to challenge it? And if we are, how do we challenge it? ਦੇਖੋ, ਪੰਥ ਪ੍ਰਧਾਨ ਆ ਜੀ। ਦੇਖੋ ਨਾ, ਪਹਿਲੀ ਗੱਲ ਤਾਂ ਜਿਹੜਾ ਆਪਣਾ ਸਿਧਾਂਤ ਪ੍ਰਧਾਨ ਹੈ, ਸਿਧਾਂਤ ਕੀ ਕਹਿੰਦਾ ਕਿ ਹਾਂ ਵੀ ਇੱਕ ਸ਼ਖਸੀਅਤ ਕੋਈ ਵੀ ਹੋਵੇ, ਉਹ ਇੱਕ ਵਾਰੀ ਉਹ ਜੇ ਮਤਲਬ ਉਹਦੇ ਤੇ ਬਹਿ ਗਈ ਤਾਂ ਉਹਨੂੰ ਕਦੇ ਲਾਇਆ ਨਹੀਂ ਜਾ ਸਕਦਾ। ਸਮਝੇ ਮੇਰੀ ਗੱਲ? ਜੇ ਸਾਰੀ ਇੱਕ ਮਤਾ ਹੁੰਦਾ ਸਰਬੱਤ ਖਾਲਸਾ ਜੇ ਕਹਿ ਦਈਏ, ਉਹ ਮਤਾ ਪੰਥ ਸਭ ਕੁਛ ਕਰ ਸਕਦਾ। ਪੰਜ ਪ੍ਰਧਾਨੀ ਜਿਹੜੇ ਸਿਸਟਮ ਆ, ਤਾਂ ਉਸ ਚੀਜ਼ ਨੂੰ ਤਾਂ ਵਿਚਾਰਨਾ ਤਾਂ ਪੈਣਾ ਹੀ ਆ। ਜਾਂ ਕਹਿ ਦਈਏ ਹਾਂ ਵੀ ਅੱਜ ਤੋਂ ਜਿਹੜਾ ਅਕਾਲ ਤਖਤ ਦਾ ਜਥੇਦਾਰ ਉਹਦੇ ਹੱਥ ਸਭ ਕੁਛ ਆ।
ਫਿਰ ਤਾਂ ਕਿੱਦਾਂ ਕਵਾਂਗੇ ਅਸੀਂ ਆਜ਼ਾਦ ਆ। ਇਹ ਤਾਂ ਫਿਰ ਤਾਂ ਇੱਕ ਕਿਸਮ ਦੀ ਇੱਕ ਡਿਕਟੇਟਰਸ਼ਿਪ ਹੀ ਹੈ ਨਾ। ਸੋ ਵੀ ਨੀਡ ਟੂ ਅੰਡਰਸਟੈਂਡ ਵਾਟ ਸਾਡਾ ਸਿਧਾਂਤ ਕੀ ਕਹਿੰਦਾ ਆ। ਸਾਡਾ ਅਕਾਲ ਨੂੰ ਸਮਰਪਿਤ ਆ ਕੌਨਸੈਪਟ, ਅਸੀਂ ਅਕਾਲ ਨੂੰ ਸਮਰਪਿਤ ਆ। ਤੇ ਅਕਾਲ ਦਾ ਕੌਨਸੈਪਟ ਜਾਂ ਅਕਾਲ ਦੀ ਗਿਆਨ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮਿਲਦਾ। ਸੋ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਫਲਸਫਾ ਹੈ ਉਹਨੂੰ ਸਮਰਪਿਤ ਆ। ਤੇ ਉਹਨੂੰ ਰਿਪਰੈਜ਼ੈਂਟੇਟਿਵ ਕਰਦੇ ਆ ਪੰਜ ਪਿਆਰੇ, ਜਿਹੜੇ ਸਾਨੂੰ ਉਹ ਅੰਮ੍ਰਿਤ ਛਕਾਉਂਦੇ ਆ ਜਾਂ ਖੰਡੇ ਦੀ ਪਹੁਲ ਦਿੰਦੇ ਆ ਨਾ। ਸੋ ਉਸ ਤਰੀਕੇ ਲੱਗੇ ਪੰਜ ਪਿਆਰੇ ਪ੍ਰਧਾਨੀ ਨੇ। ਤੇ ਪੰਜ ਪ੍ਰਧਾਨੀ ਜਿਹੜੇ ਸਿਸਟਮ ਹੈ ਉਹਨਾਂ ਨੂੰ ਤਰਾਸ਼ਣ ਦਾ ਤਰੀਕਾ ਕੀ ਆ? ਸਿਧਾਂਤ, ਰਹਿਤ ਜਾਂ ਕਹਿ ਦਈਏ ਜਿਹੜੀਆਂ ਆਪਣਾ ਸਾਡੀ ਪੀਰੀ ਵਾਲਾ ਪਾਸਾ। ਤਾਂ ਉਹ ਇੱਕ ਰਹਿਤ ਜਿਹੜੀ ਮਰਿਆਦਾ ਹੈਗੀ ਆ ਉਹ ਤਰਾਸ਼ਣ ਦੀਆਂ ਪੰਜ ਪਿਆਰੇ ਕੋ ਅਥਾਰਟੀ ਆ। ਤਾਂ ਪੰਜ ਪਿਆਰੇ ਕੋਈ ਵੀ ਹੋ ਸਕਦੇ ਆ ਪੰਥ ਵਿੱਚੋਂ, ਹਨਾ, ਜਿਹੜੇ ਆਪਾਂ ਨੇ ਜੁਗਤ ਕਰਤੇ ਹੋ। ਅੱਧਾ ਤਾਂ ਹੈ ਨਹੀਂ ਸੀਗਾ ਹਾਂ ਵੀ ਫਲਾਣੇ ਤਖਤ ਮਤਲਬ ਦਮਦਮਾ ਸਾਹਿਬ ਦਾ ਜਥੇਦਾਰ ਆ, ਫਲਾਣਾ ਜਥੇਦਾਰ ਆ, ਫਲਾਣਾ ਜਥੇਦਾਰ ਆ, ਤੇ ਇਹ ਪੰਜ ਇਕੱਠੇ ਕਰ ਲਏ ਤਾਂ ਇਹ ਪੰਥ ਬਣ ਗਿਆ ਨਾ। ਇਹ ਵੀ ਤਾਂ ਹੈ ਨਹੀਂ ਸੀਗਾ। ਸੋ ਇਹ ਚੀਜ਼ਾਂ ਆਪਾਂ ਬੈਠ ਕੇ ਵਿਚਾਰਨੀਆਂ ਪੈਣੀਆਂ ਪ੍ਰੋਪਰ ਹੀ। ਲਾਈਕ ਜਿਹੜੇ ਹੁਣ ਬੰਦੇ ਆ, ਕੋਈ ਸੁਣਦਾ ਵੀ ਹੋਊਗਾ, ਵਿਰੋਧੀ ਪਾਰਟੀ ਵੀ ਹੋਊਗਾ, ਮੈਂ ਪਰਸਨਲੀ ਕਹਿ ਸਕਦਾ ਜਿਸ ਨੇ ਸਿੱਖੀ ਦਾ ਸੱਚੀ ਦਿਲੋਂ ਦਰਦ ਹੈਗਾ ਕੋਈ, ਤਾਂ ਉਸ ਗੱਲ ਨੂੰ ਸੋਰਟ ਆਊਟ ਕਰਨਾ ਚਾਹੁੰਦਾ, ਸਮਝਣਾ ਚਾਹੁੰਦਾ, ਤਾਂ ਬੈਠ ਕੇ ਗੱਲ ਪਿਆਰ ਨਾਲ ਸਮਝਣੀ ਪੈਣੀ ਹੈ ਤੇ ਕਰਨੀ ਪੈਣੀ ਹੈ। ਜੇ ਤਾਂ ਲੜਾਈ ਕਰਨਾ ਵੀ ਤੁਸੀਂ ਟਕਸਾਲੀ ਅਸੀਂ ਨਿਆ ਕੇ ਸਾਡੇ ਕੋਲ ਛਾਤਰ ਤਾਂ ਸਾਡੇ ਕੋਲ ਵਜ਼ੀਫਾ ਉਹ ਵਾਲਾ ਕੰਮ ਨਹੀਂ। ਹਾਂਜੀ ਵਾਹਿ ਖਾਲਸਾ ਵਾਹਿ ਫਤਿਹ ਜੀ। ਬਾਈ ਖਾਲਸਾ ਬਾਈ ਜੀ ਫਤਿਹ। ਆਪਣੇ ਤੋਂ ਨੇਟੋ ਭਾਜੀ ਹਾਂਜੀ ਕੀ ਹਾਲ ਹੈ ਜੀ? ਬਸ ਵਧੀਆ ਭਾਈ ਤੁਸੀਂ। ਮੈਂ ਥੋੜੀ ਜਿਹੀ ਨਾ ਗੱਲ ਕਰਨ ਲੱਗਿਆ, ਇਹ ਕਾਫੀ ਕੰਟਰੋਵਰਸ਼ਲ ਵੀ ਹੋ ਸਕਦੀ ਹੈ ਕਿ ਜਿਹੜਾ ਆਪਣਾ ਅਕਾਲ ਤਖਤ ਹੈ ਉਹ ਰੈਪਰੈਜ਼ੈਂਟ ਕਰਦਾ ਮੀਰੀ ਪਾਰਟ ਆਪਣਾ। ਉਹ ਪੀਰੀ ਜਿਹੜੀ ਹੈਗੀ ਹੈ, ਪੀਰੀ ਦਾ ਝੰਡਾ ਉੱਥੇ ਅੱਡ ਹੈ, ਉਹ ਉੱਚਾ ਹੈ, ਮੀਰੀ ਹੈ ਜਿਹੜੀ ਅਕਾਲ ਤਖਤ ਦੀ। ਸੋ ਸਾਡੀ ਪੋਲੀਟੀਕਲ ਜਿਹੜੀ ਸਾਈਡ ਹੈ, ਧਾਰਮਿਕ ਤੌਰ 'ਤੇ ਜਿਹੜੀ ਪੋਲੀਟੀਕਲ ਸਾਈਡ ਹੈ ਸਾਡੀ, ਉਹ ਜਿਹੜੀ ਉੱਥੋਂ ਜਿਹੜੇ ਆਉਣੇ ਆ ਆਪਣੇ ਹੁਕਮਨਾਮੇ ਆਉਣੇ ਆ, that's well and fine, right? ਪਰ ਜਿਹੜੇ ਦੂਸਰੇ ਪੀਰੀ ਵਾਲਾ ਪਾਰਟ ਆਪਣਾ, ਉਹਦੇ 'ਚੋਂ ਸਾਨੂੰ ਜਿਹੜੀ ਸਾਰੀ ਕੌਮ ਨੂੰ ਬੈਠ ਕੇ ਉਹਦੇ ਵਿੱਚ ਜਥੇਦਾਰ ਹੋ ਸਕਦਾ ਹੈ, ਉਹਦੇ 'ਚ ਪੰਜਾਂ ਤਖਤਾਂ ਦੇ ਜਥੇਦਾਰ ਹੋ ਸਕਦੇ ਆ। ਉਹ ਆਈ ਥਿੰਕ ਐਜ਼ ਏ ਸਿੱਖ ਕੌਮ ਦੇ ਤਰੀਕੇ ਦੇ ਨਾਲ ਆਪਾਂ ਨੂੰ ਧਾਰਮਿਕ ਤੌਰ 'ਤੇ ਉਹਦੀ ਗਾਈਡੈਂਸ ਆਪਾਂ ਨੂੰ ਰੱਖਣੀ ਪੈਂਦੀ। ਨਹੀਂ ਠੀਕ ਹੈ ਗੱਲ ਤੁਹਾਡੀ ਜੀ। ਇਹ ਨਾ ਮੀਨਸ ਉਹ ਜ਼ਿਆਦਾ ਤੁਹਾਡੇ ਜਿਹੜੇ ਸਿੱਖਾਂ ਦੇ ਪੋਲੀਟੀਕਲ ਅਫੇਅਰ ਹੈਗੇ ਨੇ ਉਹਦਾ ਇੱਕ ਕਿਸਮ ਦਾ ਰਿਪਰੈਜ਼ੈਂਟੇਟਿਵ ਹੈਗਾ ਅਕਾਲ ਤਖਤ। ਹਾਂਜੀ ਹਾਂਜੀ ਕਿ ਧਾਰਮਿਕ ਜਿਹੜੇ ਹੈਗੇ ਨੇ ਇਸ਼ੂ, ਉਹਦਾ ਤਾਂ ਮੈਂ ਕਹੂੰਗਾ ਵੀ ਜਿਹੜੀ ਇੱਕ ਅਥਾਰਟੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਹੈ। ਬਿਲਕੁਲ ਜਿਵੇਂ ਇਹ ਕਹਿੰਦੇ ਨੇ ਭਾਈ ਸਾਹਿਬ ਵੀ ਆਪਾਂ ਕੌਣ ਹੁੰਦੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣੋ, ਗੁਰੂ ਗ੍ਰੰਥ ਸਾਹਿਬ ਪੜ੍ਹੋ ਤੇ ਨਾਲ ਦਸਮ ਗ੍ਰੰਥ ਪੜ੍ਹ ਲਓ, ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਕੌਣ ਕੀ ਜਿਹੜਾ ਉਹ ਤੁਹਾਡੇ ਸਿਧਾਂਤ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਉੱਤੇ ਖਰਾ ਉਤਰਦਾ ਕਿ ਨਹੀਂ ਉਤਰਦਾ। ਨਹੀਂ, ਉਸ ਚੀਜ਼ ਤੇ ਵੀ ਨਾ ਜਿਹੜਾ ਮੇਰਾ ਉਸ ਚੀਜ਼ ਤੇ ਸਟੈਂਡ ਇਹ ਚੀਜ਼ ਹੈਗੀ ਆ ਕਿ ਤੁਸੀਂ ਜਿਹੜਾ ਪ੍ਰਾਇਮਰੀ ਆ ਤੁਸੀਂ ਉਸ ਚੀਜ਼ ਨੂੰ ਮੰਨਣਾ ਤੇ ਹਰੇਕ ਬੰਦੇ ਨੇ ਜਿਹੜੀ ਹੈਗੀ ਆ ਪਾਰਟੀ ਆ ਉਹ ਗੁਰੂ ਗ੍ਰੰਥ ਸਾਹਿਬ ਨੂੰ ਹੀ ਜਾਣੀ ਹੈ। ਉਦੋਂ ਬਾਅਦ ਜਿਹੜਾ ਕੋਈ ਜੋ ਕੁਛ ਮੰਨਦਾ ਮੰਨੀ ਜਾਵੇ, ਪਰ ਉਹ ਐਜ਼ ਏ ਸਿੱਖੀ ਵਿੱਚ ਨਾ ਲਿਆਵੇ ਉਸ ਚੀਜ਼ ਨੂੰ ਘੜੀਸ ਕੇ, ਘਰੇ ਬਹਿ ਕੇ ਆਪਦਾ ਜੋ ਕੁਛ ਮਰਜ਼ੀ ਕਰੇ। ਬਿਲਕੁਲ ਬਿਲਕੁਲ ਘਰੇ ਨਹੀਂ ਨਾ। ਦੇਖੋ ਜਿਹੜੀ ਅਰਦਾਸ ਹੈਗੀ ਉਹ ਹੁਣ ਦਸਮ ਗ੍ਰੰਥ ਚੋਂ ਆਉਂਦੀ ਹੈ ਜੀ। ਨਹੀਂ ਦੇਖੋ, ਨਹੀਂ ਉਹਦੇ let me finish my point. ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਿੰਗ ਤੇ ਆਏ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਅਗਰ ਕੋਈ ਸਿੱਖ ਸਿਮਰ ਸਕਦਾ ਹੈ ਨਾ ਗੁਰੂ ਗ੍ਰੰਥ ਸਾਹਿਬ ਦਾ ਸਿੱਖ, ਤਾਂ ਉਹ ਸਿਰਫ ਅਕਾਲ ਪੁਰਖ। ਜਾਂ ਤਾਂ ਭਗਵਤੀ ਨੂੰ ਅਕਾਲ ਪੁਰਖ ਸਾਬਤ ਕਰੋ। I think ਗੁਰਯਾਦ ਭਾਜੀ ਜਿੱਦਾਂ ਭਾਜੀ ਨੇ ਗੱਲ ਕੀਤੀ ਆ ਵੀ ਹਾਂਜੀ ਹਾਂਜੀ ਕਰੋ ਗੱਲ। ਤੇ ਆਪਣੇ ਰਾਣਾ ਭਾਜੀ ਨੇ ਕੀਤੀ ਸੀ ਵੀ ਜਿਹੜੀ ਅਰਦਾਸ ਆਉਂਦੀ ਉਹ ਵੀ ਤਾਂ ਆਪਣੇ ਦਸਮ ਗ੍ਰੰਥ ਤੋਂ ਆਉਂਦੀ ਹੈ। ਦੇਖੋ ਅਰਦਾਸ ਜਿਹੜੀ ਮੈਂ ਕਹਿੰਦਾ ਨਾ, ਅਰਦਾਸ ਸਿੱਖਾਂ ਦੀ ਆ ਤੇ ਸਿੱਖ ਡਿਸਾਈਡ ਕਰ ਸਕਦੇ ਆ, ਬਦਲ ਵੀ ਸਕਦੇ ਆ ਸਿੱਖਾਂ ਦੇ। ਦੇਖੋ ਹੁਣ ਆਪਾਂ ਗੁਰੂ ਸਾਹਿਬ ਦੀ ਦੇਖ ਲਈਏ, ਇੱਕ ਇਹਨਾਂ ਨੇ ਧੜਾ ਕੀਤਾ ਆਪਣੇ ਭਾਈ ਨਾਲ, ਜਵਾਈ ਨਾਲ, ਉਹਦੇ ਨਾਲ ਅਸੀਂ ਹਰਕਾ ਧੜਕਾ ਕੀਤਾ, ਹਨਾ। ਸੋ ਹੁਣ ਉਹ ਵੀ ਪਹਿਲਾਂ ਇਕੱਠੇ ਸੀਗੇ, ਇੱਕੋ ਪਰਿਵਾਰ, ਇੱਕੋ ਗੁਰਸਿੱਖੀ ਦੇ ਪੰਥ ਜੀ। ਇੱਦਾਂ ਜੇ ਮਤਲਬ ਇਹ ਯੂਨੀਵਰਸਲ ਤੇ ਡਿਸਾਈਡ ਹੋ ਨਹੀਂ ਨਾ ਸਕਦੀ ਸਿੱਖਾਂ ਦੀਆਂ। ਤੇ ਜੇ ਕੋਈ ਗਰੁੱਪ ਆ
ਉਹ ਆਪਣੀ ਅਰਦਾਸ ਆਪਣੇ ਤਰੀਕੇ ਨਾਲ ਕਰ ਲੈਣ, ਹੋਰ ਕਰ ਲੈਣ, ਤੇ ਮੇਰੇ ਕੋਲ ਉਹਨਾਂ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਤੇ ਹੌਲੀ ਹੌਲੀ ਕਿਹੜਾ ਕਨਵਿੰਸਿੰਗ ਆ ਆਪੇ ਭਵਿੱਖ 'ਚ ਹੌਲੀ ਹੌਲੀ ਕਿਹੜਾ ਨਿੱਤਰ ਕੇ ਆਉਂਦਾ, ਕਿਹਨਾਂ ਨਾਲ ਕਿੱਦਾਂ ਦੇ ਬੰਦੇ ਜੁਆਇਨ ਕਰਦੇ ਆ, ਹੌਲੀ ਹੌਲੀ ਉਹ ਕਲੀਅਰ ਹੋ ਜਾਂਦਾ ਸੁਸਾਇਟੀ ਨੂੰ। ਤੇ ਅਰਦਾਸ ਸਿੱਖਾਂ ਕੋਲ ਅਖਤਿਆਰ ਹੈਗਾ ਵੀ ਅਖਤਿਆਰ ਉਹ ਜੇ ਕੋਈ ਬਹੁਤੀ ਅਨੁਮਤੀ ਮਨਮਤੀ ਕਰੂਗਾ ਤੇ ਆਟੋਮੈਟਿਕਲੀ ਚੈੱਕ ਲੱਗ ਜੂਗਾ ਦੁਨੀਆ 'ਚ। ਅੱਜ ਕੱਲ੍ਹ ਤੇ ਇੰਨਾ ਰੌਲਾ ਪੈ ਵੀ ਜਾਊਗਾ ਤੇ ਹੁਣ ਸਿਆਣੇ ਲੋਕ ਤੇ ਫਿਰ ਸਹੀ ਵੱਲ ਆ ਹੀ ਜਾਣਗੇ। ਅਰਦਾਸ ਸਿੱਖਾਂ ਦੀ ਆ, ਇਹ ਕਿਹੜੀ ਗੁਰੂ ਦੀ ਅਰਦਾਸ ਥੋੜ੍ਹੀ ਹੈ, ਸਿੱਖਾਂ ਦੀ ਅਰਦਾਸ ਆ। ਤੇ ਸਿੱਖਾਂ ਨੇ ਅੱਗੇ ਵੀ ਬਦਲੀ ਆ ਤੇ ਹੁਣ ਫੇਰ ਬਦਲ ਸਕਦੇ, ਕਿਉਂ ਨਹੀਂ ਬਦਲ ਸਕਦੇ? ਹਾਂਜੀ ਪਰ ਬਾਕੀ ਇਹਨਾਂ ਨੇ ਦਸਮ ਗ੍ਰੰਥੀਆਂ ਨੇ ਬਦਲ ਨਹੀਂ ਨਾ ਦੇਣੀ ਜੀ ਵੀ ਇਹ ਦੌਦਾ ਕੰਡੀ ਚ ਨਹੀਂ ਭਾਜੀ, ਤੁਸੀਂ ਨਾ ਉਹਨਾਂ ਦੀ ਕਿਉਂ ਬਦਲਣੀ ਆ? ਤੁਸੀਂ ਆਪਣੀ ਕਰ ਲਓ ਨਾ। ਮਤਲਬ ਤੁਹਾਨੂੰ ਸਾਰੀ ਕੌਮ ਦੀ ਤੁਸੀਂ ਕਿੱਦਾਂ ਯੂਨੀਵਰਸਲ ਧੱਕੇ ਨਾਲ ਬਣਾ ਦੋਗੇ? ਇਹਦਾ ਕਿੱਦਾਂ ਕਰ ਦੋਗੇ? ਜੀ ਫਿਰ ਉਹ ਸਿੱਖ ਕਿਵੇਂ ਕਹਾਉਂਦੇ ਆ ਜੀ ਜਿਹੜੇ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਭਗਵਤੀ ਨੂੰ ਸਮਝਦੇ ਉਸ ਭਾਜੀ ਸਿੱਖ ਤੇ ਹੁਣ ਸਿੱਖ ਤੇ ਗੁਰੂ ਜੀ ਨਾਲ ਕੰਦਲਾ ਸਿੱਖ ਵੀ ਉਧਰੇ ਸਿੱਖ ਤੇ ਹੁਣ ਜਿਹੜਾ ਵੇਦ ਪੜ੍ਹਦਾ ਉਹ ਕਹਿੰਦਾ ਮੈਂ ਕਹਿੰਦੇ ਆ ਸਿੱਖ ਅਸੀਂ ਵੈਦਿਕ ਸਿੱਖ ਅਸੀਂ ਵੇਦ ਦੀ ਮੱਤ ਨੂੰ ਉੱਚਾ ਰੱਖਦੇ ਆ। ਸਿੱਖ ਸ਼ਬਦ ਤੇ ਅਸੀਂ ਤੇ ਸਤਿਗੁਰ ਦੇ ਸਿੱਖ ਆਪਣੇ ਆਪ ਨੂੰ ਮੰਨਦੇ ਆ ਵੀ ਸਤਿਗੁਰ ਦੇ ਸਿੱਖ ਆ, ਕਰਤੇ ਦੇ ਸਿੱਖ ਆ, ਅਕਾਲੀ ਸਿੱਖ ਆ। ਬਾਕੀ ਹੁਣ ਸਿੱਖ ਕੋਈ ਵੀ ਹੁਣ ਸਿੱਖ ਸ਼ਬਦ ਦੇ ਤੁਸੀਂ ਬੈਨ ਥੋੜੀ ਲਾ ਸਕਦੇ ਹੋ ਦੁਨੀਆ 'ਚ। ਨਾਲੇ ਜਿਹੜਾ ਜੀ ਆਪਣਾ ਤੁਸੀਂ ਭਾਈ ਸਾਹਿਬ ਗੱਲ ਕਰ ਰਹੇ ਹੋ ਕਿ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਆਪਣੇ ਭਗਵਤੀ ਨੂੰ ਸਿਮਰਨਾ ਹੈ। ਸਿੱਖੀ ਦੇ ਵਿੱਚ ਤਾਂ ਇਹ ਪੂਜਾ ਅਕਾਲ ਦੀ ਹੈ ਸਿਰਫ, ਰਾਈਟ? ਉੱਥੇ ਜਿਹੜਾ ਆਪਾਂ ਪੜ੍ਹਦੇ ਵੀ ਹੁੰਦੇ ਆ ਪੂਜਾ ਅਕਾਲ ਕੀ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ, ਉਹਦੇ ਚੋਂ ਅਕਾਲ ਤੋਂ ਬਿਨਾਂ ਹੋਰ ਕਿਸੇ ਨੂੰ ਪੂਜਿਆ ਨਹੀਂ ਜਾ ਸਕਦਾ ਸਿੱਖੀ ਦੇ ਸਿਧਾਂਤ ਦੇ ਮੁਤਾਬਕ, ਰਾਈਟ? ਹੁਣ ਫੋਰ ਐਗਜ਼ਾਮਪਲ ਰਾਈਟ ਨਾਓ ਕਿਤੇ ਜਾ ਕੇ ਹਵਨ ਕਰੀ ਜਾਂਦੇ, ਫੋਟੋਆਂ ਬੜੀਆਂ ਆਈਆਂ, ਉਹ ਕਿਤੇ ਆਸਟ੍ਰੇਲੀਆ 'ਚ ਹਵਨ ਕਰਨਗੇ, ਕੈਨੇਡਾ 'ਚ ਕਰਨਗੇ, ਤੁਸੀਂ ਸਟਾਪ। ਕੱਲ੍ਹ ਨੂੰ ਤੁਸੀਂ ਆਪਣਾ ਮੁਲਕ ਬਣਾ ਲੈਂਦੇ ਆ, ਉਹਦੇ ਉੱਤੇ ਡਿਪੈਂਡ ਕਰਦਾ ਕਿਹੜੀ ਪਾਰਟੀ ਕਬਜ਼ਾ ਕਰ ਜਾਂਦੀ, ਉੱਥੇ ਕਿਹਦਾ ਜ਼ੋਰ ਪੈ ਜਾਂਦਾ ਵਾ। ਐਸ ਭਗਵਤੀ ਵਾਲਿਆਂ ਦਾ ਪੈ ਜਾਂਦਾ, ਦੂਜਿਆਂ ਦਾ ਪੈ ਜਾਂਦਾ, ਤੀਜਿਆਂ ਦਾ ਪੈ ਜਾਂਦਾ। ਬਟ ਸਟਿਲ ਬਾਕੀ ਦੁਨੀਆ 'ਚ ਸਿੱਖਾਂ ਨੇ ਕੀ ਕਰਨਾ ਵਾ, ਕਿਹੜੇ ਕਿਹੜੇ ਗੁਰਦੁਆਰੇ, ਉਹਨਾਂ ਨੂੰ ਤਾਂ ਫਿਰ ਵੀ ਨਾ ਕੰਟਰੋਲ ਕਰ ਪਾਓਗੇ ਤੁਸੀਂ। ਤਾਂ ਇਵੈਂਚੁਅਲੀ ਜਿਹੜੀ ਜਿਹੜਾ ਕੰਮ ਆ ਨਾ ਵੀ ਅਸੀਂ ਡਿਕਟੇਟ ਕਰ ਦੇਣਾ ਸਾਰਿਆਂ ਨੂੰ, ਸਾਰੇ ਬਦਲ ਜਾਣ, ਨਾ ਇਹ ਇੱਦਾਂ ਹੁੰਦਾ ਵਾ ਤੇ ਨਾ ਹੀ ਇੱਦਾਂ ਹੋਣਾ ਵਾ ਤੇ ਨਾ ਹੀ ਇੱਦਾਂ ਇਸ ਪਾਸੇ ਨੂੰ ਜਾਣਾ ਚਾਹੀਦਾ ਵਾ। ਤੁਸੀਂ ਆਪਣੀ ਗੱਲ ਰੱਖੀ ਜਾਓ। ਤੁਹਾਡੇ ਜਿਹਦੀ ਗੱਲ 'ਚ ਜ਼ਿਆਦਾ ਦਲੀਲ ਹੋਊਗੀ ਉਹਦੇ ਨਾਲ ਜ਼ਿਆਦਾ ਸਿਆਣੇ ਲੋਕ ਜੁੜਨਗੇ। ਮੈਂ ਨਹੀਂ ਕਹਿੰਦਾ ਵੀ ਜ਼ਿਆਦਾ ਗਿਣਤੀ ਜੁੜੂਗੀ, ਸਿਆਣੇ ਸਮਝਦਾਰ ਲੋਕ ਉੱਧਰ ਜੁੜਨਗੇ, ਸਮਝਣਗੇ। ਹੁਣ ਜੇ ਤੁਸੀਂ ਕੋਈ ਸਾਰੇ ਸਿੱਖ ਨਹੀਂ ਨਾ ਕਰਦੇ, ਪਰ ਸਾਰੇ ਸਿੱਖਾਂ ਨੂੰ ਤੁਸੀਂ ਕੀ ਕਰ ਲਓਗੇ? ਇਹਦੇ ਕਾਮਰੇਡਾਂ ਵਾਲੀ ਉਹ ਡਿਕਟੇਟਰ ਮਾਈਂਡ ਸੈਟ ਆ ਭਾਜੀ। ਹਾਂਜੀ ਨਹੀਂ ਉਹ ਤਾਂ ਕਹਿ ਹੀ ਨਹੀਂ ਰਿਹਾ ਕੋਈ ਵੀ। ਮੈਂ ਤਾਂ ਕਹਿ ਰਿਹਾ ਵੀ ਜਿਹੜੀ ਇਹਦੀ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਲੋਕਾਂ ਤੱਕ ਗੱਲ ਪਹੁੰਚਾਓ ਵੀ ਆਹ ਕੁਛ ਹੈਗਾ ਇਹਦੇ ਵਿੱਚ। ਲੋਕੀ ਆਪੇ ਸਮਝਣ। ਹੁਣ ਤਾਂ ਸੌਖਾ ਹੀ ਬਹੁਤ ਹੋ ਗਿਆ, ਕਿਉਂਕਿ ਅੱਗੇ ਤਾਂ ਹੁਣ ਗ੍ਰੰਥ ਇੰਨਾ ਵੱਡਾ ਦਸਮ ਗ੍ਰੰਥ ਕਿੱਥੋਂ ਲੈ ਕੇ ਆਏ, ਤੇ ਹੁਣ ਆਰਾਮ ਨਾਲ ਤੁਹਾਡੇ ਕੋਲ ਐਪ ਹੈਗਾ ਤੇ ਉੱਥੋਂ ਪੜ੍ਹੋ ਤੇ ਲੋਕਾਂ ਨੂੰ ਦੱਸੋ ਕੀ ਹੈ। ਬਾਕੀ ਲੋਕਾਂ ਦੀ ਮਰਜ਼ੀ ਛੱਡ ਦਿਓ ਲੋਕਾਂ ਤੇ। ਹਾਂ ਠੀਕ ਹੈ, ਜੋ ਕੁਝ ਲਿਖਿਆ ਉਹਦੇ 'ਚ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਕਸੌਟੀ 'ਚ ਖਰਾ ਨਹੀਂ ਉਤਰਦਾ, ਉਹ ਤੁਸੀਂ ਲੋਕਾਂ ਤੱਕ ਪਹੁੰਚਾਓ। ਮੈਂ ਕਹਿ ਨਹੀਂ ਰਿਹਾ ਵੀ ਹਾਂ ਵੀ ਲੋਕੀ ਫੋਰਸ ਕਰੋ। ਹਾਂਜੀ ਬਿਲਕੁਲ ਸਾਨੂੰ ਉਹਨਾਂ ਦੇ ਕਈ ਲੋਕਾਂ ਦੀ ਇਹੀ ਪ੍ਰਾਇਮਰੀ ਇਸ਼ੂ ਆ ਤੇ ਉਹ ਆਪਣਾ ਲੱਗੇ ਵੀ ਆ। ਦੋਨੋਂ ਤਰ੍ਹਾਂ ਦੀ ਦੋਨੋਂ ਪਾਸੇ ਵੀਡੀਓ ਆਉਂਦੀਆਂ, YouTube ਭਰੀ ਪਈ ਆ, ਪੀਪਲ ਆਰ ਡੂਇੰਗ ਇਟ ਹੈ ਨਾ। ਸੋ ਅਸੀਂ ਆਪਣੇ ਤਰੀਕੇ, ਸਾਡਾ ਕੰਮ ਆ ਮੇਨ ਗੁਰਮਤ ਦਾ। ਅਸੀਂ ਕਹਿੰਦੇ ਗੁਰਮਤ ਦੀ ਗੱਲ ਕਰਦੇ ਹਾਂ, ਗੁਰਮਤ ਦੀ ਦ੍ਰਿਸ਼ਟੀ ਆ ਜਾਏ ਫਿਰ ਆਪੇ ਬੰਦਾ ਦੇਖ ਲੇ ਕਿਹੜਾ ਸਹੀ ਆ ਕਿਹੜਾ ਨਹੀਂ ਆ, ਵਿਚਾਰ ਲਵੇ, ਉਹਦੇ ਤੇ ਪੂਰੀ ਉਤਰਦੀ ਆ। ਤੇ ਜੇ ਸਾਡੀ ਨਾਲ ਉਹਨੂੰ ਸਹਿਮਤ ਨਹੀਂ ਕਰਦੇ, ਸਾਨੂੰ ਤਾਂ ਸਮਝਾ ਦੇ ਆ ਕਿ ਵੀ ਗੁਰਮਤ ਤੇ ਕਿੱਦਾਂ ਪੂਰਾ ਉਤਰਦਾ, ਜੇ ਉਹਦਾ ਵਿਚਾਰ ਡਿਫਰੈਂਟ ਆ ਸਾਨੂੰ ਕਨਵਿੰਸ ਕਰ ਲੈ। ਸੋ ਇੰਨਾ ਹੀ ਕਰ ਸਕਦੇ ਆਪਾਂ। ਗੁਰਸਿੱਖੀ ਦਾ ਤਾਂ ਮਸਲਾ ਇਹ ਆ ਵੀ ਇਹ ਤਾਂ ਮਜਬੂਰੀ ਆ। ਜੇ ਕੋਈ ਐਵੇਂ ਉੱਤੇ ਸਿਰ ਤੇ ਚੜ੍ਹ ਕੇ ਆਊਗਾ ਫੇਰ ਆ, ਪਰ ਅਸੀਂ ਸਾਡਾ ਤਾਂ ਹਮੇਸ਼ਾ ਇਹੀ ਪਹੁੰਚ ਹੁੰਦੀ ਆ ਵੀ ਵਿਚਾਰ ਦੇ ਨਾਲ ਗੱਲ ਹੋਣੀ ਚਾਹੀਦੀ ਹੈ। ਗੁਰਮੁਖ ਬੈਠੋ ਸਫਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਭਾਜੀ, ਮੈਂ ਪਰਸਨਲੀ ਦੱਸਣਾ ਚਾਹੁੰਦਾ ਨਾ, ਜਿੰਨਾ ਕਿ ਅੱਜ ਕੱਲ੍ਹ ਦੇ ਯੂਥ ਨੂੰ ਕਹਿ ਦਈਏ, ਕਿਉਂਕਿ ਮੈਂ ਨਾ ਥੋੜਾ ਵਿਚਰਿਆ, ਜਿੰਨਾ ਕਿ ਮੈਂ ਦਾਵਾ ਰੱਖਦਾ ਨਾ, ਇਹਨੂੰ ਹਉਮੈ ਨਾ ਜਾਣਿਓ, ਐਜ਼ ਅ ਲਾਈਕ ਲਾਇਬ੍ਰੇਰੀ ਜਿੰਨਾ ਕਿ ਮੇਰੇ ਕੋਲ ਡਾਟਾ ਪਿਆ ਸੀ ਨਾ ਪਰਸਨਲੀ ਚੀਜ਼ਾਂ ਬਾਰੇ, ਨਾ ਮੈਨੂੰ ਪਤਾ ਨਾ ਮੈਨੂੰ ਕੋਈ ਵਿਰਲਾ ਹੀ ਮਿਲਿਆ। ਇਟ ਵਾਜ਼ ਵੈਰੀ ਡਿਫਿਕਲਟ ਮੈਨੂੰ ਪੁਆਇੰਟ ਤੋਂ ਇੱਧਰ ਉੱਧਰ ਕਰਨਾ, ਦਸਮ ਦੇ ਚੀਜ਼ ਤੋਂ ਆਹ ਸਾਰੀ ਚੀਜ਼ਾਂ ਤੋਂ। ਪਰ ਜਿੰਨੇ ਤੱਕ ਤੁਸੀਂ ਇੱਕ ਪ੍ਰੋਪਰ ਸੱਚ ਨਹੀਂ ਹੈ ਨਾ ਤੁਹਾਡੇ ਅੰਦਰ ਆਉਂਦਾ, ਮੇਰੇ ਖਿਆਲ ਨਾਲ ਇਹ ਕੰਮ ਬੜਾ ਔਖਾ, ਜਿਹੜਾ ਭਾਜੀ ਕਹਿੰਦੇ ਆ। ਜਿੱਦਾਂ ਨਾ
ਕਿਉਂਕਿ ਬਹੁਤ ਪਾਸੋਂ ਅਟੈਕ ਹੋ ਰਿਹਾ। ਕਈ ਅਦਵੈਤ ਵਾਲੇ ਪਾਸੇ ਆਪਾਂ ਮੰਨੀ ਜਾਂਦੇ ਆ, ਚਲੋ ਇਹ ਕੀ ਗੱਲ ਛੱਡ ਦੋ। ਉਧਰ ਅਦਵੈਤੀ ਆ ਗਏ, ਫਿਰ ਨਿਰਗੁਣ ਆ ਗਏ, ਫਿਰ ਸਰਗੁਣ ਆ ਗਏ। ਮਤਲਬ ਫਸਣਾ ਤਾਂ ਹੈਗਾ ਹੀ ਆ। ਉਹ ਕਹਿੰਦੇ ਕੋਈ ਜਿੱਦਾਂ ਦੇ ਮਰਜ਼ੀ ਹੋਏ ਫਸਾ ਤਾਂ ਲੈਣੀ। ਜਿੰਨੇ ਤੱਕ ਸਾਨੂੰ ਕੋਰ ਸਿਸਟਮ ਨਹੀਂ ਨਾ, ਉਹ ਘੱਟੋ ਘੱਟ ਜਦੋਂ ਮੈਂ ਦਾਅਵਾ ਤਾਂ ਕਰਦਾ ਨਹੀਂ ਵੀ ਉਹਦੀ ਹਿੰਟ ਨਹੀਂ ਮਿਲਦਾ, ਉਹਨੂੰ ਦਿਸ਼ਾ ਨਹੀਂ ਮਿਲਦੀ ਸਾਨੂੰ, ਉਹਦੇ ਕਰਕੇ ਬਹੁਤ ਔਖਾ ਕੰਮ। ਮੋਟੀ ਮੋਟੀ ਦਿਸ਼ਾ ਤੇ ਮਿਲੇ ਬੰਦੇ ਨੂੰ, ਮੋਟੀ ਮੋਟੀ ਦਿਸ਼ਾ ਤੇ ਮਿਲਣੀ, ਉਹ ਵੀ ਨਹੀਂ ਮਿਲਦੀ ਇੱਥੇ। ਕਈ ਪਾਸੇ ਮੱਥਾ ਟੇਕੀ ਜਾਂਦੇ, ਕਈ ਪਾਸੇ ਭਟਕੀ ਹੋਏ ਆ। ਹਾਂ ਉਹੀ ਤਾਂ ਫਿਰ ਬੰਦੇ ਨੂੰ ਸੋਚਣਾ ਤਾਂ ਫਿਰ ਜੇ ਤੁਸੀਂ ਤੁਹਾਨੂੰ ਸਿੰਗਲ, ਮੈਂ ਜਿੱਦਾਂ ਹੁਣ ਭਾਜੀ ਕਹਿੰਦਾ ਜਿਹਨਾਂ ਨੂੰ ਪਤਾ ਆ, ਹੁਣ ਜਿਹਨਾਂ ਨੂੰ ਪਤਾ ਉਹ ਇੱਕ ਨਹੀਂ ਲੱਗ ਸਮਝਾਉਣ ਲੱਗੇ, ਉਹ ਕੀ ਕਰ ਲੈਣਗੇ ਨਾ ਉਹਨਾਂ ਨੂੰ ਟੀਵੀ ਚੈਨਲਾਂ ਤੇ ਬਿਠਾਉਣਾ। ਤੇ ਜਿਹੜੇ ਬਿਠਾਉਂਦੇ ਉਹ ਪਹਿਲੇ ਉਹਦੇ ਤੋਂ ਆਡੀਓ ਕੈਚ ਕਰਨ ਵਾਸਤੇ ਭਾਵੇਂ ਬਿਠਾ ਦੇਣਗੇ, ਪਰ ਜਦੋਂ ਉਹਨੂੰ ਪਤਾ ਲੱਗਾ ਮਸਲਾ ਵਾਧੂ ਪੈਣਾ, ਅਗਲੇ ਕਿਰਪਾਨਾਂ ਲੈ ਕੇ ਚੱਲ ਕੇ ਰੱਖ ਦਿੰਦੀਆਂ ਨਾ, ਤੇ ਰੱਖਣ ਨੂੰ ਵੀ ਤਿਆਰ ਆ, ਤਾਂ ਫਿਰ ਹੌਲੀ ਹੌਲੀ ਸਾਰੇ ਚੁੱਪ ਕਰ ਜਾਂਦੇ। ਪਤਾ ਗੱਲ ਸਾਨੂੰ ਪਿਆਰਾ ਆ। ਤੇ ਉਸ ਚੀਜ਼ ਨੂੰ ਕਹਿੰਦੇ ਜਿਹੜਾ ਸਿਧਾਂਤ ਜਾਣਨਾ ਬਹੁਤ ਜ਼ਰੂਰੀ ਆ। ਉਹ ਸਿਧਾਂਤ ਪਿਆਰ ਨਾਲ ਬੈਠ ਕੇ ਸਮਝਾਓ, ਸਿੱਧੀ ਨਾ ਗੱਲ ਕਰੋ ਹਜੇ ਕਿ ਨਹੀਂ ਕਿਸੇ ਦੇ ਪੱਕਦੀ। ਉਹ ਕਹੂੰ ਹਾਂ ਵੀ ਤੁਸੀਂ ਦੱਸੋ, ਹਾਂ ਵੀ ਆਹ ਸਿਧਾਂਤ ਆ, ਆਹ ਕੌਨਸੈਪਟ ਆ, ਇਹਦੇ ਵਿੱਚ ਤੁਸੀਂ ਦੱਸੋ ਕਿੱਦਾਂ ਇਹ ਚੀਜ਼ ਨੂੰ ਰੱਖਦੇ ਹੋ, ਹਨਾ। ਕਿਉਂਕਿ ਮੈਂ ਤਾਂ ਪਰਸਨਲੀ ਕਹਿੰਦਾ ਹੋਰ ਕੋਈ ਤਰੀਕਾ ਨਹੀਂ ਮੈਨੂੰ, ਜਿੰਨੀ ਕਿ ਮੇਰੀ ਨੌਲੇਜ ਆ, ਹੋਰ ਕੋਈ ਤਰੀਕਾ ਨਹੀਂ ਮਿਲਦਾ। ਹਾਂਜੀ ਜੀ ਬਿਲਕੁਲ ਬਿਲਕੁਲ। ਇਹ ਕਿਉਂਕਿ ਨਾ ਜਦੋਂ ਅਸੀਂ ਕੁਛ ਜਿਹੜਾ ਸੋ ਮੈਨੀ ਇਸ਼ੂ, ਇੱਕ ਇਸ਼ੂ ਟੂ ਮਚ, ਗੱਲ ਜ਼ਰੂਰ ਕਰਨੀ ਚਾਹੀਦੀ, ਅਸੀਂ ਵੀ ਕਰਦੇ ਹਾਂ, ਬਟ ਕੀ ਉਹੀ ਸਾਡਾ ਪ੍ਰਾਇਮਰੀ ਇਸ਼ੂ ਆ? ਮਤਲਬ ਸਿੱਖੀ ਉਹਦੇ ਆਲੇ ਦੁਆਲੇ ਘੁੰਮ ਰਹੀ ਆ, ਸਾਰੀ ਸਿੱਖੀ ਉਹਦੇ ਆਲੇ ਦੁਆਲੇ ਘੁੰਮ ਰਹੀ ਆ, ਤੇ ਫਿਰ ਉਹਦੇ ਨਾਲ ਪੋਲਰਾਈਜੇਸ਼ਨ ਕ੍ਰੀਏਟ ਹੋ ਜਾਂਦੀ ਆ। ਕਈ ਲੋਕ ਉੱਦਾਂ ਹੀ ਵੀ ਯਾਰ ਇਹ ਰੌਲਾ ਪਿਆ ਵਾ, ਮੈਂ ਕਿਹੜੀ ਸਾਈਡ ਲਵਾਂ। ਇੱਥੇ ਲੋਕੀ ਟਿਕਟੋਕ ਤੇ ਲੜ ਪੈਂਦੇ ਆ, ਇੱਥੇ ਰੂਮ ਜੋ ਗੇਮ ਜੀ ਖੇਡੀ ਜਾਂਦੇ ਆ, ਨਾ ਉਹ 'ਚ ਕੋਈ ਪੁਆਇੰਟ ਆ ਉਸ ਗੇਮ ਦਾ, ਉਹ ਰੌਲਾ ਪਾਈ ਜਾਂਦਾ ਮੈਨੂੰ ਚਿੜੀ ਦੇ ਮੈਨੂੰ ਇੰਨੇ ਪੁਆਇੰਟ ਦੇ। ਦੂਜੇ ਥੱਲੇ ਵਾਲੀ ਆਈਡੀਆਂ ਕੋਈ ਨਾ ਕੋਈ ਚੂਜ਼ ਕਰ ਲੈਂਦੀ ਹੈ। ਕਈ ਲੋਕੀ ਐਸੇ ਆ ਗਿਫਟਰ, ਉਹ ਕਹਿੰਦੇ ਕੱਲ ਮੈਂ ਤੈਨੂੰ ਇਹਨੂੰ ਜਿਤਾਇਆ ਸੀਗਾ, ਅੱਜ ਮੈਂ ਦੂਜੇ ਨੂੰ ਕਹਿੰਦੇ ਅੱਜ ਮੈਂ ਤੈਨੂੰ ਜਿਤਾਉਣਾ, ਮੈਂ ਫੇਰ ਕਰਨਾ। ਉਹਦਾ ਕੋਈ ਸਿਧਾਂਤ ਥੋੜ੍ਹੀ ਆ ਉਹਨਾਂ ਦਾ ਗਿਫਟਰਾਂ ਦਾ। ਉਹ ਕਹਿੰਦੇ ਵੀ ਓਕੇ ਮੈਂ ਕੱਲ ਇਹਨੂੰ ਜਿਤਾਇਆ, ਇਹਨੂੰ ਦਿੱਤੇ ਸੀਗੇ, ਅੱਜ ਮੈਂ ਦੂਸਰੇ ਨੂੰ ਜਿਤਾਉਣਾ। ਬਸ ਵੈਸੇ ਹੀ ਇੰਟਰਟੇਨਮੈਂਟ ਕਰਦੀ ਹੈ ਬਹੁਤੀ ਦੁਨੀਆ। ਸੋ ਇਸ ਕਰਕੇ ਇਹਨਾਂ ਗੱਲਾਂ ਦੇ ਉੱਤੇ ਗੱਲ ਚੱਲਦੀ ਰਹਿਣੀ ਚਾਹੀਦੀ ਆ। ਤੁਸੀਂ ਕਿੱਦਾਂ ਕੰਟਰੋਲ ਕਰ ਹੀ ਨਹੀਂ ਸਕਦੇ। ਮੈਂ ਹੁਣੇ ਗੱਲ ਕਰਕੇ ਹਟਿਆ, ਜਾਂ ਤਾਂ ਫਿਰ ਮੁਸਲਮਾਨਾਂ ਵਾਂਗੂ ਜਾਂ ਉਹਨਾਂ ਕਾਮਰੇਡਾਂ ਵਾਂਗੂ ਮਾਰਕਸਿਸਟਾਂ ਵਾਂਗੂ ਸੋਚੋ ਵੀ ਜਦੋਂ ਤੱਕ ਪੂਰੀ ਦੁਨੀਆ ਸਾਡੇ ਕਬਜ਼ੇ 'ਚ ਨਹੀਂ ਆਉਂਦੀ ਸਾਡੀ ਅਸੀਂ ਫਿਰ ਸਾਡਾ ਰਾਜ ਕਾਮਯਾਬ ਹੋ ਹੀ ਨਹੀਂ ਸਕਦਾ ਉਦੋਂ ਤੱਕ। ਵਹੀ ਕਹਿੰਦੇ ਆ ਮਾਰਕਸਿਸਟ ਵੀ ਇਹ ਕਹਿੰਦੇ ਆ ਵੀ ਕਹਿੰਦੇ ਨਹੀਂ ਜਦੋਂ ਤੱਕ ਪੂਰਾ ਗਲੋਬ ਕਹਿੰਦੇ ਸਾਡੇ ਕੰਟਰੋਲ 'ਚ ਨਹੀਂ ਆਉਂਦਾ ਸਾਡਾ ਏਜੰਡਾ ਸਕਸੈਸਫੁਲ ਨਹੀਂ ਹੋਣਾ। ਮੁਸਲਮਾਨ ਵੀ ਇਹੀ ਕਹਿੰਦੇ ਆ, ਤੇ ਹਿੰਦੂ ਵੀ ਅੱਜ ਕੱਲ੍ਹ ਇੱਦਾਂ ਹੀ ਸੋਚਦੇ ਆ। ਤੇ ਜੇ ਏਜੰਡਾ ਪੂਰਾ ਹੋਊਗਾ ਉਹਨੂੰ ਟੈਨਸ਼ਨ ਨਹੀਂ। ਹਾਂਜੀ ਤੁਸੀਂ ਕਹਿੰਦੇ ਹੋ ਨਾ ਗੇਮ ਖੇਡਦੇ ਨੇ, ਪੈਸੇ ਵਾਲਾ ਕੰਮ ਜ਼ਿਆਦਾ ਲੱਗਦਾ ਜੀ ਮੈਨੂੰ ਉਹਦੇ 'ਚ। ਉਹ ਜਿਹੜੇ ਫੁੱਲ ਮੈਨੂੰ ਨਹੀਂ ਪਤਾ ਕਿਵੇਂ ਪੈਸਾ, ਮੈਂ ਫੇਸਬੁੱਕ ਤੇ ਉਹ ਖੇਡਣ ਵਾਲੇ ਆ, ਜਿਹੜੇ ਦੇਣ ਵਾਲੇ ਆ, ਥੱਲੇ ਗਿਫਟਰ ਕਹਿੰਦੇ ਆ ਉਹਨਾਂ ਨੂੰ, ਜਿਹੜੇ ਦਿੰਦੇ ਆ ਉਹ ਉਹਨਾਂ ਨੂੰ ਜਾਣਦੇ ਨਹੀਂਗੇ, ਐਵੇਂ ਦੇ ਦਿੰਦੇ ਆ ਕਿਸੇ ਨੂੰ ਬੈਠੇ। ਜਿਵੇਂ ਲੋਕੀ ਲਾਟਰੀਆਂ ਨਹੀਂ ਐਵੇਂ, ਤੇ ਉਹ ਅੱਜ ਇੱਕ ਨੂੰ ਪਾਤਾ, ਕੱਲ ਜਿਹੜਾ ਉਹਦੇ ਆਪੋਜੀਟ ਜਿਹਨੂੰ ਹਰਾਇਆ ਉਹਨੂੰ ਪਾ ਦਿੰਦਾ। ਉਹਨਾਂ ਦੇ ਕੋਈ ਸਿਧਾਂਤ ਥੋੜ੍ਹੀ ਆ, ਮਤਲਬ ਇਟਸ ਜਸਟ ਲਾਈਕ ਪਤਾ ਨਹੀਂ ਦਾਰੂ ਪੀ ਕੇ ਬੈਠੇ ਹੁੰਦੇ ਕੀ ਆ। ਉਹ ਲੋਕੀ ਉੱਦਾਂ ਹੀ ਇੱਥੇ ਮਨੀ ਸਪੈਂਡ ਕਰਦੇ ਆ। ਸੋ ਇਸ ਗਰੁੱਪ 'ਚ ਤੁਹਾਡੇ ਨਾਲ ਜਿਹੜੇ ਹੋਰ ਸੱਜਣ ਨੇ, ਇਹ ਇੰਗਲੈਂਡ ਤੋਂ ਹੈਗੇ ਨੇ ਜੀ? ਕੋਈ ਸੱਜਣ ਹੈਗਾ ਇੰਗਲੈਂਡ ਤੋਂ? ਦੋ ਜਣੇ ਇੰਗਲੈਂਡ ਤੋਂ। ਇਹ ਜਿਹੜਾ ਗਰੂਮਿੰਗ ਵਾਲਾ ਇੰਨਾ ਵਧਿਆ ਹੋਇਆ ਟਿਕਟੋਕ ਤੇ ਕੰਮ, ਤੇ ਇਹ ਗਰਾਊਂਡ ਦੇ ਵਿੱਚ ਹੈਗਾ ਇੰਨਾ ਵੱਡੇ ਲੈਵਲ ਦੇ ਉੱਤੇ ਕਿ ਗੱਲਾਂ ਹੀ ਨੇ ਜੀ ਇਹ? ਸੱਚੀ ਗੱਲ ਦੱਸਾਂ ਭਾਜੀ, ਤੇ ਅਸੀਂ ਤੇ ਫਸਟ ਹੈਂਡ ਨਹੀਂ ਗਾ ਦੇਖਿਆ। ਇਹ ਹੁਣ ਕੀ ਕਹਿ ਸਕਦੇ ਆ, ਮੈਨੂੰ ਲੱਗਦਾ ਇਹ ਟ੍ਰੈਂਡ ਹੀ ਬਣ ਗਿਆ ਸੋਸ਼ਲ ਮੀਡੀਆ ਤੇ। ਆਵਾਜ਼ ਆਉਂਦੀ ਮੇਰੀ? ਹਾਂਜੀ ਆਉਂਦੀ ਹੈ। ਮੈਂ ਤੁਹਾਨੂੰ ਇਹ ਬਾਰੇ ਦੱਸਦਾ ਕਿਉਂਕਿ ਜਿਹੜੇ ਇੰਗਲੈਂਡ ਰਹਿ ਰਹੇ ਆ ਨਾ, ਉਹਨਾਂ ਨੂੰ ਜ਼ਿਆਦਾ ਪਤਾ ਹੈ। ਟਿਕਟੋਕ ਤੇ ਤਾਂ ਇਹਨਾਂ ਨੇ ਐਂ ਪਹੁੰਚਾਤਾ ਵੀ ਸਾਰੇ ਜਿਹੜੇ ਸਿੱਖ ਹੈਗੇ ਨੇ ਕੁੜੀਆਂ ਤੇ ਉਹ ਮੁਸਲਮਾਨ ਹੀ ਬਣ ਗਏ, ਜਿਹੜੇ ਹਿਸਾਬ ਨਾਲ ਇਹਨਾਂ ਨੇ ਖਰੂ ਪਾਏ। ਤੁਹਾਨੂੰ ਮੈਂ ਦੱਸਦਾ ਜਿੰਨਾ ਤੁਹਾਨੂੰ, ਮੈਂ ਤੇ ਇਸ ਚੀਜ਼ ਨੂੰ ਫੋਲੋ ਅਪ ਕੀਤਾ ਨਾ ਭਾਜੀ। ਪ੍ਰੋਬਲਮ ਹੈਗੀ ਆ ਹਰੇਕ ਟਾਊਨ ਵਿੱਚ, ਕੋਈ ਵੀ ਬੋਬਰਹੈਂਪਟਨ, ਬਰਮਿੰਘਮ, ਜਿਹੜੇ ਵੀ ਹੈਗੇ ਆ, ਉਹਨਾਂ ਵਿੱਚ ਤੁਹਾਨੂੰ 10-10, 20-20, 100-100
ਤੇ 50-50 ਕੇਸ ਮਿਲ ਜਾਣਗੇ। ਪਰ ਇਹ ਨਹੀਂ ਹੈਗਾ ਸਾਰੀਆਂ ਸਿੱਖਾਂ ਦੀਆਂ ਕੁੜੀਆਂ ਆ ਜਾਂ ਸਾਰੀਆਂ ਹਿੰਦੂਆਂ ਦੀਆਂ, ਪਰ ਕਮਿਊਨਿਟੀ ਕਰਨ ਵਾਲੀ ਉਹ ਇੱਕ ਹੀ ਆ। ਸਮਝ ਮੇਰੀ ਗੱਲ? ਠੀਕ ਆ, ਸਿੱਖਾਂ ਨੇ ਆਵਾਜ਼ ਜ਼ਿਆਦਾ ਚੱਕੀ ਆ, ਬਾਕੀ ਕਮਿਊਨਿਟੀ ਨੇ ਆਵਾਜ਼ ਨਹੀਂ ਚੱਕੀ, ਪਰ ਇਹ ਕਮਿਊਨਿਟੀ ਕਰਨ ਵਾਲੀ ਇੱਕ ਆ। ਹੁਣ ਉਹਨੂੰ ਜੇ ਤੁਸੀਂ ਪਾਕਿਸਤਾਨ ਚ ਪਾਕਿਸਤਾਨ ਚ ਨੇ ਤਾਂ ਆਪਣੇ ਇੱਕ ਸਿੰਘ ਭਾਜੀ ਜੀ, if we only concentrate, ਜੇ ਅਸੀਂ ਥੋੜਾ ਜਿਹਾ ਆਪਣਾ ਦਿਮਾਗ ਵਰਤੀਏ ਤੇ we go towards ਸਿੱਖ, ਆਪਣੇ ਸਿੱਖ ਕੁੜੀਆਂ ਕਿੰਨੀਆਂ ਕਿ ਜਿਹੜੀਆਂ ਕਨਵਰਟ ਹੋਣ ਡਈਆਂ? ਕਿੰਨੀਆਂ ਕੁ ਹੁਣ ਆਂਕੜੇ ਜੇ ਕਹਿ ਦਈਏ ਨਾ, ਆਂਕੜੇ ਜਿਹੜੇ ਸੀਗੇ ਉਹ ਆਪਣੇ ਸੀਗੇ 10%। ਤੁਸੀਂ ਨਾ ਕਿਉਂਕਿ ਆਂਕੜੇ ਮੈਂ ਪੜ੍ਹੇ ਹੋਏ ਆ, ਭਾਈ ਮੋਹਨ ਸਿੰਘ ਆਪਣੇ ਯੂਕੇ ਦਾ ਹੀ ਆ, ਉਹਨਾਂ ਨੇ ਦਿੱਤੇ ਸੀ ਲਾਈਵ ਵੀ ਸੁਣੀ ਆ ਤੇ ਮੈਂ ਪਰਸਨਲ ਗੱਲ ਵੀ ਕੀਤੀ ਸੀ। ਉਸ ਹਿਸਾਬ 10% ਨੋ ਡੈਨਮਾਰਕ ਜ਼ਿਆਦਾਤਰ ਬਾਹਮਣਾਂ ਦੀਆਂ ਆ, ਬਾਹਮਣਾਂ ਦੀਆਂ ਕਹਿੰਦੇ ਹੋ। ਇੱਕ ਤਾਂ ਕਿਉਂ ਹੋ ਰਿਹਾ ਕਿਉਂਕਿ ਕਾਮਨ ਚੀਜ਼ ਪਾਕਿਸਤਾਨੀਆਂ ਵਿੱਚ ਇਹ ਆ ਕਿ ਪੰਜਾਬੀ ਬੋਲਦੇ ਤੇ ਹਿੰਦੀ ਬੋਲਣ, ਹਾਂ, ਤੇ ਉਹ ਆਪਣਾ ਟਾਰਗੇਟ ਜ਼ਿਆਦਾ ਹੋ ਜਾਂਦਾ। ਉਹ ਅੱਜ ਕਹੀਏ ਜਿਹੜਾ ਟਾਰਗੇਟ ਹੁੰਦਾ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਿਆਹ ਕਰਾ ਕੇ ਜਾਂ ਨਹੀਂ, ਪਰ ਤੁਸੀਂ ਹੁਣ ਕਹਿਤਾ ਵੀ ਮੈਜੋਰਟੀ ਹੈਗੀਆਂ ਆਪਣੇ ਬਾਹਮਣਾਂ ਦੀਆਂ, ਠੀਕ ਆ, ਹਾਂਜੀ, ਤੇ ਸਟੈਂਡ ਕੌਣ ਲੈਂਦੇ? ਸਿੱਖ ਹੀ ਲੈਂਦੇ ਹੈ ਨਾ, ਹੋਰ ਤਾਂ ਕੋਈ ਨਹੀਂ। ਇਹੀ ਗੱਲ ਆ। ਚੱਕਰ ਇਹ ਆ ਨਾ ਕਿ ਆਪਣੀ ਕਮਿਊਨਿਟੀ ਨੇ ਪ੍ਰੋਪਰ ਜਵਾਬ ਦਿੱਤਾ। ਜਿਹੜੀ ਰੌਲਾ ਪਾਉਂਦੇ ਨਾ ਕਿ ਹਾਂ ਵੀ ਆਪਣਾ ਹੋ ਰਿਹਾ, ਇਸੇ ਕਮਿਊਨਿਟੀ ਨੇ ਤਾਂ ਸਭ ਤੋਂ ਜ਼ਿਆਦਾ ਜਵਾਬ ਦਿੱਤਾ। ਮਤਲਬ ਸਿੱਖਾਂ ਨੇ ਉਹ ਵੈਰੀ ਵੈਲ ਸਜ਼ਾ ਵੀ ਕਰਾ ਰਹੇ ਆ ਤੇ ਸਜ਼ਾ ਹੋ ਵੀ ਰਹੀਆਂ ਆ ਤੇ ਅਖਬਾਰਾਂ ਦੀ ਛਪ ਵੀ ਰਿਹਾ ਆ, ਪਰ ਚੱਕੀ ਆਵਾਜ਼ ਆਪਣੀ ਕਮਿਊਨਿਟੀ ਨੇ। ਇੱਥੇ ਤੱਕ ਕਿ ਪੋਲੀਟੀਸ਼ੀਅਨ ਵੀ ਚੱਕਦੇ, ਕਿਉਂਕਿ ਜਿਹੜੀ ਇਲੀਗਲ ਵੋਟ ਆ ਮਤਲਬ ਮੁਸਲਮਾਨਾਂ ਦੀ, ਤਾਂ ਉਹ ਬਹੁਤ ਜ਼ਿਆਦਾ ਆ। ਤਾਂ ਉਹ ਇੱਕ ਦੋ ਵਾਰੀ ਪਾਰਲੀਮੈਂਟ ਵਿੱਚ ਆਇਆ ਦੀ ਆ। ਮੀਡੀਅਮ ਰਿਪੋਰਟ ਆ, ਤੁਸੀਂ ਗੂਗਲ ਤੇ ਮਿਲ ਗਈ ਤੁਹਾਨੂੰ, ਉਹਦੇ ਵਿੱਚ ਸਾਰੇ ਆਂਕੜੇ ਸਾਰੇ ਡਾਟਾ ਲਿਖਿਆ ਹੋਇਆ ਆ। ਤੇ ਫੋਰਸ ਮੈਨੇਜਮੈਂਟ ਨੇ ਵੀ ਮੰਗੇ ਸੀਗੇ ਪੈਸੇ ਸਰਕਾਰ ਤੋਂ, ਸਾਨੂੰ ਪੈਸੇ ਦਿਓ ਤੇ ਇਸ ਨੂੰ ਅੱਗੇ ਲੈ ਜਾਣਾ। ਪਰ ਇਹ ਇੱਕ ਕਮਿਊਨਿਟੀ ਨੂੰ ਟਾਰਗੇਟ ਹੋ ਜਾਂਦੀ ਹੈ, ਟਾਰਗੇਟ ਨਹੀਂ, ਉਹ ਕਮਿਊਨਿਟੀ ਦਾ ਵੋਟ ਨਿਕਲਦਾ ਆ ਤੇ ਉਹ ਪਿੱਛੇ ਰਹਿ ਜਾਂਦਾ ਨਾ। ਤੇ ਇਹ ਤੋਂ ਸ਼ੁਰੂ ਹੋਇਆ। ਜੇ ਮੈਂ ਤੁਹਾਨੂੰ ਸ਼ਾਰਟ ਬਰੀਫਿੰਗ ਗੱਲ ਦੱਸਾਂ ਨਾ 5 ਮਿੰਟਾਂ 'ਚ, ਗੱਲ ਹੋਈ ਏਦਾਂ, ਜਦੋਂ ਗੱਲ ਆਈ ਬਾਹਰ ਤਾਂ ਪਾਕਿਸਤਾਨੀ ਕਹਿਣਾ ਪਿਆ ਹਾਂ ਵੀ ਪਾਕਿਸਤਾਨੀ ਕਮਿਊਨਿਟੀ ਕਰਦੀ ਆ। ਓਕੇ, ਥੈਂਕ ਯੂ ਸਰ, ਡੋਂਟ ਵਰੀ। ਓਕੇ, ਸੌਰੀ। ਤੇ ਨਾ ਉਹ ਜਦੋਂ ਨਾ ਉਹ ਪਾਕਿਸਤਾਨੀ ਕਮਿਊਨਿਟੀ ਸੀਗੀ ਤਾਂ ਉਹ ਕਹਿੰਦੇ ਜੀ ਨਹੀਂ ਸਾਡੇ ਲਈ ਇਹ ਕਦਿਆਨੀ ਆ, ਇਹ ਫਲਾਣੇ ਆ। ਜਦੋਂ ਕਦਿਆਨੀ ਏਦਾਂ ਕੋਈ ਫਿਰਕਿਆਂ ਵਿੱਚ ਗੱਲ ਆ ਗਈ, ਉੱਥੋਂ ਮੋਹਰੇ ਵਿੱਚ ਆ ਗਈ ਗੱਲ ਕਿ ਇਹਨਾਂ ਦੇ ਸਿਧਾਂਤ ਵਿੱਚ ਲਿਖਿਆ ਆ। ਉਹ ਕਹਿੰਦੇ ਮੁੱਕਰੀ ਗਏ, ਨਹੀਂ ਸਾਡੇ ਨਹੀਂ ਲਿਖਿਆ। ਤਾਂ ਮੋਹਰੇ ਕੋਈ ਸ਼ੇਰ ਨੇ ਲੈ ਕੇ ਆ ਗਏ ਸਿਧਾਂਤ, ਉਹਨਾਂ ਨੇ ਕੁਰਾਨ ਖੋਲ ਲਈ, ਕੁਰਾਨ ਵਿੱਚ ਲਿਖਿਆ ਸੀ। ਤੇ ਜਦੋਂ ਉਹਨਾਂ ਨੇ ਕੁਰਾਨ ਖੋਲ ਲਈ ਤਾਂ ਉਹਦੇ ਦੁੱਖ ਲੱਗਿਆ, ਤੇ ਜਦੋਂ ਦੁੱਖ ਲੱਗਿਆ ਤਾਂ ਉਹ ਤੋਂ ਫਿਰ ਇੱਕ ਮੈਂਟਲ ਬॉय ਨਾਮ ਦੀ ਆਈਡੀ ਆ, ਉਹਨੇ ਬੇਦਬੀ ਕੀਤੀ ਮਹਾਰਾਜ ਸਰੂਪਾਂ ਦੀ ਗੁਰਕਾ ਸਾਹਿਬ ਦੀ। ਉਸ ਤੋਂ ਫਿਰ ਰੌਲਾ ਗੂੰਗ ਨਹੀਂ ਸਾਡੀ ਛੁੱਟ ਕੇ ਫਿਰ ਬੇਦੀਆਂ ਦੇ ਪਾਸੇ ਹੋ ਗਏ। ਇਹ ਸਭ ਤੋਂ ਸ਼ਾਰਟ ਗੱਲ ਇੱਕ ਸਿੰਘ ਜੀ ਭਾਜੀ, ਮੈਂ 2 ਮਿੰਟ ਗੱਲ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਕਹਿੰਦੇ ਯੂ ਫਰਮ ਇੰਗਲੈਂਡ, ਰਾਈਟ? ਵੀ ਮੈਨੂੰ ਹੁਣ ਤੁਹਾਨੂੰ I don't know how long you've been in England, ਪਰ ਅਸੀਂ ਤੇ ਦੇਖਿਆ ਜਿੱਦਾਂ ਤੁਸੀਂ ਹੁਣ ਐਗਜ਼ਾਮਪਲ ਦਿੱਤੀ ਹੈ ਵੀ ਸਿੱਖਾਂ ਦੀਆਂ ਕੁੜੀਆਂ ਦੇ ਨਾਲ ਸਿੱਖਾਂ ਦੇ ਧਰਮ ਦੇ ਵਿੱਚ ਜਾਂ the whole extortion or converting is very limited, right? ਵੀ ਅਸੀਂ ਦੂਜੇ ਧਰਮਾਂ ਦੀਆਂ ਚਲੋ ਅਸੀਂ ਆਵਾਜ਼ ਉਠਾ ਰਹੇ ਹਾਂ, ਠੀਕ ਆ। ਪਰ ਜਿਹੜਾ ਸਵਾਲ ਭਾਜੀ ਨੇ ਪੁੱਛਿਆ ਹੁਣ ਆਪਣੇ ਇੱਕ ਸਿੰਘ ਜੀ ਭਾਜੀ, I don't know how long you've been in England, ਪਰ ਮੈਂ ਤੇ ਇੱਥੇ ਹੁਣ ਦੇਖ ਲਿਆ ਜਿਹੜਾ ਆਪਣੇ 97 98 ਦੇ ਵਿੱਚ ਚਾਰਲਵੀ ਰਾਈਟ ਦੀ ਗੱਲ ਹੋਈ ਸੀਗੀ, ਠੀਕ ਆ, ਜਿੱਥੇ ਬੇਸ਼ਰਮ ਆਪਣੇ ਸਿੱਖਾਂ ਕੁੜੀਆਂ ਦੇ ਵਿੱਚ ਇੱਕ ਕਨਵਰਸ਼ਨ ਹੋ ਰਹੀ ਸੀਗੀ ਆ। ਪਰ ਮੈਂ ਇਹ ਵੀ ਗੱਲ ਕਰਨਾ ਚਾਹੁੰਦਾ ਵੀ ਆਪਣੇ ਉਸ ਲੈਵਲ ਦੇ ਵਿੱਚ ਇਟਸ ਨਾਟ ਹੈਪਨਿੰਗ ਰਾਈਟ ਨਾਓ, ਬਿਕਾਜ਼ ਜਦੋਂ ਸਿੰਘਾਂ ਤੇ ਆਪਣੇ ਪਰਿਵਾਰਾਂ ਤੇ ਉਹ ਜ਼ੁਲਮ ਹੋਇਆ ਸੀਗਾ ਵੀ ਆਪਣੀਆਂ ਕੁੜੀਆਂ ਕਨਵਰਟ ਹੋ ਰਹੀਆਂ, ਉਦੋਂ ਤੇ ਆਪਾਂ ਇੰਗਲੈਂਡ ਦੀ ਪੁਲਿਸ ਨੂੰ ਵੀ ਚੁੱਪ ਕਰਾਤਾ ਹੈਗਾ। ਠੀਕ ਹੈ ਅਸੀਂ ਤੁਸੀਂ ਹੁਣ ਲਾ ਲਓ ਜਿਹੜੇ ਚਾਰਲਵੀ ਰਾਈਟ ਸੀਗੇ ਉਹ ਸਿੱਖਾਂ ਨੇ ਆਪਣੇ ਹੱਥ ਦੇ ਵਿੱਚ ਹੀ ਲੈ ਕੇ ਉਹ ਤੇ ਪੁਲਿਸ ਵਾਲਿਆਂ ਨੂੰ ਕਹਿਤਾ ਸੀ ਵੀ ਤੁਸੀਂ ਪਿੱਛੇ ਬਹਿ ਜਾਓ ਤੇ ਜਿਹੜੀ ਸਾਡੀ ਗੱਲ ਆ ਉਹ ਅਸੀਂ ਨਿਬੇੜਨੀ ਆ ਤੇ ਉਹ ਅਸੀਂ ਆਪ ਹੀ ਕਰਨੀ ਆ, ਠੀਕ ਆ। I think this one right now has become a bit of a political agenda.
ਨਹੀਂ ਠੀਕ ਆ ਭਾਜੀ, ਹੈਗੀ ਤਾਂ ਹੈ ਗੱਲ ਬੰਦੇ ਦੀ, ਜਿਹੜੀ ਤੁਸੀਂ ਕਹਿੰਦੇ ਆ। ਪਰ ਹੁਣ ਜੇ ਆਪਾਂ ਕਹੀਏ ਇੱਕ ਜਾਂ ਦੋ ਦੋ ਕੇਸ ਇੱਧਰ ਉੱਧਰ ਨਿਕਲ ਹੀ ਜਾਂਦੇ ਆ ਬਾਰ-ਬਾਰ, ਕਿਸੇ ਮੰਨ ਲਓ ਵੁਲਵਰਹੈਂਪਟਨ, ਬਰਮਿੰਘਮ, ਵਿਲਨ ਹਾਲ, ਤੇ ਕਿਤੇ ਪਾਸੇ ਨਿਕਲ ਹੀ ਜਾਂਦੇ ਆ, ਕੀ ਆਪਾਂ ਨੂੰ ਕਹਿੰਦਾ ਕਿ ਟਾਰਗੇਟ ਨਹੀਂ ਹੋ ਰਿਹਾ? ਤਾਂ ਭਾਜੀ ਮਾਈ ਮੋਹਨ ਸਿੰਘ ਕਹਿ ਰਿਹਾ ਸੀ ਕਿ ਜੇ 2 ਕੇਸ ਬਾਹਰ ਆ ਰਹੇ ਆ ਨਾ, 2 ਕੇਸ, ਇਹਦੇ ਮਤਲਬ ਇਹਦੇ ਪਿੱਛੇ 10 ਜਾਂ 20 ਕੇਸ ਪਏ ਆ ਜਿਹੜੇ ਬਾਹਰ ਹਾਈਲਾਈਟ ਹੁੰਦੇ ਨਹੀਂ, ਇਹ ਚੁੱਪ ਕਰਕੇ ਬੈਠਿਆ ਨਹੀਂ ਆ, ਸਮਝੇ? ਤਾਂ ਜਿਹੜੇ ਉਹ ਤੁਸੀਂ ਹਿਸਾਬ ਲਾ ਲਓ, ਜਿਹੜੇ 10% ਆ, ਜਿਹੜੇ ਆਪਾਂ ਗੱਲ ਕੀਤੀ ਆંકੜਿਆਂ ਦੀ, 10% ਤੋਂ ਸਿੱਖਾਂਗੇ ਤਾਂ ਉਹਨੂੰ ਮਲਟੀਪਲਾਈ ਕਰ ਲਓ 10 ਵਾਰੀ, ਕਿੰਨੇ ਹੋਗਾ? ਸਮਝੋ ਦ ਪ੍ਰੋਬਲਮ ਹੈਗੀ ਆ, ਉਹ ਪ੍ਰੋਬਲਮ ਹੈ ਨਹੀਂ। ਜੇ ਤੁਸੀਂ ਪ੍ਰੋਪਰ ਹੋ ਨਾ, ਜੇ ਤੇਰੇ ਭਾਈ ਮੋਹਨ ਸਿੰਘ ਜੀ ਆ, ਤੁਸੀਂ ਗੂਗਲ ਤੇ ਮਿਲ ਜਾਣੇ, ਆਪਣੇ ਟਿਕਟੋਕ ਤੇ, ਇੰਸਟਾਗ੍ਰਾਮ ਤੇ, ਤੁਸੀਂ ਪ੍ਰੋਪਰ ਗੱਲ ਕਰ ਸਕਦੇ, ਕਰਦੇ ਵੀ ਆ। ਪਰ ਇਹ ਪ੍ਰੋਬਲਮ ਹੈਗੀ ਆ, ਇਹਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ। ਪਰ ਇੱਕ ਮੈਂ ਪੁਆਇੰਟ ਹੋਰ ਰੱਖ ਦੇਵਾਂ, ਜਿਹੜੀਆਂ ਕੁੜੀਆਂ ਗੁਰੂ ਹੋ ਰਹੀਆਂ ਨਾ, ਉਹ ਬਹੁਤ ਥੋੜੇ ਕੇਸ ਆ ਜਿਹੜੇ ਅੰਮ੍ਰਿਤਧਾਰੀ ਆ। ਉਹ ਕੇਸ ਆ ਜਿਨ੍ਹਾਂ ਦੇ ਮਾਪੇ ਸਾਲ ਵਿੱਚ ਇੱਕ ਵਾਰੀ ਗੁਰਦੁਆਰੇ 'ਚ ਜਾਂਦੇ ਆ Yeah, ਜਾਂ ਦੀਵਾਲੀ ਦੇ ਵਿੱਚ, ਉਹ ਆ ਜਿਹਨਾਂ ਕਿ ਜਿਹਨਾਂ ਅਕਸਰ ਦੂਰ ਆ। ਹਾਂਜੀ ਬਿਲਕੁਲ। ਇਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿਹੜੀ ਇਹ ਕੇਸ ਆਪਣੇ ਚਲੋ ਸਾਡੀਆਂ ਕੁੜੀਆਂ ਨਾਲ ਚੱਲਦੇ ਵੀ ਆ। ਇਸ ਜੋ ਭਾਜੀ ਨੇ ਗੱਲ ਕੀਤੀ ਆ, ਇਸ ਲੈਕ ਆਫ ਇੰਟਰਸਟ ਮੈਂ ਕਹਿੰਦਾ ਵੀ ਇਹ ਇਹਨਾਂ ਦਾ ਵੀ ਨਹੀਂ ਗਾ ਫੋਲਟ। ਆਪਣੇ ਇੱਕ ਸਿੰਘ ਜੀ ਭਾਜੀ, ਆਈ ਥਿੰਕ ਯੂ ਐਗਰੀ ਵਿਦ ਦਿਸ, ਵੀ ਇਸ ਇੱਥੇ ਇੰਗਲੈਂਡ ਦੇ ਵਿੱਚ ਆ ਕੇ ਧਰਤੀ 'ਤੇ ਕੰਮ ਕਰਕੇ ਓਵਰ ਟਾਈਮ ਪੈਸੇ ਬਣਾਉਣ, ਤੇ ਜੋ ਆਪਣੇ ਘਰੇ ਨਿਆਣੇ ਬੈਠੇ ਆ ਵੀ ਇਹ ਇਕੱਲੇ ਹੀ ਆਪਦੇ ਆਪ ਨੂੰ ਪਾਲ ਲੈਣਗੇ। ਦੇयर इज नो ਸਿੱਖਿਆ, ਦੇयर इज नो ਇੰਟਰਸਟ, ਦੇयर इज नो ਐਜੂਕੇਸ਼ਨ ਐਕਸੈਟਰਾ। ਭਾਜੀ ਇਹ ਤਾਂ ਕੋੜਾ ਸੱਚ ਆ। ਇਹ ਤਾਂ ਆਪਣੇ ਮੈਂ ਜ਼ਿਆਦਾਤਰ ਬੱਚਿਆਂ ਨਾਲ ਕੰਮ ਕਰਦਾ, ਜਿਵੇਂ ਕੰਮ ਕਰੀਏ ਐਜ਼ ਅ ਕਮਿਊਨਿਟੀ, ਸਿੱਖੀ ਸਿਧਾਂਤ ਨਾ ਬੱਚਿਆਂ ਨਾਲ ਬਹੁਤ ਰਿਹਾ। ਮੈਂ ਕਮਿਊਨਿਟੀ ਨਾਲ ਵੀ ਰਹਿੰਦਾ ਆ, ਉਹਨਾਂ ਦੀ ਗੱਲਾਂ ਸੁਣਦਾ ਆ, ਲਾਈਕ ਵੱਡਾ ਭਰਾ ਆ ਸਮਝੋ ਭਾਜੀ। ਇਹ ਤਾਂ ਬਹੁਤ ਸਾਡਾ ਇੱਕ ਰੋਗ ਆ, ਸਿੱਧੀ ਜੀ ਗੱਲ ਹੈ। ਜਦੋਂ ਦਾ ਅਸੀਂ ਆਪਾਂ ਮਾਵਾਂ ਘਰਾਂ ਚੋਂ ਕੱਢੀਆਂ ਨਾ ਪੈਸੇ ਕਮਾਉਣ ਲਈ, ਅਸੀਂ ਸਾਰਾ ਪਰਿਵਾਰ ਹੀ ਨਿਆਣੇ ਬੱਚੇ ਦੀ ਘਰ ਕੱਢ ਦਿੱਤੀ ਸਮਝੋ। ਤੇ ਇਹ ਬਹੁਤ ਜ਼ਿਆਦਾ ਇਸ਼ੂ ਆ ਰਿਹਾ ਆ, ਤੇ ਆਏਗਾ ਜਿੰਨ ਤੱਕ ਸਾਨੂੰ ਸਮਝ ਨਹੀਂ ਆਏਗੀ ਕਿ ਅਸੀਂ ਲਾਈਫ ਕਿੱਦਾਂ ਮੈਨੇਜ ਕਰਨੀ ਆ, ਤੇ ਮਾਂ ਦਾ ਰੁਤਬਾ ਕੀ ਸੀ। ਅਸੀਂ ਔਰਤ ਨੂੰ, ਮੈਂ ਕਹਿੰਦਾ ਚਲੋ ਜਿਹੜੇ ਮਰਜ਼ੀ ਸਿੱਖਾਂ ਵਿੱਚ ਅੰਮ੍ਰਿਤਧਾਰੀ ਹੋਵੇ ਜਾਂ ਨਾ ਹੋਵੇ, ਮਰਦ ਦਾ ਕੰਮ ਆ ਰੋਟੀ ਘਰ ਲਿਆਉਣੀ, ਹਰੇਕ ਫੈਸਿਲਿਟੀ ਨਿਆਣਿਆਂ ਨੂੰ ਦੇਣੀ, ਘਰ ਵਾਲੀ ਨੂੰ ਜੋ ਵੀ ਮੰਗਦੇ ਸੀ ਲੋੜਾਂ ਪੂਰੀਆਂ ਕਰਨੀਆਂ, ਨਾ ਕਿ ਉਹਨੂੰ ਨਾਲ ਸ਼ਾਮਲ ਕਰਕੇ ਹਾਂ ਵੀ ਆਪਾਂ ਇਕੱਠੇ ਹੋ ਗਏ ਸਾਰਾ ਕੁਝ ਲਈਏ। ਕਿਉਂਕਿ ਫਿਰ ਬੱਚੇ ਕਿਹਨ ਸਾਹਮਣੇ, ਤੇ ਉਹੀ ਬੱਚੇ ਘਰੋਂ ਹੱਥੋਂ ਨਿਕਲਦੇ ਆ, ਬਜ਼ੁਰਗ ਹੋ ਜਾਂਦੇ ਆ, ਕੋਈ ਉਹਨਾਂ ਦਾ ਲੈਣ ਦੇਣ ਨਹੀਂ ਹੁੰਦਾ, ਫਿਰ ਤੜਫਦੇ ਆ ਤਾਂ ਪੈਸਾ ਰਹਿ ਜਾਂਦਾ ਹੱਥਾਂ। ਆਪਣੇ ਇੱਕ ਸਿੰਘ ਜੀ, ਯੂ 100% right। ਆਪਣੇ ਰਾਣਾ ਭਾਜੀ, ਆਮ ਨੋਟ ਸ਼ੋਰ ਇਫ ਯੂ ਨੋ, ਮੈਂ ਪੰਜਾਬੀ ਦੇ ਵਿੱਚ ਗੱਲ ਕਰਦਾ। ਟੋਰਨੇਡੋ ਭਾਜੀ ਤੁਸੀਂ ਵੀ ਇੱਥੇ ਬੈਠੇ ਜੇ, ਆਪਣਾ ਦੂਜੇ ਭਾਜੀ ਬੈਠੇ ਆ। ਆਪਣੇ ਇੰਗਲੈਂਡ ਦੇ ਵਿੱਚ ਜਿਹੜਾ ਪੈਸਾ ਹੈਜ਼ ਟੇਕਨ ਓਵਰ, ਜਿਹੜੀ ਆਪਣੇ ਘਰ ਦੀ ਥੋੜ੍ਹੀ ਜਿਹੀ ਐਜੂਕੇਸ਼ਨ ਹੁੰਦੀ ਸੀ, ਰਿਲੇਸ਼ਨਸ਼ਿਪ, ਵੀ ਧੀ ਕੀ ਕਰਦੀ ਆ, ਪੁੱਤ ਕੀ ਕਰਦਾ, ਮਾਂ ਕੌਣ ਹੁੰਦੀ ਆ ਤੇ ਬਾਪ ਕੌਣ ਹੁੰਦਾ, ਇਹ ਪੈਸਿਆਂ ਦੀ ਗੱਲ, ਇਹ ਖੇਲ ਬਣ ਚੁੱਕੀ। ਹੁਣ ਮਾਂ ਪਿਓ ਤੇ ਉਹ ਕੌਨਸਨਟਰੇਟ ਕਰਦੇ ਵੀ ਸਾਨੂੰ ਪੈਸਿਆਂ ਦੀ, ਚਲੋ ਉਹਨਾਂ ਦੀ ਵੀ ਸੋਚ ਹੋਣੀ ਆ ਵੀ ਚਲੋ ਅਸੀਂ ਇੱਥੇ ਸਾਡੇ ਨਿਆਣਿਆਂ ਨੂੰ ਵੀ ਥੋੜ੍ਹਾ ਜਿਹਾ ਸਟਰੋਂਗ ਬੈਕਗਰਾਊਂਡ ਦੇ ਕੇ ਵੀ ਇਹਨਾਂ ਨੂੰ ਸਟਰਗਲ ਨਹੀਂ ਗੀ ਦੇਣੀ, ਵੀ ਇਹਨਾਂ ਨੂੰ ਪੈਸੇ ਕਮਾ ਕੇ ਤੇ ਇਹਨਾਂ ਨੂੰ ਸੈੱਟ ਕਰੀਏ। ਠੀਕ ਆ, ਉਹ ਵੀ ਗੱਲ ਠੀਕ ਆ। ਆਈ ਥਿੰਕ ਮੋਰ ਦੈਨ ਦੈਟ ਵੀ ਜਿਹੜੀ ਐਜੂਕੇਸ਼ਨ ਦੀ ਗੱਲ ਆ ਉਹ ਸਭ ਤੋਂ ਵੱਡੀ। ਹੁਣ ਤੁਸੀਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਹੁਣ ਮੇਰੇ ਘਰ ਦੇ ਵਿੱਚ ਹੁਣ ਮੈਂ ਕੰਮ ਕਰਦਾ, ਮੈਂ ਭਾਵੇਂ ਯੂਰਪ ਤੱਕ ਜਾ ਕੇ, ਅਮਰੀਕਾ ਤੱਕ, ਕੈਨੇਡਾ ਤੱਕ ਕੰਮ ਕਰਦਾ, ਤੇ ਹੁਣ ਜਿਹੜੇ ਮੇਰੇ ਨਿਆਣੇ ਆ, ਮੇਰੇ ਕੋਲ 2 ਨਿਆਣੇ ਆ। ਹੁਣ ਮੈਂ ਮੇਰੀ ਪਤਾ ਕੀ ਆ, ਸੱਚ ਅ ਪ੍ਰਾਊਡ ਥਿੰਗ, ਮੈਂ ਬਹੁਤ ਖੁਸ਼ ਹੋਇਆ ਸੀਗਾ। ਮੈਂ ਪਰਸੋਂ ਘਰ ਆ ਕੇ ਤੇ ਮੇਰਾ ਮੁੰਡਾ ਮੈਨੂੰ ਕਹਿੰਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਯਾਰ ਮੈਂ ਉਹਨੂੰ ਦੇਖ ਕੇ ਆ ਗਿਆ, ਹੈ ਇਹ ਕਿੱਥੋਂ ਸਿੱਖਿਆ? ਕਹਿੰਦਾ ਮੰਮੀ ਨੇ ਸਿਖਾਇਆ। ਤੇ ਮੈਂ ਮਾਮ ਨੂੰ ਦੇਖ ਕੇ ਆ ਸੈਡ ਵੈਲ ਡਨ। ਤੇ ਫਿਰ ਮੈਨੂੰ ਕਹਿੰਦਾ ਵੀ ਡੈਡ ਅਸੀਂ ਸਿੱਖ ਹਾਂ, ਅਸੀਂ ਹਿੰਦੂ ਨਹੀਂ ਗੇ, ਅਸੀਂ ਮੁਸਲਮਾਨ ਨਹੀਂ ਗੇ, ਅਸੀਂ ਸਿੱਖ ਹਾਂ। ਤੇ ਅਸੀਂ ਸਿੱਖ ਕਿੱਦਾਂ ਆ? ਤੇ ਉਹਨੇ ਮੈਨੂੰ ਪੂਰੀ ਹਿਸਟਰੀ ਦੱਸੀ। ਕਿੱਥੋਂ ਸਿੱਖਿਆ? ਕਹਿੰਦਾ ਮੰਮ ਤੋਂ। ਤੇ ਇਹ ਹੁੰਦੀ ਆ ਗੱਲ ਵੀ ਇਟਸ ਅ ਸੋਲਿਡ ਫਾਊਂਡੇਸ਼ਨ ਇਨ ਫੈਮਿਲੀ। ਜੇ ਬਾਪੂ, ਹੁਣ ਮੈਂ ਬਾਪੂ ਹਾਂ, ਮੈਂ ਕੰਮ ਕਰਦਾ, ਤੇ ਚਲੋ ਜਿਹੜੀ ਮੇਰੀ ਲਾਈਫ ਪਾਰਟਨਰ, ਸ਼ੀ ਇਜ਼ ਅੰਡਰਸਟੈਂਡਿੰਗ, ਸ਼ੀ ਇਜ਼ ਟੈਲਿੰਗ ਮਾਈ ਕਿਡਸ
ਸਿੱਖੀ ਕੀ ਆ, ਯੂ ਅੰਡਰਸਟੈਂਡ? ਭਾਜੀ ਮੈਂ ਤੇ ਤੁਹਾਨੂੰ ਉਹ ਗੱਲ ਦੱਸਦਾ, ਮੇਰੇ ਦੋ ਭਤੀਜੇ ਆ ਨਾ, ਤੇ ਚਲੋ ਮੈਂ ਵਨ ਨੌਲੇਜ ਕਹਿੰਦਾ ਸਿੱਖੀ ਵਾਲੇ ਪਾਸੋਂ, ਜਦ ਮੇਨ ਸਟ੍ਰੀਮ ਮੈਂ ਉਹਦਾ ਕਹਿੰਦਾ ਮੇਨ ਸਟ੍ਰੀਮ ਤੋਂ ਆਇਆ, ਪਰ ਸਾਰਾ ਕੁਝ ਹੈ, ਪਰ ਮੈਨੂੰ ਇੰਨੀ ਗੱਲ ਇਹ ਕਹਿਣਾ ਪੈ ਰਿਹਾ ਕਿ ਮੈਨੂੰ ਪੂਰਾ ਪੂਰਾ ਬੱਚੇ ਦਾ ਧਿਆਨ ਰੱਖਣਾ ਪੈ ਰਿਹਾ, ਉਹ ਕੀ ਸਿੱਖ ਰਿਹਾ, ਕਿਹੜੇ ਕੌਨਸੈਪਟ ਲੈ ਕੇ, ਨਾਲੇ ਮੈਂ ਧਿਆਨ ਦੇ ਰਿਹਾ ਤੇ ਮੈਨੂੰ ਪਤਾ ਵੀ ਆ। ਤੁਸੀਂ ਜਸਟ ਇਮੈਜਿਨ ਕਰੋ, ਜਿਹੜੇ ਧਿਆਨ ਦਿੰਦੇ ਨਹੀਂ ਤੇ ਜਿਹਨਾਂ ਨੂੰ ਪਤਾ ਵੀ ਹੈ ਨਹੀਂ ਕੁਛ, ਉਹਨਾਂ ਦਾ ਕੀ ਬਣੂ? ਇਹ ਜਿਹੜੇ ਤੱਕ ਅਸੀਂ ਇਹ ਚੀਜ਼ਾਂ ਰਾਈਜ਼ ਨਹੀਂ ਕਰਦੇ ਨਾ। ਮੈਂ ਜਾਣੀ ਕਿ ਇਹ ਪੈਣ ਵਾਲਾ ਆਉਣ ਲੱਗਾ ਸੀਗਾ ਵੀ ਚਲੋ ਉਹ ਤਾਂ ਹੁਣ ਕਰ ਰਹੇ ਹੈਗੇ ਨੇ, ਉਹਨਾਂ ਨੂੰ ਤਾਂ ਕਾਨੂੰਨੀ ਤੌਰ ਤੇ ਨਜਿੱਠਿਆ ਜਾ ਸਕਦਾ ਜੀ ਜਿਹੜੇ ਇਹ ਗਰੂਮਿੰਗ ਕਰਵਾ ਰਹੇ ਨੇ, ਪਰ ਇਹਦੇ ਚ ਪੇਰੈਂਟਸ ਦਾ ਵੀ ਰੋਲ ਬੜਾ ਇੰਪੋਰਟੈਂਟ ਹੋ ਜਾਂਦਾ ਜੀ ਇਹਦੇ ਚ, ਬਹੁਤ ਵੱਡਾ। ਕਿਉਂਕਿ ਕੱਲੀ ਗਰੂਮਿੰਗ ਹੀ ਨਹੀਂ, ਉਹ ਤੋਂ ਬਿਨਾਂ ਤਾਂ ਜਿਵੇਂ ਸਕੂਲਾਂ 'ਚ ਐਜੂਕੇਸ਼ਨ ਹੈ ਨਾ, ਵੀ ਗੁੱਡ ਟੱਚ ਬੈਡ ਟੱਚ, ਉਵੇਂ ਹੀ ਐਜੂਕੇਸ਼ਨ ਦਿੱਤੀ ਜਾਣੀ ਚਾਹੀਦੀ ਆ। ਜੇ ਤੁਸੀਂ ਆਪਣੇ ਬੱਚੇ ਵੱਲ ਨਹੀਂ ਧਿਆਨ ਦੇ ਰਹੇ ਤੇ ਫਿਰ ਉਹ ਕੱਲੇ ਜ਼ਰੂਰੀ ਨਹੀਂ ਗਰੂਮਿੰਗ, ਹੁਣ ਚਲੋ ਗਰੂਮਿੰਗ ਤਾਂ ਕੁੜੀਆਂ ਦੀ ਕਰਦੇ ਨੇ, ਜਿਹੜੇ ਮੁੰਡੇ ਵੀ ਨੇ ਅਗਰ ਤੁਸੀਂ ਧਿਆਨ ਨਹੀਂ ਦੋਗੇ, ਜਿਹੜਾ ਬੇਬੀ ਤੁਹਾਡਾ ਆਪਣੇ ਹਰੇਕ ਏਜ ਵਿੱਚ ਹੋ ਰਹੀ ਆ। ਨਹੀਂ ਆਪਣੇ ਇੱਕ ਸਿੰਘ ਜੀ ਭਾਜੀ, ਮੈਂ ਜਿਹੜੇ ਰਾਣੇ ਭਾਜੀ ਨੇ ਗੱਲ ਕੀਤਾ, ਮੈਂ ਹੁਣ ਰਾਣਾ ਭਾਜੀ ਮੈਂ ਤੁਹਾਨੂੰ ਦੱਸਦਾ, ਜਿਹੜੇ ਬੰਦੇ ਦੀ ਫਾਊਂਡੇਸ਼ਨ ਜਿਹੜੀ ਹੁੰਦੀ ਆ, ਫਾਊਂਡੇਸ਼ਨ ਉਹ ਸਟਰੋਂਗ ਹੋਵੇ, ਉਹ ਕਦੇ ਨਹੀਂ ਗਰੂਮ ਹੋ ਸਕਦਾ, ਠੀਕ ਹੈ। ਹੁਣ ਮੇਰੇ ਵੀ ਪੈਰੈਂਟਸ ਆਪਣੇ ਇੰਡੀਆ ਤੋਂ ਆਏ ਨੇ, ਠੀਕ ਹੈ, ਪਰ ਸਾਡੀ ਫਾਊਂਡੇਸ਼ਨ ਐਡੀ ਸਟਰੋਂਗ ਸੀਗੀ, ਸਾਨੂੰ ਸਿਖਾਇਆ ਗਿਆ ਸੀਗਾ, ਸਾਨੂੰ ਦੱਸਿਆ ਗਿਆ ਹੈਗਾ ਵੀ ਸਿੱਖੀ ਕੀ ਆ, ਠੀਕ ਹੈ। ਤੇ ਭਾਵੇਂ ਸਾਡੇ ਬਜ਼ੁਰਗ ਕੰਮ ਕਰਦੇ ਹੋਣ, ਪਰ ਉਹਨਾਂ ਦੇ ਦਿਲ ਦੇ ਵਿੱਚ ਤੇ ਉਹਨਾਂ ਦੀ ਧਾਰ ਸੀਗੀ ਵੀ ਇਹਨਾਂ ਨੂੰ ਸਿੱਖੀ ਸਿਖਾਉਣੀ ਤੇ ਸਿਖਾਉਣੀ ਆ ਦੱਸਿਆ। ਹੁਣ ਮੈਂ ਵੀ ਪੜ੍ਹਿਆ ਲਿਖਿਆ ਆਪਣੇ ਪਾਕਿਸਤਾਨੀਆਂ ਦੇ ਨਾਲ, ਮੇਰੇ ਫਰੈਂਡ ਪਾਕਿਸਤਾਨੀਆਂ ਕੁੜੀਆਂ ਵੀ ਸਾਡੇ ਨਾਲ ਪੜ੍ਹੀਆਂ, ਠੀਕ ਆ, ਤੇ ਅਸੀਂ ਵੀ ਉਹ ਗੱਲਾਂ ਸੁਣੀਆਂ ਵੀ ਇਸਲਾਮ ਸਭ ਤੋਂ ਵਧੀਆ ਧਰਮ ਆ, ਠੀਕ ਆ, ਪਰ ਅਸੀਂ ਤੇ ਉਹ ਚੀਜ਼ ਨੂੰ ਡਿਬੰਕ ਕਰਤਾ, ਬਿਕੋਜ਼ ਸਾਨੂੰ ਸੀਗੀ ਸਿੱਖਿਆ, ਤੇ ਸਿੱਖਿਆ ਤੋਂ ਬਗੈਰ ਅਸੀਂ ਡਿਬੰਕ ਨਹੀਂ ਕਰ ਸਕਦੇ, ਅਸੀਂ ਉਹ ਗੱਲਾਂ ਦੇ ਵਿੱਚ ਪੈ ਜਾਂਦੇ ਆ, ਉਹਨਾਂ ਦੀਆਂ ਸੋਚਾਂ ਦੇ ਵਿੱਚ। ਪਰ ਜਿਹੜੀ ਮੇਰੀ ਫਾਊਂਡੇਸ਼ਨ ਸੀਗੀ ਉਹ ਸਟਰੋਂਗ ਸੀਗੀ, ਤੇ ਉਹੀ ਮੈਂ ਆਪਦੇ ਨਿਆਣਿਆਂ ਨੂੰ ਹੁਣ ਪੜ੍ਹਾਉਣ ਡਿਆ ਵੀ ਫਾਊਂਡੇਸ਼ਨ ਸਟਰੋਂਗ ਹੋਵੇ। ਜਦੋਂ ਤੁਹਾਨੂੰ ਗੱਲ ਪੜ੍ਹਾਈ ਜਾਵੇ ਹੋਰ ਕਿਸੇ ਧਰਮ ਦੀ, ਜਾਂ ਤੁਹਾਡੇ ਫਰੈਂਡ ਨੇ ਉਹ ਤੁਹਾਨੂੰ ਇਨਫਲੂਐਂਸ ਕਰਨਗੇ ਹੋਰ ਕਿਸੇ ਧਰਮ ਦੇ, ਉਹਨਾਂ ਦੇ ਆਪਦੇ ਧਰਮ ਬਾਰੇ, ਤੁਹਾਨੂੰ ਇੰਨੀ ਸੋਚ ਹੋਣੀ ਚਾਹੀਦੀ ਵੀ ਤੁਹਾਡੀ ਸਿੱਖੀ, ਤੁਹਾਡੀ ਫਾਊਂਡੇਸ਼ਨ ਇੰਨੀ ਸਟਰੋਂਗ ਆ ਵੀ ਤੁਸੀਂ ਜਿਹੜੀ ਮਰਜ਼ੀ ਗੱਲ ਕਰਨੀ ਤੁਸੀਂ ਕਰੋ, ਮੈਂ ਸਿੱਖ ਆ, ਦੱਸ। ਪਰ ਭਾਜੀ ਚੱਕਰ ਪਤਾ ਕੀ ਇੱਕ ਹੋਰ ਵੀ ਕਹਿੰਦੇ ਆ, ਕਿਉਂਕਿ ਆਪਾਂ ਕੰਪਲੀਟ ਚੀਜ਼ ਨੂੰ ਦੇਖਾਂਗੇ ਹੋਏ ਵੀ ਇਹ ਗੱਲ ਮੰਨਣੀ ਪੈਣੀ ਆ। ਕ੍ਰਿਮੀਨਲ ਸੋਚ ਹੈਗੀ ਆ, ਆਪਰੇਟ ਕਰਦੀ ਆ, ਪੂਰੀ ਜ਼ੋਰ ਲੱਗਾ ਆ ਉਹਦਾ, ਪਰ ਮਤਲਬ ਐਗਜ਼ਾਮਪਲ ਤੌਰ ਤੇ ਜੇ ਹੁਣ ਕੋਈ ਕਿਸੇ ਬੰਦੇ ਦਾ ਕਤਲ ਹੋ ਰਿਹਾ ਹੈ ਕੋਈ ਵੀ ਤਰ੍ਹਾਂ ਦਾ, ਇਹਦਾ ਮਤਲਬ ਇਹ ਨਹੀਂ ਜੇ ਉਹ ਮਤਲਬ ਉਹਨੂੰ ਵਿਚਾਰੇ ਨੂੰ ਨਹੀਂ ਨੌਲੇਜ ਸੀਗੀ ਸਿੱਖੀ ਬਾਰੇ ਜਾਂ ਕੁਛ ਬਾਰੇ, ਤਾਂ ਉਹਦਾ ਕਤਲ ਹੋ ਜਾਵੇ। ਸੋ ਇੰਦਾ ਪ੍ਰੋਸਪੈਕਟਿਵ ਵੀ ਆਪਾਂ ਦਿਖਾ ਸਕਦਾ ਕਿ ਇਹ ਕੰਮ ਹੋ ਰਿਹਾ, ਦੂਸਰੇ ਪਾਸੇ ਕ੍ਰਿਮੀਨਲ ਸੋਚ ਆ, ਤਾਂ ਉਹ ਤਾਂ ਉਹਨਾਂ ਦੇ ਅੰਦੇਸ਼ਾ ਤਾਂ ਜਾਣਾ ਹੀ ਆ। ਹੁਣ ਜਿਹੜਾ ਸਿੱਖਿਆ ਉਹ ਤਾਂ ਇਸ ਆਪਾਂ ਗੱਲ ਕਰਦੇ ਵਿਚਾਰ ਕਰਦੇ ਉਸ ਤਰੀਕੇ ਨਾਲ ਉਸ ਚੀਜ਼ ਨੂੰ ਫਾਈਟ ਕਰਦਾ, ਪਰ ਜਿਹੜੇ ਹੁਣ ਮੋਨੇ ਆ ਜਾਂ ਜਿਹੜੇ ਨੋਰਮਲ ਪਰਸਨ ਆ, ਉਹ ਤਾਂ ਜਿੱਦਾਂ ਵੀ ਜਿੱਦਾਂ ਉਹਨਾਂ ਦੇ ਮੂੰਹ ਹੱਥ ਆਉਂਦੀ ਕੋਈ ਗੱਲ ਉਹ ਕਰੀ ਜਾਂਦੇ ਆ। ਇਹ ਕਿਹਨੂੰ ਦੇਖਦੇ ਆ, ਬਹੁਤ ਸੋਹਣਾ ਐਗਜ਼ਾਮਪਲ ਸੀਗਾ ਉਹਦਾ, ਜਿਸ ਬੰਦੇ ਨੇ ਆਪਣਾ ਐਸਾ ਇੱਕ ਪੋਤਿਆ ਸਾਰੀ ਉਮਰ ਪਾਲਿਆ ਹਨਾ, ਉਹਨੇ ਬੜਾ ਸ਼ੌਕ ਨਾਲ, ਚਲੋ ਮੈਂ ਧਰਮ ਦੀ ਸਿੱਖਿਆ ਨਹੀਂ ਦਿੱਤੀ, ਤਾਂ ਕੋਈ ਯਾਰ ਦੋਸਤ ਜਾਂ ਕੁੜੀ ਦੇ ਚੱਕਰਾਂ ਵਿੱਚ ਆ ਜਾਏ, ਪੁੱਤ ਘਰ ਵੀ ਛੱਡ ਜਾਂਦਾ, ਸਭ ਕੁਝ ਛੱਡ ਜਾਂਦਾ, ਉਹ ਬੰਦੇ ਨੇ ਰਿਐਕਸ਼ਨ ਕੀ ਦੇਣਾ, ਸਮਝੋ ਤੁਸੀਂ। ਉਸ ਬੰਦਾ ਤਾਂ ਕਹੂਗਾ ਕਿ ਮੈਨੂੰ ਜੇ ਮਰਜ਼ੀ ਹੋ ਜਾਏ, ਮੈਂ ਤਾਂ ਉਹ ਨਹੀਂ ਕੁਛ ਦੇਖਦਾ ਹੁੰਦਾ। ਤੋ ਇਹ ਉਸ ਕਮਿਊਨਿਟੀ ਵਿੱਚੋਂ ਉਕਸਾਇਆ ਵੀ ਜਾ ਰਿਹਾ ਨਾ, ਮੈਂ ਕਿਹਾ ਵੀ ਕਿ ਹਾਂ ਵੀ ਸਾਨੂੰ ਕੋਈ ਉਹਨਾਂ ਤੋਂ ਕੋਈ ਪਰਵਾਹ ਨਹੀਂ, ਉਹ ਤਾਂ ਕਹਿੰਦੇ ਹਾਂ ਵੀ ਜਿੰਨਾ ਇਹ ਕੀਤਾ ਮਾਰਨ ਨੂੰ ਤਾਂ ਦਿੰਦੇ। ਤੇ ਗੁਰਿਆਦ ਭਾਜੀ ਨੂੰ ਪਤਾ ਜਿਹੜੀ ਇਹਨੂੰ ਸਿਧਾਂਤ ਵਿੱਚ ਫੋਲਟ ਆ, ਹੁਣ ਸੌਰੀ ਕਹਿਣਾ ਇਹ ਥੋੜੀਆਂ ਗੱਲਾਂ ਆ, ਪਰ ਹੈਗਾ ਜੇ ਸਿਧਾਂਤ ਚ ਫੋਲਟ ਆ, ਹਾਂ ਵੀ ਤੁਸੀਂ ਕਾਫਰ ਆ, ਤੁਸੀਂ ਮਰਨੇ ਚਾਹੀਦੇ ਆ, ਤੁਸੀਂ ਉਹ ਹੈ, ਤਾਂ ਉੱਥੇ ਕੀ ਕਰਨਗੇ? ਸਮਝ ਨਹੀਂ ਗੱਲ, ਇਹ ਚੀਜ਼ਾਂ ਨਹੀਂ ਇਹਦੇ ਚ ਚੱਲਦਾ ਨਹੀਂ, ਗੱਲ ਠੀਕ ਹੈ ਤੁਹਾਡੀ, ਪਰ ਦੋਵੇਂ ਅਪਰੋਚਸ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਇਹ ਹੈਗੀ ਰਿਐਕਟਿਵ ਅਪਰੋਚ, ਇਹ ਠੀਕ ਹੈ ਹਾਂਜੀ, ਮੈਂ preventive approach। ਆਪਣੇ ਇੱਕ ਸਿੰਘ, ਮੈਂ ਥੋੜਾ ਜਿਹਾ I can't say ਵੀ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਨਹੀਂ ਗਾ, ਪਰ ਮੇਰੀ ਹੁਣ ਮੈਂ ਸਮਝਦਾ ਇੱਕ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆ, ਠੀਕ ਹੈ। ਹੁਣ ਜੋ ਮੈਨੂੰ ਪੜ੍ਹਾਇਆ ਗਿਆ, ਹੁਣ ਜੇ ਅਸੀਂ ਪੰਜਾਬ ਦੇ ਵਿੱਚੋਂ ਬਾਹਰ ਆ ਰਹੇ ਹਾਂ,
Yeah. Personally, ਮੇਰੀ ਸੋਚ ਆ ਵੀ we need to be protected, right? ਸੋ ਪੰਜਾਬ ਦੇ ਵਿੱਚ ਹੁਣ ਸਾਨੂੰ ਬਹਿ ਕੇ ਵੀ ਚਲੋ ਹੁਣ ਭਾਵੇਂ ਡਰ ਹੋਵੇ ਪਰ ਪਹਿਲੀਆਂ ਦੇ ਵਿੱਚ ਕੋਈ ਡਰ ਨਹੀਂ ਸੀਗਾ, ਸਿੱਖ ਆ, ਠੀਕ ਆ। ਪਰ ਹੁਣ ਜੇ ਅਸੀਂ ਪੰਜਾਬ ਨੂੰ ਛੱਡ ਕੇ ਤੇ ਵੈਸਟਰਨ ਵਰਲਡ ਦੇ ਵਿੱਚ ਆਣ ਡਏ ਆ, ਸਾਡੀ ਇੰਨੀ ਫਰਜ਼ ਬਣਦੀ, ਸਾਡੀ ਇੰਨੀ ਡਿਊਟੀ ਬਣਦੀ ਆ ਵੀ ਅਸੀਂ ਸਾਡੇ ਨਿਆਣਿਆਂ ਨੂੰ ਸਿਖਾਉਣਾ ਆ ਵੀ ਸਿੱਖ ਕੌਣ ਆ ਤੇ ਸਿੱਖੀ ਕੀ ਆ। Because in the Western world, there's a lot of influence, yeah? ਹੁਣ ਫੋਰ ਐਗਜ਼ਾਮਪਲ ਤੁਸੀਂ ਲਾ ਲਓ, ਹੁਣ ਮੇਰੀ ਜਿਹੜੀ ਜੌਬ ਆ, ਮੈਂ ਹੁਣ IT ਵਰਲਡ ਦੇ ਵਿੱਚ ਕੰਮ ਕਰਦਾ, ਮੈਨੂੰ ਪੋਜੀਸ਼ਨ ਮਿਲੀ ਸੀ ਦੁਬਈ ਦੇ ਵਿੱਚ, ਠੀਕ ਆ। ਤੇ ਮੈਂ ਦੁਬਈ, ਪੈਸੇ ਤੇ ਵਧੀਆ ਸੀਗੇ, ਪਰ ਮੈਂ ਇਹ ਗੱਲ ਸੋਚੀ ਸੀ ਕਿ ਵੀ ਦੁਬਈ ਦੇ ਵਿੱਚ ਜਾ ਕੇ ਇੱਕ ਮੁਸਲਿਮ ਵਰਲਡ ਦੇ ਵਿੱਚ ਜਾ ਕੇ ਵੀ ਮੇਰੇ ਗਾਂ ਨਿਆਣੇ ਦਾ ਕੀ ਬਣੂਗਾ, ਯਾ। ਤੇ ਮੈਂ ਇੱਕ ਗੱਲ ਸੋਚੀ ਸੀ ਕਿ ਵੀ ਚਲੋ ਪੈਸਿਆਂ ਦੀ ਗੱਲ ਚਲੋ ਵੱਖਰੀ ਆ, ਪੈਸੇ ਤੇ ਬਣਨੇ ਜਿੱਥੇ ਬੰਦਾ ਸੱਚਾ, ਰੱਬ ਨੇ ਪੈਸੇ ਦੇਣੇ ਹੀ ਆ, ਠੀਕ ਆ। ਉਹ ਜੋ ਮਰਜ਼ੀ ਹੋ ਜਾਵੇ, ਤੇ ਮੈਂ ਉਹ ਗੱਲ ਤੇ ਉਹ ਜੰਪ ਨਹੀਂ ਕੰਕਲੂਜਨ ਲਿਆ ਵੀ ਮੇਰੀ ਜ਼ਿੰਦਗੀ ਚਲੋ ਹੁਣ ਇਸ ਸਾਲ ਜਾਂ ਅਗਲੇ ਸਾਲ ਜਾਂ ਨੈਕਸਟ 5 ਸਾਲ ਵਧੀਆ ਰਹੂਗੀ ਤੇ ਸਾਡੇ ਕੋਲ ਪੈਸੇ ਬਹੁਤ ਆਣੇ ਆ। ਮੈਂ ਆ ਸੋਚਿਆ ਸੀ ਵੀ ਗਾਂ ਬਣ ਕੇ ਮੇਰੇ ਨਿਆਣੇ ਦਾ ਕੀ ਬਣੂਗਾ, ਯਾ। ਐਂਡ ਆਈ ਥਿੰਕ ਸਾਡੇ ਵੀ ਬਜ਼ੁਰਗ ਉੱਥੋਂ ਬਾਹਰ ਨਿਕਲ ਕੇ ਉਹਨਾਂ ਨੇ ਵੀ ਸੋਚਿਆ ਸੀਗਾ ਵੀ ਚਲੋ ਇੱਥੇ ਜਾ ਕੇ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਵਿੱਚ ਵੀ ਸਾਡੀ ਫਾਊਂਡੇਸ਼ਨ ਸਟਰੋਂਗ ਹੋਣੀ ਚਾਹੀਦੀ ਆ ਵੀ ਅਸੀਂ ਨਿਆਣਿਆਂ ਨੂੰ ਥੋੜਾ ਜਿਹਾ ਸਮਝਾ ਸਕੀਏ ਵੀ ਅਸੀਂ ਕਿੱਥੋਂ ਆਏ ਆ ਤੇ ਅਸੀਂ ਕੀ ਆ, ਯਾ। ਸੋ ਆਈ ਥਿੰਕ ਆਪਣੇ ਇੱਕ ਸਿੰਘ ਜੀ ਭਾਜੀ, ਲਾਈਕ ਹੁਣ ਤੁਸੀਂ ਗੱਲ ਕੀਤੀ, ਆਈ ਥਿੰਕ ਇਟ ਲੀਡਸ ਨਹੀਂ ਬੈਕ ਤੁਸੀਂ ਟੂ, ਰਾਈਟ ਹੈ ਭਾਜੀ, ਯਾ। ਪਰ ਮੈਟਰ ਇਹ ਆ ਕਿ ਜਿਹੜੇ ਇੰਡੀਆ ਤੋਂ ਆ ਰਹੇ ਆ ਹੁਣ ਉਹਨਾਂ ਨੂੰ ਗਰੂਪ ਹੋ ਨਹੀਂ ਹੋ ਰਹੇ। ਮੰਨ ਲਓ ਐਗਜ਼ਾਮਪਲ ਕਰਕੇ ਗਰੂਪ ਹੋ ਰਹੇ ਆ ਜਿਹੜੇ ਇੱਥੇ ਦੇ ਬੋਨ ਆ, ਸੈਕੰਡ ਜਾਂ ਥਰਡ ਜਨਰੇਸ਼ਨ ਵਾਲੇ ਆ, ਤਾਂ ਜਿਹੜੇ ਸਿੱਖੀ ਬਾਜਦੇ ਤਾਂ ਸਿੱਖੀ ਅੱਜ ਕਹਿ ਦਈਏ, ਪਰ ਫੋਲੋ ਅਪ ਨਹੀਂ ਹੋਇਆ ਜਾਂ ਉਹਦੇ ਘਰਦਿਆਂ ਨੇ ਨਹੀਂ ਫੋਲੋ ਕੀਤੀ, ਹੈ ਨਾ। ਤੋ ਆਪਾਂ ਉੱਥੇ ਦੇਖਣਾ ਇਸੀ ਫਾਇਦਾ ਕਿਤੇ, ਜਿਹੜੇ ਪੰਜਾਬੀ ਇੰਡੀਆ ਤੋਂ ਆ ਰਹੇ ਨੇ ਉਹ ਤਾਂ ਵੈਰੀ ਨੌਲੇਜ ਹੈ, ਤੁਹਾਨੂੰ ਪਤਾ ਇੱਥੇ ਜੋ ਜਿਹੜੇ ਇੱਧਰ ਦੇ ਬੱਚੇ ਆ ਕਈ ਤਾਂ ਉਹਨਾਂ ਤੋਂ ਜ਼ਿਆਦਾ ਪਤਾ ਸਿੱਖੀ ਬਾਰੇ। ਪਰ ਭਾਜੀ ਮੈਂ ਤੁਹਾਨੂੰ ਦੱਸਦਾ, ਅਸੀਂ ਇੱਕ ਬਹੁਤ ਵੱਡਾ ਮੋਟਿਵ ਚਲਾਇਆ ਸੀਗਾ ਟਿਕਟੌਕ ਤੇ। ਹੁਣ ਮੈਂ ਤੁਹਾਡੀ ਸਿੱਧੀ ਗੱਲ ਕਰਦਾ, ਸਾਡਾ ਗਰੁੱਪ ਬਣਿਆ ਸੀਗਾ ਇੱਥੇ UK ਮੁੰਡਿਆਂ ਦਾ ਬਹੁਤ ਵੱਡਾ ਇਨ ਟਰਮਸ ਆਫ ਗਰੂਮਿੰਗ ਆ, ਤੇ ਅਸੀਂ ਡਿਸਕਾਈਜ਼ ਬਣ ਕੇ ਆਪਣੇ ਮੁਸਲਮਾਨਾਂ ਦੇ ਨਾਵਾਂ ਤੇ ਆਈਡੀਆਂ ਬਣਾਈਆਂ ਸੀਗੀਆਂ, ਤੇ ਜਿਹੜੀਆਂ ਆਪਣੀਆਂ ਯੰਗ ਕੁੜੀਆਂ ਇੱਥੋਂ ਇੰਗਲੈਂਡ ਦੀਆਂ ਸਿੱਖਾਂ ਦੀਆਂ ਸੀਗੀਆਂ, ਵੀ ਯੂਜ਼ਡ ਟੂ ਸਿਟ ਔਨ देयर ਲਾਈਵਸ, ਯਾ। ਤੇ ਅਸੀਂ ਦੇਖਦੇ ਹੁੰਦੇ ਸੀਗੇ ਵੀ ਇਹ ਇੱਕ ਤੇ ਸੀਗਾ ਵੀ ਇਹ ਮੁਸਲਮਾਨ ਕਰਦੇ ਸੀਗੇ ਵੀ ਇਹਨਾਂ ਨੂੰ ਅਟਰੈਕਟ ਕਰਕੇ, ਲੋ ਆਫ ਅਟਰੈਕਸ਼ਨ, ਇਹਨਾਂ ਦੇ ਨਾਲ ਗੱਲਾਂ ਕਰਕੇ ਤੇ ਫਿਰ ਇਹ ਬੈਟਲ ਕਰਦੇ ਆ ਤੇ ਅਸੀਂ ਗਿਫਟ ਦੇਵਾਂਗੇ, ਤੇ ਗਿਫਟ ਦੇ ਕੇ ਵੀ ਇਹ ਕੁੜੀਆਂ ਕਹਿ ਦਿੰਦੀਆਂ ਵੀ ਹਾਏ ਸਾਡੇ ਤੇ ਵੀ ਘਰ ਵਾਲਿਆਂ ਨੇ ਕਦੀ ਨਹੀਂ ਅਸੀਂ 50 ਪਾਉਂਡ ਦਿੱਤੇ ਜਾਂ 100 ਪਾਉਂਡ ਦਿੱਤਾ, ਵੀ ਸਾਨੂੰ ਤੇ ਗਿਫਟਾਂ ਦੇ ਵਿੱਚ ਪੈਸੇ ਮਿਲਦੇ ਆ, ਯਾ। ਤਾਂ ਉਹੀ ਆ ਟ੍ਰੈਂਡ ਦੇਖ ਚੁੱਕੇ ਆ, ਤੇ ਅਸੀਂ ਵੀ ਦੇਖਿਆ ਵੀ ਇਹ ਸਲੋਲੀ ਇਹਨਾਂ ਦੇ ਫਰੈਂਡ ਬਣ ਕੇ ਗਿਫਟ ਦੇ ਕੇ ਤੇ ਇਹਨਾਂ ਦੇ ਕਲੋਜ਼ ਹੋ ਕੇ ਤੇ ਫਿਰ ਇਹਨਾਂ ਆਪਣੀਆਂ ਸਿੱਖਾਂ ਕੁੜੀਆਂ ਦੇ ਵਿੱਚ ਲਾਈਵਾਂ ਦੇ ਵਿੱਚ ਬਹਿਣ ਲੱਗੇ ਸੀਗੇ, ਯਾ। ਸੋ ਇਹ ਬਹਿ ਕੇ ਤੇ ਇਹਨਾਂ ਨਾਲ ਫਰੈਂਡ ਬਣ ਕੇ ਤੇ ਫਿਰ ਇਹ ਲਾਈਵ ਦੇ ਵਿੱਚ ਹੀ ਬੇਸ਼ਰਮ ਆਪਣੇ ਮੁਸਲਿਮ ਕਲਚਰ ਤੇ ਇਸਲਾਮ ਬਾਰੇ ਪ੍ਰੀਚ ਕਰਕੇ ਬੇਸ਼ਰਮ ਔਨ ਲਾਈਵ, ਯਾ। ਤੇ ਫਿਰ ਅਸੀਂ ਰਿਕੁਐਸਟ ਭੇਜਣੀ ਵੀ ਐਕਸੈਪਟ, ਤੇ ਅਸੀਂ ਇਹਨਾਂ ਨੂੰ ਡੀਬੰਕ ਕਰਕੇ ਤੇ ਉਹ ਕੁੜੀ ਨੂੰ ਫੜ ਕੇ ਤੇ ਕਹਿਣਾ ਵੀ ਤੂੰ ਸਿੱਖਿਆ, you can't do this. We used to add them to seek Telegram groups ਵੀ ਆਪਣੇ ਜਿੱਥੇ ਕੁੜੀਆਂ ਬੈਠੀਆਂ ਉਹਨਾਂ ਨਾਲ ਗੱਲਾਂ ਕਰਕੇ ਇਹ ਬੋਇਆ। The thing is, ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਠੀਕ ਆ, ਵੀ ਜੇ ਇਹਨਾਂ ਦੀ ਪੇਰੈਂਟਸ ਦੀ ਇੰਨੀ ਸੋਚ ਸੀਗੀ ਤੇ ਇਹ ਕੁੜੀਆਂ ਹੈਗੀਆਂ ਸੀ 14-15 ਸਾਲਾਂ ਦੀਆਂ ਬੈਠੀਆਂ ਟਿਕਟੌਕ ਤੇ, ਆ। The first thing is, ਹੁਣ ਜੇ ਮੇਰੇ ਘਰ ਦੇ ਵਿੱਚ ਮੇਰੀ ਧੀ ਹੋਵੇ 14-15, ਪਹਿਲਾਂ ਤੇ ਗੱਲ ਮੈਂ ਤੇ ਫੋਨ ਨਹੀਂ ਦੇਣਾ। ਨੰਬਰ 2, ਜੇ ਫੋਨ ਹੋਵੇ ਵੀ ਤੇ ਮੈਂ ਤੇ ਉਹਨੂੰ ਫੁੱਲ ਮੋਨੀਟਰ ਕਰਨਾ, ਤੇ ਜਦੋਂ ਇਹ ਮੈਂ ਸੌਣ ਤੋਂ ਪਹਿਲਾਂ, ਬੈਡਰੂਮ ਜਾਣ ਤੋਂ ਪਹਿਲਾਂ ਕਹਿਣਾ ਮੈਨੂੰ ਫੋਨ ਫੜਾ, ਠੀਕ ਹੈ, ਵੀ ਤੇਰਾ ਬੈਡਰੂਮ ਹੈਗਾ ਸੌਣ ਨੂੰ, ਹੋਰ ਕੁਛ ਨਹੀਂ, go to bed, that's it, right? ਪਰ where has it gone? ਜਿਹੜੀਆਂ ਕੁੜੀਆਂ ਬੈਠੀਆਂ 14-15 ਤੇ ਇਹਨਾਂ ਦੇ ਮਾਂ ਪਿਓ ਆਪਣੇ ਪੰਜਾਬ ਤੋਂ, ਇੰਡੀਆ ਤੋਂ ਓਵਰ ਟਾਈਮ ਲਾ ਕੇ ਜਾਂ ਦਾਰੂ ਪੀ ਕੇ, where's the monitoring gone?
But they're leading them to. ਉਹ ਤਾਂ ਹੈ They're number one, they're too busy working. Number two, they're not expressing the importance of Sikhi. Number three, they're leading them into a trap to letting them do what they want to do. ਇਹ ਤਾਂ ਹੈਗਾ ਭਾਜੀ ਪਰ ਮੈਂ ਦੇਖੋ ਮੈਂ ਨਾ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ ਛੋਟਾ ਹੁੰਦਾ ਆ ਤਾਂ ਨਾ ਮੇਰਾ ਪਿਤਾ ਜੀ ਦਾ ਮੇਰੇ ਮਤਲਬ ਐਗਜ਼ੈਕਟਲੀ ਇਹੀ ਸੀਗਾ ਕੰਮ ਤੋਂ ਆਉਣਾ ਆ ਕੇ ਸੌਣਾ ਉਦੋਂ Yeah. ਇੰਟਰਨੈਟ ਨਹੀਂ ਸੀ ਇੰਨਾ ਜ਼ਿਆਦਾ ਅਵੇਲੇਬਲ ਸਾਰਾ ਕੁਛ ਸੀ ਮੈਂ ਰਹਿੰਦਾ ਵੀ ਥੋੜਾ ਜਿਹਾ ਆਊਟ ਜਾਂ ਕੰਟਰੀ ਸਾਈਡ ਸੀਗਾ ਪਰ ਮੈਂ ਅੱਜ ਵੀ ਕਿਸੇ ਵਿੱਚ ਜਾਣਾ ਕਿ ਮੇਰੇ ਕੋਲ ਇੰਨੀਆਂ ਫੈਸਿਲਿਟੀਜ਼ ਹੁੰਦੀਆਂ ਨਾ ਯੂਜ਼ ਕਰਨ ਨੂੰ ਜਾਂ ਰੋਂਗ ਹੋਣ ਨੂੰ ਆਈ ਡੈਫੀਨਿਟਲੀ ਸੇ ਮੈਂ ਵੀ ਗੁੱਡ ਹੋ ਡੈਫੀਨਿਟਲੀ ਪਰ ਉਹ ਗੱਲ ਹੈ ਕਿ ਭਾਜੀ ਜਿਹੜੇ ਹੁਣ ਸਾਡੇ ਮਾਪੇ ਆ ਉਹ ਪੈਸਿਆਂ ਦੀ ਲੱਤ ਮੈਂ ਤੁਹਾਨੂੰ ਆਪਣੀ ਫੈਮਿਲੀ ਦੀ ਗੱਲ ਨਾ ਮੇਰੇ ਹੈ ਨਾ ਰਿਲੇਟਿਵਸ ਆ ਮੈਂ ਉਹਨਾਂ ਨੂੰ ਇੰਨਾ ਜ਼ਿਆਦਾ ਸਮਝਾਉਂਦਾ ਕਿ ਤੁਸੀਂ ਓਵਰ ਟਾਈਮ ਲਾਈ ਜਾਂਦੇ ਆ ਤੁਹਾਡਾ ਭਟੰਗੀ ਦਾ ਭਟੰਗਾ ਉਹਨਾਂ ਨੂੰ ਸਾਂਭੋ Yeah. ਤਾਂ ਉਹ ਤੇ ਭਟੰਗੀ ਨੇ 2 ਵੀਕਾ ਲਾ ਕੇ ਨਾ ਗੁਰਦੁਆਰੇ ਪ੍ਰੋਗਰਾਮ ਤੇ ਤਾਂ ਉਹ ਇਸ ਤਰ੍ਹਾਂ ਕਿਸੇ ਨੇ ਦਿਖਾਈ ਵੀ ਕੱਲ ਮੈਂ ਅੰਮ੍ਰਿਤ ਛਕਿਆ ਤੇ ਛਕ ਵੀ ਲਿਆ ਮੈਂ ਕਿਹਾ ਹੁਣ ਜੇ ਵੀਸਾ ਲਾ ਲਿਆ ਤੁਸੀਂ ਸਾਂਭੋ ਇਹਨੂੰ ਪਰ ਗੱਲਾਂ ਤੇ ਤਾਂ ਹਾਂ ਦਿੱਤਾ ਨਹੀਂ ਇੱਥੋਂ ਤੱਕ ਜੇ ਤੁਸੀਂ ਉਹਨੂੰ ਫੋਲੋ ਅਪ ਵੀ ਕਰਦੇ ਆ ਤਾਂ ਫਿਰ ਉਹ ਸਾਹਮਣੇ ਜਿਹੜੀ ਹੁੰਦੀ ਆ ਇਹ ਮੇਰਾ ਪੁੱਤ ਆ ਮੈਂ ਇਹਨੂੰ ਡਿਸਾਈਡ ਕਰੂੰਗਾ ਮੈਂ ਤਾਂ ਸੱਪੜ ਮਾਰਨਾ ਆ ਤੇ ਮੈਂ ਤਾਂ ਇਹਨੂੰ ਆਹ ਕਰਨਾ ਉਹ ਵਿੱਚ ਆ ਜਾਂਦੀ ਹੈ ਉਹ ਸਿਸਟਮ ਵਿੱਚ ਸਾਡੇ ਬੰਦੇ ਤਿਆਰ ਵੀ ਹੈ ਨਹੀਂ ਗੇ ਉਹ ਪੈਸੇ ਨੂੰ ਇੰਨਾ ਹਿੱਸਾ ਲੈ ਕੇ ਬਹਿ ਗਏ ਆ ਨਾ ਕੋਠੀਆਂ ਕਾਰਾਂ ਵਿਆਜ ਦੂਰ ਦਿੱਤੇ ਪੈਸੇ ਲੋੜੇ ਕਰਦੇ ਉਹਨਾਂ ਨੂੰ ਸੋਚ ਨਹੀਂ ਜਾਂਦਾ ਤੇ ਰੀਲੀ ਅੱਜ ਬਹੁਤ ਫੈਡਲੀ ਕਹਿਣਾ ਪੜਿਆ ਉਹਨਾਂ ਨੂੰ 50% Yeah, no, 100%. ਆਪਣੇ ਟੋਰਨੇਡੋ ਭਾਜੀ ਤੁਸੀਂ ਗੱਲ ਕਰਨਾ ਚਾਹੁੰਦੇ? ਹਾਂਜੀ ਹਾਂਜੀ ਮੈਂ ਜਿਹੜੀ ਗੱਲ ਕਰਦਾ ਸੀ ਉੱਥੋਂ ਪਿੱਛੇ ਕਿ ਸਿੱਖੀ ਬਿਲਕੁਲ ਜਿਹੜੀ ਹੈਗੀ ਆ ਘਰੋਂ ਤੁਹਾਨੂੰ ਸਿਖਾਉਣੀ ਪੈਣੀ ਆ। ਆਪਾਂ ਬਹੁਤ ਵਾਰੀ ਕੰਪਲੇਂਟ ਕਰਦੇ ਹਾਂ ਜੀ ਗੁਰਦੁਆਰਿਆਂ ਨੇ ਕੁਛ ਨਹੀਂ ਕੀਤਾ SGPC ਨੇ ਕੁਛ ਨਹੀਂ ਕੀਤਾ ਗਾ Yeah. ਪਰ ਇਹ ਸਾਨੂੰ ਕੁਐਸਚਨ ਪੁੱਛਣ ਦੀ ਜ਼ਰੂਰਤ ਹੈ ਕਿ ਅਸੀਂ ਕੀ ਕੀਤਾ ਰਾਈਟ। ਬਿਲਕੁਲ। ਦੂਸਰੀ ਗੱਲ ਇਹ ਹੈ ਕਿ ਸਾਨੂੰ ਇਹ ਚੀਜ਼ ਬਿਲਕੁਲ ਆਪਣੇ ਬੱਚਿਆਂ ਨੂੰ ਨਹੀਂ ਜਿਹੜੀ ਉਹਨਾਂ ਕੋਲ ਗੱਲ ਕਰਨੀ ਚਾਹੀਦੀ ਕਿ ਜਿਹੜੀ ਅਸੀਂ ਅੱਜ ਤੱਕ ਸੁਣਦੇ ਆਏ ਹਾਂ ਕਿ ਜੀ ਸਾਰੇ ਧਰਮ ਇੱਕੋ ਜਿਹੇ ਆ ਸਾਰੇ ਧਰਮ ਇੱਕੋ ਹੀ ਚੀਜ਼ ਹਾਂਜੀ। ਕਰਦੇ ਆ। 100%. 100%. ਹਾਂਜੀ ਇਹ ਇੱਥੇ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ। ਹਾਂਜੀ ਭਾਜੀ ਇਹ ਤਾਂ ਬਾਕੀ ਇਹ ਬਹੁਤ ਵੱਡਾ ਇੱਕ ਬੋਲਾ ਆ ਨਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਜਿਹੜਾ ਅਸੀਂ ਵੀ ਕਹਿੰਦੇ ਹੁੰਦੇ ਸੀ ਪਰ ਜੇ ਅਸੀਂ ਇਸ ਚੀਜ਼ ਨੇ ਨਾ ਸਾਨੂੰ ਵੱਢਿਆ ਉਹ ਵੀ ਆ ਨਾ ਕਹਿੰਦੇ ਆ ਬਰਬਾਦੀ ਦਾ ਜਿਹੜਾ ਅਸੀਂ ਆਪ ਬੋਲਦੇ ਹਾਂਜੀ ਕਿਉਂ ਅਸੀਂ ਟੋਰਨੇਡੋ ਭਾਜੀ ਸੌਰੀ ਮੇਰੀ ਥੋੜੀ ਜੀ ਜਿਨਾ ਮੈਂ I feel a bit embarrassed yeah ਹੁਣ ਮੈਂ ਆਪਦੇ ਨਿਆਣੇ ਨੂੰ today ਆ ਮੈਂ ਆਪਦੇ ਛੋਟੇ ਨੂੰ ਚੱਕਿਆ ਸਕੂਲੋਂ ਠੀਕ ਆ ਤੇ ਉਹ ਆਪਣੇ ਗੱਡੀ ਦੇ ਵਿੱਚ ਬਹਿ ਕੇ ਤੇ ਮੈਨੂੰ ਕਹਿੰਦਾ ਹੈਗਾ Dad why is Jesus the biggest God yeah ਹਾਂ ਤੇ ਮੈਂ ਇਹਨੂੰ ਕਿਹਾ ਕਿ Jesus yeah he goes yeah ਅਗਰ ਪਹਿਲਾਂ ਦੀ ਗੱਲ Jesus is not a God ਠੀਕ ਆ ਅਗਰ number 2 ਅਗਰ there's no one bigger than Vaheguru that's what I said to him yeah and he goes yeah Dad I know that but why does everybody speak about Jesus yeah ਤੇ ਮੈਂ ਉਹਨੂੰ ਕਿਹਾ ਅਗਰ because listen ਪੁੱਤ ਅਗਰ England is a Christian country so you're going to be preached about Jesus yeah and he goes okay yeah I know about Christianity so okay England is Christian I go yeah and he goes okay so is India Sikhs I go well India's not Sikhs but Punjab is Sikhs in a way right that's I just wanted to bring it down to a small conversation. He goes, okay, but Dad, India, you said to me, like, India is Hindus. I'll go, yeah, but Punjab is Sikhs. He goes, but Dad, Punjab is in India. So isn't that Hindus? Then mainu bada dukh laga for. Do you understand? Like, how can I explain to him, we're fighting oppression, people are going to Punjab, apne Sikhan da ya te banuga. And he just said to me, but Dad, Punjab, like, it falls in India. India's Hindus. I didn't know what to say. Yeah, so like I you know ਉਸ ਟਾਈਮ ਤੇ ਆਪਾਂ ਨੂੰ ਨਹੀਂ ਆਉੜਦੀ ਗਈ so but ਜਿਹੜੀ ਹੈਗੀ ਆ ਤੁਸੀਂ ਥੋੜਾ ਜਿਹਾ ਜੇ like ਇਹ ਜੀ ਸਿਚੁਏਸ਼ਨ ਆਉਂਦੀ ਆ we still have things to go back to right saying ਕਿ
ਯੈਸ ਇਹ ਥੋੜੀ ਜਿਹੀ ਲੰਮੀ ਹੋ ਜਾਂਦੀ ਹੈ ਕਨਵਰਸੇਸ਼ਨ, ਪਰ ਯੈਸ ਵੀ ਯੂਜ਼ ਟੂ ਹੈਵ ਜਿਹੜਾ ਹੈਗਾ ਸਾਡਾ ਵੀ ਕੰਟਰੀ ਸੀਗਾ, ਸਾਡਾ ਵੀ ਰਾਜ ਸੀਗਾ, ਰਾਈਟ, ਐਂਡ ਨਾਓ ਵੀਆਰ ਫਾਈਟਿੰਗ ਫॉर ਇਟ। ਸੋ ਉਹਨੂੰ ਤੁਸੀਂ ਉਸ ਤਰੀਕੇ ਨਾਲ ਥੋੜਾ ਜਿਹਾ ਆਈ ਡੋਨਟ ਨੋ ਉਹਨਾਂ ਦੀ ਏਜ ਕਿੰਨੀ ਹੈ ਉਹਦੀ? ਆਪਣੇ ਛੋਟੇ ਦੀ ਆਪਣੀ 6 ਸਾਲ ਹੈਗੀ ਆ ਉਹਦੀ। 6 ਸਾਲ, ਓਕੇ, ਸੋ ਸਟਿਲ ਵੈਰੀ ਭਾਜੀ ਯੰਗ। ਤੁਸੀਂ ਮੰਨਣਾ ਐਗਜ਼ੈਕਟ ਆਹੀ ਚੀਜ਼ ਕੱਲ ਮੇਨਾ ਹੋਇਆ। ਜਿਹੜਾ ਆਪਣੇ ਜਾ ਕੇ ਕਹਿੰਦਾ ਓਸ਼ਨ ਗੋਡ ਵਾਲੀ ਆ ਵੀ ਜਿਸ ਨੂੰ ਦਾ ਸਾਰਾ ਉਸ ਕਮਿਸ਼ਨ ਦਿੱਤਾ, ਪਰ ਜਦੋਂ ਆ ਕੇ ਵਾਪਸੀ ਮੈਂ ਕਿਹਾ ਸਾਡਾ ਘਰ ਕਿੱਥੇ ਆ, ਕਹਿੰਦੇ ਆਪਣਾ ਹੋਮ ਕਿੱਥੇ ਆ। ਸੋ ਦੈਟ ਕੁਐਸਚਨ, ਉਹ ਅੰਨਾ ਛੋਟਾ ਜਿਹਾ ਕੁਐਸਚਨ ਉੱਥੇ ਛੋਟੇ ਜਿਹੇ ਬੱਚੇ ਤੋਂ ਅੱਡੀ ਵੱਡੀ ਹੈ ਨਾ ਇੱਕ ਸਟੇਟਮੈਂਟ ਦੇ ਗਿਆ ਨਾ ਕਿ ਸਾਨੂੰ ਸੋਚਣਾ ਚਾਹੀਦਾ। ਸੋ ਇਹਦੇ ਚ ਨਾ ਇੱਕ ਹੋਰ ਐਗਜ਼ਾਮਪਲ ਆਉਂਦੀ ਆ ਆਪਣੀ ਨਾ ਜਿਊਇਸ਼ ਦੇ ਵਿੱਚੋਂ ਨਾ ਐਗਜ਼ਾਮਪਲ ਆਉਂਦੀ ਹੈ, ਰਾਈਟ। ਉਹ ਹਰ ਰੋਜ਼ ਆਪਣੇ ਬੱਚਿਆਂ ਨੂੰ ਲਾਈਕ ਪਤਾ ਨਹੀਂ ਕਿੰਨੀ ਕੁ ਉਹਦੇ ਚ ਟਰੂਥ ਕਿੰਨਾ ਕੁ ਹੈ ਐਨੀਵੇਜ਼, ਪਰ ਉਹ ਦਿਸ ਇਜ਼ ਅ ਗੁੱਡ ਐਗਜ਼ਾਮਪਲ ਕਿ ਉਹ ਸ਼ਾਮ ਨੂੰ ਜਿਹੜੀ ਹੈਗੀ ਆ ਆਪਣੇ ਬੱਚੇ ਨੂੰ ਇਹ ਗੱਲ ਕਹਿਣੀ ਵੀ ਪੁੱਤ ਆਪਾਂ ਗੁਲਾਮ ਹੈ, ਅਸੀਂ ਗੁਲਾਮ ਆ। ਤੇ ਅਸੀਂ ਜਦੋਂ ਸੁਬਾਹ my dad said to me ਜਦੋਂ when I was growing up, my dad always said to me, he goes, ਪੁੱਤ ਅਸੀਂ ਗੁਲਾਮ ਆ। ਅੱਛਾ, ਨਾਲ ਇਹ ਵੀ ਗੱਲ ਕਹਿਣੀ ਹੈ ਅਸੀਂ ਗੁਲਾਮ ਹੈ ਪੁੱਤ, ਕੱਲ ਨੂੰ ਸੁਬਾਹ ਜਦੋਂ ਉੱਠਨੇ ਆ ਸਾਡੀ ਇਹ ਅਰਦਾਸ ਹੈ ਕਿ ਗੁਰੂ ਸਾਹਿਬ ਸਾਨੂੰ ਆਜ਼ਾਦ ਕਰਵਾਉਣ। So tornado party, you bring a smile to my face because that's exactly what my dad used to say to me. Yeah. So everybody needs to. So ਜੇ ਤੁਸੀਂ like ਆਪਾਂ at some point we start having conversation, ਜਦੋਂ ਬੱਚੇ ਸਮਝਣਾ ਸ਼ੁਰੂ ਕਰਦੇ ਆ ਤਾਂ ਜਿਹੜੇ ਇਹ ਕੁਐਸਚਨ ਆ ਨਾ ਉਹ answer ਹੋਣੇ ਸ਼ੁਰੂ ਹੋ ਜਾਂਦੇ ਆ। Yeah. And I think the other thing you need to tell ਉਹਨੂੰ ਜਿਹੜੀ ਤੁਹਾਨੂੰ ਸਮਝਾਉਣ ਦੀ ਇਹ ਜ਼ਰੂਰਤ ਹੈ ਕਿ it's not about the numbers, right? Yeah. It's about what's the truth, right? Yeah. ਜਿਹੜਾ ਸੱਚ ਹੈ ਜਿਹੜਾ ਹੈਗਾ it's not dependent on the numbers. Yeah. ਆਪਣੇ before we carry on, ਇੱਥੇ ਆਪਣਾ ਗੈਸਟ ਆਇਆ ਚਾਚਾ ਆਪਣੇ ਕਲਿੰਟ ਈਸਟਵੁੱਡ ਉਦਾਂ ਹੈਗਾ ਤੇ ਮੇਰਾ ਸਭ ਤੋਂ ਵੱਡਾ ਐਕਟਰ ਹੀ ਆ, ਪਰ ਇਹ ਸਾਡਾ ਚਾਚਾ ਕਲਿੰਟ ਈਸਟਵੁੱਡ। ਕਿਦਾਂ ਭਾਜੀ? ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਨਾਂ ਤੇ ਤੁਸੀਂ ਬੜਾ ਵਧੀਆ ਚੁਣਿਆ, ਕਲਿੰਟ ਈਸਟਵੁੱਡ ਤੇ ਮੇਰਾ ਸਭ ਤੋਂ ਵੱਡਾ ਵਧੀਆ ਐਕਟਰ ਆ। ਮੇਰੀ ਵੀ ਉਹ ਫੇਵਰੇਟ ਉਹਦੀਆਂ ਮੂਵੀਆਂ ਹੁੰਦੀ ਸੀ ਜਿਹੜੀਆਂ ਸਪਗੈਟੀ ਵਗੈਰਾ ਦੇਖੀਆਂ ਨਾ, ਯਾ ਬਹੁਤ ਵਧੀਆ ਸਟਾਈਲ ਦੇ ਨਾਲ ਮੂਵੀਆਂ ਬਣਾਈਆਂ ਉਹਨੇ। ਚਲੋ ਭਾਜੀ, ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਜੀ ਭਾਜੀ? ਨਹੀਂ, ਮੈਨੂੰ ਪਤਾ ਨਹੀਂ, ਤੁਸੀਂ ਮੈਨੂੰ ਰਿਕੁਐਸਟ ਪਾਈ, ਮੈਂ ਤਾਂ ਉੱਪਰ ਆਇਆ ਸੀ। ਅੱਛਾ ਉਹ ਭਾਜੀ ਨੇ ਪਾਈ ਹੋਣੀ ਹੈ। ਮੈਂ ਭਾਈ ਨਹੀਂ, ਮੈਂ ਪਰ ਤੁਹਾਡੇ ਕੋਲ ਦੱਬਿਆ ਗਣਾ ਬਟਨ, ਮੈਂ ਤਾਂ ਤੁਹਾਨੂੰ ਐਕਸੈਪਟ ਕੀਤਾ। ਹਾਂਜੀ, ਗੱਲ ਕਰੋ, ਕੋਈ ਨਹੀਂ, ਕੋਈ ਗੱਲ ਕਰਨੀ ਕਰੋ। ਸਬਜੈਕਟ ਆਪਣਾ ਇਹੋ ਹੀ ਆ ਭਾਜੀ ਵੀ ਆਪਣੀ ਚਲੋ ਮਾੜੀ ਜੀ ਗੱਲ ਚੱਲੀ ਸੀ ਆਪਣੀ ਯੂਕੇ ਗਰੂਮਿੰਗ ਦੀ ਜਾਂ ਹੋਰ ਵਿਦੇਸ਼ਾਂ ਦੇ ਵਿੱਚ ਗਰੂਮਿੰਗ ਜਿਹੜੀਆਂ ਆਪਣੇ ਸਿੱਖ ਕੁੜੀਆਂ ਜਾਂ ਸਿੱਖ ਮੁੰਡੇ ਆ, ਵੀ ਇਹਦੀ ਰੂਟ ਕੋਜ਼ ਕੀ ਆ ਤੇ ਇਹਨੂੰ ਕਿੱਦਾਂ ਬਦਲਿਆ ਜਾਵੇ, ਜਾਂ ਐਜੂਕੇਸ਼ਨ ਦੀ ਲੋੜ ਆ ਆਪਣੇ ਘਰ ਤੋਂ ਨਿਆਣਿਆਂ ਤੱਕ, ਜਾਂ ਕੀ ਹੋ ਸਕਦਾ, ਕੀ ਇਹਦਾ ਮਕਸਦ ਆ? ਪਤਾ ਨਹੀਂ, ਹੁਣ ਤੁਸੀਂ ਮੇਰੇ ਨਾਲ ਅਗਰੀ ਹੋਵੋ ਕਿ ਨਾ ਹੋ, ਮੈਂ ਤੁਹਾਨੂੰ ਆਪਣੇ ਵੱਲੋਂ ਵਿਚਾਰ ਦੂੰਗਾ 2-3 ਮਿੰਟ ਦੇ ਵਿੱਚ ਹੀ। ਪਰ ਗਰੂਮਿੰਗ ਦਾ ਆਪਣਾ ਡੈਫੀਨੇਸ਼ਨ ਕੀ ਹੈ ਕਿ ਤੁਸੀਂ ਮਾਈਂਡ ਸੈਟ ਨੂੰ ਜਿਹੜੀ ਚੇਂਜ ਹੋ ਰਹੀ ਹੈ ਇਨਸਾਨ ਦੀ, ਉਹਨੂੰ ਗਰੂਮਿੰਗ ਕਹਿੰਦੇ, ਫਿਜ਼ੀਕਲੀ ਜਾਂ ਧਰਮ ਚੇਂਜ ਨੂੰ, ਕਿਹੜੀ ਚੀਜ਼ ਨੂੰ ਕਹਿੰਦੇ ਗਰੂਮਿੰਗ? ਟਾਰਗੇਟ ਜੀ ਸਪੈਸੀਫਿਕਲੀ ਜਿਹੜੀ ਮੈਂ ਸਾਰੇ ਹੀ ਕਰਦਾ ਭਾਜੀ। ਜੇ ਤੁਸੀਂ ਮੰਨ ਲਓ ਗਰੂਮਿੰਗ ਧਰਮ ਦੀ ਨੀਤੀ ਤੇ ਹੋਵੇ, ਸੈਕਟੁਅਲ ਹੋਵੇ, ਮਾਈਂਡ ਚੇਂਜ ਹੋਇਆ, ਪੋਲੀਟੀਕਲ ਹੋਵੇ, ਸਭ ਦੇ ਮੇਰੀ ਜਿਹੜੀ ਅੰਡਰਸਟੈਂਡਿੰਗ ਆ ਨਾ, ਗਰੂਮਿੰਗ ਸਾਰੀ ਦੁਨੀਆ ਹੀ 올 ਦਾ ਟਾਈਮ ਗਰੂਮਿੰਗ। ਇਸ ਵੇਲੇ ਜਿਹੜੀ ਦੁਨੀਆ ਨਾ ਪਿਛਲੇ 40-50 ਸਾਲ 'ਚ ਵੈਸਟਰਨਾਈਜੇਸ਼ਨ ਹੋ ਚੁੱਕੀ ਹੈ, ਇੰਨੀ ਜ਼ਿਆਦਾ, ਬਹੁਤ ਐਕਸਟ੍ਰੀਮਲੀ ਹੋ ਰਹੀ ਹੈ। ਪਰ ਮੈਂ ਕਹਿੰਦਾ ਇਹ ਵੀ ਇੱਕ ਫੋਰਮ ਆਫ ਗਰੂਮਿੰਗ ਹੈ ਜਿੱਥੋਂ ਆਪਾਂ ਆਪਣੇ ਨੂੰ ਬਚਾਉਣਾ ਬਹੁਤ ਇੰਪੋਰਟੈਂਟ ਆ। ਜਿਹੜੀ ਆ ਡਰਾਮੈਟਿਕ
ਗਰੂਮਿੰਗ ਕਰ ਹਾਂਜੀ ਰਹੇ ਮੁਸਲਮਾਨ, ਇਹ ਵੀ ਖਤਰਨਾਕ ਬਹੁਤ ਆ। ਨਹੀਂ ਉਹ ਪਤਾ ਪਰ ਕੀ ਹੈ ਭਾਜੀ, ਉਹ ਗੱਲ ਆਫ ਕੋਰਸ ਸਾਰੀ ਦੁਨੀਆ 'ਚ ਮੀਡੀਆ ਐਵਰੀਥਿੰਗ ਕੰਡੀਸ਼ਨਿੰਗ ਹੋ ਰਹੀ ਆ, ਗਰੂਮਿੰਗ ਹੋ ਰਹੀ ਆ, ਸਾਰ ਕੁਝ ਕੋਈ ਲੋਕਾਂ ਦੀ ਸੋਚ ਕੁਝ, ਬਟ ਵੱਡਾ ਮਸਲਾ ਹੈ ਵੀ ਉਹ ਤੇ ਚਲੋ ਜਿਹੜੀ ਹੈਗੀ ਆ, ਪਰ ਜਿਹੜੀ ਅੰਡਰ ਏਜ ਜਿਹੜੀ ਆ ਉਹਨੂੰ ਉਹਦੇ ਲਈ ਤਾਂ ਹੁਣ ਸਾਰੇ ਹੁਣ ਜੋ ਵੀ ਆ ਸਕੂਲਾਂ 'ਚ ਕੁਝ ਵੀ ਆ, ਪਰ ਫਿਰ ਵੀ ਆਪਾਂ ਅੰਡਰ ਏਜ ਦੀ ਕੁਝ ਲਾਅ ਹੈਗੇ ਨੇ, ਸਟੱਫ ਹੈਗਾ ਹੈ ਨਾ, ਉੱਥੇ ਅਸੀਂ ਅਸੀਂ ਕਹਿੰਦੇ ਵੀ ਜਿਹੜਾ ਡਿਵੈਲਪਿੰਗ ਮਾਈਂਡ ਆ ਉਹ ਡਿਫਰੈਂਟ ਆ, ਜਿਹੜਾ ਬੰਦਾ ਭਾਵੇਂ ਡਿਵੈਲਪ ਹੋਇਆ ਕਿ ਨਹੀਂ ਪਰ ਫਿਰ ਵੀ ਆ ਵੀ 20 25 18 ਜੋ ਵੀ ਏਜ ਰੱਖੀ ਆ ਅੱਡ ਕੰਟਰੀ ਨੇ, ਵੀ ਉਦੋਂ ਆਹੋ ਬਾਅਦ ਆ ਬੰਦਾ ਜਿਹਦੀ ਉਮਰ ਵੱਡੀ ਉਹਨਾਂ ਤੋਂ ਜੀ ਸਦਕੇ ਤੁਸੀਂ ਜਾਣਾ ਤੇ ਜਾਓ। ਹੋ ਤੇ ਉੱਥੇ ਵੀ ਰਹੀ ਆ ਗਰੂਮਿੰਗ, ਨੋ ਡਾਊਟ, ਬਟ ਸਟਿਲ ਆਪਾਂ ਬੱਚਿਆਂ ਦੀ ਮੇਨ ਇਸ਼ੂ ਬੱਚਿਆਂ ਦਾ ਵਾ, ਅੰਡਰ ਏਜ ਦਾ, ਆਈ ਗੈਸ ਅੰਡਰ 18 ਕਹਿ ਲਓ। ਜਿਹੜੀ ਮੇਰੀ ਅੰਡਰਸਟੈਂਡਿੰਗ ਹੈ ਨਾ, ਮੈਂ ਇੱਥੇ ਰਹਿੰਦਾ ਆਸਟ੍ਰੇਲੀਆ ਦੇ ਵਿੱਚ, ਮੈਂ 80s ਦੇ ਵਿੱਚ ਆਪਣਾ ਕੱਟ ਫਲਾਵਰ ਦੀ ਇੰਡਸਟਰੀ ਦੇ ਵਿੱਚ ਕੰਮ ਕੀਤਾ ਸੀ। ਮੇਰੇ ਕੋਲ ਆਪਣਾ ਫਾਰਮ ਸੀ ਜਿਹੜਾ ਕਿ ਹੋਰਟੀਕਲਚਰ ਚ ਆਉਂਦਾ, ਕਿ ਜਦੋਂ ਤੁਸੀਂ ਨੈਚੁਰਲ এনवायरमेंट ਦੇ ਵਿੱਚ ਕਿਸੇ ਬੂਟੇ ਨੂੰ ਗਰੋ ਕਰਦੇ ਹੋ, ਉਹਦਾ ਬਿਹੇਵੀਅਰ ਨੈਚੁਰਲ ਜਿਹੜਾ ਉਸੇ ਤਰ੍ਹਾਂ ਅਕੋਰਡਿੰਗ ਟੂ এনवायरमेंट ਹੋਣਾ ਕਿ ਨਹੀਂ। ਤੇ ਜੇ ਤੁਸੀਂ ਸਪੈਸੀਫਿਕਲੀ ਉਹਦੇ ਉੱਪਰ এনवायरमेंट ਜਿਹੜੀ ਰਿਕੁਆਇਰਮੈਂਟ ਦੇ ਮੁਤਾਬਕ ਤੁਸੀਂ ਉਹਨੂੰ এনवायरमेंट ਦੋਗੇ, ਉਹਦੇ ਵਿੱਚ ਤੁਸੀਂ ਆਪਟੀਮਮ ਕੰਡੀਸ਼ਨ ਦੇ ਕੇ ਮੈਕਸਿਮਮ ਯੀਲਡ ਕੱਢ ਸਕਦੇ ਆ। ਉਹ ਕਿਸੇ ਟਾਈਪ ਦਾ ਪਲਾਂਟ ਲੈ ਲਓ, ਤੇ ਜੇ ਤੁਹਾਨੂੰ ਡਿਜ਼ੀਜ਼ ਪੈ ਗਿਆ, ਡਿਜ਼ੀਜ਼ ਪੈਣ ਦੇ ਨਾਲ ਤੁਹਾਡੀ ਫਸਲਾਂ ਖਰਾਬ ਹੋ ਜਾਂਦੀਆਂ, ਤੁਹਾਡੇ ਜਿਹੜੇ ਪਨੀਰੀ ਹੁੰਦੀ ਉਹ ਵੀ ਇਸ ਤਰ੍ਹਾਂ ਹੀ ਆ। ਜਿਹੜਾ ਮੇਰਾ ਆਪਣਾ ਸੋਚ ਪਤਾ ਨਹੀਂ ਤੁਸੀਂ ਮੇਰਾ ਅਗਰੀ ਹੋਵੋਗੇ ਨਾ ਹੋਵੋਗੇ, ਜਿਵੇਂ ਆਪਾਂ ਗੁਰਦੁਆਰਿਆਂ ਵਿੱਚ ਇੰਨਾ ਪੈਸਾ ਚੜਦਾ ਨਾ, ਆਪਾਂ ਉਹ ਪੈਸੇ ਨੂੰ ਮਿਸਯੂਜ਼ ਕਰਨ ਦੀ ਬਜਾਏ ਆਪਾਂ ਆਪਣੇ ਜਿੰਨੇ ਵੀ ਕਲੈਕਟਿਵਲੀ ਆਪਾਂ ਰਲ ਮਿਲ ਕੇ ਆਪਣੇ ਆਪਣੇ ਸਕੂਲ ਖੋਲੀਏ, ਉਹਨਾਂ ਦੇ ਵਿੱਚ ਸਾਨੂੰ ਗੌਰਮੈਂਟ ਵੀ ਸਬਸਿਡਾਈਜ਼ ਕਰਦੀ ਆ। ਸਕੂਲਾਂ ਲਈ ਤੁਸੀਂ ਕਰਿਕੂਲਮ ਰੱਖੋ, ਜਿਹੜਾ ਸਕੂਲ ਦਾ ਨਾਰਮਲ ਵਿੱਚ ਆਪਣੇ ਸਬਜੈਕਟ ਰੱਖੋ, ਉਹ ਜਿਹੜੀ এনवायरमेंट ਵਿੱਚ ਆਪਾਂ ਸੇਫਲੀ ਬੱਚਿਆਂ ਨੂੰ ਆਉਣ ਵਾਲਿਆਂ ਨੂੰ ਸੇਫਗਾਰਡ ਕਰਕੇ ਬ੍ਰਿੰਗ ਅਪ ਕਰ ਸਕਦੇ ਆ। ਅਦਰਵਾਈਜ਼ ਜਿਹੜਾ ਹੁਣ ਹੋ ਰਿਹਾ ਆਹ ਕੁਝ, ਆਈ ਥਿੰਕ ਬਹੁਤ ਡਿਫਿਕਲਟ ਆ। ਤੁਹਾਨੂੰ ਪਤਾ ਹੀ ਹੈ ਕਿ ਬੱਚੇ ਦੀ ਉਮਰ ਨਹੀਂ ਬਹੁਤ। ਮੇਰੇ ਹਿਸਾਬ ਨਾਲ ਭਾਜੀ ਤੁਸੀਂ ਥੋੜੀ ਜਿਹੀ ਸੇਲਸ ਦੀ ਗੱਲ ਕਰਤੀ ਆ ਵੀ ਜਿਹੜਾ ਬੂਟਾ ਉਗਦਾ ਐਕਸੈਟਰਾ, ਅਸੀਂ ਥੋੜੀ ਜਿਹੀ ਗੱਲ ਕਰ ਰਹੇ ਹਾਂ ਵੀ ਜਦੋਂ ਹੁਣ ਬੂਟਾ ਮੈਚੋਰ ਨਾ ਹੋਵੇ ਤੇ ਉਗ ਨਾ ਸਕੇ, ਉਹ ਬੰਦੇ ਦੇ ਕੰਟਰੋਲ। I'm not even gonna go into what you just said. ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਂ ਸਿੱਧੀ ਗੱਲ ਕਰਦਾ। ਹੁਣ ਤੁਸੀਂ ਬੂਟੇ ਮੈਚੋਰ ਹੋਣ ਦੀ ਗੱਲ ਛੱਡੋ, ਅਸੀਂ ਕਰਦੇ ਗੱਲ ਜਿਹੜੀ ਆਪਣੇ ਜਾਂ ਮੁੰਡਾ ਜਾਂ ਕੁੜੀ ਅੰਡਰ ਏਜ ਹੋਵੇ। There's a law in every country, right? ਮੈਂ ਮੰਨਦਾ ਸਾਰੀ ਗੱਲ ਨੂੰ। ਤੁਸੀਂ ਦੇਖੋ ਆਸਟ੍ਰੇਲੀਆ ਦੇ ਵਿੱਚ ਜੂਇਸ਼ ਸਕੂਲ ਆਪਣੇ ਆ, ਉੱਥੇ ਕਿਸੇ ਬੰਦੇ ਨੂੰ ਮਾਰਦੇ, ਉਹਨਾਂ ਦੇ ਬੱਚੇ ਸੇਫ ਆ, ਉਹਨਾਂ ਨੂੰ ਕੋਈ ਗਰੂਮਿੰਗ ਨਹੀਂ ਕਰਦਾ। ਮੁਸਲਮਾਨ ਆਪਣੇ ਇੰਗਲੈਂਡ ਦੇ ਵਿੱਚ ਸਿੱਖਾਂ ਦਾ ਸਕੂਲ, ਜਾਂ ਉੱਥੋਂ ਆਪਣੇ ਇੱਕ ਨੌਜਵਾਨ ਆਪਣੇ ਇੱਕ ਸਿੰਘ ਜੀ ਆਪਣੇ ਈਸਟ ਲੰਡਨ ਦੇ ਵਿੱਚ ਸੀਗਾ, ਜਿੱਥੇ ਆਪਣਾ ਕੁੜੀ ਆਪਣੇ ਸਿੱਖਾਂ ਦੇ ਸਕੂਲ ਹੀ ਵਿੱਚ ਕਨਵਰਟ ਹੋਏ ਸੀਗੇ। ਦੇਖੋ ਆਰਡਰ ਤਾਂ ਹੋਣਾ ਮਸਲਾ ਹੈ ਨਾ, ਮੈਨੂੰ ਪੁਆਇੰਟ ਆਊਟ ਕਰਨਾ, ਉਸ ਸਕੂਲ ਵਿੱਚ ਇਹਨਾਂ ਨੇ ਉਹੀ ਗੱਲ ਕਹੀ ਹੈ ਨਾ, ਪੋਲੀਟੀਕਲੀ ਕਰੈਕਟ ਹੋਣ ਵਾਸਤੇ ਪੋਲੀਟੀਕਲ ਹਰੇਕ ਬੰਦੇ ਨੂੰ ਬਾੜ ਦਿੰਦੇ। ਜੇ ਤੁਸੀਂ ਰੂਲਰ ਰੈਗੂਲੇਸ਼ਨ ਆ ਗਏ ਉਹ ਚ ਕਹਿੰਦੇ ਟੀਚਰ ਵੀ ਮੁਸਲਮ ਹੈਗੇ ਤੇ ਸਟੂਡੈਂਟ ਵੀ ਬਹੁਤ ਸਾਰੇ ਹੈਗੇ, ਤਾਂ ਫਿਰ ਉਹੀ ਤਾਂ ਗੱਲ, ਫਿਰ ਸਿੱਖਾਂ ਦਾ ਰਹਿ ਨਹੀਂ ਗਿਆ ਨਾਮ। ਆਪਣੇ ਸਕੂਲਾਂ ਵਿੱਚ ਦਾਖਲਾ ਆਪਣੇ ਬੱਚਿਆਂ ਨੂੰ ਹੁਣ ਮੁਸਲਮਾਨ ਪਰ ਆਪਣੇ ਗਵਰਨਮੈਂਟ ਦਾ ਰੋਲ ਹੁੰਦਾ, ਸਪੈਸ਼ਲੀ ਇੰਗਲੈਂਡ ਦੇ ਵਿੱਚ, ਵੀ ਜੇ ਤੁਸੀਂ ਸਿੱਖਾਂ ਦਾ ਸਕੂਲ ਵੀ ਖੋਲਣਾ, ਉਹ 'ਚ ਮਾਈਨੋਰਿਟੀ ਹੋਣੇ ਚਾਹੀਦੇ ਆ। ਉਹ ਪਰਸੈਂਟੇਜ ਦਿੰਦੇ ਆ ਵੀ ਤੁਹਾਡੇ ਬੰਦੇ ਪਰਸੈਂਟੇਜ ਇੰਨੇ ਹੋਣੇ ਚਾਹੀਦੇ ਆ ਤੇ ਬਾਕੀ ਇੰਨੇ ਹੋਣੇ ਚਾਹੀਦੇ ਆ ਦੂਜੇ ਧਰਮਾਂ ਤੋਂ। ਦੇਖੋ ਜੀ, ਮੈਂ ਤਾਂ ਰਹਿੰਦਾ ਮੈਲਬਰਨ ਦੇ ਵਿੱਚ, ਮੇਰਾ ਆਪਣਾ ਕੰਮ ਆ ਬੱਸਾਂ ਦਾ। ਅਸੀਂ ਟਰਾਂਸਪੋਰਟ ਕਰਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚੋਂ। ਉਹ ਸਪੈਸ਼ਲੀ ਪਰਟੀਕੂਲਰ ਜਿਹੜੇ ਸਕੂਲ ਮੁਸਲਮਾਨ ਹੀ ਜਾਂਦੇ ਆ, ਕੁੜੀਆਂ ਮੁੰਡੇ। ਜਿੱਥੇ ਕੈਥਲਿਕ ਉੱਥੇ ਕੈਥਲਿਕ ਆ ਕਈਆਂ ਦੇ ਬਹੁਤ ਸਟ੍ਰਿਕਟਲੀ, ਜਿੱਥੇ ਜੂਇਸ਼ ਉੱਥੇ ਜੂਇਸ਼ ਆ। ਹੁਣ ਮੈਨੂੰ ਨਹੀਂ ਪਤਾ, ਮੈਂ ਇੰਗਲੈਂਡ ਰਿਹਾ 70s ਦੇ ਵਿੱਚ, ਤੇ ਉਦੋਂ ਤਾਂ ਗਰੂਮਿੰਗ ਹੋਈ ਸੀ ਸ਼ੁਰੂ ਤੇ, ਪਰ ਹੁਣ ਮੈਨੂੰ ਨਹੀਂ ਪਤਾ ਤੁਹਾਡੇ ਤੇ ਕੀ ਲਾਅ। ਪਰ ਤੁਸੀਂ ਬਚਾਓ ਕਰੋ, ਆਪਣੀ এনवायरमेंट ਦੀ ਪੈਦਾ ਕਰੋ ਜੇ ਤੁਹਾਡੇ ਬੱਚੇ ਸੇਫ ਰਹਿਣ। ਮੈਂ ਤਾਂ ਇਹ ਬਲੀਵ ਕਰਦਾ ਨਹੀਂ ਵੇ, ਬਾਕੀ ਤੁਹਾਡੀ ਮਰਜ਼ੀ ਹੈ। ਮੈਂ ਇੰਨੀ ਗੱਲ ਕਰਨੀ। ਦੇਖੋ ਸਕੂਲ ਜਿਹੜਾ ਹੈਗਾ ਸਿੱਖ ਸਕੂਲ ਆ, ਉਹਦੇ ਚ ਗਵਰਨਮੈਂਟ ਨੇ ਤੁਹਾਨੂੰ ਕਹਿਤਾ 20% ਤੁਸੀਂ ਬਾਹਰਲੇ ਲੈਣੇ ਆ, ਰਾਈਟ? ਉੱਥੇ ਤੁਹਾਡਾ ਜਿਹੜਾ ਕਰਿਕੂਲਮ ਹੈ, ਜਿਹੜਾ ਸਿੱਖੀ ਦਾ ਕਰਿਕੂਲਮ ਹੈ, ਉਹ ਇੰਨਾ ਹੋਵੇ ਜਿਹੜੀ ਉਹ ਤੁਸੀਂ ਧਾਰਮਿਕ ਜਿਹੜੀ ਤੁਸੀਂ ਕੰਪੈਰੇਟਿਵ ਐਨਾਲਿਸਿਸ ਕਰਨਾ ਹੈ, ਉਹ ਸਟੱਡੀਜ਼ ਕਰਨੀਆਂ ਹੈ ਜਾਂ ਕਰਵਾਉਣੀਆਂ ਹੈ, ਉਹ ਇੰਨੀ ਸਟਰੋਂਗ ਹੋਵੇ ਕਿ ਉਹ ਬੱਚੇ ਜਿਹੜੇ ਦੂਸਰੇ ਅਟਰੈਕਟ ਹੋਣ ਸਕਣ ਤੁਹਾਡੇ ਬੰਦੇ ਨੂੰ, ਰਾਈਟ? ਉਹ ਕੁਐਸਚਨ ਐਕਚੁਅਲੀ ਹੋਰ ਕਿਹੜਾ ਚਾਹੁੰਦਾ, ਮੈਂ ਬੱਚਿਆਂ ਨਾਲ ਹੀ ਕੰਮ ਕਰਦਾ ਸਮਝ ਲਓ।
ਮੈਨੂੰ ਉੱਥੇ ਜਿਹੜੇ ਨੌਜਵਾਨ ਉੱਥੇ ਪੜ੍ਹ ਕੇ ਆਏ ਨਾ ਉਹ ਮੈਨੂੰ ਕਹਿ ਰਹੇ ਆ ਭਾਈ ਜੇ ਤੁਸੀਂ ਨਾ ਸਿੱਖੀ ਬਾਰੇ ਉਹਨਾਂ ਕਹਿੰਦੇ ਮੈਨੂੰ ਇੰਨੀ ਗੱਲ ਕਹਿੰਦੇ ਭਾਈ ਤੁਹਾਨੂੰ ਤਾਂ ਸਿੱਖੀ ਬਾਰੇ ਪਤਾ ਆ ਤੁਸੀਂ ਟੈਨਸ਼ਨ ਨਾ ਲਓ ਤੇ ਜਿੰਨਾ ਤੁਸੀਂ ਘਰ ਉੱਥੇ ਸਿੱਖੀ ਬਾਰੇ ਸਿਖਾਉਂਦੇ ਆ ਨਾ ਉਹ ਤੋਂ ਕਈ ਘੱਟ ਉੱਥੇ ਸਿੱਖ ਸਕੂਲ ਵਿੱਚ ਸਿਖਾਉਂਦੇ ਆ ਨਾਲੇ ਉਹਦੀ ਰੇਟਿੰਗ ਤੁਸੀਂ ਦੇਖੋਗੇ ਨਾ ਵੈਰੀ ਬੈਡ ਆ ਹਨਾ ਇੰਨਾ ਵਧੀਆ ਸਕੂਲ ਨਹੀਂ ਆਪਣੇ ਆਪਣੇ ਕਿਹੜੀ ਬੈਡ ਰੇਟਿੰਗ ਫॉर 6 ਸਕੂਲ? ਉਹ ਜਿਹੜੇ ਆਪਣੇ ਸਿੱਖ ਸਕੂਲਾਂ ਦੇ ਵਿੱਚ ਪੜ੍ਹੇ ਲਿਖੇ ਆ ਉਹ ਤੇ ਸਗੋਂ ਜਾ ਕੇ ਗਾਂ ਬੜਾ ਗੰਦ ਪਾਉਂਦੇ ਆ, ਮੈਂ ਤੈਨੂੰ ਸਿੱਧੀ ਗੱਲ ਕਹਿ ਦਿੰਦਾ। ਉਹ ਮੈਂ ਤੁਹਾਨੂੰ ਦੱਸਿਆ ਆਪਣੇ ਮੂੰਹ ਕੀ ਕਹਿਣਾ ਤੇ ਉਹ ਮੈਨੂੰ ਕਹਿ ਰਿਹਾ ਕਿ ਤੂੰ ਰਹਿਣ ਦੇ ਯਾਰ ਸਿੱਖੀ ਬਾਰੇ ਤੂੰ ਸੋਚਦਾ ਕਿਉਂਕਿ ਤੁਹਾਡੇ ਤਾਂ ਸਾਰਾ ਪਰਿਵਾਰ ਹੀ ਨਾ ਤੁਸੀਂ ਮਾਰੂ ਕਰਦਾ ਮਿਲਿਆ ਪਰ ਮੇਰੇ ਮਨ ਵਿੱਚ ਉਹ ਨਹੀਂ ਕਿ ਬਾਕੀਆਂ ਦਾ ਫਿਰ ਹੈ ਸੋਚੀ ਜੇ ਅਸੀਂ ਪੰਥ ਦੀ ਚਿੰਤਾ ਕਰਨ ਵਾਲੇ ਹੀ ਨਾ ਸੋਚੀਏ। ਉਹ ਬ్రో ਇਹਨਾਂ ਦੀ ਪ੍ਰੋਬਲਮ ਇਹ ਵੀ ਸਿੱਖ ਸਕੂਲ ਬਣ ਤੇ ਗਏ ਆ ਪਰ ਇਹ ਥੋੜਾ ਵੀ ਉਹ ਸਿੱਖੀ ਪੜਾਉਂਦੇ ਆ, ਦੇ ਨੋਟ ਅਲਾਉਡ ਰਾਈਟ। ਉਹ ਸਿੱਖ ਸਕੂਲ ਬਣ ਗਏ ਗਵਰਨਮੈਂਟ ਫੰਡਿੰਗ ਤੇ, ਇਹਦਾ ਮਤਲਬ ਉਹ ਨਹੀਂਗਾ ਵੀ ਇਹ ਸਿੱਖੀ ਪੜ੍ਹਾ ਸਕਦੇ, ਉਹਨਾਂ ਨੂੰ ਕਨਸਟੀਟਿਊਸ਼ਨ ਤੇ ਉਹੀ ਪੜ੍ਹਾਉਣਾ ਪੈਂਦਾ ਜੋ ਇਹਨਾਂ ਦੀ ਗਵਰਨਮੈਂਟ ਤੋਂ ਆਉਂਦਾ, ਠੀਕ ਹੈ। ਉਹੀ ਪੈਸੇ ਦਾ ਰਾਹ ਬਣ ਗਿਆ। ਇੱਕ ਹਿਸਾਬ ਦੀ ਇਹ ਫੰਡਿੰਗ ਬਣ ਗਈ ਆ, ਲੋਕਾਂ ਦੇ ਪੈਸੇ ਬਣਦੇ ਆ ਤੇ ਅਸੀਂ ਸਿੱਖ ਸਕੂਲ ਬਣਾ ਲਈਏ, ਦੈਟਸ ਆਲ ਇਟ ਇਜ਼। ਹੁਣ ਇਹ ਏਦਾਂ ਦੀ ਗੱਲ ਕਰਕੇ ਨਾ ਉਹ ਤਾਂ ਬੰਦੇ ਹਨਾ ਸੱਚੀ ਬੇਚੈਨੀ ਜਿਹੀ ਹੁੰਦੀ ਜਿਹਨੂੰ ਤੁਸੀਂ ਡਿਪਰੈਸ਼ਨ, ਮੈਂ ਕਿਸੇ ਮਾਪਿਆਂ ਨਾਲ ਗੱਲ ਕੀਤੀ ਵੀ ਆ ਉਹ ਤਾਂ ਡਿਪਰੈਸ਼ਨ ਵਾਲਾ ਕੰਮ ਹੋ ਜਾਂਦਾ ਹਾਏ ਹੁਣ ਕੀ ਕਰੀਏ ਜਿਹੜੀ ਉਹ ਫਿਰ ਨਾ ਫਿਰ ਬੰਦਾ ਨਾ ਏਦਾਂ ਹੁੰਦਾ ਕਿ ਨਾ ਸੋਲਿਊਸ਼ਨ ਵੀ ਨਹੀਂ ਹੈਗਾ ਹੱਥ ਵਿੱਚ ਹੈ ਨਾ। ਮੈਂ ਤਾਂ ਉਹ ਜਿਹੜਾ ਸੋਲਿਊਸ਼ਨ ਹੈ ਕਿ ਤੁਸੀਂ ਆਪ ਕੇਅਰ ਕਰੋ, ਉਹ ਕਰਨਾ ਨਹੀਂ ਹੈ ਨਾ। ਅਸੀਂ ਤਾਂ ਆਪ ਆਏ ਸੀਗੇ ਵੀ ਅਸੀਂ ਕੀ ਬਿਠਾ ਸਕਦੇ 100%। ਜਾਂ ਤੇ ਸਿੱਖ ਸਕੂਲ ਹੋਏ ਵੀ ਉੱਥੇ ਸਿੱਖੀ ਪੜ੍ਹਾਈ ਜਾਵੇ, ਉਹ ਸਿੱਖ ਸਕੂਲ ਦੇ ਵਿੱਚ ਹੀ ਕਰਿਕੂਲਮ ਤੇ ਉਹੀ ਹੈ, ਉੱਥੇ ਹਿੰਦੂਇਜ਼ਮ ਪੜ੍ਹਾਈ ਜਾਂਦੀ ਹੈ, ਉੱਥੇ ਕ੍ਰਿਸਚੈਨਿਟੀ ਪੜ੍ਹਾਈ ਜਾਂਦੀ ਹੈ, ਉੱਥੇ ਇਸਲਾਮ ਪੜ੍ਹਾਈ ਜਾਂਦੀ ਹੈ। ਸਿੱਖ ਸਕੂਲ ਦਾ ਮਤਲਬ ਜਾਂ ਤੇ ਹੋਵੇ ਉੱਥੇ ਸਿੱਖੀ ਪੜ੍ਹਾਈ ਜਾਵੇ, ਹੋਰ ਕੁਛ ਨਹੀਂ। ਸਾਨੂੰ ਨਾ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ ਤਾਂ ਇਟਲੀ ਵਿੱਚ ਤੇ ਉੱਥੇ ਨਾ ਹਰੇਕ ਮਤਲਬ ਜਦੋਂ ਐਕਟੀਵਿਟੀ ਸਪੀਚ ਹੁੰਦੇ ਸੀ ਨਾ ਨਾਲੇ ਘਰ ਸਿਖਾਉਂਦੇ ਹੁੰਦੇ ਸੀ ਨਾ ਤੇ ਉਹਨਾਂ ਨੇ ਕਹਿਣਾ ਕਿ ਅਸੀਂ ਇੱਕ ਚੀਜ਼ ਦਾ ਨਾਮ ਸਪੀਚ ਕਿਤਾਬ ਹੁੰਦੇ ਸੀ ਉੱਥੇ ਜਾਣਾ। ਮੈਨੂੰ ਤਾਂ ਪਤਾ ਨਹੀਂ ਸੀਗਾ, ਮੈਨੂੰ 3 ਸਾਲਾਂ ਬਾਅਦ ਪਤਾ ਲੱਗਾ ਕਿ ਉਸ ਪ੍ਰੋਪਰ ਉਹਨਾਂ ਦਾ ਚਰਚ ਦਾ ਸਕੂਲ ਸੀ ਜਿੱਥੇ ਸਾਰੀਆਂ ਕ੍ਰਿਸਚੈਨਿਟੀ ਬਾਰੇ ਚੀਜ਼ਾਂ ਸਿਖਾਉਂਦੇ ਆ। ਤਾਂ ਫਿਰ ਉਹੀ ਗੱਲ ਹੈ ਕਿ ਸਾਨੂੰ ਇਹ ਚੀਜ਼ਾਂ ਜਿਹੜੇ ਗੁਰਦੁਆਰੇ ਏਡੇ ਏਡੇ ਬਣਾਏ ਆ, ਤੁਸੀਂ ਵਿਆਹ ਕਰਨ ਵਾਸਤੇ ਇੱਕ ਵੀਕਐਂਡ ਦੇ ਉੱਤੇ ਤੁਸੀਂ ਹਾਲ ਸਾਰਾ ਬੁੱਕ ਕਰ ਲੈਂਦੇ, ਵੀਕਐਂਡ ਖਾਲੀ ਹੁੰਦਾ। ਉਹ ਨਹੀਂ ਆਪਣੇ ਇੱਕ ਸਿੰਘ ਜੀ, ਹੁਣ ਮੈਂ ਇੱਥੇ ਗੱਲ ਤੇ ਨਹੀਂ ਕਰਨਾ ਚਾਹੁੰਦਾ ਪਰ ਆਪਣੇ ਜੇ ਤੁਸੀਂ ਗੁਰਿਆਦ ਭਾਜੀ ਦੇ ਟੈਲੀਗ੍ਰਾਮ ਤੇ ਉਹ ਮੈਂ ਵੀ ਐਡ ਕਰ ਲੂੰਗਾ, ਗੱਲ ਬਾਅਦ ਚ ਕਰਦੇ ਆ। ਉਹ ਜਿਹੜੀ ਸਿੱਖੀ ਕਰਿਕੂਲਮ ਇੰਗਲੈਂਡ ਦੇ ਵਿੱਚ ਪੜ੍ਹਾਈ ਜਾਂਦੀ ਆ, ਹੁਣ ਮੈਂ ਸਿੱਧੀ ਗੱਲ ਕਰ ਲੈਂਦਾ, ਡੂੰਘੀ ਜਿਹੜੀ ਗੱਲ ਬਾਅਦ ਚ ਕਰ ਲਵਾਂਗੇ। ਗੁਰਿਆਦ ਭਾਜੀ ਇਹ ਤੁਹਾਨੂੰ ਭਾਵੇਂ ਗੱਲ ਆਪ ਨਾ ਪਤਾ ਹੋਵੇ ਪਰ ਜਿਹੜੀ ਸਿੱਖੀ ਕਰਿਕੂਲਮ ਜਿਹੜਾ ਲਿਖਿਆ ਗਿਆ ਇੰਗਲੈਂਡ ਦੇ ਵਿੱਚ ਉਹ ਵੀ ਸਾਡੇ ਸਿੱਖਾਂ ਦੇ ਕੰਟਰੋਲ ਦੇ ਵਿੱਚ ਨਹੀਂ ਗਾ। ਉਹ ਇੱਕ ਬੰਦਾ ਜਿਹੜਾ ਸਿੱਖਿਆ ਪਰ ਹੈਗਾ ਆਪਣੇ ਕਹਿ ਲਓ RSS ਦੇ ਕੰਟਰੋਲ ਦੇ ਵਿੱਚ, ਠੀਕ ਆ। ਜਿਹੜੀ ਸਿੱਖ ਕਰਿਕੂਲਮ ਐਜੂਕੇਸ਼ਨ ਪੜ੍ਹਾਈ ਜਾਂਦੀ ਇੰਗਲੈਂਡ ਦੇ ਵਿੱਚ ਦਾ ਇਜ਼ ਨੋਟ ਸਿੱਖਿਜ਼ਮ, ਉਹ 'ਚ ਬਹੁਤ ਗੰਦ ਪਿਆ। ਇਟਸ ਵੈਰੀ ਹਿੰਦੂ ਬੇਸਡ ਕਰਿਕੂਲਮ। ਉਹੀ ਗੱਲ ਹੈ ਕਿ ਜੇ ਭਾਜੀ ਮੈਂ ਨਾ ਪਰਸਨਲੀ ਗੁਰਿਆਲ ਭਾਜੀ ਨੂੰ ਨਾ ਫੋਲੋ ਕਰਦਾ, ਇੱਕ ਚੁਣੌਤੀ ਆਉਂਦੀ ਹੈ ਜਦੋਂ ਤੱਕ ਮੈਂ ਸਿੰਗਲ ਸੀਗਾ ਜਾਂ ਬੱਚੇ ਨਹੀਂ ਹੋਏ ਸੀ, ਬੰਦਾ ਨਾ ਉਹ ਆਪਣਾ ਇੱਕ ਪੈਰਾਡਿਗਮਾ ਵਿੱਚ ਰਹਿ ਸਕਦਾ, ਚਲੋ ਨਹੀਂ ਚੱਲੀ ਜਾਣਦੇ ਬੜੇ ਵੱਡੇ ਨਿਹੰਗ ਗਿਆ ਸੀ। ਪਰ ਜਦੋਂ ਤੁਹਾਡੇ ਬੱਚਿਆਂ ਦੀ ਗੱਲ ਆਉਂਦੀ ਹੈ ਯਾਰ ਤੁਸੀਂ ਇਹਨਾਂ ਨੂੰ ਕੀ ਪਰੋਸਣਾ, ਇਹਨਾਂ ਨੂੰ ਦੇਣਾ ਕੀ ਆ, ਇਹ ਚੁਣੌਤੀ ਆਉਂਦੀ ਤੇ ਥੋੜਾ ਹੁਣ ਸਟੈਂਡ ਲੈਣਾ ਪੈਣਾ, ਉੱਧਰ ਜਾਂ ਉੱਧਰ ਆ। ਯੂ ਨੀਡ ਟੂ ਥਿੰਕ ਅਬਾਊਟ ਇਟ, ਨਹੀਂ ਤਾਂ ਐਂਡ ਤੇ ਉਹਨਾਂ ਨੂੰ ਭਾਜੀ ਇਹਦਾ ਹੁੰਦਾ ਕਿ ਖਾਲਸਾ ਬਣਾ ਲਓ ਤਾਂ ਵਿੱਚ ਉਹੀ ਰਹਿਣਾ ਵਿੱਚ ਬਾਹਮਣਵਾਦ। You need to think about that. The other person that's also part of the Sikh curriculum is a guy that goes by Sir Nigel Ranger. He's a Sikh. ਉਹ ਦੇਖਿਆ ਹੋਣਾ ਆਪਣੇ ਇੰਗਲੈਂਡ ਦੇ ਵਿੱਚ, he owns a drink energy company. ਰੰਗੜਾ ਜੀ ਰੰਗੜਾ ਨਾਈਜਲ ਰੇਂਜਰ ਜੋ ਵੀ ਉਹਨੂੰ ਕਹਿੰਦੇ ਆ, he is part of the Sikh curriculum. ਉਹ ਰੰਗੜ ਹੈ ਜੀ ਐਕਚੁਅਲੀ ਉਹਦਾ ਲਾਸਟ ਨੇਮ, ਔਰ ਉਹਨਾਂ ਨੇ ਬੜਾ ਬਦੂ ਕੇ ਰੇਂਜਰ ਬਣਾ ਲਿਆ ਤੇ ਪਰ ਉਹ ਕੋਈ ਮੱਸੇ ਰੰਗੜ ਵਾਲਾ ਹਾਂਜੀ ਮੱਸੇ ਰੰਗੜ ਚੋਂ ਆਇਆ ਜੀ।
ਹਾਂਜੀ ਲਾਈਕ ਪਰਸਨਲੀ ਹੈ ਨਾ ਭਾਜੀ, ਅਸੀਂ ਜਦੋਂ ਯੂਥ ਦੇ ਕਹੀਏ, ਜਿਹੜੇ ਹੁਣ ਯੂਥ ਵੱਡੇ ਹੋ ਗਏ, ਮਤਲਬ ਬੰਦਿਆਂ 'ਚ ਹੀ ਆ ਗਏ, ਅਸੀਂ ਤਾਂ ਜਿਹੜਾ ਹੁਣ ਸਟ੍ਰੈਟੇਜੀ ਜਿਹੜੀ ਸਾਡੀ ਹੈ ਨਾ ਵਰਤੀ ਹੋਈ ਹੈ, Yeah. ਅਸੀਂ ਤਾਂ ਹੁਣ ਲਾਈਕ ਨਹੀਂ ਪਰਸਨਲ ਦੋ ਦੋ ਕੈਟੇਗਰੀ ਵਿੱਚ ਅਸੀਂ ਹੋ ਗਏ ਜਦੋਂ Yeah. ਇੱਕ ਤਾਂ ਸਿੱਖੀ ਨੌਲੇਜ, ਸਿੱਖੀ ਆਪਣੀ ਪਾਲਣੀ, ਤੇ ਦੂਸਰਾ ਇੱਕ ਹਾਓ ਵੀ ਗੋਣਾ ਬੇਕ ਬਿਜ਼ਨਸ, ਲਾਈਕ ਜਿੱਦਾਂ ਹੁਣ ਜੀਐਸ ਹੈ ਨਾ, ਉਹ ਹਰੇਕ ਚੀਜ਼ ਵਿੱਚ ਆਪਣਾ ਹਿੱਸਾ ਪਾਉਂਦਾ, ਦੇਖਿਆ ਬਿਗ ਪੋਜੀਸ਼ਨਾਂ 'ਚ ਅਸੀਂ ਅੰਡਰਸਟੈਂਡ ਕਰਦੇ ਆ ਸੁਸਾਇਟੀ ਨੂੰ, ਲਾਈਕ Yeah. ਅਸੀਂ ਕਹਿੰਦੇ ਕਿ ਮੈਂ ਜਾਂ ਮੀ ਜਦ ਸਾਡੇ ਗਰੁੱਪ ਨੇ ਐਂਡ ਕਰ ਦੇਣਾ, ਅਸੀਂ ਆਪਣੇ ਬੱਚਿਆਂ ਨੂੰ ਇਹ ਕਵਾਂਗੇ ਹਾਊ ਬੀ ਦ ਰੂਟ ਆਫ ਐਵਰੀਥਿੰਗ, ਵੀ ਕਿਤਾ ਕੰਟਰੋਲ ਕਰਨਾ। Yeah. ਲੋਭ ਵਿੱਚ ਨਹੀਂ, ਲੋਭ ਵਿੱਚ ਨਹੀਂ ਦੇਖੋ, ਪੰਜਾਬੀਆਂ ਨੂੰ ਵੀ ਅਗਰ ਕੋਠੀ ਪਾ ਲਈ, ਜਿਹੜੀ ਆ ਜੀਪ ਵੱਡੀ ਲੈ ਲਈ, ਚਾਰ ਘੋੜੀ ਤੇ ਗਰੇ ਲਾ ਰਹੇ, ਤਾਂ ਉਹਦਾ ਬੱਲੇ ਬੱਲੇ ਆ, Yeah. ਉਹ ਦੁਨੀਆਦਾਰੀ ਮਿਲੀਅਨਰ ਤਾਂ ਉਹਦੇ ਨੂੰ ਬੰਨ ਸੋਚਦੇ ਕਿ ਸਾਨੂੰ ਤਾਂ ਚਲੋ ਬਹੁਤ ਆ। ਅਸੀਂ ਕਹਿੰਦੇ ਹਾਂ ਕਿ ਜੇ ਤੁਸੀਂ ਕਿਸੇ ਬਚਾਉਣੀ ਆ, ਹੁਣ ਸਾਨੂੰ ਉਸ ਹੱਦਾਂ ਤੱਕ ਜਾਣਾ ਪੈਣਾ। ਸਾਨੂੰ ਤਾਂ ਇੱਕ ਸਾਈਕਲ ਦੇ ਐਗਜ਼ਾਮਪਲ ਨੇ ਬਹੁਤ ਮਾਰਿਆ, ਉਹ ਜੇ ਤੂੰ ਗੱਡੀ ਤੇ ਜਾਂਦਾ ਆ ਤਾਂ ਸਾਈਕਲ ਵਾਲੇ ਨੂੰ ਦੇਖ ਲਾ, ਜੇ ਸਾਈਕਲ ਉਹ ਤੁਸੀਂ ਕਦੇ ਚਲਾਉ ਨਹੀਂ ਚਾਹ ਤਾਂ ਤੁਸੀਂ ਗੱਡੀ ਨਹੀਂ ਜਾਣਾ, ਜਾ ਜਾਣਾ ਦਿਨ ਤਾਂ ਕੁਝ ਕਰ, ਤੇ ਕਿਤੋਂ ਵੀ ਲੋਭ ਛੱਡਣਾ ਸੀਗਾ ਤੁਸੀਂ, ਇਹ ਥੋੜਾ ਛੱਡਣਾ ਸੀ ਹਾਂ ਵੀ ਕਿ ਅਸੀਂ ਤਰੱਕੀ ਨਹੀਂ ਕਰਦੇ। ਦਾਲ ਪਾਉਣ ਚ ਆਦਮੀ ਜਿਹੜੇ ਵਾਧੂ ਆਉਂਦੇ ਆ, ਜੇ ਲੱਖਾਂ ਚ ਕਮਾਉਣਾ, ਜੇ ਤੂੰ 2000 ਕਮਾਉਣਾ ਸਾਰ ਲੈਣਾ, ਬਾਕੀ ਰਿਲੇਸ਼ਨ ਚ ਵੀ ਚੰਗੇ ਕੰਮ ਚਲਾਦਾ। ਅਸੀਂ Yeah. ਆਪ ਦਾ ਬਹਾਨਾ ਬਣਾ ਲਿਆ ਸੰਤੋਖ ਦੇ ਨੀ ਕਹਿੰਦੇ। ਹਾਂਜੀ ਨਹੀਂ ਬਿਲਕੁਲ। ਆਪਣੇ ਗੁਰਿਆਦ ਭਾਜੀ ਤੁਸੀਂ ਕਰਨਾ ਚਾਹੁੰਦੇ ਗੱਲ? ਨਹੀਂ ਹਾਂਜੀ, ਸੋ ਜਿਹੜੀ ਆਪਾਂ ਕਹਿੰਦੇ ਨੇ ਵੀ ਆਪਾਂ ਤੇ ਮੈਂ ਤਾਂ ਬੜੇ ਕਲੀਅਰ ਆ ਵੀ ਜਿਵੇਂ ਗੱਲ ਕਰਨੇ ਸਾਰੇ ਕਿਹਾ ਹਾਂ ਬਿਲਕੁਲ ਬਾਕੀ ਸਾਰੇ ਧਰਮ ਬਰਾਬਰ ਆ, ਤਾਂ ਉਹਨਾਂ ਸਾਰਿਆਂ 'ਚ ਆਹ ਕਾਮਨ ਪ੍ਰੋਬਲਮ ਹੈਗੀ ਆ, ਸਾਡੇ 'ਚ ਨਹੀਂ ਹੈਗੀ, ਸਾਡਾ ਬਰਾਬਰ ਨਹੀਂ ਹੈ, ਸਿੱਧੀ ਗੱਲ ਬਰਾਬਰ ਆ। ਬਾਕੀ ਸਾਰੇ ਬਰਾਬਰ ਆ। ਆਹ ਬੋਲ ਬੜਾ ਵਧੀਆ ਆ ਬਸ, ਆਹ ਬਾਕੀ ਵਧੀਆ ਇਹ ਕੰਮ ਕੋਈ ਗੱਲ ਨਹੀਂ, ਸੁਪਰੀਅਰ ਉਹਨਾਂ 'ਚ ਤਾਂ ਜਿਹੜੀ ਆਪਾਂ ਕਹਾਂਗੇ, ਅਸੀਂ ਕਹਾਂਗੇ ਲਿਆਓ ਤੂੰ ਪੁੱਛ ਲਿਓ, ਆਹ ਫੰਡਾਮੈਂਟਲ ਪ੍ਰੋਬਲਮ ਆ, ਉਹਨਾਂ ਨੇ ਇਨਫੋਰਮੇਸ਼ਨ ਦੇਣੀ ਆ, ਸਾਡੇ 'ਚ ਨਹੀਂ ਹੈਗੀ, ਤੇ ਇਸ ਕਰਕੇ ਅਸੀਂ ਨਹੀਂ ਬਰਾਬਰ ਹੈਗੇ, ਤੁਸੀਂ ਸਰਦਾਰ ਜੇ। ਉਹ ਭਰਾਵਾ ਆਪਣੇ ਇੱਕ ਸੀਗੀ ਜੀ ਭਾਜੀ, ਮੈਂ ਤੇ ਇੱਥੇ ਮੈਨੂੰ ਤੇ ਸਕੂਲੇ ਵੀ ਵਾਰਨਿੰਗ ਮਿਲ ਗਈ ਆ। ਹੁਣ ਜਿੱਦਾਂ ਲਾਸਟ ਈਅਰ ਸੀਗੀ ਆਪਣੀ ਹਿੰਦੂਆਂ ਦੀ ਜਿਹੜੀ ਦੀਵਾਲੀ ਹੁੰਦੀ ਆ, ਸਾਡੇ ਲੋਕਲ ਸਕੂਲ ਦੇ ਵਿੱਚ ਦੀਵਾਲੀ ਨੂੰ ਇਹਨਾਂ ਨੂੰ ਛੁੱਟੀ ਦੇ ਗਈ ਸੀਗੀ ਟੂ ਐਵਰੀਵਨ ਯਾ। ਤੇ ਮੈਂ ਸਾਡੀ ਬੰਦੀ ਛੋੜ ਤੇ ਆਂਦੀ ਬਾਅਦ ਚ, ਇਹਨਾਂ ਦੇ ਆਪਣੇ ਸਿੱਖ ਕੈਲੰਡਰ ਦੇ ਹਿਸਾਬ ਦੇ ਨਾਲ ਬੰਦੀ ਛੋੜ ਤੇ ਆਂਦੀ ਬਾਅਦ ਚ, ਤੇ ਮੈਂ ਆਪਣੇ ਛੋਟੇ ਨੂੰ ਭੇਜਿਆ ਨਹੀਂ ਸੀਗਾ, ਮੈਂ ਸਕੂਲ ਨੂੰ ਫੋਨ ਕਰਕੇ ਕਹਿਤਾ ਕਿ ਸਾਡੀ ਬੰਦੀ ਛੋੜ ਦਵਾਸ ਆ ਤੇ ਸਾਡੀ ਛੁੱਟੀ ਆ, ਤੁਸੀਂ ਦੀਵਾਲੀ ਨੂੰ ਦਿੱਤੀ ਛੁੱਟੀ, ਸਾਡੀ ਵੀ ਛੁੱਟੀ ਆ। Yeah. And they said to me, but what does this mean? And I go, they go, we've already gave a day off for Diwali. I go, Diwali, what is Diwali? She goes, the Hindu light festival. I go, I'm not Hindu, and nor is my son. Yeah. I go, we're Sikhs. I go, so we're celebrating Bandi Chhod. No, ek minute gal suni. I go, we celebrate Bandi Chhod Divas, and today is the day, and my son will not come to school. Yeah. ਤੇ ਉਹ ਕਹਿੰਦੇ ਚਲੋ ਠੀਕ ਆ, ਉਹ ਤਾਂ ਰਿਸੈਪਸ਼ਨ ਸੀਗੀ, ਠੀਕ ਆ। ਤੇ ਫਿਰ ਉਹ ਤੋਂ ਬਾਅਦ ਆਪਣੇ ਵਿਸਾਖੀ ਦਾ ਦਿਨ ਦਿਹਾੜਾ ਆਇਆ ਸੀਗਾ, ਮੈਂ ਵਿਸਾਖੀ ਨੂੰ ਕਹਿਤਾ ਵੀ ਮੇਰੇ ਮੁੰਡੇ ਨੇ ਘਰੇ ਰਹਿਣਾ, ਵੇਗਨਗਠ ਗੁਰੂ ਘਰ ਵੇ, ਉੱਥੇ ਜਾ ਕੇ ਗੁਰਦੁਆਰੇ ਜਾਣਾ, ਐਂਡ ਦੈਨ ਇਟਸ ਯੂ ਨੋ ਵਿਦਿਨ ਅ ਫੈਮਿਲੀ ਸੈਲੀਬ੍ਰੇਸ਼ਨ ਰਾਈਟ। ਤੇ ਪਤਾ ਕੀ ਹੋਇਆ, ਮੈਨੂੰ ਕਾਉਂਸਲ ਤੋਂ ਚਿੱਠੀ ਆ ਗਈ ਯਾ ਵੀ ਤੁਸੀਂ ਆਪਦੇ ਨਿਆਣਿਆਂ ਨੂੰ ਵੀ ਵਿਦਆਊਟ ਕੰਸੈਂਟ 2 ਦਿਨ ਵਿਦਆਊਟ ਗਵਰਨਮੈਂਟ ਰੂਲਸ ਉਹਨਾਂ ਨੂੰ ਸਕੂਲੋਂ ਚ ਕੱਢਿਆ ਤੇ ਤੁਹਾਨੂੰ ਫਾਈਨ ਮਿਲੂਗਾ। ਮੈਂ ਕਿਹਾ ਭਰਾਵੋ ਦੇ ਦੋ ਫਾਈਨ ਵੀ ਉਹਨਾਂ ਨੇ ਠੋਕਿਆ ਭੈਣ ਚ 200 ਪਾਉਂਡ ਫॉर 2 days ਆ। ਅਗਰ ਚਲੋ ਠੀਕ ਆ, ਅਗਰ ਚਲੋ ਫਾਈਨ ਦੇ ਦੋ। ਹੁਣ ਇਸ ਸਾਲ ਫੇਰ ਮੈਨੂੰ ਫੇਰ ਹੁਣ ਧਮਕੀ ਮਿਲ ਗਈ ਵੀ ਜੇ ਤੂੰ ਫੇਰ ਕੱਢੇਂਗਾ ਤੇ ਇਹ ਪੁਲਿਸ ਕੇਸ ਬਣ ਸਕਦਾ। ਤੁਸੀਂ ਹੁਣ ਸੁਣਿਆ ਹੋਣਾ ਇੰਗਲੈਂਡ ਦੇ ਵਿੱਚੋਂ ਕਹਿੰਦੇ ਵੀ ਜੇ ਨਿਆਣੇ ਨੂੰ ਕੱਢੋਗੇ ਸਕੂਲ ਦੇ ਵਿੱਚ ਅਨਆਥੋਰਾਈਜ਼ਡ ਵੀ ਤੁਸੀਂ ਜਿਹੜੇ ਪੈਰੈਂਟਸ ਆ ਤੁਹਾਨੂੰ ਅਰੈਸਟ ਹੋ ਕੇ ਤੇ ਜੇਲ੍ਹ 'ਚ ਸੁੱਟਿਆ ਜਾਊਗਾ। ਗੁਲਾਮੀ ਤਾਂ ਹੈ, ਉਹ ਬੇਗਾਨੇ ਘਰ ਬੈਠੇ ਆ ਤਾਂ ਇਹ ਚੀਜ਼ਾਂ ਤਾਂ ਮਹਿਸੂਸ ਹੋਣੀਆਂ ਹੀ ਆ। ਹਾਂਜੀ ਨਾ ਇਹਨਾਂ ਨੂੰ ਬੰਦਾ ਪੁੱਛੇ ਵੀ ਜੇ ਬੱਚੇ ਦਾ ਰਿਜ਼ਲਟ ਵਧੀਆ ਪੜ੍ਹਾਈ ਕਰ ਰਿਹਾ, ਲੈਕ ਨਹੀਂ ਕਰ ਰਿਹਾ, ਤੇ ਤੁਹਾਨੂੰ ਕੀ ਪ੍ਰੋਬਲਮ ਹੈ? ਅੱਛਾ ਤੁਹਾਨੂੰ ਕਿੰਨੀ ਅਲਾਉਡ ਆ? ਮਿਨੀਮਮ ਅਟੈਂਡੈਂਸ ਨਹੀਂ ਹੈਗੀ ਵੀ 80% ਚਾਹੀਦੀ ਜਾਂ 90? ਆਹੋ ਮਿਨੀਮਮ ਅਟੈਂਡੈਂਸ ਹੁੰਦੀ ਆ। ਇਸ ਏਦਾਂ ਨਹੀਂ ਕਿ ਇਹਨਾਂ ਨੇ 80% 90% ਨਹੀਂ ਕੀਤੀ, ਇਹਨਾਂ ਨੇ ਕੀਤਾ ਆ ਵੀ ਜਿਸ ਸਾਲ ਦੇ ਵਿੱਚ ਯੂ ਕੈਨ ਕਾਲ ਇਟ ਅ ਮਿਨੀਮਮ ਅਟੈਂਡੈਂਸ ਆਫ ਮੇਬੀ 80-90%, ਪਰ ਜੇ ਲਗਾਤਾਰ ਕਰੋਗੇ ਸੇ ਫॉर एग्जांपल ਤੁਸੀਂ 5 ਦਿਨ ਵਿਦ ਸਿਕਨੈਸ ਤੁਸੀਂ ਲੈ ਸਕਦੇ ਜੇ,
ਪਰ 7ਵੇਂ ਦਿਨ ਨੂੰ ਜੇ ਤੁਹਾਡੇ ਕੋਲ ਡਾਕਟਰ ਦਾ ਨੋਟ ਨਹੀਂ ਗਾ ਹੈਗਾ ਤੇ ਤੁਹਾਨੂੰ ਫਾਈਨ ਮਿਲੂਗਾ। ਹਾਂ ਅੱਜ Yeah. ਜੇ ਇਹਦਾ ਪਰ ਇੱਕ ਤੋਂ ਜਿੱਦਾਂ ਲਈਏ ਜਿੱਦਾਂ ਇਹਨਾਂ ਤੇ ਤੁਸੀਂ ਤਾਂ ਹੁਣ ਪ੍ਰੋਬਲਮ ਨਹੀਂ ਮੈਂ ਹੋਣੀ ਚਾਹੀਦੀ। ਕੱਢਿਆ ਹਾਂਜੀ ਹਾਂਜੀ ਜਿੱਦਾਂ ਹੁਣ ਮੈਂ ਕੱਢਿਆ ਹੈਗਾ ਵਿਦਆਊਟ ਸਿਕਨੈਸ, ਉਹ ਫਿਰ ਸਿੱਧਾ ਫਾਈਨ ਮਿਲਦਾ ਵੀ ਤੁਸੀਂ ਇਹਨੂੰ ਅਨਆਥੋਰਾਈਜ਼ ਕੱਢਿਆ ਜੇ। ਹਾਂ ਅਨਲੈਸ ਤੁਸੀਂ ਝੂਠ ਬੋਲੋ ਵੀ ਬਿਮਾਰ ਆ। ਯਾ ਹਾਂ ਉਹੀ ਗੱਲ ਹੈ ਸਿਧਾਂਤ ਪਾਲਣਾ ਦਾ ਵੀ ਇਹ ਵੀ ਗੱਲ ਹੈ। ਮੈਨੂੰ ਭਰਾਵਾ ਆਪਣੇ ਇੱਕ ਸਿੰਘ ਜੀ, ਮੈਨੂੰ ਇੱਕ ਹੋਰ ਕੇਸ ਬਣ ਗਿਆ ਹੈਗਾ ਹੁਣ ਮੈਂ ਇਹਦੇ ਉੱਤੇ ਮੈਂ ਤੁਹਾਨੂੰ ਜਿਹੜੀ ਗੱਲ ਇੰਟਰਸਟਿੰਗ ਤੁਹਾਡੇ ਯਾਦ ਹੈ, ਮੈਂ ਪਰਸੋਂ ਵੀ ਕੀਤੀ ਸੀ। ਉਹ ਇੱਥੇ ਮੈਂ ਕੈਨੇਡਾ ਦੀ ਦੱਸਦਾ। ਇੱਥੇ ਇੱਕ ਪ੍ਰੋਵਿੰਸ 'ਚ ਨਾ ਇਹਨਾਂ ਨੂੰ ਐ ਵੀ ਬੱਚਿਆਂ ਨੂੰ ਛੁੱਟੀਆਂ ਵਧਾਉਣੀਆਂ। ਇਹਨਾਂ ਨੇ ਨਾ 2 ਸਾਲ ਪਹਿਲਾਂ ਤੇ ਇਹਨਾਂ ਨੇ ਕਿਹਾ ਵੀ 5 ਛੁੱਟੀਆਂ ਸਾਡੇ ਕੋਲ ਤੇ 5 ਛੁੱਟੀਆਂ ਡਿਸਟ੍ਰੀਬਿਊਟ ਕਰਦੀਆਂ ਕਿਵੇਂ ਆ। ਤੇ ਆਓ ਮੈਂ ਅੱਗੇ ਕਹਿੰਦਾ ਵੀ ਇੱਥੇ ਸਾਡੇ ਪੋਲੀਟਿਕਸ 'ਚ ਬੜੇ ਐਕਟਿਵ ਹੋ ਰਹੇ, ਇਹੋ ਜਿਹੇ ਕੰਮ ਨਹੀਂ ਸਿੱਖ ਕਰਦੇ। ਤੇ ਤੁਸੀਂ ਮੰਨੋਗੇ ਨਹੀਂ, ਉਹਨਾਂ ਨੇ 5 ਛੁੱਟੀਆਂ ਹੀ ਤੇ ਹਿੰਦੂਆਂ ਨੇ ਡਿਮਾਂਡ ਕਰਤੀ ਹੋਣੀ, 3 ਮੁਸਲਮਾਨ ਲੈ ਗਏ, ਇੱਕ 3 ਕਿ 2 ਉਹ ਲੈ ਕੇ 3 2 ਤੇ ਇੱਕ ਉਹਨਾਂ ਨੇ ਨਾ ਦੇਤੀ, ਇੱਕ ਪਤਾ ਨਹੀਂ ਕਿਹਨੂੰ ਦੇਤੀ ਤੇ ਇੱਕ ਦੇਤੀ ਦੀਵਾਲੀ ਦੀ। ਤੇ ਸਿੱਖਾਂ ਨੂੰ ਕਹਿੰਦਾ ਤੁਹਾਡਾ ਵੀ ਬੰਦੀ ਛੋੜ ਵਿੱਚ ਹੀ ਹੋ ਗਿਆ। ਹੁਣ ਮੈਂ ਕਹਿੰਦਾ ਵੀ ਸਿੱਖਾਂ ਨੂੰ ਕਹਿਣਾ ਵੀ ਇਹ ਸਾਡਾ ਬੰਦੀ ਛੋੜ ਕੋਈ ਪ੍ਰਾਇਮਰੀ ਇਵੈਂਟ ਨਹੀਂ ਗਾ, ਸਾਡੇ ਲਈ ਤੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਜਾਂ ਵਿਸਾਖੀ ਆ, ਹੈਨਾ। ਉਹ ਬੰਦੀ ਛੋੜ ਇਜ਼ ਨਾਟ ਸੇਮ ਐਜ਼ ਵਿਸਾਖੀ ਜਾਂ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ, ਹੈਨਾ। ਤੇ ਪਰ ਉਹ ਸਿੱਖਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਨਾ ਉੱਥੇ ਕੋਈ ਡਿਮਾਂਡ। ਅਸੀਂ ਤੇ ਭੇਜ ਦਿੱਤੀ ਸੀ ਵੀ ਆ ਸਾਨੂੰ ਆ ਦੋ, ਪਰ ਇੱਕ ਅੱਧੀ ਚਿੱਠੀ ਨੂੰ ਕੋਣ ਉੱਥੇ ਦੇਖਦੇ ਵੀ ਕਿੰਨੇ ਕੁ ਲੋਕ ਕਹਿ ਰਹੇ ਨੇ, ਕਿੰਨੀ ਕੁ ਲੌਬੀ ਆ, ਜਾਂ ਜਿਹੜੀਆਂ ਗੁਰਦੁਆਰੇ ਜਿਵੇਂ ਇੰਸਟੀਟਿਊਸ਼ਨ ਹੁੰਦੇ ਆ ਇਹਨਾਂ ਨੂੰ ਕਰਨੇ ਪੈਂਦੇ ਇਹੋ ਜਿਹੇ ਕੰਮ, ਜਿਹੜੀਆਂ ਨਾ ਆਰਗੇਨਾਈਜੇਸ਼ਨਸ ਆ। ਤੇ ਉਹ ਮੁਸਲਮਾਨ ਪਹਿਲਾਂ 5 ਛੁੱਟੀਆਂ ਲੈ ਗਿਆ। ਉਹ ਨਹੀਂ ਹੋਰ ਛੁੱਟੀਆਂ ਪੁਰਾਣੀਆਂ ਤੇ ਹੈਗੀਆਂ ਹੀ ਜਿਹੜੀਆਂ ਹੁੰਦੀਆਂ, ਕੋਈ ਈਦ ਦੀ, ਕੋਈ ਕ੍ਰਿਸਮਸ ਦੀ, ਕੋਈ ਫਰਾਈਡੇ ਦੀ। ਇਹ ਐਕਸਟਰਾ 5 ਉਹ ਕਹਿੰਦੇ ਸੀ ਅਸੀਂ ਇੰਟਰੋਡਿਊਸ ਕਰਨੀ ਆ ਵੀ ਵੀਕਐਂਡ ਬੱਚਿਆਂ ਨੂੰ ਨਾ ਲੰਮੇ ਲੌਂਗ ਦੇਣੇ ਆ। ਤੇ ਸਿੱਖ ਤੇ ਦੀਵਾਲੀ ਦੀ ਲੈ ਕੇ ਖੁਸ਼ ਹੋ ਜਾਂਦੇ ਆ। ਉਹ ਆਪਣੇ ਗੁਰਿਆਤ ਭਾਜੀ ਤੁਸੀਂ ਇਹਨੂੰ ਛੱਡੋ, ਆਪਣੇ ਇੱਕ ਸਹੀ ਜੀ ਭਾਜੀ ਮੇਰੀ ਗੱਲ ਸੁਣਿਓ। ਮੇਰਾ ਤੇ ਹੋਰ ਚੱਕਰ ਪੈ ਗਿਆ ਹੈਗਾ। ਮੈਨੂੰ ਤੇ ਇੱਥੇ ਘਰੇ ਆਪਣੇ ਇੰਗਲੈਂਡ ਦੇ ਵਿੱਚ ਹੁੰਦਾ ਨੀ ਗਾ, ਆਪਣੇ ਸੋਸ਼ਲ ਵਰਕਰ ਹਾਂਜੀ ਹਾਂਜੀ ਉਹਨਾਂ ਨੂੰ ਸੱਦਿਆ ਗਿਆ। ਮੈਂ ਤੁਹਾਨੂੰ ਦੱਸਾਂ ਕੀ ਕਹਾਣੀ ਹੋਈ। ਹੁਣ ਮੇਰਾ ਪੁੱਤ ਜਿਹੜਾ ਵੱਡਾ ਉਹ ਪੜ੍ਹਦਾ ਆਪਣੇ ਈਅਰ 3 ਦੇ ਵਿੱਚ ਆ। ਉਹ ਕਿਤਾਬ ਲੈ ਕੇ ਘਰੇ ਆ ਗਿਆ ਵੀ ਉਹਨਾਂ ਦਾ ਹੋਮਵਰਕ ਹੁੰਦਾ ਵੀ ਇਹਨਾਂ ਨੇ ਕਿਤਾਬ ਪੜ੍ਹਨੀ ਹੁੰਦੀ ਆ। ਤੇ ਉਹਨੇ ਕਿਤਾਬ ਖੋਲੀ, ਬੋਲਣ ਲੱਗ ਪਿਆ ਤੇ ਮੈਂ ਸੁਣਿਆ ਵੀ ਉਹਨੇ ਹੀ ਨੂੰ ਸ਼ੀ ਬਣਾਤਾ ਯਾ। ਤੇ ਉਹ ਗੁਰਿਆਤ ਭਾਜੀ ਸੁਣਦੇ ਜੇ? ਹਾਂਜੀ ਹਾਂਜੀ ਮੈਂ ਸੁਣ ਰਿਹਾ ਯਾ ਉਹਨਾਂ ਨੇ ਹੀ ਨੂੰ ਸ਼ੀ ਬਣਾਤਾ। ਹਾਂ ਤੇ ਮੈਂ ਉਹ ਕਿਤਾਬ ਫੜ ਲਈ। ਮੈਂ ਕਿਹਾ 1 ਮਿੰਟ ਵੀ ਇਹ ਮੈਨੂੰ ਪੜ੍ਹਨ ਦੇ 1 ਮਿੰਟ। ਤੇ ਮੈਂ ਦੇਖਿਆ ਵੀ ਉਹਨਾਂ ਨੇ ਵਾਕਿਆ ਹੀ ਨੂੰ ਸ਼ੀ ਕਨਵਰਟ ਕਰਕੇ ਵੀ ਨਿਆਣਿਆਂ ਨੂੰ ਦੱਸਣ ਲਈ ਵੀ ਉਹ ਬੰਦਾ ਵੀ ਜਨਾਨੀ ਬਣ ਸਕਦਾ ਤੇ ਜਨਾਨੀ ਵੀ ਬੰਦਾ ਬਣ ਸਕਦਾ ਆ। ਤੇ ਮੈਂ ਇਹਨੂੰ ਕਹਿਤਾ ਮੇਰੇ ਪੁੱਤ ਨੂੰ, ਮੈਂ ਉਹਦੇ ਹੁਣ ਮੁੰਡੇ ਨੂੰ ਕਹਿਤਾ ਵੀ ਕੋਈ ਨਹੀਂ ਤੂੰ ਕਾਕਾ ਵੀ ਹੁਣ ਬੈੱਡ 'ਚ ਪਏ ਸੌਂ, ਕੋਈ ਨਹੀਂ ਮੈਂ ਆ ਕਿਤਾਬ ਕੋਈ ਨਹੀਂ ਰਹਿਣ ਤੇ ਮੈਂ ਸਵੇਰੇ ਆਪ ਦੇਖ ਲੂੰਗਾ, ਠੀਕ ਆ। ਮੈਂ ਸਕੂਲੇ ਗਿਆ ਨੈਕਸਟ ਡੇ। ਆ ਗਵਾ ਜਿਹੜਾ ਤੁਸੀਂ ਗੰਦ ਦਿੱਤਾ ਜੇ, ਇਹ ਗੰਦ ਤੁਸੀਂ ਆਪਦੇ ਕੋਲ ਰੱਖੋ ਵੀ ਇਹ ਗੰਦ ਮੇਰੇ ਘਰ 'ਚ ਨਹੀਂ ਗਾਉਣਾ ਚਾਹੀਦਾ, ਨਾ ਮੇਰੇ ਨਿਆਣੇ ਨੂੰ ਪੜ੍ਹਾਇਆ ਜਾਵੇ ਆ। ਤੇ ਉਹਨਾਂ ਨੇ ਪਤਾ ਮੈਨੂੰ ਕੀ ਕਿਹਾ ਵੀ this is a diverse school and all schools in England are diverse and they will be taught this. ਤੇ ਮੈਂ ਇਹਨਾਂ ਨੂੰ ਕਹਿਤਾ listen, in my house there's only 2 genders, male and female. A male can't be a female and a female can't be a male, yeah? ਤੇ ਉਹਨਾਂ ਨੇ ਰਿਵਰਸ ਕਰਕੇ ਗੱਲ ਮੇਰੇ ਤੇ ਲੈ ਆਂਦੀ ਵੀ you are not accepting genders. I go, what do you mean? I go, in my life there's only 2 genders. ਉਹਨਾਂ ਨੇ ਕਹਿਤਾ you are being very discriminating. ਤੇ ਮੈਂ ਕਿਹਾ discriminating ਕਿੱਥੇ? They go Mr. Singh, if you have a problem then you can discuss it with the head teacher. ਤੇ ਮੈਂ ਕਿਹਾ ਉਹਨਾਂ ਨੂੰ ਕੱਢੋ, ਹੈਡ ਟੀਚਰ ਕਰੋ ਗੱਲ। ਮੈਂ ਸਗੋਂ ਕਿਹਾ ਵੀ ਚੱਲ ਹੈਡ ਟੀਚਰ ਮੰਨ ਲੂਗੀ ਗੱਲ। ਹੈਡ ਟੀਚਰ ਨੂੰ ਕਹਿੰਦੀ ਵੀ in our curriculum we are going to teach about transgenders and gays etc. Yeah. My teacher ਨੂੰ ਕਹਿਤਾ can I take my child out of those lessons where you're going to teach about this? ਉਹ ਕਹਿੰਦੀ no, you're not allowed. And I said, why am I not allowed? That's my son. I'll go, okay, I'm just not going to send my son to school on those days. And she goes, if you don't send your son, Mr. Singh,
you'll be governed by the council and you'll get a fine which can lead to imprisonment. Yeah? ਤੇ ਫਿਰ ਮੈਂ ਘਰ ਆ ਕੇ ਆਪਦੀ ਵਾਈਫ ਨੂੰ ਕਿਹਾ for you know what, ਇਹ ਤੇ ਗਾਂਧੀ ਆ ਵੀ should we homeschool them, ਵੀ ਜਿਹੜੇ ਪੈਸੇ ਅਸੀਂ ਬਾਹਰ ਲਾਉਂਦੇ ਆ ਉਹ ਸਹੀ ਵੇ let's get them homeschooled, yeah? ਪਰ ਹੋਮਸਕੂਲਿੰਗ ਦੇ ਪੈਸੇ ਇੱਥੇ ਇੰਗਲੈਂਡ ਦੇ ਵਿੱਚ ਬਹੁਤ ਜ਼ਿਆਦੇ ਆ। ਸੋ ਹੁਣ what can we do? ਤੇ ਜਦੋਂ ਮੈਂ ਉਹਨਾਂ ਨੂੰ ਕਹਿਤਾ ਵੀ I don't want my son to be taught this, ਉਹਨਾਂ ਨੇ ਕਹਿਤਾ okay we need to report this to social services. ਭਾਜੀ ਉਹਨਾਂ ਨੂੰ ਭਾਜੀ ਤੁਸੀਂ ਮੈਂ ਤਾਂ ਤੁਹਾਨੂੰ ਕਹਿਣਾ ਇੱਕ ਗੱਲ ਦੱਸਾਂ, ਇਹ ਮੈਂ ਬਹੁਤ ਫੇਸ ਕੀਤਾ ਇਹ ਮੇਰੇ ਬੱਚਿਆਂ ਸਾਡੇ ਨਾਲ ਹੋ ਰਹੀ ਆ। ਤੇ ਮੈਨੂੰ ਮੇਰੀ ਸਮਝੋ ਭੈਣੀ ਆ, ਉਹ ਟੀਨੇਜਰ ਆ, ਤੇ ਮੈਨੂੰ ਸਕੂਲ ਚ ਹੋਮਵਰਕ ਦਿੱਤਾ ਲਾਈਕ ਹੈਜ਼ ਜਿਦਾ ਰਿਸਰਚ explain why these are right. Object ਤਾਂ ਦਿੱਤਾ ਹੀ ਨਹੀਂ ਨਹੀਂ ਨਾ ਕਹਿਣ ਦਾ, ਤੂੰ explain ਕਰ right, ਤੂੰ ਮੈਨੂੰ ਆ ਕੇ ਪੁੱਛੇ ਭਾਜੀ ਕਿੱਦਾਂ ਕਰਨਾ। ਮੈਂ ਕਿਹਾ ਹੁਣ ਸਮਝ ਲੱਗੀ ਆ ਇਹ ਜੰਗ ਨੀਤੀ ਵਰਤਣੀ ਪੈਣੀ ਆ ਆਪਾਂ ਨੂੰ, ਕਿਉਂਕਿ ਜੋ ਸਾਨੂੰ ਉਹਨਾਂ ਨੂੰ ਜੇ ਸੁਣਨਾ ਭਾਜੀ ਨਹੀਂ ਆਪਣੇ ਬੱਚੇ ਉੱਥੇ ਲਿਖ ਕੋਲ ਦੇਣਾ ਰੱਖਣੇ। ਸੀਗਾ। ਮੈਂ ਆਪਾਂ ਦੇ ਬਿਆਨ ਨੇ ਕਿਹਾ ਵੀ ਭਾਈ ਇਹ ਮੈਂਟਲ ਡਿਜ਼ੀਜ਼ ਆ ਤੇ ਆਪਾਂ ਉਹਨਾਂ ਨਾਲ ਪਿਟੀ ਫੀਲ ਕਰ ਸਕਦੇ ਆ, ਸਿੰਪਥੀ। ਤੇ ਉੱਥੇ ਕਹਿ ਦੇਣਾ ਵੀ ਯਾਰ ਦੇ ਹੈਵ ਅ ਮੈਂਟਲ ਡਿਜ਼ੀਜ਼ ਵੀ ਕਾਂਟ ਲਾਈਕ ਸੋ ਵੀ ਨੀਡ ਟੂ ਹੈਲਪ them like we help any needy person, so that's it. that's it right. ਜਿਹੜੇ ਉਹਨਾਂ ਜਦੋਂ ਹੁਣ ਸੱਚੀ ਘਰ ਆ ਜਾਂਦੇ ਆ। ਹੁਣ ਬੱਚਾ ਹੁਣ ਆਪਾਂ ਹੁਣ ਠੀਕ ਹੈ, ਮੈਂ ਤਾਂ ਬਹੁਤ ਆਪਣੀ ਵਾਈਫ ਨਾਲ ਤਾਂ ਸਾਰੇ ਨਾਲ ਬੈਠ ਕੇ ਡੈਡੀ ਨੂੰ ਵੀ ਕਿਹਾ ਮੇਰਾ ਆਪਣਾ ਨਹੀਂ ਹੁੰਦਾ, ਉਹ ਤਾਂ ਲਾਲ ਪੀਲਾ ਹੋਇਆ ਫਿਰ ਆਪਾਂ ਇੱਕ ਮਿੰਟ ਭਾਜੀ ਆਪਣੇ ਟੋਰਨੇਡੋ ਭਾਜੀ ਨੂੰ ਮਾੜੀ 2 ਮਿੰਟ ਗੱਲ ਕਰਨ ਦਿਓ। ਮੈਨੂੰ ਹਜੇ ਮਾੜਾ ਜਿਹਾ ਕਰ ਦਿਓ। ਉਹ ਜਦੋਂ ਤੁਹਾਨੂੰ ਜਾਂਦੇ ਆ ਨਾ ਉੱਥੇ ਟੀਚਰ ਜਦੋਂ ਤੁਹਾਨੂੰ ਕਹਿੰਦੀ ਸੀਗੀ ਕਿ ਇਹ ਹੋ ਸਕਦਾ ਹੈ ਰਾਈਟ, ਉਹਨਾਂ ਨੂੰ ਤੁਸੀਂ ਕਿਹਾ ਵੀ ਨਹੀਂ ਹੋ ਸਕਦਾ ਗਾ ਇਹ ਰਾਈਟ, ਵੀ ਦੋ ਹੀ ਜੈਂਡਰ ਆ। ਉਹਨਾਂ ਨੂੰ ਕਹਿਣਾ ਸੀਗਾ ਹੋ ਕੇ ਵਿਖਾਓ ਜੀ, ਹੋ ਕੇ ਵਿਖਾਓ ਫੇਰ ਗਾਂ ਤੁਰਾਂਗੇ। ਨਹੀਂ ਉਹ ਆਪਣੇ ਟੋਰਨੇਡੋ ਭਾਜੀ ਇੱਥੇ ਤੇ ਡਰ ਹੀ ਬਹੁਤ ਵੱਡਾ ਪੈ ਗਿਆ ਵੀ ਹੁਣ ਆਪਣੇ ਪੈਰੈਂਟ ਕਰੇ ਕੀ, ਵੀ ਇਹ ਤੇ ਪਹਿਲੋਂ ਹੁਣ ਅਸੀਂ ਤੇ ਉਸ ਏਜੰਡੇ ਤੇ ਅਟੈਕ ਹੋਣ ਡੇ ਵੀ ਸਾਡਾ ਆਪਣਾ ਸਿੱਖ ਧਰਮ ਬਚਾਈਏ, ਇੱਥੇ ਆਪਣੇ ਉਦਾਂ ਹੀ ਸਾਨੂੰ ਬਹੁਤ ਡਰ ਰਿਹਾ। ਤੇ ਹੁਣ ਤੇ ਇਹਨਾਂ ਨੇ ਹੋਰ ਉੱਤੇ ਹੋਰ ਏਜੰਡਾ ਜਿਹੜੀ ਹੈਗੀ ਆ ਨਾ, ਤੁਸੀਂ ਵੈਸੇ ਨਾ ਉਹ ਭਾਜੀ ਨੇ ਗੱਲ ਜਿਹੜੀ ਕੀਤੀ ਆ ਠੀਕ ਕੀਤੀ ਆ ਕਿ ਤੁਸੀਂ ਬੱਚੇ ਨੂੰ ਜਿਹੜਾ ਹੈਗਾ ਉਹਨੂੰ ਕਿਉਂਕਿ ਜਿਹੜੀ ਚੀਜ਼ ਤੁਸੀਂ ਇਮੀਡੀਏਟਲੀ ਨਹੀਂ ਕਰ ਸਕਦੇਗੇ ਉਹ ਤੁਸੀਂ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਜਿਹੜੀ ਹੈਗੀ ਆ ਪਰਸਨਲ ਲੈਵਲ ਤੌਰ ਤੇ ਜਿਹੜੀ ਹੈਗੀ ਅੱਗੇ ਜੀ ਸਾਡੇ ਨਾ ਉੱਥੇ ਨਹੀਂ, ਪਰ ਆਪਣੇ ਤੁਹਾਡੇ ਵੀ ਕੰਟਰੀਆਂ ਦੇ ਵਿੱਚ ਇਦਾਂ ਹੀ ਆ। ਸਾਡੇ ਬੱਚੇ ਮੇਰੇ ਬੱਚੇ ਥੋੜੇ ਜਿਹੇ ਨਾ ਗਰੋ ਅਪ ਹੋਏ ਹੋਏ ਆ, ਉਹ ਜਦੋਂ ਗਏ ਆ ਥਰੂ ਉਹ ਜਿਹੜੀ ਰੈਗੂਲਰ ਤਾਂ ਉਹਨਾਂ ਨੂੰ ਦਿੱਤੀ ਆ, ਉਹ ਵਿਚ ਆਈ ਥਿੰਕ ਇਜ਼ ਨਾਟ ਬੈਡ ਥਿੰਗ ਕਿ ਉਹ ਜਿਹੜੀ ਬੈਡ ਟੱਚ ਕੀ ਆ ਗੁੱਡ ਟੱਚ ਕੀ ਆ, ਇਹ ਜਿਹੀਆਂ ਚੀਜ਼ਾਂ ਜਿਹੜੀਆਂ ਹਨਾ, ਤੇ ਥੋੜਾ ਘਣਾ ਜਿਹੜੇ ਹੈਗੇ ਆ ਰੀਪਰੋਡਕਸ਼ਨ ਜਿਹੜੇ ਪਾਰਟਸ ਆ ਉਹ ਵੀ ਥੋੜੇ ਘਣੇ ਐਕਸਪਲੇਨ। So it wasn't that bad. No, but I mean, do they teach about gay, allowed to be gay? I think that just came now. I think now they do, yeah. Oh, but in some provinces it's optional. ਤੇ ਤੁਸੀਂ ਚੂਜ਼ ਕਰ ਸਕਦੇ ਜੇ, ਕੰਸੈਂਟ ਦੇ ਸਕਦੇ ਜੇ ਪੇਰੈਂਟਸ ਵੀ ਤੁਸੀਂ ਚਾਹੁੰਦੇ ਜੇ ਕਿ ਨਹੀਂ ਚਾਹੁੰਦੇ ਜੇ, ਤੇ ਉਹ ਹੈਗਾ। I think we can take them out. ਆਪਾਂ ਜੀ ਹੋਰ ਜਿੱਦਾਂ ਉਹਨੂੰ ਜਿੱਥੇ ਮੇਰਾ ਬੱਚਾ ਜਾਂਦਾ ਨਾ ਸਕੂਲ ਇਸ ਟਾਈਮ ਤੋਂ ਟਰੰਪ ਨੇ ਤੇ ਸਿੱਧਾ ਕਹਿਤਾ ਸੀਗਾ ਵੀ ਹੀ ਇਜ਼ ਗੋਇੰ ਟੂ ਸਟਾਪ ਦਿਸ ਇਨ ਆਲ ਅਮਰੀਕਨ ਸਕੂਲ। ਉਹ ਕਰ ਨਹੀਂ ਨਾ ਸਕਦਾ, ਸੈਨੇਟ ਆ ਮਾੜਾ ਮੋਟਾ ਹੀ ਆ, ਇਦਾਂ ਕਿੱਦਾਂ ਕਰ ਦੂਗਾ। ਹੁਣ ਪਿਛਲੀ ਵਾਰੀ ਜਦੋਂ ਆਇਆ ਸੀਗਾ ਕਈ ਕੰਮ ਕਰਨਾ ਚਾਹੁੰਦਾ ਸੀ, ਉਹ ਸੈਨੇਟ ਆ ਹੋਰ ਸਾਰਾ ਕੁਝ ਉਹਨੇ ਕਿਹੜਾ ਕਰਨ ਦਿੱਤਾ ਉਹਨੂੰ ਟਰੰਪ ਨੂੰ। ਨਹੀਂ ਉਸ ਤਰੀਕੇ ਨਾਲ ਹੁੰਦੇ, ਪਰ ਨਹੀਂ ਬੱਚਿਆਂ ਨੂੰ ਜਿਹੜੀ ਹੈਗੀ ਤੁਸੀਂ ਉਹ ਰੈਗੂਲਰ ਘਰੇ ਵੀ ਦੇ ਸਕਦੇ ਹੋ। ਸਾਡੇ ਉੱਤੇ ਨਾ ਆਪਾਂ ਤੇ ਭਾਈ ਇੰਨੀ ਗੱਲ ਕਹੀ ਵੀ ਭਾਈ ਮੈਂ ਕਿਹਾ ਵੀ ਹਾਂ ਪਰ ਅਸੀਂ ਕ੍ਰਿਸਚਨਾਂ ਵਾਂਗੂ ਉਹਨਾਂ ਨੂੰ ਬਰਨ ਕਿਲ ਨਹੀਂ ਕਰਦੇ, ਇਦਾਂ ਨਹੀਂ ਕਿ ਵੀ ਹੈਵ ਟੂ ਕਿਲ ਭਾਈ ਉਹ ਆਪਦਾ ਘਰੇ ਜੋ ਕੁਝ ਮਰਜ਼ੀ ਕਰਨ। ਵੀ ਡੋਨਟ ਕਿਲ them but it's a mental disease। ਸਾਡੇ ਨਾ ਉੱਥੇ ਆਪਣੇ ਸਟੋਰੀ ਉਹ ਸੁਣਾਉਂਦੇ ਹੁੰਦੇ ਸੀ, ਇੱਕ ਟੀਚਰ ਸੀਗੀ, ਉਹ ਪੁਰਾਣੀ ਟੀਚਰ ਸੀਗੀ, ਤੇ ਬੁੱਕਾਂ ਆਈਆਂ ਵੀ ਹੈਗੀ ਆ ਧਰਤੀ ਗੋਲ ਆ ਘੁੰਮਦੀ ਆ, ਸੂਰਜ ਦੁਆਰੇ ਘੁੰਮਦੀ ਆ। ਉਹਨੇ ਲੈਕਚਰ ਦੇ ਕੇ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾ ਕੇ ਬਾਅਦ ਚ ਕਹਿੰਦੀ ਇਹ ਨਾ ਗਲਤ ਲਿਖਿਆ ਹੋਇਆ ਇੱਥੇ, ਇਹਨੂੰ ਨਹੀਂ ਮੰਨਣਾਗਾ ਤੁਸੀਂ ਰਾਈਟ। ਉਸ ਤਰੀਕੇ ਨਾਲ ਹੀ ਉਹ ਜਿਹੜੇ ਹੈਗੇ ਬੱਚੇ ਜਦੋਂ ਕਹਿੰਦੇ ਆ ਉਹਨਾਂ ਨੂੰ ਕਹੋ ਜੀ ਇਹ ਇਹਨਾਂ ਨੇ ਗਲਤ ਲਿਖਿਆ, ਇਹ ਠੀਕ ਨੀ ਗਾ, ਪਰ ਤੁਸੀਂ ਉਹ ਨਹੀਂ ਮੰਨਣਾਗਾ, ਤੁਸੀਂ ਮੰਨਣਾ ਜਿਹੜੀ ਚੀਜ਼ ਆਪਾਂ ਜਿਹੜੀ ਸਿੱਖਿਆ ਦੇਣੀ ਆ ਉਹ ਤੁਸੀਂ ਦੇ ਸਕਦੇ ਹੋ।
ਦੇਖੋ ਬੱਚੇ ਨੂੰ ਨਾ ਜੇ ਬਾਕੀ ਮੈਨੂੰ ਪਤਾ ਨਹੀਂ ਹਰ ਇੱਕ ਦੀ ਡਿਫਰੈਂਟ ਹੁੰਦੀ ਹੈ ਤੁਸੀਂ ਐਜੂਕੇਟਡ ਗੁੱਡ ਜੌਬ ਜਾਂ ਕੋਈ ਕੰਮ ਕਰਦੇ ਉਹਨੂੰ ਦੱਸ ਦਿਓ ਵੀ ਭਾਈ ਜਿਹੜੇ ਟੀਚਰ ਆ ਉਹ ਸਾਡੇ ਤੋਂ ਤੇਰੇ ਪੇਰੈਂਟਸ ਤੋਂ ਜ਼ਿਆਦਾ ਨਹੀਂ ਕਿ ਪੜ੍ਹੇ ਲਿਖੇ ਜਾਂ ਸਿਆਣੇ ਉਹ ਵਧੀਆ ਸੋ ਲਾਈਕ ਇਟਸ ਜਸਟ देयर ਜੌਬ ਐਂਡ ਯੂ ਕੰਸੈਂਟ ਵਿਦ ਅਸ ਹੈ ਨਾ ਉਹਨਾਂ ਦੀ ਹਰ ਕਈ ਗੱਲ ਨੂੰ ਇਟਸ ਨਾਟ ਚੈੱਕ ਵਿਦ ਯੂਰ ਪੇਰੈਂਟਸ ਐਂਡ ਯੂਰ ਪੇਰੈਂਟਸ ਆਰ ਮੋਰ ਐਜੂਕੇਟਡ ਦੈਨ them ਐਂਡ ਈਵਨ ਜੇ ਨਹੀਂ ਵੀ ਹੈਗੇ ਤੁਸੀਂ ਐਜੂਕੇਟਡ ਤਾਂ ਵੀ ਕਹੋ ਵੀ ਜ਼ਰੂਰੀ ਨਹੀਂ ਵੀ ਪੜ੍ਹਾਈ ਆ ਅਸੀਂ ਸਿਆਣੇ ਆ ਕੁਛ ਮਾਮਲਿਆਂ ਦੇ ਵਿੱਚ ਦੇ ਹੈਵ ਉਹਨਾਂ ਦੀ ਮਜਬੂਰੀ ਆ ਉਹਨਾਂ ਨੂੰ ਦੇ ਨੀਡ ਟੂ ਟੀਚ ਯੂ ਸੋ ਹਾਂ ਸਾਨੂੰ ਪੁੱਛੋ ਜਾਂ ਹੋਰ ਹੁਣ ਤਾਂ ਨੈਟਵਰਕ ਕਰਦਾ ਭਾਜੀ ਜਿਹੜਾ ਮੇਰਾ ਤੇ ਭਤੀਜਾ ਨਾ ਜਾਂ ਉਹ ਥੋੜਾ ਫਿਰ ਭੋਲਾ ਜਾਂ ਦੂਸਰੀ ਗੱਲ ਆ ਜਾਂ ਫਿਰ ਤੁਸੀਂ ਉਹਨਾਂ ਨੂੰ ਕਹੋ ਵੀ ਇਹ ਤੇ ਟੀਚਰ ਹੈ ਨਾ ਸਕੂਲਾਂ ਦੇ ਕਿੰਨੇ ਟੀਚਰ ਆ ਵੀ ਆਪਣੇ ਕੋਲ ਕੋਈ ਜ਼ਿਆਦਾ ਇਹਨਾਂ ਤੋਂ ਬੰਦੇ ਹੈਗੇ ਆ ਜ਼ਿਆਦਾ ਐਜੂਕੇਟਡ ਜਾਂ ਸਮਾਰਟ ਤੋ ਤੁਹਾਡੀ ਕਮਿਊਨਿਟੀ 'ਚ ਕੋਈ ਬੰਦਾ ਤੁਸੀਂ ਜਾਣਦੇ ਜੇ ਵੀ ਇਹ ਵਧੀਆ ਗੁਰਮਤ ਦੀ ਗੱਲ ਕਰਦਾ ਜਾਂ ਹੋਰ ਆ ਤਾਂ ਉਹਨੂੰ ਕਰੋ ਇਸੇ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਬੰਦੇ ਘਟਾ ਦਈਏ ਅਸੀਂ ਗੁਰਦੁਆਰਿਆਂ 'ਚ ਕਥਾਵਾਚਕ ਜਾਂ ਹੋਰ ਪਰ ਅਸੀਂ ਉਹ ਥੋੜ੍ਹਿਆਂ ਨੂੰ ਕਰਕੇ ਤੰਗੇ ਪੈਸੇ ਦਈਏ ਅਤੇ ਐਜੂਕੇਟਡ ਬੰਦਿਆਂ ਨੂੰ ਅਸੀਂ ਰੱਖੀਏ ਜਿਹੜਾ ਕਿਉਂਕਿ ਬੱਚਾ ਜੇ ਗੱਲ ਕਰੇ ਉਹਨੂੰ ਲੱਗੇ ਵੀ ਇਟ ਸਾਊਂਡਸ ਮੋਰ ਐਜੂਕੇਟਡ ਦੈਨ ਮਾਈ ਟੀਚਰ ਔਰ ਮਾਈ ਪ੍ਰੋਫੈਸਰ ਹੈ ਨਾ ਉਹਨਾਂ ਨੂੰ ਐ ਨਹੀਂ ਲੱਗੇ ਇਹਨੂੰ ਤਾਂ ਵਿਚਾਰੇ ਨੂੰ ਦੁਨੀਆ ਦਾ ਪਤਾ ਹੀ ਕੋਈ ਨਹੀਂਗਾ ਹੁਣ ਜਿੱਦਾਂ ਸਾਡੇ ਨਾ ਜਿਹੜਾ ਮੇਰਾ ਭਤੀਜਾ ਉਹ ਚਲੋ ਸਾਡੇ ਤੋਂ ਦੋਵੇਂ ਜੋੜੇ ਆ ਨਾ ਘਰ ਦੇ ਆਪਣੇ ਇੱਕ ਸਿੰਘ ਜੀ ਭਾਜੀ ਤੁਹਾਡੀ ਆਵਾਜ਼ ਫੇਰ ਥੋੜੀ ਜਿਹੀ ਇਸ ਵਾਰੀ ਉਹ ਸਮਝ ਨਹੀਂ ਲੱਗਦੀ ਸਹੀ ਹੈ ਅੱਛਾ ਕਿਉਂਕਿ ਆਪਣੇ ਮਾਈਕ ਆਪਣੇ ਹੈਡਫੋਨ ਲਾਏ ਆ ਜਾਂ ਲਾ ਲਓ ਚਲੋ ਲਾ ਲਓ ਜਾਂ ਹੈਡਫੋਨ ਤੁਹਾਡੀ ਗੜਬੜ ਹੋਈ ਪਈ ਆ ਅੱਜ ਕੱਲ੍ਹ ਮੇਰੇ ਖਿਆਲ ਉਹ ਸਾਊਂਡ ਉਹ ਨੋਇਸ ਕੈਂਸਲਿੰਗ ਵਾਲੇ ਆ ਇਹਨਾਂ ਦੇ ਉਹ ਬਾਹਰ ਸਾਊਂਡ ਬਹੁਤ ਹੁੰਦੀ ਇਹਨਾਂ ਦੇ ਹੁਣ ਸਹੀ ਆ ਫਰਕ ਪਿਆ ਬੈਟਰ ਹਾਂ ਹੁਣ ਮੈਂ ਬਸ ਮੈਂ ਇਹੀ ਪੁੱਛਦਾ ਹੁਣ ਜਿਹੜਾ ਵਿੱਚ ਮੇਰਾ ਭਤੀਜਾ ਜਾਂਦਾ ਉਹ ਕ੍ਰਿਸਚਨ ਸਕੂਲ ਆ ਤੇ ਉਹ ਇੱਕ ਪਾਸੇ ਥੋੜੇ ਉਹ ਵੀ ਕੇਅਰਫੁਲ ਹੀ ਆ ਨਾ ਉਹ ਨਾ ਅਲਾਉਡ ਨਹੀਂ ਕਰਦੇ ਮੈਂ ਚਲੋ ਕ੍ਰਿਸਚਨ ਚੀਜ਼ ਮੈਂ ਮਾਲਟਰ ਆਊਟ ਕਰ ਦੂੰਗਾ ਬਾਕੀ ਆਹ ਜਿਹੜੀ ਆਹ ਗੱਲ ਇਹ ਤਾਂ ਹੁਣ ਮੈਰਿਜ ਹੋ ਰਹੀ ਆ ਹੁਣ ਇੱਥੇ ਤੱਕ ਆ ਉਹ ਪੁੱਛਦੇ ਆ ਕਿ ਤੈਨੂੰ ਪਿੰਕ ਕਰਾਂਗੇ ਤਾਂ ਨਹੀਂ ਪਸੰਦ ਮੇਰੇ ਜੋ ਤੂੰ ਪਿੰਕ ਕਰਾਂਗੇ ਦੇ ਕੱਪੜੇ ਤਾਂ ਨਹੀਂ ਪਾਉਣਾ ਚਾਹੁੰਦਾ ਜਾਂ ਤੂੰ ਉਦਾਂ ਦੀਆਂ ਗੱਲਾਂ ਨਹੀਂ ਪਰ ਇਹਦੇ ਵਿੱਚ ਅਸਲ ਗੱਲ ਦਾ ਫਾਇਦਾ ਆ ਜਿਹੜੇ ਨਿਆਣੇ ਆਪ ਹੀ ਗੱਲਾਂ ਕਰਦੇ ਆ ਨਾ ਉਹ ਪਾਗਲ ਆ ਉਹ ਜਿਹੜਾ ਗੇ ਆ ਇਹਨੂੰ ਨਹੀਂ ਆਪਾਂ ਬੁਲਾਉਣਾ ਆਉਂਦਾ ਉਹ ਚੀਜ਼ਾਂ ਹੈਲਪ ਕਰ ਲੈਂਦੀਆਂ ਤਾਂ ਉਹ ਹੌਲੀ ਹੌਲੀ ਇਹਨਾਂ ਨੂੰ ਨਿਆਣੇ ਆਪਸ ਵਿੱਚ ਗੱਲਾਂ ਕਰਕੇ ਉਹ ਵੀ ਸੇਫ ਹੋ ਜਾਂਦੇ ਆ ਈਚ ਅਦਰ ਪਰ ਪ੍ਰੋਬਲਮ ਤਾਂ ਹਜੇ ਇਹ ਸ਼ੁਰੂ ਹੋਈ ਆ ਹੋਣੀ ਬਹੁਤ ਤਗੜੀ ਆ ਇਹ ਤਾਂ ਇਹਦੇ ਵਿੱਚ ਨਾ ਕੀਤੀ ਨਾ ਪ੍ਰੋਬਲਮ ਹਾਂਜੀ ਇਹਦੇ ਵਿੱਚ ਨਾ ਆਪਾਂ ਨੂੰ ਇਹ ਵੀ ਕਿਉਂਕਿ ਦੇਖੋ ਆ ਜਿਹੜੀ ਇਹਨਾਂ ਨੇ ਪਾਏ ਨਾ ਕਲਰ ਇਦਾਂ ਵਾ ਹੱਥ ਜੋੜੇ ਉੱਤੇ ਗੇ ਹੋ ਗਿਆ ਇਹ ਚੀਜ਼ਾਂ ਇਹ ਜਿਹੜੀਆਂ ਨੌਨਸੈਂਸ ਸਟੀਰੀਓਟਾਈਪ ਆ ਬਟ ਦੇ ਕ੍ਰੀਏਟ ਮੈਂਟਲ ਕੰਡੀਸ਼ਨ ਹੈ ਨਾ ਜਦੋਂ ਤੁਸੀਂ ਉੱਥੇ ਕਲਚਰ ਬਣਾਤਾ ਤੇ ਅਸੀਂ ਆਪਾਂ ਨੂੰ ਉਹ ਵੀ ਤੋੜਨਾ ਮੈਂ ਤੇ ਤੋੜਿਆ ਹੋਇਆ ਮੈਂ ਵੀ ਇਹ ਦੀਸ ਤੋਂ ਕਲਰ ਜੈਂਡਰ ਦੇ ਨਹੀਂ ਹੁੰਦੇ ਸਿੱਧੀ ਗੱਲ ਆ ਤੇ ਇਹ ਵੀ ਤੂੰ ਪਿੰਕ ਤੇ ਤੈਨੂੰ ਇਹ ਵੀ ਤੇਰੇ 'ਚ ਕੁੜੀਆਂ ਵਾਲੀਆਂ ਫੀਲਿੰਗਾਂ ਤੈਨੂੰ ਫੀਲ ਹੋਈ ਵਿਆਹ ਜਾਂ ਕਿਵੇਂ ਜਾਂ ਕੋਈ ਆ ਤੇ ਅਸੀਂ ਇਹ ਚੀਜ਼ ਨੂੰ ਵੀ ਇਹ ਵੈਸਟਰਨ ਸ਼ਿਟ ਆ ਬੇਸਿਕਲੀ I think ਗੁਰਿਆਤ like for example like ਹੁਣ ਜਿੱਦਾਂ ਭਾਜੀ ਨੇ ਗੱਲ ਕੀਤੀ about pink color ਹੁਣ ਮੇਰਾ ਜਿਹੜਾ ਵੱਡਾ ਹੈ ਠੀਕ ਆ ਤੇ ਅਸੀਂ ਜਦੋਂ ਇੱਥੇ ਮੀਂਹ ਪੈਣ ਡਿਆ ਸੀਗਾ you have rainbow right ਤੇ ਉਹਦੇ ਕਲਰ ਹੁੰਦੇ ਤੇ ਮੈਨੂੰ ਕਹਿੰਦਾ ਸੀਗਾ ਵੀ oh that's for the rainbow community ਤੇ ਉਹਨੇ ਆ ਘਰੋਂ ਤੇ ਸਿੱਖਿਆ ਨੀਗਾ ਪਰ ਰੇਨਬੋ ਕਮਿਊਨਿਟੀ ਮੈਨੂੰ ਤੇ ਪਤਾ ਵੀ ਇਹ ਉਹਨਾਂ ਦੀ ਹੁੰਦੀ ਆ ਤੇ ਚਲੋ ਮੈਂ ਉਹ ਗੱਲ ਦਾ ਗੁੱਸਾ ਨਹੀਂ ਕੀਤਾ ਬਿਕਾਜ਼ ਆਈ ਫੋਰ ਇਨ ਮਾਈ ਹੈਡ ਮੈਂ ਗੁੱਸਾ ਤੇ ਕਰਨ ਲੱਗਾ ਸੀਗਾ ਪਰ ਮੈਂ ਸੋਚਿਆ ਸੀਗਾ ਵੀ ਜੇ ਗੁੱਸਾ ਕਰਾਂ ਤੇ ਇਹਨੂੰ ਕਵਾਂ ਵੀ ਇਹ ਗਲਤ ਆ ਜਾਂ ਮੈਂ ਪੈ ਜਾਵਾਂ ਤੇ ਉਹ ਨਿਆਣੇ ਫੇਰ ਉਹ ਤੋਂ ਇੰਟਰੀਗ ਹੁੰਦੇ ਆ ਵੀ ਇਹ ਡੈਡ ਨੇ ਗੁੱਸਾ ਕੀਤਾ ਵੀ ਹੈ ਕੀ ਆ ਆਈ ਵਾਂਟ ਟੂ ਲਰਨ ਮੋਰ ਸੋ ਮੈਂ ਉਦਾਂ ਥੋੜਾ ਜਿਹਾ ਸਮਝਾਤਾ ਸੀਗਾ ਵੀ ਚਲੋ ਠੀਕ ਹੈ ਯੈਸ ਬਈ ਬਖੋਚਪ ਇਹ ਸਾਡੇ ਦੇ ਵਿੱਚ ਨੀਗਾ ਇਹ ਉਹਨਾਂ ਦੇ ਵਿੱਚ ਆ ਵੀ ਸਾਡੇ ਸਿੱਖ ਧਰਮ ਦੇ ਵਿੱਚ ਨੀਗਾ ਨਹੀਂ ਮੈਂ ਅਸੀਂ ਤੇ ਉਹਨੂੰ ਦੂਜੇ ਤਰੀਕੇ ਨਾਲ ਹੀ ਲੱਗੇ ਮੈਂ ਉਹਨਾਂ ਨੂੰ ਕਿਹਾ ਇਹ ਸਾਲੇ ਨੇ ਸਾਡਾ ਨਾ ਲੋਕ ਇਹ ਬੜਾ ਛੋਟਾ ਕਰਦਾ ਕੰਸੈਪਟ ਮੈਂ ਕਿਹਾ ਵੀ ਸਿੱਖੀ 'ਚ ਸਾਡੇ ਲਈ ਸਾਰੇ ਰੰਗ ਬਰਾਬਰ ਆ ਸਾਰੇ ਰੰਗ ਦਾ ਮਤਲਬ ਬਰਾਬਰ ਆ ਵੀ ਅਸੀਂ ਕੋਈ ਕਾਲਾ ਵਾ ਪੀਲਾ ਵਾ ਚਿੱਟਾ ਵਾ ਕਰਦੇ ਨਹੀਂ ਪਰ ਜੈਂਡਰ ਵੀ ਨੇਚਰ ਨੇ ਬਣਾਏ ਆ ਉਹ ਵੀ ਜੈਂਡਰ ਹੈਗੇ ਆ ਤੇ ਇਹਨਾਂ ਨੇ ਨਾ ਇਹ ਬਹੁਤ ਵੱਡਾ ਕੰਸੈਪਟ ਆ ਇਹਨਾਂ ਨੇ ਇੱਕ ਛੋਟੇ ਜਿਹੇ ਇਸ਼ੂ ਲਈ ਇੱਕ ਇਸ਼ੂ ਲਈ
ਇੱਕ ਛੋਟੀ ਜਿਹੀ ਮਿਨੋਰਟੀ ਲਈ ਤੇ ਸਾਰਾ ਰੇਨਬੋ ਦਾ ਕਨਸੈਪਟ ਹੀ ਹਾਈਜੈਕ ਕਰ ਲਿਆ ਤੇ ਕਨਸੈਪਟ ਹੀ ਸਾਡਾ ਸਿੱਖੀ ਦਾ ਵੀ ਆਪੇ ਬਹੁਰੰਗ ਆਪੇ ਇੱਕ ਰੰਗ ਹੈ ਨਾ। ਤੇ ਅਸੀਂ ਤੇ ਸਾਰੀ ਦੁਨੀਆ ਦੀ ਚੀਜ਼ਾਂ ਨੂੰ ਉੱਪਰ ਥੱਲੇ ਨਹੀਂ ਮੰਨਦੇ, ਪਰ ਇਹਨਾਂ ਨੇ ਇਹਨੂੰ ਇੱਕ ਸਪੈਸੀਫਿਕ ਗਰੁੱਪ ਆਫ ਪੀਪਲ ਲਈ ਹਾਈਜੈਕ ਕਰ ਲਿਆ। ਕਨਸੈਪਟ ਸਾਡਾ ਹਾਈਜੈਕ ਕਰ ਲਿਆ ਸਾਲਿਆਂ ਨੇ। ਹੁਣ ਵੈਸੇ ਵੀ ਸਾਰੇ ਤਾਂ ਲੈਟਰ ਯੂਜ਼ ਕਰੀ ਬੈਠੇ ਆ। ਉਹ ਹੈਕਰ ਤਾਂ ਛੱਡ ਦਿੰਦੇ। ਉਹ ਇੱਕ ਤਾਂ ਨਵਾਂ ਤੁਸੀਂ ਵੇਖੋ ਨਵਾਂ ਹੀ ਜੋੜਿਆ ਹੁੰਦਾ, ਹੁਣ ਇਹ ਆ ਗਿਆ, ਹੁਣ ਪਲੱਸ ਆ ਗਿਆ, ਹੁਣ ਪਲੱਸ ਵਾਲੇ ਵੀ ਸ਼ੁਰੂ ਹੋ ਗਏ। ਤੇ ਅਸੀਂ ਉਲਟਾ ਮੈਂ ਵੀ ਆ ਜਿਹੜੀ ਟੈਂਡੈਂਸੀ ਹੈ ਨਾ ਵੀ ਜਿਹੜੇ ਬਿਗ ਚੀਜ਼ਾਂ ਨੇ ਜਿਵੇਂ ਰੇਨਬੋ ਇਜ਼ ਅ ਯੂਨੀਵਰਸਲ ਥਿੰਗ, ਉਹਨੂੰ ਆ ਜਿਹੜੇ ਲੋਕ ਆਪਣੀ ਇੱਕ ਸਪੈਸੀਫਿਕ ਗਰੁੱਪ ਲਈ ਹਾਈਜੈਕ ਕਰ ਲੈਂਦੇ ਆ। ਦਿਸ ਇਜ਼ ਅ ਪ੍ਰੋਬਲਮ ਇਨ ਅ ਸੋਸਾਇਟੀ। ਲੋਕਾਂ ਨੇ ਇੱਦਾਂ ਹੀ ਕਲਾਸਿਜ਼ਮ ਕਾਸਟਿਜ਼ਮ ਆ ਸਾਡਾ ਅਸੀਂ ਕਰ ਸਕਦੇ ਹਾਂ, ਇਸ ਰਿਜ਼ਰਵ ਫॉर ਦਿਸ ਗਰੁੱਪ, ਇਸ ਰਿਜ਼ਰਵ ਫॉर ਦਿਸ ਗਰੁੱਪ, ਐਂਡ ਦਿਸ ਇਜ਼ ਅ ਪ੍ਰੋਬਲਮ ਇਨ ਅ ਸੋਸਾਇਟੀ and Sikhi is against this. You cannot hijack some natural or universal concept. ਤੁਸੀਂ ਸਾਡਾ ਰੇਨਬੋ ਹੀ ਹਾਈਜੈਕ ਕਰਕੇ ਬਹਿ ਗਏ। ਇੱਕ ਗੱਲ ਹੈਗੀ ਤਾਂ ਫਨੀ ਆ। ਚਲੋ ਮੇਰੇ ਘਰ ਦੇ ਨਾ ਚਲੋ ਮੀਟ ਨਹੀਂ ਖਾਂਦੇ ਤੇ ਝੜ ਦੇ ਖਿਲਾਫ ਹੀ ਆ, ਤੇ ਮੇਰਾ ਆਪਣੇ ਵੀ ਨਹੀਂ ਖਾਂਦਾ, ਤੇ ਉਹ ਕਹੂਗਾ ਡੈਡੀ ਇਹ ਤਾਂ ਮੀਟ ਖਾਵੇ, ਇਹਨਾਂ ਨੂੰ ਕੀ ਪਤਾ। ਸੋ ਉਹਦੇ ਮਨ ਵਿੱਚ ਆ ਕੇ ਜਿਵੇਂ ਸੈਕਸ਼ਨ ਬਣ ਚੁੱਕਾ, ਮੈਂ ਉਹ ਚੀਜ਼ ਤੇ ਕਈ ਵਾਰੀ ਕਾਉਂਟੈਕਟ ਕਰ ਲੈਂਦਾ ਨਾ। ਆ ਵੀ ਬਹੁਤ ਏਦਾਂ ਦੇ ਆ। ਮੈਨੂੰ ਕੱਲ ਪੁੱਛਣ ਲੱਗ ਪਿਆ ਸੀਗਾ ਇਹ ਚੀਜ਼ਾਂ ਬਾਰੇ। ਭਾਜੀ ਅਗੇਨ ਮੈਨੂੰ I don't know if it's just me, ਪਰ ਤੁਹਾਡੀ ਗੱਲ ਕਲੀਅਰ ਨਹੀਂ ਗਈ ਆਂਟੀ, ਸੌਰੀ ਕੋਈ ਭਾਜੀ। ਨਹੀਂ ਭਾਜੀ, ਤੁਸੀਂ ਕਰ ਲਓ, ਮੈਂ ਫੇਰ ਦੇਖਾਂਗਾ। ਨਹੀਂ ਆਉਂਦੀ ਘੱਟ ਵਾ ਤੇ ਤੁਹਾਡੇ ਉਹਦੇ ਮਾਈਕ ਖਰਾਬ ਆ ਤੇ ਤੁਹਾਡੇ ਹੈੱਡਫੋਨ ਥੋੜੇ ਜਿਹੇ ਖਰਾਬ ਆ। ਸੁਣਦੀ ਸਾਨੂੰ ਵੀ ਔਖੀ ਆ ਪਰ ਸੁਣ ਜਾਂਦੀ ਆ। ਕੋਈ ਤੁਸੀਂ ਆਪਣੇ ਇੱਕ ਸਿੰਘ ਜੀ ਭਾਜੀ ਤੁਸੀਂ ਗੱਲ ਕਰੋ ਫੇਰ ਪਲੀਜ਼। ਕਰ ਲੈ ਅਸੀਂ ਸੁਣਦੇ ਆ। ਭਾਜੀ ਚਲੇ ਗਏ ਹੁਣ ਲੱਗਦਾ। ਨਹੀਂ ਹੈਗਾ ਤਾਂ ਮੈਂ ਇੱਥੇ ਹੀ ਆ। ਹਾਂਜੀ ਨਹੀਂ ਤੁਸੀਂ ਭਾਜੀ ਫੇਰ ਕਰੋ ਮਾੜੀ ਜੀ ਗੱਲ ਪਲੀਜ਼। ਮੈਂ ਕਿਹਾ ਜਦੋਂ ਨਾ ਜਿੱਦਾਂ ਉਹਦਾ ਇੱਕ ਸੈਕਸ਼ਨ ਬਣ ਗਿਆ ਮੇਰੇ ਭਤੀਜੀ ਦੇ ਮਨ ਵਿੱਚ, ਉਹ ਜਿੱਦਾਂ ਘਰ ਦੇ ਮੇਰੇ ਬੀਫ ਨਹੀਂ ਖਾਂਦੇ ਨਾ, ਲਾਈਕ ਨੋਰਮਲੀ ਆਪਣੇ ਤਾਂ ਉਹਨਾਂ ਨੇ ਜਿੱਦੇ ਵੀ ਗੋਰੇ ਆ ਸਮਥਿੰਗ ਉਹ ਮੀਟ ਖਾਣੇ ਕਹਿੰਦਾ ਡਰੀ ਇਹਦਾ ਮੀਟ ਖਾਣੇ ਆ। ਮੈਂ ਦੇਖਦਾ ਮੈਂ ਪਤਾ ਹੀ ਮੀਟ ਖਾਣੇ ਏਦਾਂ ਨਹੀਂ ਹੁੰਦੇ ਆ, ਤੇ ਇਹਨਾਂ ਦੀ ਪੁੱਠੀਆਂ ਗੱਲਾਂ ਹੁੰਦੀਆਂ ਸਹੀ। ਉਹ ਕਹਿੰਦਾ ਹਾਂ ਏਦਾਂ ਹੀ ਆ। ਤੂੰ ਆ ਕਿਸੇ ਦੀ ਜੋਕਿੰਗ ਵਿੱਚ ਨਾ ਤੁਸੀਂ ਕੇ ਗੱਲ ਨੂੰ ਪਾਸ ਆਊਟ ਕਰ ਲਓ, ਕਿਉਂਕਿ ਹਜੇ ਮਸਲੇ ਹੋਣੇ ਤਾਂ ਹੈ ਵੈਰੀ ਕੇਅਰਫੁਲੀ। ਮਤਲਬ ਇੱਕ ਹੋਰ ਗੱਲ ਦੱਸਦਾ, ਇੱਥੇ ਵਿਆਹ ਦੇ ਨਹੀਂ ਮਤਲਬ ਐਕਚੁਅਲੀ ਵਿਆਹ ਕਰਾਉਣਾ ਕੁੜੀ ਮੁੰਡੇ ਨਾਲ। ਹੁਣ ਜਦੋਂ ਉਹ ਦੇਖ ਲੈਂਦਾ ਹੈ ਕਿ ਆਪਣੇ ਗੁਰੂ ਗ੍ਰੰਥ ਸਾਹਿਬ ਨਾਲ ਮੂਹਰੇ ਫੇਰੇ ਲੈ ਲੈਂਦੇ, ਇਹ ਚੈਲੰਜਿੰਗ ਚੀਜ਼ਾਂ ਆਉਂਦੀਆਂ ਕਿ ਆਹ ਕੀ ਹੋ ਰਿਹਾ। ਤੋ ਜਿੱਦਾਂ ਹਜੇ ਮੈਂ ਰਣਨੀਤੀ ਨਾਲ ਬਣਾਈ ਨਹੀਂ, ਹਜੇ ਇੰਨਾ ਡੀਪਲੀ ਸੋਚਣ ਪਹਿਲਾਂ ਤਾਂ ਮੈਂ ਕਿੰਨਾ ਕੁ ਸੋਚ ਲਵਾਂ। ਉਹ ਬੈਠ ਕੇ ਆਪਾਂ ਜਿਹੜਾ ਬੈਠ ਕੇ ਗੱਲਾਂ ਕਰਦੇ ਹਾਂ ਇਸ ਚੀਜ਼ ਵੀ ਫਿਗਰ ਆਊਟ ਤਾਂ ਕਰਨਾ ਪੈਣਾ ਨਾ। ਜਿਹੜੇ ਹੁਣ ਮੈਨੇਜ ਤਾਂ ਕਰਨਾ ਪੈਣਾ ਕਿ ਬੱਚੇ ਵੱਡੇ ਹੋਈ ਜਾਂਦੇ ਆ, ਜੋ ਵੱਡੇ ਉਹਨਾਂ ਨੇ ਕੀ ਪਤਾ ਨਹੀਂ ਕੀ ਜਾਈ ਜੂਈ ਪਤਾ ਨਹੀਂ। ਇਹਦੇ ਤਾਂ 2-3 ਹੋਰ ਪਾਸ ਇਹਨਾਂ ਦੇ ਵਿੱਚ ਮੈਨੂੰ ਸਮਝ ਨਹੀਂ ਆਪ ਕਿੱਦਾਂ ਕਰਨਾ। ਮੈਂ ਆਪਣੇ ਇੱਕ ਸਿੰਘ ਜੀ ਭਾਜੀ ਮੈਂ ਤੈਨੂੰ ਗੱਲ ਆਪਣੇ ਦੱਸਦਾ ਵੀ ਜਿੱਦਾਂ ਹੁਣ ਤੁਸੀਂ ਗੱਲ ਕੀਤੀ ਆ ਵੀ ਡੈਡ ਮਮ ਐਕਸੈਟਰਾ। ਮੈਂ ਆਪਦੇ ਮੇਰਾ ਇੱਕ ਕਜ਼ਨ ਆ ਮੇਰੇ ਤੋਂ ਵੱਡਾ, ਠੀਕ ਆ। ਮੈਂ ਉਹਦੇ ਨਾਲ ਇਹੋ ਹੀ ਗੱਲ ਕੀਤੀ ਸੀ ਵੀ ਭਰਾਵਾ ਜਿਹੜੇ ਆ ਕੰਮ ਚੱਲਦੇ ਆ ਅੱਜ ਕੱਲ੍ਹ ਵੀ ਇਹਦੇ ਨਾਲ ਕਿੱਦਾਂ ਡੀਲ ਕਰੀਏ। ਹੁਣ ਜਿੱਦਾਂ intersex marriages or interfaith no interfaith marriages but just sex marriages as in same gender, right? ਤੇ ਉਹ ਮੈਨੂੰ ਪਤਾ ਕੀ ਕਹਿੰਦਾ। ਹੁਣ ਮੈਂ ਇਹ ਗੱਲ ਉੱਦਾਂ ਲਾਈਵ ਤੇ ਚਲੋ ਆਪਣੇ 11 ਬੰਦੇ ਬੈਠੇ, ਉਹ ਮੈਨੂੰ ਸਿੱਧੀ ਗੱਲ ਕਹਿੰਦਾ ਸੀਗਾ ਜਿੱਦਾਂ ਸਾਡੇ ਬੁੜਾ ਬੁੜੀ ਸੀਗੇ ਵੀ ਨਹੀਂ ਸੀਗੇ ਅਫੈਕਸ਼ਨੇਟ ਸਾਡੇ ਸਾਹਮਣੇ। ਹੀ ਗੋਜ਼ ਇਸ ਜ਼ਮਾਨੇ ਦੇ ਵਿੱਚ ਭਰਾਵਾ ਤੁਸੀਂ ਅਫੈਕਸ਼ਨੇਟ ਬਣੋ ਆਪਣੇ ਨਿਆਣੇ ਦੇ ਸਾਹਮਣੇ ਵੀ ਇਹਨਾਂ ਨੂੰ ਪਤਾ ਲੱਗੇ ਵੀ ਜਨਾਨੀ ਬੰਦੇ ਨਾਲ ਹੋਵੇ ਤੇ ਬੰਦਾ ਜਨਾਨੀ ਨਾਲ। ਮੈਂ ਸਿੱਧੀ ਗੱਲ ਕਰਦਾ। I looked to myself, I thought about it and I go, what do you mean by that? It's trying to show them ਵੀ ਹੁਣ ਜਿੱਦਾਂ ਤੁਸੀਂ ਗੱਲ ਕੀਤੀ ਵੀ ਲਾਵਾਂ ਫਿਰ ਦੀ ਗੱਲ ਹੈ, ਉੱਥੇ ਬੰਦਾ ਤੇ ਜਨਾਨੀ ਆ ਘਰ ਦੇ ਵਿੱਚ। Instead of arguing, fighting, etc., just be more affectionate so the kids can see that, okay, a man is meant to be with a lady. Yeah, definitely. ਬਿਲਕੁਲ। ਤੇ ਇੱਕ ਥੋੜੀ ਜਿਹੀ ਉਹਨਾਂ ਜੋ ਸਖਤੀ ਵੀ ਮੈਂ ਤਾਂ ਇਹ ਕਹਿੰਦਾ ਚਲੋ ਹੱਥ ਮੈਂ ਗੱਲ ਸਾਰੀ ਸਮਝਦਾ। ਮੈਂ ਤਾਂ ਪਰਸਨਲੀ ਹੱਥ ਫੜ ਲਿਆ
ਕਈ ਵਾਰੀ ਹਨਾ ਜਿੱਦਾਂ ਮੋਢੇ ਤੇ ਹੱਥ ਰੱਖ ਕੇ ਮੈਂ ਤਾਂ ਇੰਨੀ ਕਿ ਕਹਿੰਦਾ ਹੁੰਦਾ ਚਲੋ ਹੁਣ ਇਹਨੂੰ ਸਮਝਦਾ ਕਿ ਹਾਂ ਵੀ ਕੀ ਚੱਲ ਰਿਹਾ ਸੌਫਟ ਸਾਨੂੰ ਹੁੰਦਾ ਆ। ਬਾਕੀ ਜਿਹੜੀਆਂ ਚੀਜ਼ਾਂ ਆ ਟੈਂਪਰਰੀ ਕੰਮ ਨਹੀਂ ਕਰਨਾ ਭਾਜੀ ਇਹ ਨਾ, ਕਿਉਂਕਿ ਜਿਹੜੇ ਟੀਨੇਜਰ ਆ ਉਹ ਬੈਠ ਕੇ ਜਿੱਦਾਂ ਹੁਣ ਆਪਾਂ ਡਿਸਕਸ਼ਨਾਂ ਕਰਦੇ ਆ ਉੱਥੇ ਦੋਰੇ ਵਿਰੋਧੀ ਪਾਰਟੀ ਬੈਠ ਕੇ ਡਿਸਕਸ਼ਨ ਕਰਨਾ ਚਾਹੁੰਦੀ ਆ। ਹੁਣ ਜਿਹੜਾ ਬੰਦਾ ਵਿਰੋਧ ਕਰ ਰਿਹਾ ਹੁੰਦਾ ਉਹਨੇ ਪੋਜ਼ਿਟਿਵ ਗੱਲ ਤਾਂ ਆਉਣੀ ਨਹੀਂ ਉਹਨੂੰ ਮੋਰੇ ਹੈ ਨਾ ਕਿ ਹਾਂ ਵੀ ਸਹੀ ਆ ਸਹੀ ਆ। ਉਹ ਜਿਹੜੇ ਜਿਹੜੇ ਤਾਂ ਪ੍ਰੋ ਆ ਉਹਨਾਂ ਨੇ ਤਾਂ ਨਵੇਂ ਨਵੇਂ ਗੱਲਾਂ ਕੱਢ ਕੇ ਆਉਣੇ ਉਹ ਫਿਰ ਪਛਾਣ ਕਰ ਲੈਂਦੇ ਆ। ਤਾਂ ਮੈਨੂੰ ਪਿੱਛੇ ਜੇ ਮੈਂ ਐਤਵਾਰੀ ਗੁਰਦੁਆਰੇ ਗਿਆ ਸੀ ਮੈਨੂੰ ਬੱਚਾ ਪੁੱਛਣ ਲੱਗ ਪਿਆ ਕਹਿੰਦਾ ਭਾਜੀ ਇਹਦੇ ਬਾਰੇ ਹੁਣ ਕੀ ਕਰੀਏ। ਮੈਂ ਉਹਨੂੰ ਕਿਹਾ ਕਿ ਦੇਖ ਤੇਰੀ ਨੀਡ ਕੀ ਹੈ ਇਸ ਚੀਜ਼ ਬਾਰੇ। ਤੁਸੀਂ ਫਰੈਂਡ ਆ ਤੁਸੀਂ ਸਿਕਿਉਰਿਟੀ ਵਿੱਚ ਜਾਣਾ ਚਾਹਦੇ ਆ ਕੋਈ ਵੀ ਚੀਜ਼ ਹੋਵੇ ਤੁਸੀਂ ਯੂ ਟੂ ਅੰਡਰਸਟੈਂਡ ਕਾਮ ਕ੍ਰੋਧ ਮਾਰਾ ਨੇ ਗੱਲ ਕੀਤੀ ਹੈ ਨਾ। ਤੋ ਜਿੰਨ ਤੱਕ ਆਪਾਂ ਬੇਸਿਕ ਨਹੀਂ ਹੈ ਨਾ ਫੜਦੇ ਤੇ ਵਾਟ ਇਜ਼ ਦ ਪੁਆਇੰਟ ਆਫ ਕਾਮ ਹੈ ਨਾ। ਤੇ ਹੁਣ ਉਹ ਕਾਮ ਮੈਂ ਤੇ ਕਹਿੰਦਾ ਅੰਨਾ ਓਵਰ ਕੰਟਰੋਲ ਹੋ ਗਿਆ ਉਹ ਤਾਂ ਹੁਣ ਅੱਜ ਇਹ ਬੰਦਿਆਂ ਤੇ ਕਰਦੇ ਆ ਭਾਵੇਂ ਕਿ ਇਹਨੇ ਜਾਨਵਰਾਂ ਵੀ ਵਿੱਚ ਲੈ ਲੈਣੇ ਆ। ਇਹ ਵੀ ਪਤਾ ਹੀ ਆਪਾਂ ਨੂੰ ਹੁੰਦੀਆਂ ਚੀਜ਼ਾਂ ਵੀ ਕੀ ਕਰਾਂਗੇ ਧੋਤੀ ਦਾ ਵਿਆਹ ਕਰਨਾ। ਬਿਲਕੁਲ ਆਪਣੇ ਗੁਰਿਆਦ ਭਾਜੀ ਕਰੋ ਗੱਲ। ਬਸ ਕਰੋ ਮੈਂ ਸੁਣਦਾ ਮੇਰਾ ਹੁਣ ਪੁਆਇੰਟ ਜਿਹਾ ਨਹੀਂ ਆਇਆ ਅੱਗੇ ਸੀਗਾ ਇੱਕ ਭੁੱਲ ਗਿਆ ਦਿਮਾਗ ਚੋਂ। ਤੇ ਨਹੀਂ ਇਹ ਤੇ ਚਲੋ ਇਹ ਚੀਜ਼ਾਂ ਵੈਸੇ ਪ੍ਰੋਬਲਮ ਤੇ ਹੈਗੀ ਆ। ਹੁਣ ਮੈਂ ਤੁਹਾਨੂੰ ਇੱਕ ਦੱਸਦਾ ਇੱਦਾਂ ਹੀ ਨਾ ਇੱਕ ਗੋਰਾ ਕਿਸੇ ਦਾ ਕੁਲੀਗ ਸੀ ਕੰਮ ਤੇ ਉਹ ਦੱਸੇ ਵੀ ਉਹਦੇ ਇਹਨਾਂ ਨੇ ਨਾ ਉਹ ਬਾਥਰੂਮ 'ਚ ਨਹੀਂ ਬਣਾਇਆ ਵੀ ਮੁੰਡਾ ਕਹਿ ਦੇ ਮੈਂ ਕੁੜੀ ਆਈਡੈਂਟੀਫਾਈ ਕਰਦਾ ਕੁੜੀ ਕਹਿ ਦੇ ਮੈਂ ਮੁੰਡਾ ਹੈ ਨਾ। ਉਹ ਜੀ ਉਹ ਮੁੰਡਾ ਵੀ ਮੈਂ ਕੁੜੀ ਆਈਡੈਂਟੀਫਾਈ ਕਰਦਾ ਉਹਨੇ ਭਾਵੇਂ ਜੋ 8ਵੀਂ ਕਿ 9ਵੀਂ ਕਲਾਸ ਦੀ ਕੁੜੀ ਬਾਥਰੂਮ 'ਚ ਰੇਪ ਕਰਤੀ। ਹੁਣ ਕੁੜੀ ਦਾ ਪਿਓ ਸਕੂਲੇ 'ਚ ਗਿਆ ਪ੍ਰਿੰਸੀਪਲ ਕੋਲ ਰੌਲਾ ਪਾਉਣ ਜੇ ਉਹ ਤੇ ਉਹਨਾਂ ਨੇ ਉਹ ਕਹਿੰਦੇ ਵੀ ਅਸੀਂ ਨਹੀਂ ਕੁਛ ਕਰ ਸਕਦੇ ਤੂੰ ਪਤਾ ਨਹੀਂ ਪੁਲਿਸ ਕੋ ਜਾ ਜਾਂ ਕੀ ਆ ਵੀ ਇਹ ਜੋ ਵੀ ਆ। ਤੇ ਉਹ ਜੇ ਰੌਲਾ ਪਾਉਂਦੇ ਕਹਿੰਦੇ ਤੂੰ ਜਾਣਾ ਤੇ ਜਾ ਨਹੀਂ ਤੇ ਸਾਨੂੰ ਸਿਕਿਉਰਿਟੀ ਕਾਲ ਕਰਨੀ ਪੈਣੀ ਜਾਂ ਸਮਥਿੰਗ ਐਂਡ ਹੀ ਕਰਾਈ ਹੀ ਗੋ ਟੂ ਪੁਲਿਸ ਸਟੇਸ਼ਨ ਐਵਰੀਥਿੰਗ। ਉਹ ਕਹਿੰਦੇ ਵੀ ਵੀ ਕਾਂਟ ਡੂ ਐਨੀਥਿੰਗ ਇਨ ਦਿਸ ਕੇਸ ਮਾਈਨਰ ਨੇ ਜੇ ਵਾ ਮਾਈਨਰ ਦੇ ਤਾਂ ਕੇਸ ਵੀ ਨਹੀਂ ਪਤਾ ਨਹੀਂ ਕੀ ਤੋਂ ਉਹਦਾ ਕੁਛ ਵੀ ਨਹੀਂ ਬਣਿਆ। ਮੁੰਡਾ ਕਹਿੰਦਾ ਮੁੰਡੇ ਨੇ ਕਿਹਾ ਵੀ ਮੈਂ ਤੇ ਕੁੜੀ ਆਈਡੈਂਟੀਫਾਈ ਕਰਦਾ ਮੈਂ ਕੁੜੀਆਂ ਦੇ ਬਾਥਰੂਮ 'ਚ ਜਾਣਾ। ਉਹ ਇੱਥੇ ਵੀ ਇਹਨਾਂ ਨੇ ਪਾਸ ਕਰਤਾ ਵੀ ਆਪਣੇ who identifies as a woman as in a banda no matter what the ages can go inside a ladies changing rooms or bathroom। ਇੱਥੇ ਆਪਣੇ ਗੁਰਿਆਦ ਭਾਜੀ ਇਹ ਵੀ ਕੇਸ ਚੱਲਿਆ ਮੈਨੂੰ ਇਸ ਗੱਲ ਤੇ ਬਹੁਤ ਹਾਸਾ ਚੜ੍ਹਦਾ ਵੀ ਚਲੋ ਹੁਣ ਆਪਣੇ ਇੰਗਲੈਂਡ ਦੇ ਵਿੱਚ I think it's same as Canada anyway ਵੀ ਜਨਾਨੀ ਬੰਦੇ ਨੂੰ ਮਾਰ ਲਵੇ say for example ਘਰ ਵਾਲਾ ਜਨਾਨੀ ਬੰਦੇ ਨੂੰ ਮਾਰ ਲਵੇ ਤੇ ਬੰਦਾ ਹੀ ਅਰੈਸਟ ਹੁੰਦਾ ਠੀਕ ਆ ਭਾਵੇਂ ਅੱਗੋਂ ਬੋਲਿਓ ਘਰ ਵਾਲੀ ਫੋਨ ਪੁਲਿਸ ਨੂੰ ਲਾ ਦੇਵੇ ਐਕਸੈਟਰਾ ਤੇ ਉਹ ਭਾਵੇਂ ਜਨਾਨੀ ਨੇ ਉਹਨੂੰ ਕੁੱਟਿਆ ਹੋਵੇ ਬੰਦੇ ਨੂੰ ਅਰੈਸਟ ਹੋਣਾ ਠੀਕ ਹੈ। ਉਹ ਇੱਕ ਗੱਲ ਇੱਥੇ ਬਹੁਤ ਫਨੀ ਹੋਈ ਸੀਗੀ ਵੀ ਇਹ ਘਰ ਵਾਲੀ ਲੜ ਕੇ ਉਹ ਬੰਦੇ ਨੇ ਛਿੱਤਰ ਮਾਰਤੇ ਜਨਾਨੀ ਤੇ ਉਹ ਪੁਲਿਸ ਵਾਲੇ ਆ ਗਏ ਉਹਨੂੰ ਫੜਨ ਤੇ ਉਹ ਕਹਿੰਦਾ I class myself as a lady ਤੇ ਉਹ ਪੁਲਿਸ ਵਾਲਿਆਂ ਤੋਂ ਅਰੈਸਟ ਨਹੀਂ ਹੋਇਆ। ਉਹ ਕਹਿੰਦੇ ਵੀ we can't do nothing because he classes himself ਵੀ ਉਹ ਟੌਪਿਕ ਉਹੀ ਬਣ ਗਿਆ ਵੀ ਹੁਣ can we arrest him can we not he's classed himself as a lady and a lady can hit a lady। ਹੁਣ ਕੀ ਗਾਂਧੀ ਇੱਕ ਹੋਰ ਤੁਹਾਨੂੰ ਸਕਰੀਨ ਸੁਣਾਉਣਾ ਇਹ ਤਾਂ ਬੜਾ ਹੀ ਫਨੀ ਸੀ। ਜਿੱਦਾਂ ਨਾ ਮੇਰੇ ਫਰੈਂਡ ਸੀ ਇੱਥੇ ਨਾ ਸਾਰੇ ਘੈਂਟ ਬਣੇ ਵਾਲੇ ਹੈ ਤੇ ਉਹਨਾਂ ਨੇ ਨਾ ਜਿੱਦਾਂ ਗੋਰਾ ਆ ਗਿਆ ਨਾ ਕਿ ਹਾਂ ਵੀ ਮੈਂ ਵੀ ਸੈਖਿਆ ਦਫਤਾਰ ਬਣੀ ਸਾਰੀ ਵਧੀਆ ਸਾਰਾ ਕੁਛ ਤੇ ਉਹ ਚਲੋ ਸਾਰੇ ਹੈਪੀ ਤੁਹਾਨੂੰ ਪਤਾ ਚਾਹ ਚੜ ਜਾਂਦੇ ਗੁਰਦੁਆਰੇ ਨਾ ਹਾਂ ਵੀ ਬੰਦਾ ਆਇਆ ਉਹ ਤਾਂ ਜਿੱਦਾਂ ਨਾ ਅਟਰੈਕਸ਼ਨ ਦੀ ਕੋਈ ਸਾਰੇ ਪਾਸੇ ਦਿਖਾਉਂਦੇ ਫਿਰਦੇ ਹੁੰਦੇ ਤਾਂ ਉਹਨੇ ਕਿਤੇ ਸੱਦ ਲਿਆ ਕਿ ਹਾਂ ਵੀ ਮੇਰੇ ਜਨਮ ਦਿਨ ਤੇ ਆਓ ਤਾਂ ਉਹ ਸਾਰੇ ਚਲੇ ਗਏ। ਤੇ ਜਦੋਂ ਉੱਥੇ ਗਏ ਤਾਂ ਉੱਥੇ ਥੋੜਾ ਜਿਹਾ ਜ਼ਿਆਦਾ ਫੈਂਸੀ ਜਿਹਾ ਕੰਮ ਚੱਲੇ ਤੇ ਜਦੋਂ ਉਹਨਾਂ ਨੇ ਗਿਫਟ ਖੋਲ ਲਏ ਤਾਂ ਉਹਦੀ ਜਿਹੜਾ ਗਿਫਟ ਸੀਗਾ ਉਹ ਸੀਗਾ ਸੀਨ ਵਾਲੀ ਮਸ਼ੀਨ ਹੈ ਤੇ ਮੇਰਾ ਜਿਹੜਾ ਯਾਰ ਦੋਸਤ ਕਹਿੰਦਾ ਯਾਰ ਕੁਝ ਗੜਬੜ ਆ ਕਿ ਉਹਨਾਂ ਨੂੰ ਉੱਥੇ ਜਾ ਕੇ ਪਤਾ ਲੱਗਾ ਉਹ ਗੇ ਸੀਗਾ ਦਾ ਸੰਗ ਬਣਿਆ ਸਾਰਾ ਪਾਗਲ। ਤਾਂ ਉਹ ਆ ਕੇ ਗੁਰਦੁਆਰੇ ਕਵੇ ਆਪਾਂ ਨਾ ਸੰਘਰਸ਼ ਕਰਨਾ ਆ ਇਹ ਜਿਹੜੇ ਬੀਬੀਆਂ ਦੇ ਬੰਦਿਆਂ ਦੇ ਬਾਥਰੂਮ ਵਿੱਚ ਕਰਦੇ ਤੇ ਉਹ ਮੋਰੇ ਤੋਂ ਹੁਣ ਕੀ ਕਰੀਏ ਨਾ ਤਾਂ ਉਹਨਾਂ ਨੂੰ ਅੱਗਾ ਕਰਕੇ ਜਾਣਦਾ ਕਿ ਤੂੰ ਕਰ ਤੂੰ ਸਾਲ ਤੱਕ ਹੀ ਲੈ ਉਹ ਸਾਨੂੰ ਉਦਾਂ ਦੇ ਮੁੱਦਿਆਂ ਦੇ ਉੱਤੇ ਹੈਲਪ ਕਰ ਸਕਦਾ ਅਸੀਂ ਕੋਈ ਨਹੀਂ ਕਰਦੇ ਤਾਂ ਜਾ ਜੀ ਰਾਜ ਕੀਤੀ। ਇਹ ਜਿਹੜੀ ਚੀਜ਼ ਨਾ
ਜਿਹੜੇ ਨੈਰੇਟਿਵ ਸੇਲ ਮਤਲਬ ਐਡਵਰਟਾਈਜ਼ ਕਰਨਾ ਉਹ ਇਦਾਂ ਨਾ ਇਦਾਂ ਲੈਂਦੇ ਆ ਧਾਰਮਿਕ ਜਾਂ ਕੋਈ ਫਾਰਮ। ਮੈਂ ਤੁਹਾਨੂੰ ਦੱਸਦਾ ਇੱਥੇ ਟਿਕਟੋਕ ਤੇ ਮਿਲ ਜਾਣਗੀਆਂ, ਜਿਵੇਂ ਆ ਬੀਬੀਆਂ ਕੋਈ ਸਕੀਮਾਂ ਜੀਆਂ, ਆ ਤੁਸੀਂ ਮਟ ਆ ਜੂਸ ਪੀ ਲਓ, ਆ ਫਲਾਣੀ ਦਵਾਈ ਆਉਂਦੀ ਆ ਹਰਬਲ ਪੀ ਲਓ, ਆ ਪੀ ਲਓ। ਉਹ ਕਿਉਂਕਿ ਨਾ ਅਟਰੈਕਟਿਵ ਬਣਾਉਣ ਲਈ ਵੀ ਥੋੜਾ ਡਿਫਰੈਂਟ ਲੱਗੇ, ਉਹ ਪੱਗਾਂ ਬੰਨ ਇੱਥੇ ਮੈਨੂੰ ਨਹੀਂ ਲੱਗਦਾ ਉਹਨਾਂ ਦੀ ਪਤਾ ਲੱਗ ਜਾਂਦਾ ਵੀ ਆਮ ਲਾਈਫ 'ਚ ਨਹੀਂ ਬਣਦੀਆਂ ਪੱਗਾਂ। ਇੱਥੇ ਆ ਕੇ ਪੂਰੀਆਂ ਪੱਗਾਂ ਬੰਨ੍ਹ ਕੇ ਐਂ ਬਣ ਬੁਣ ਕੇ ਵੀ ਉਹਨਾਂ ਨੂੰ ਪਤਾ ਇੱਦਾਂ ਅਟਰੈਕਟ ਕਰਦੇ ਆ ਲੋਕ ਜਿਹੜੇ ਆ ਚੀਜ਼ਾਂ ਦੀ ਮਾਰਕੀਟਿੰਗ ਕਰਦੇ। ਇਹ ਵੀ ਮਾਰਕੀਟਿੰਗ ਹੀ ਆ, ਉਹ ਜਿਹੜਾ ਉਹਦਾ ਜੋ ਵੀ ਏਜੰਡਾ ਸੀਗਾ ਵੀ ਅਸੀਂ ਬਾਥਰੂਮ ਇੱਕ ਕਰਨੇ, ਸੋ ਉਹਨੂੰ ਲੱਗਾ ਵੀ ਮੈਂ ਇੱਦਾਂ ਕਰਕੇ ਵਿੱਚ ਵੜਾਂ ਤੇ ਆਪਣੀ ਮਾਰਕੀਟਿੰਗ ਕਰਾਂ। ਸੋ ਬੇਸਿਕਲੀ ਉਹ ਇੰਪੋਸਟਰ ਹੀ ਆ। ਆਪਣੇ ਕੋ ਯਾਦ ਭਾਜੀ before because I'm gonna go to sleep very soon, right? I want to ask you one question before I go. Okay. ਜਿੱਦਾਂ ਆਪਣੇ ਸਿੰਘ ਸਭਾ ਲਹਿਰ ਚੱਲੀ ਸੀਗੀ ਪਹਿਲੋਂ ਯਾਰ, ਹਾਂਜੀ if there was a new organization to come in place which sort of governs Gurdwara across the world, right? Does there need to be a governing body behind that? Yeah, if some Gurdwara want to associate, there should be a governing body. ਨਹੀਂ Why ਪਰ not? ਆਪਣੇ ਹੁਣ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਹੁਣ ਜਿਹੜੀ ਸਿੰਘ ਸਭਾ ਲਹਿਰ ਚੱਲੀ ਸੀਗੀ ਉਹਦੇ ਪਿੱਛੇ ਗਵਰਨਿੰਗ ਬੋਡੀ ਸੀਗੀ, ਫੋਰ ਐਗਜ਼ਾਮਪਲ ਵਾਸ ਇਟ ਦੀ ਅਕਾਲ ਤਖਤ or was it a different body? No, Kal Takht, they get the control of it later. So they have their own governing body. The people who are active in that, they were their own self were governing body. So ਆਪਣੇ as ਹੁਣ ਆਪਣੇ say for example the present times right now ਤੇ ਅਕਾਲ ਤਖਤ ਦਾ ਸਟੈਂਡ ਕੀ ਆ in terms of ਆਪਣੇ ਗੁਰੂ ਘਰ ਦੇ ਵਿੱਚ when it comes to different grunts and sitting those grunts at the same level? ਮੇਰਾ of ਖਿਆਲ ਆ Guru Granth Sahib? ਪ੍ਰਕਾਸ਼ ਦਾ ਤੇ ਹੈਗਾ ਵੀ ਸਿਰਫ ਹੀ ਗੁਰੂ ਗ੍ਰੰਥ ਸਾਹਿਬ ਦਾ ਹੋ ਸਕਦਾ, ਬਾਕੀ ਸਾਹਿਤ ਵਗੈਰਾ ਵੀ ਤੁਸੀਂ ਪੜ੍ਹਨਾ ਆਪਣੇ ਘਰੇ ਪੜ੍ਹ ਲਓ ਕੁਛ, ਪਰ ਜਿਹੜਾ ਨਹੀਂ ਉਹ ਤੇ ਮੈਂ ਤੁਹਾਡੀ ਗੱਲ ਮੰਨਦਾ, ਪਰ ਫੋਰ ਐਗਜ਼ਾਮਪਲ ਹੁਣ ਆਪਣੇ ਸਲਾਹ ਦੇ ਵਿੱਚ ਗੁਰੂ ਘਰ ਆ ਵੀ ਉੱਥੇ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਆ ਤੇ ਉੱਥੇ ਦਸਮ ਗ੍ਰੰਥ ਦਾ ਵੀ ਆ। ਮੇਰੇ ਖਿਆਲ ਉਹ SGPC ਦੇ ਹੈ ਨਹੀਂ, ਪਰ ਉਹ ਕਹਿੰਦੇ ਅਸੀਂ SGPC ਨੂੰ ਮੰਨਦੇ ਨਹੀਂ, ਇਹਨਾਂ ਦੀ ਖਰੜਾ ਜੀ ਰਹਿਤ ਨੂੰ ਅਸੀਂ ਸਾਡੀ ਅਸਲੀ ਆ, ਉਹ ਮੰਨਦੇ ਨਹੀਂ। So how would a new lad like Singh Sabha who can dictate to Gurdwara to say that only Guru Granth Sahib should be present? You know, ਇਹ ਮੈਂ ਗੱਲ ਅੱਗੇ ਵੀ ਕਰਨ ਲੱਗਾ ਜੀ, ਇੱਕ ਹੋਰ ਕੀ ਮਸਲਾ ਹੋਇਆ, ਕੁਝ ਗੱਲਾਂ ਮੈਂ ਕਿਹਾ ਵੀ ਉਸ ਟਾਈਮ ਹੋ ਜਾਂਦੀਆਂ ਸੀਗਾ in these days, and I'm not saying 100%, it depend upon ਕਿਹੜੇ ਪਾਸੇ ਨੂੰ ਫਿਊਚਰ ਜਾਂਦਾ। in most cases ਤੁਸੀਂ ਡਿਕਟੇਟ ਨਹੀਂ ਆਈ ਗੈਸ ਐਨੀਮੋਰ ਕਰ ਪਾਓਗੇ। ਤੁਸੀਂ ਕਹਿ ਸਕਦੇ ਤੁਸੀਂ ਇਹ ਆਪਣੀ ਗੱਲ ਵੀ ਅਸੀਂ ਆ ਦੇਖੋ ਗੁਰਮੰਤਰ ਬੇਸ ਦੇ ਉੱਤੇ ਸਾਡਾ ਸਿਧਾਂਤ ਆ, ਵੀ ਮੇਕ ਵੈਲਿਡ ਦੇ ਆਰ ਫੇਕ, ਇੰਨਾ ਹੀ ਕਹਿ ਸਕਦੇ ਜੇ। ਤੇ ਹੋਰ ਤੁਸੀਂ ਜਾਂ ਉਹਦੇ ਨੇੜੇ ਆਪਣਾ ਗੁਰਦੁਆਰਾ ਖੋਲ੍ਹ ਲਓ ਉੱਥੇ, ਤੇ ਪਰ ਡਿਕਟੇਟ ਲੱਗਦਾ ਨਹੀਂ ਚੇਂਜ ਹੋਊਗਾ। ਡਿਕਟੇਟ ਨਹੀਂ, ਪਰ ਇੱਕ ਹਿਸਾਬ ਦੀ ਜਿਹੜੀ ਓਨਰਸ਼ਿਪ ਆ ਜਾਵੇ ਵੀ ਸਾਰੇ ਗੁਰੂ ਘਰਾਂ ਨੂੰ ਕਹਿ ਜਾਵੇ ਵੀ ਇਹ ਸਾਡੇ ਸਿੱਖੀ ਸਿਧਾਂਤ ਦੇ ਵਿੱਚ ਨਹੀਂ ਗਾ, ਵੀ ਜੇ ਤੁਸੀਂ ਸਰੂਪ ਰੱਖਣਾ ਤੇ ਉਹ ਗੁਰੂ ਮਹਾਰਾਜ ਆਪਣੇ ਨਹੀਂ ਮੰਨਦੇ ਨਾ। ਹੁਣ ਦੇਖੋ ਦਲ ਪੰਥ ਕਹਿੰਦੇ ਅਸੀਂ ਪੰਜਵਾਂ ਤਖਤਾਂ ਚੱਲਦਾ ਵੀਰ ਆ ਅਸੀਂ ਆਪਣੀ ਤੋਂ। ਹੁਣ ਦੇਖੋ ਮੇਰੀ ਟੇਕ ਡਿਫਰੈਂਟ ਆ। ਜਿਹੜੀ ਆਹ ਲਾਸਟ ਜਨਰੇਸ਼ਨ ਦੀ ਸੀ ਇੱਕ ਮਰਿਆਦਾ ਇੱਕ, ਮੈਂ ਕਿਹਾ ਵੀ ਨਾ ਉਹ ਹੋਣੀ ਆ, ਟਾਈਮ ਵੀ ਬਦਲ ਗਿਆ ਹੁਣ। ਪਰ ਅੱਜ ਤੋਂ 100 ਸਾਲ ਪਹਿਲਾਂ ਵੀ ਧੱਕਾ ਚੱਲ ਜਾਂਦਾ ਸੀ, 50 ਵੀ ਚੱਲ ਜਾਂਦਾ ਸੀ, ਹੈ ਨਾ। ਅਸੀਂ ਤੇ ਆਪ ਕਹਿੰਦੇ ਆ ਵੀ ਭਾਈ ਜਿੱਥੇ ਹੁਣ ਤੁਹਾਡੇ ਇਹ ਸਾਡੇ ਨਾਲ ਪ੍ਰੋਬਲਮ ਹੁੰਦੀ ਹੈ ਕਈਆਂ ਨੂੰ। ਮੈਂ ਜੇ ਤੁਸੀਂ ਹੁਣ ਕਿੰਨੇ ਸੈਕਟ ਜੇ, ਕੋਈ ਏਕੇ ਜੇ, ਕੋਈ ਮਸਤੂ ਆਣੇ ਵਾਲਾ, ਕੋਈ ਨਾਨਕ ਸਰੀਆ, ਸਾਰੇ 100 ਸਾਲ ਪਹਿਲਾਂ ਹੀ ਬਣੇ ਆ। ਕੋਈ ਫਲਾਣਾ, ਕੋਈ ਢੀਂਗੜਾ, ਤੁਸੀਂ ਆ ਸਾਰੇ ਐਕਸੈਪਟ ਕੀਤੇ ਹੋਏ ਆ ਨਾ। ਤੇ ਸਾਨੂੰ ਵੀ ਫਿਰ ਐਂ ਸਮਝ ਲਓ ਵੀ ਅਸੀਂ ਵੀ ਇੱਕ ਸੈਕਟ ਹੀ ਆ, ਤੇ ਅਸੀਂ ਕਲੇਮ ਕਰਦੇ ਵੀ ਸਾਡਾ ਅਸਲੀ ਸਿੱਖੀ ਵਾਲਾ ਸੱਚਾ ਤੇ ਤੁਹਾਡੇ ਝੂਠੇ ਆ। ਤੇ Okay, so ultimately you're saying we can't force nothing, if anything. So instead of wasting your energy to ਅਗਲਿਆਂ ਤੇ ਫੋਰਸ ਕਰਨ ਦੀ ਬਜਾਏ ਉਹ એનર્ਜੀ ਆਪਣੇ ਤੇ ਲਾਓ, ਆਪਣੀ ਚੀਜ਼ ਨੂੰ ਐਸਟੈਬਲਿਸ਼ ਕਰੋ ਤੇ ਉਹਨੂੰ ਪਬਲਿਕ ਤੇ ਓਪੀਨੀਅਨ ਕ੍ਰੀਏਟ ਕਰੋ। ਤੇ ਤੁਸੀਂ
ਹੁਣ ਤੇ ਗੁਰੂ ਘਰ ਦੇ ਹੁਣ ਤੁਸੀਂ ਦੱਸਦੇ ਫੋਰਸ as in ਨਹੀਂ ਕਰ urban ਸਕਦੇ। urban ਤੁਸੀਂ ਤਾਂ urban ਫੋਰਸ ਨੂੰ ਤੇ ਹੁਣ ਤੁਸੀਂ ਹੁਣੇ ਐਗਜ਼ਾਮਪਲਾਂ ਦੇ ਕੇ ਦੱਸੇ, ਤੁਸੀਂ ਸਕੂਲ 'ਚ ਬੱਚੇ ਦੇ ਸਕੂਲ 'ਚ ਨਹੀਂ ਕੁਝ ਫੋਰਸ ਕਰ ਪਾ ਰਹੇ, ਤੇ ਤੁਸੀਂ ਗੁਰਦੁਆਰੇ 'ਚ ਕਿੱਦਾਂ ਕਰ 100%. ਦੋਗੇ? So that's why I'm asking you. So if anything, be rather than forcing, just revert to your own Guru Gar, right? ਐਂਡ ਐਕਸਪੈਂਡ ਇਟ, ਆਪਣੀ ਗੱਲ ਨੂੰ ਬਾਹਰ ਪਹੁੰਚਾਓ, ਮੀਡੀਅਮ ਆ ਸਾਰਾ ਕੁਝ, ਤੇ ਜਾਂ ਉਹ એનર્ਜੀ ਸੇਵ ਕਰੋ ਉਧਰੋਂ। Yeah, it's a hard one to bite. ਆਈ ਨੋ ਇਟ ਇਜ਼, ਬਟ ਉਹ ਤੁਸੀਂ ਹੁਣ ਇਸ ਗੱਲ ਕਰਨ ਦੇ ਵੀ ਸਾਰੀ ਮਰਿਆਦਾ ਇੱਕ ਕਰੋ, ਸਾਰੀ ਇੱਕ ਕਰੋ, ਉਹ ਨਾ ਹੋਵੇ। ਉਹਦੀ ਬਜਾਏ ਤੁਸੀਂ ਕਹੋ ਵੀ ਕੋਈ ਨਹੀਂ, ਜੇ ਸਾਰਿਆਂ ਕੋਲ ਆਪਣਾ ਆਪਣਾ ਹੱਕ ਹੈਗਾ, ਮਰਿਆਦਾ ਦੇ ਸਾਡੀ ਆ ਵਾ, Yeah. ਤੇ ਸਾਡੇ ਕਲਿਆਂ ਕਰੋ ਵੀ ਸਾਡੀ ਸਹੀ ਆ, ਤੇ ਉਹ ਵੀ ਕਹਿਣਗੇ ਸਾਡੀ ਸਹੀ ਆ, ਤੇ ਕਹੋ ਵੀ ਉਹ ਤੇ ਦੁਨੀਆ ਦੇਖੂਗੀ ਹੁਣ ਕਿਹੜਾ ਫੈਕਟ, ਕਿਹੜੀ ਸਹੀ ਆ, ਤੇ ਕਿਹੜੀ ਨਹੀਂ ਆ, ਆਪਣੇ ਕਿਹੜੀ for ਗੁਰਮਤਿ ਬੋਲੀ। example, ਗੁਰਿਆਤ ਭਾਜੀ ਆਪਣੇ ਕੈਨੇਡਾ ਦੇ ਵਿੱਚ has it gone in this direction where ਆਪਣੇ ਗੁਰੂ ਘਰ ਬਣ ਚੁੱਕੇ ਆ because other places are doing certain things? ਇੱਥੇ ਵੀ ਇੱਥੇ ਕੁਛ ਹੈਗੇ BC ਵਗੈਰਾ 'ਚ, ਉਹ ਤੇ ਹੋਰ ਉਹਨਾਂ ਦੇ ਤੇ ਇਸ਼ੂਜ਼ ਖੈਰ ਡਿਫਰੈਂਟ ਆ, ਪਰ ਇੱਥੇ ਤੇ ਹੁਣ ਆ ਕੋਵਿਡ ਤੋਂ ਬਾਅਦ ਬਹੁਤ ਗੁਰਦੁਆਰੇ ਬਣੇ। ਗੁਰਦੁਆਰੇ ਕੀ ਹੈ ਇੱਥੇ ਨਾ, ਸਿੱਖ ਲਰਨਿੰਗ ਸੈਂਟਰ ਜੇ ਉਹ ਫਲਾਣਾ, ਪਰ ਮੋਸਟਲੀ ਉਹ ਸਾਰੇ ਬਣੇ ਆ ਪੰਜਾਬ 'ਚੋਂ ਡਿਫਰੈਂਟ ਡੇਰੇ ਕਹਿ ਲਓ, ਜਾਂ ਕਲਟ ਕਹਿ ਲਓ, ਜਾਂ ਸੰਸਥਾਵਾਂ ਕਹਿ ਲਓ, ਉਹਨਾਂ ਦੇ ਬਣ ਰਹੇ ਆ ਹੁਣ ਅਲੱਗ-ਅਲੱਗ। ਕੋਈ ਇਹ ਦੋ ਦਰੇ ਵਾਲਿਆਂ ਨੇ ਆਪਣੀ ਬਿਲਡਿੰਗ ਲੈ ਕੇ ਬਣਾ ਲਈ ਆ, ਇਹ ਬੜੂੰਦੀ ਵਾਲੇ ਨੇ ਬਣਾ ਲਈ ਆ, ਫਲਾਣੇ ਨੇ ਬਣਾ ਲਈ ਆ, ਕਈ ਤੇ ਬਹੁਤ ਸਟਰੋਂਗ ਆ। ਦੇਖੋ ਪੰਜਾਬ 'ਚ ਸੰਸਥਾ ਬੜੂੰਦੀ ਕੇ ਬਲੂੰਦੀ ਵਾਲੇ ਕਿਹੜੇ ਉੱਚਾ ਜਾਂ ਨਿਸ਼ਾਨ ਸਾਹਿਬ ਜਿਨ੍ਹਾਂ ਨੇ ਬਣਾਇਆ, ਉਹਨਾਂ ਨੇ ਤੇ ਇੱਥੇ ਸਾਰੇ ਸ਼ਹਿਰਾਂ ਦੇ ਵਿੱਚ ਨਾ ਸਕੂਲ ਖੋਲ੍ਹ ਲਿਆ ਹੁਣ, ਨਾਲ ਅੱਛਾ। ਗੁਰਦੁਆਰੇ ਬਣਾ ਲਏ ਆ, ਤੇ ਉਹ ਬੇਸਿਕਲੀ ਸਕੂਲ ਉਹ ਆਪਣੇ Well, school is another type of business, man. They get big funding. ਐਂਡ ਇਟਸ ਗੁੱਡ ਐਂਡ ਇਟਸ ਪੇਡ, ਲਾਈਕ ਗਵਰਨਮੈਂਟ ਕੋਈ ਲੈਂਦੇ, ਫੀਸ ਵੀ ਲੈਂਦੇ ਆ, ਤੇ ਉਹ ਤੇ ਬਹੁਤ ਐਕਸਪੈਂਡ ਕਰਦੇ ਪਏ ਆ। ਉਹ BC ਤੋਂ ਆਪਰੇਟ ਹੋ ਰਿਹਾ ਉਹ, ਪਰ ਉਹਨਾਂ ਦਾ It's the same as ਹੈਡਕੁਆਟਰ ਆਪਣੇ ਇੰਗਲੈਂਡ ਦੇ ਤੁਸੀਂ ਸੁਣਿਆ ਹੋਣਾ, ਆਪਣੇ ਗੁਰੂ ਮਾਨਿਓ ਗ੍ਰੰਥ ਗੁਰਦੁਆਰਾ, ਉਹਨਾਂ ਦੀ ਫੰਡਿੰਗ ਉਹਨਾਂ ਦਾ ਹੀ ਆ ਮੇਰਾ ਖਿਆਲ, ਉਹ ਸੇਮ ਹੀ ਆ ਸ਼ਾਇਦ। because ਗੋਬਿੰਦ they ਸਰਵਰ ਵੀ ਆ, created- ਪਹਿਲਾਂ ਉਹਨਾਂ ਨੇ ਗੋਬਿੰਦ ਸਰਵਰ ਰੱਖਿਆ ਸੀ, ਹੁਣ ਪਤਾ ਨਹੀਂ ਗੁਰੂ ਮਾਨਿਓ ਗ੍ਰੰਥ ਕਿ ਗੋਬਿੰਦ ਉੱਥੇ ਸਰਵਰ। ਤਾਂ ਦੂਸਰਾ ਨਹੀਂ ਚੱਲਦਾ, ਕੀ ਕਹਿੰਦੇ ਆਪਣਾ ਉਹ ਅਜੀਤ ਸਿੰਘ, ਉਹ ਵੀ ਤਾਂ ਅਫੀਲੀਏਟ ਹੀ ਸਮਝ ਲਓ ਦੂਸਰੇ ਨਾਲ ਆ, ਕੀ ਕਹਿੰਦੇ ਪ੍ਰਾਮਿਨ ਨੇ ਚਾਹੋ, ਚਲੋ ਉਹ ਬੈਕਗ੍ਰਾਉਂਡ ਹਾਂ, ਉਹ ਗੁਰੂ ਮਾਨਿਓ ਗ੍ਰੰਥ ਉਹਨਾਂ ਦਾ ਹੋਊਗਾ ਸ਼ਾਇਦ, ਕਿ ਪ੍ਰਭ ਮਿਲੇਗਾ PMK ਸੇ। ਇਹ ਹੋਰ ਆ, ਇਹ ਹੈਗਾ ਵਾ ਇਹਨਾਂ ਦਾ ਗੋਬਿੰਦ ਸਰਵਰ, ਤੇ ਇਹ ਇੱਕ ਬੜੂੰਦੀ ਕੇ ਬਲੂੰਦੀ ਵਾਲਾ ਕਿਹੜਾ ਵਾ, ਉਹ ਡੇਰੇ ਦੇ ਆ ਇਹ। ਆਪਣੇ ਜਗਜੀਤ ਸਿੰਘ ਭਾਜੀ ਤੁਸੀਂ ਸੁਣਿਆ ਆਪਣੇ ਜਿਹੜਾ ਗੁਰੂ ਮਾਨਿਓ ਗ੍ਰੰਥ ਗੁਰਦੁਆਰਾ ਆਪਣੇ ਸਲਾਹ ਦੇ ਵਿੱਚ, ਹਾਂਜੀ ਉਹ ਜਿਹਨਾਂ ਆਪਣੇ ਉਹਨਾਂ ਨੂੰ ਮਿਲੀਅਨ ਦੇ ਹਿਸਾਬ ਦੇ ਨਾਲ ਫੰਡਿੰਗ ਮਿਲਦੀ ਗਵਰਨਮੈਂਟ ਤੋਂ, ਜਸਟ ਬਿਕੋਜ਼ they announce, ਜਿੱਦਾਂ ਉਹ ਕੋਰਸ ਨਹੀਂ ਕਰਦੇ ਉੱਥੇ ਆਪਣੇ ਕੋਰਗੀ ਦੇ ਕੋਰਸ ਕਰਦੇ, ਗੈਸ ਦੇ, ਇਲੈਕਟ੍ਰਿਕ ਲੈਵਲ, NVQ ਲੈਵਲ 1 ਲੈਵਲ 1, ਉਹਨਾਂ ਨੂੰ ਮਿਲੀਅਨ ਦੇ ਹਿਸਾਬ ਦੇ ਨਾਲ ਫੰਡਿੰਗ ਮਿਲਦੀ ਹੈ ਆਪਣੇ ਗਵਰਨਮੈਂਟ ਤੋਂ। ਭਾਜੀ ਇਹ ਤਾਂ ਹੁਣ ਮੈਂ ਤਾਂ ਦੱਸ ਭਾਜੀ ਨੇ ਕੱਲ ਵੀ ਗੱਲ ਕੀਤੀ ਸੀ, ਇਹ ਤਾਂ ਹੁਣ ਬਿਜ਼ਨਸ ਤਾਂ ਤਕੜਾ ਹੈਗਾ ਆ, ਜਿਹਨੂੰ ਸੱਚ ਦਾ ਪਾਥਰ ਸਮਝਣ ਦੀ ਕੋਸ਼ਿਸ਼ ਕਰਨੀ, ਸਮਝਣਾ, ਉਹ ਤਾਂ ਫਿਰ ਆਊਗਾ, ਨਹੀਂ ਤਾਂ ਇੱਥੇ ਤਾਂ ਗਿਣਤੀ ਦੀ ਵਾਕਈ ਨੰਬਰ ਹੈ ਨਹੀਂ। ਮੈਨੂੰ ਇੱਕ ਐਗਜ਼ੈਂਪਲ ਬੜਾ ਸੋਹਣਾ ਮਿਲਿਆ ਸੀਗਾ ਇਤਿਹਾਸ ਵਿੱਚ, ਲਾ ਲਓ ਇਤਿਹਾਸ ਦਾ ਜਿੰਨਾ ਕਿ ਤੁਸੀਂ ਗੱਲ ਕਰ ਲਓ, ਕਹਿੰਦੇ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੀਗੇ ਨਾ, ਤੇ ਲੰਗਰ ਮਸਾਲੇ ਹੋ ਗਏ ਸੀ, ਕਹਿੰਦੇ ਜਦੋਂ 500 ਜਿਹੜਾ ਨਾ ਹਾਈਜੈਕ ਹੋ ਗਿਆ ਸੀ ਸਮਝੋ, ਤੇ ਪਤਾ ਨਹੀਂ ਕੀ ਮੰਨਿਆ ਕੋ ਜਾਂਦੇ ਸੀਗੇ ਸਾਰੇ, ਤੇ ਮਹਾਰਾਜ ਦੇ ਸਮੇਂ ਉਹਦੇ ਕਹਿੰਦੇ 20 ਜਾਂ 25 ਜਾਂ 72 ਜਾਣੇ ਏਦਾਂ ਮੈਂ ਸੁਣਦਾ ਸੀਗਾ ਕਿ ਸੈਸ਼ਨ ਰਹਿ ਗਿਆ ਸੀ। ਕਹਿੰਦਾ ਉਸ ਵੇਲੇ ਅਸੀਂ ਪਾਸ ਉਧਰ ਸੀਗਾ, ਤੇ ਨੰਬਰਾਂ ਦੀ ਤਾਂ ਗੱਲ ਹੈ ਹੀ ਨਹੀਂ ਨਾ ਕਿ ਆਪਾਂ ਨੰਬਰਾਂ ਪਿੱਛੇ ਪਈਏ। ਜਿਹੜਾ ਕਿ ਤੁਹਾਡਾ ਹੋਣਾ, ਜਦੋਂ ਤੁਸੀਂ ਕਿਸੇ ਵਿਚਾਰ ਵਿੱਚ ਇਨਸਾਨ ਸੁਣਦੇ ਆ ਨਾ, ਇਹ ਤੁਹਾਨੂੰ ਅੱਗ ਤੁਹਾਡੇ ਵੱਲ ਦੇਖਣਗੇ, ਉਹਨੂੰ ਪਤਾ ਕਿ ਇਹਨੇ ਗੱਲ ਕਿਹੜੀ ਕਰ ਦੇਣੀ, ਇਹਨੇ ਫਾਈਨਲ ਕਰਨੀ ਹੈ, ਕਿ ਇਹਨੇ ਵਿੱਚ ਵਿਚਾਲੇ ਰਹਿਣੀ, ਉਹ ਵਾਲਾ ਸਿਸਟਮ ਆ। ਤੇ ਪਰਸਨਲੀ ਜਿੱਦਾਂ ਹੁਣ ਮੈਂ ਅੰਮ੍ਰਿਤ ਛਕਿਆ ਨਾ, ਮੁੰਡਾ ਸੀਗਾ, ਤੇ ਭਾਜੀ ਤੁਹਾਡੀ ਆਵਾਜ਼ ਇੰਨੀ ਕਲੀਅਰ ਆਣ ਡਈ ਸਾਰੀ ਰਾਤ, ਪਤਾ ਨਹੀਂ ਤੁਸੀਂ ਕੀ ਕਰਦੇ ਰਹੇ ਜੇ, ਹੁਣ ਤੁਹਾਡੀ ਭਾਈ ਵਿਚਾਰਾ ਫਸਿਆ ਹਾਂ ਠੀਕ ਹੋ ਗਈ ਜੌਬ ਤੇ ਸੀਗਾ, ਹਾਂ ਠੀਕ ਹੋ ਗਈ ਜੌਬ ਤੇ ਸੀਗਾ, ਤੇ ਉਹ ਗੱਲ ਹੈ ਕਿ ਜਿੰਨੇ ਤੱਕ ਤੁਸੀਂ ਨਾ ਉਹ ਨੰਬਰਿੰਗ ਦਾ ਕੰਮ ਛੱਡਣਾ ਪੈਣਾ। ਜੇ ਤੁਸੀਂ ਨੰਬਰਿੰਗ ਪਿੱਛੇ ਪਏ ਨਾ, ਹਾਂ ਵੀ ਆਪਾਂ ਅੰਨੇ ਜਾਣੇ ਆ ਜਾਂ ਸਾਰਿਆਂ ਨੂੰ ਸੁਧਾਰਨਾ, ਉਹ ਨਹੀਂ ਕੰਮ ਮੇਰੇ ਖਿਆਲ ਨਾਲ ਹੋਣਾ। ਉਹ ਜਿਹੜਾ ਹਰੇਕ ਤੁਸੀਂ ਦੇਖ ਲਓ, ਹਿਸਟਰੀ ਵੀ ਦੇਖ ਲਓ, ਸਾਰੇ ਕਹਿੰਦੇ ਸੀ ਅਸੀਂ ਇੱਕ ਰਾਜ ਕਰਨਾ, ਦੁਨੀਆ ਨੂੰ ਇੱਕ ਕਰਨਾ,
ਇੱਕ ਧਰਮ ਬਣਾਉਣਾ ਉਹ ਸਾਰਾ ਆਈ ਥਿੰਕ ਦੈਟ ਇਜ਼ ਇਹ ਫਾਈਟ ਆ, ਇਹ ਚੱਲਦੀ ਰਹਿਣੀ ਆ। ਪਰ ਤੁਹਾਡੀ ਇਨਰ ਫਾਈਟ ਤੁਸੀਂ ਕਿੱਦਾਂ ਉਹਨੂੰ ਮੈਨੇਜ ਕਰਦੇ ਆ, ਕਿੰਨਾ ਤੁਸੀਂ ਅੱਗੇ ਜਾ ਰਹੇ ਆ। ਮੈਂ ਜਦੋਂ ਪਹਿਲਾਂ ਪਹਿਲਾਂ ਕਹਿੰਦਾ ਸੀਗਾ, ਜਦੋਂ ਮੈਂ ਅੰਮ੍ਰਿਤ ਛਕਿਆ ਮੈਂ ਮੋਨਾ ਸੀਗਾ, ਚਲੋ ਆਈ ਵਾਜ਼ ਅ ਗੁੱਡ ਲੁੱਕ ਮੋਨਾ, ਜਿੰਦਾ ਨਾ ਹੈਂਡਸਮ ਸੀਗਾ। ਤੇ ਪਰ ਜੇ ਤੁਸੀਂ ਪਾਰ ਸੁਣਿਆ, ਤੁਸੀਂ ਆਪਣੀ ਲੁੱਕ ਨੂੰ ਛੱਡ ਕੇ ਪਿੱਛੇ ਆਪਣੇ ਫਰੈਂਡ ਸਰਕਲਸ ਨੂੰ ਸਾਰਾ ਕੁਝ ਛੱਡ ਕੇ ਤੁਸੀਂ ਕਹਿੰਦੇ ਨਹੀਂ ਮੈਂ ਤਾਂ ਸੱਚ ਦੀ ਖੋਜ ਵਿੱਚ ਜਾਣਾ, ਤੇ ਇਹ ਜੇ ਤੁਸੀਂ ਹੁਣ ਹੁਣ ਓਨੈਸਟਲੀ ਤੋਂ ਤੁਰੇ ਹੁਣ ਤੋਂ ਸੀਗੇ। ਹੁਣ ਤੋਂ ਗੁੱਡ ਲੁਕਿੰਗ ਸਿੰਘ ਆ, ਕੋਈ ਨਹੀਂ। ਨਹੀਂ ਮੈਂ ਉਹਦਾ ਨਾਰਮਲੀ ਕਰਦਾ, ਮੈਂ ਡਿਸਕ੍ਰਿਮੀਨੇਟ ਨਹੀਂ ਕਰਦਾ ਕਿਸੇ ਨੂੰ। ਸੋ ਗੱਲ ਹੈ ਕਿ ਜਦੋਂ ਨਾ ਬੰਦਾ ਸੋਚਦਾ ਕਿ ਹਾਂ ਵੀ ਮੈਂ ਤੁਰ ਪਿਆ, ਨਹੀਂ ਉਹ ਕਹਿੰਦਾ ਉਹਦਾ ਜੇ ਮੈਨੂੰ ਮਤਲਬ ਹੋਰ ਹੈ ਕੁਛ ਵੀ ਪੱਗ ਬੰਨ ਕੇ ਤੇ ਸਾਰੇ ਸੋਹਣੇ ਲੱਗਦੇ ਆ, ਕਈ ਵਿਚਾਰੇ ਉਦਾਂ ਸੋਹਣੇ ਨਹੀਂ ਲੱਗਦੇ, ਉਹ ਕਹਿੰਦੇ ਪੱਗ ਬੰਨ ਕੇ ਸੋਹਣੇ ਲੱਗਦੇ। ਇਹ ਉਦਾਂ ਵੀ ਠੀਕ ਹਾਂਜੀ ਸੀਗਾ। ਹਾਂਜੀ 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 ਹੈ ਨਾ, ਇਹ ਚੀਜ਼ ਸੀਗੀ। ਤੇ ਗੱਲ ਹੈ ਕਿ ਮਤਲਬ ਮੈਂ ਆਲਰੇਡੀ ਆਪਣਾ ਪਿਛੋਕੜ ਛੱਡ ਕੇ ਆਇਆ। ਹੋਰ ਜੇ ਮੈਨੂੰ ਹੋਰ ਕੁਝ ਵੀ ਦੇਣ ਨੂੰ ਪਿਆ ਹਨਾ, ਮੰਨ ਲਓ ਕਹਿੰਦੇ ਹਾਂ ਵੀ ਹੁਣ ਤੈਨੂੰ ਆਹ ਵੀ ਚੀਜ਼ ਦੇਣੀ ਪਣੀ, ਠੀਕ ਹੈ ਭਾਜੀ ਅੱਗੇ ਵੀ ਦਿੱਤਾ ਸੀ ਹੁਣ ਫੇਰ ਦੇ ਦਿੰਦੇ ਆ ਨਾ। ਸੋ ਮੈਟਰ ਹੈ ਕਿ ਓਨੈਸਟਲੀ ਤੋ ਜੋ ਜਿਹੜੀ ਮੇਰੀ ਹੁਣ ਸਭ ਤੋਂ ਜ਼ਿਆਦਾ ਇੱਕ ਮੇਰਾ ਥੜਾ ਬਣਿਆ ਨਾ ਜਿਹਦੇ ਵਿਚਾਰ ਦਾ, ਉਹ ਸੱਚੀ ਨਿਰਭਉ ਤੇ ਨਿਰਵੈਰ ਵਾਲਾ ਆ ਕਿ ਰੱਬ ਮੇਰੇ ਨਾਲ ਕੋਈ ਗੁੱਸਾ ਨਹੀਂ ਕਰਨ ਲੱਗਾ। ਉਹ ਤੂੰ ਕਹਿ ਕਿ ਤੂੰ ਗਲਤ ਥਾਂ ਤੇ ਖੜ ਗਿਆ, ਤੂੰ ਤਾਂ ਨਿਰਭਉ ਨਿਰਵੈਰ ਹੈ, ਤੂੰ ਕੀ ਗੁੱਸਾ ਕਰਦਾ ਕਿ ਤੇਰੇ ਵੱਲੋਂ ਤਾਂ ਮੈਂ ਸੌਖਾ ਨਾ। ਦੁਨੀਆ ਭਾਵੇਂ ਮੇਰੇ ਖਿਲਾਫ ਹੋ ਜੂਗੀ, ਹਾਂ ਵੀ ਤੂੰ ਹੁਣ ਕਿਹੜੇ ਰਲ ਗਿਆ, ਤੂੰ ਸ਼ਾਇਦ ਉਹਨਾਂ ਦੇ ਖਿਲਾਫ ਲੜ ਗਿਆ, ਇਹ ਪਹਿਲਾਂ ਤੂੰ ਸਾਡੇ ਵਾਲੇ ਪਾਸੇ ਦਾ ਸੀਗਾ। ਉਹ ਵੀ ਭਾਜੀ ਤੁਸੀਂ ਤਾਂ ਨਾ ਮੇਰੇ ਨਾਲ ਜਾਣਾ, ਮਰਨਾ ਤਾਂ ਮੈਂ ਇਕੱਲੇ ਨੇ ਆ। ਕਨਸੈਪਟ ਤਾਂ ਮੇਰੇ ਦਿਲ ਵਿੱਚ ਹੁਣ ਆਇਆ, ਮੈਂ ਤੁਹਾਡੇ ਮੂਹਰੇ ਹਾਂ ਹਾਂ ਕਰਦਾ ਠੀਕ ਆ, ਤਾਂ ਫਿਰ ਮੇਰੇ ਦਿਲ 'ਚ ਹੋਰ ਤੇ ਉਹੀ ਹੋਇਆ ਕਿ ਮਨ ਹੋਰ ਮੁੱਖ ਹੋਰ ਫਿਰ ਕਾਂਡੇ ਕੱਚੇ ਆ। ਨਾ ਸੋ ਵੀ ਨੀਚ ਵਨ ਦਿਸ 100% bro, 100%। ਤਾਂ ਫਿਰ ਇਹ ਚੀਜ਼ ਇਹ ਸੌਖਾ ਮਾਰਗ ਤਾਂ ਹੈ ਨਹੀਂਗਾ। ਮੈਨੂੰ ਤੁਹਾਨੂੰ ਪਤਾ ਹੈ ਆਮ ਸਿੰਘ ਲਾਈਕ ਨਿਹੰਗ ਸਿੰਘ ਪ੍ਰੋਪਰ, ਜਦੋਂ ਇਹਨੇ ਕੋਈ ਕਰਾ ਹਾਂ ਵੀ ਨਿਹੰਗ ਲਾਈਕ ਚੜ੍ਹਦੀ ਕਲਾ, ਹੁਣ ਮੇਰੇ ਵਿਚਾਰ ਬਦਲ ਗਏ ਆ। ਤੇ ਫਿਰ ਮੈਨੂੰ ਜੇ ਇੱਕ ਵਾਰ ਕਿਉਂ ਹਾਂ ਵੀ ਤੂੰ ਦੁਮਾਲਾ ਲਾ ਦੇਖੋ ਕਿੱਥੋਂ ਵੀ ਦੁਮਾਲਾ ਲਾ ਤੇ ਫਿਰ ਨਿਹੰਗ ਸਿੰਘ ਹੋ ਗਿਆ। ਚਲੋ ਮੈਂ ਦਲ ਪੰਥ ਦੇ ਫਲਾਣੇ ਧੜੇ ਵੱਲ ਨੂੰ ਨਾ ਹੋਊਗਾ, ਉਹ ਥੱਲੇ ਮਨਾਉਂਗਾ ਤੋ ਵੀ ਨੀਡ ਨਹੀਂ ਨਾਲੇ ਮੈਂ ਕਹਿੰਦਾ ਅਸੀਂ ਤੇ ਹਾਂਜੀ ਕਹਿੰਦੇ ਵੀ ਦਮਾਲਾ ਚੋਲਾ ਬਾਣਾ ਜੋ ਵੀ ਆ ਇਹ ਕੋਈ ਇਹ ਤੇ ਸਿੱਖਾਂ ਦਾ ਵਾ, ਉਹ ਅਸੀਂ ਤੇ ਕਹਿੰਦੇ ਹਾਈਜੈਕ ਕੀਤਾ ਹੋਇਆ। ਸੋ ਅਸੀਂ ਥੋੜੀ ਉਹੀ ਗੱਲ ਹੈ ਨਾ ਕਿ ਸੋ ਮੈਂ ਇਹ ਵੀ ਕਹਿਣਾ ਨਾ ਮੇਰਾ ਤੁਹਾਡੇ ਨਾਲ ਵਿਚਰਨਾ ਮਤਲਬ ਕੀ ਆ ਯਾਰ, ਪੈਸਨ ਕਾਹਦੇ ਨੇ ਆ? ਤੂੰ ਜੋ ਮੰਨਣਾ ਮੰਨੀ ਚੱਲ, ਮੈਂ ਮੰਨਣਾ ਮੰਨੀ ਚੱਲ, ਮੈਂ ਤੈਨੂੰ ਨਹੀਂ ਡਿਸਰਿਸਪੈਕਟ ਕਰਦਾ। ਤੁਸੀਂ ਜਿਹੜੇ ਬਾਬੇ ਦੇ ਪੈਰੀ ਹੱਥ ਲਾਉਣਾ ਲਾਈ ਚਾਹੋ, ਮੈਂ ਨਹੀਂ ਲਾਉਣਾ ਵਿੱਚ ਚਾਹੋ। ਜੇ ਤੁਹਾਨੂੰ ਹੈਗਾ ਹਾਂ ਵੀ ਤੂੰ ਧੱਕਾ ਹੀ ਆ ਤੇ ਕਹਿ ਦੋ ਹਾਂ ਅਸੀਂ ਧੱਕਾ ਕਰਦੇ, ਫਿਰ ਤੁਹਾਡਾ ਕਾਹਦਾ ਨਿਆਰਾਪਨ ਹੋਇਆ ਨਾ। ਕਮਿਊਨਿਟੀ ਲੰਗਰ ਵਗੈਰਾ ਤੁਸੀਂ ਆਹ ਸਾਰੇ ਸਿਧਾਂਤ ਨੂੰ ਕਰਦੇ, ਠੀਕ ਹੈ। ਮੈਂ ਨਹੀਂ ਉਹਦੇ ਕੋਲੋਂ ਪੰਗੇ ਲਊਂਗਾ ਤੁਹਾਡੇ ਨਾਲ, ਸੋ ਚੂਜ਼ ਸੰਗਤ ਬਦਲ ਲਓ ਨਾ। ਪਰ ਇੱਕ ਓਨੈਸਟਲੀ ਜੇ ਕੋਈ ਨਾ ਓਨੈਸਟਲੀ ਕੋਈ ਸੱਚੀ ਕੋਈ ਚਾਹੁੰਦਾ ਫਿਰ ਤਾਂ ਉਹਦੇ ਕੋਲੋਂ ਥੋੜਾ ਦੇਖੋ ਕਮਿਟਮੈਂਟ ਤਾਂ ਪਤਾ ਕਰਨੀ ਕੀ ਪੈਣੀ ਆ, ਹੈ। ਉਹਨਾਂ ਨੇ ਕੀ ਹਿਪੋਕ੍ਰੇਸੀ ਕਰਨੀ ਆ, ਉਹਨਾਂ ਨੇ ਵਿਚਾਰ ਨਹੀਂ ਕਰਨੀ। ਉਹਨਾਂ ਨੇ ਕਹਿਣਾ ਦੇਖਿਆ ਇਹ ਪਹਿਲਾਂ ਹੀ ਮੁੰਨਾ ਸੀ, ਇਹ ਤੇ ਪਹਿਲਾਂ ਇਹਦਾ ਮਨ ਸੀਗਾ ਨਹੀਂ ਤੇ ਵਾਪਸ ਮੁੜ ਗਿਆ। ਲਾਈਕ ਦੇ ਵਿਲ ਫਾਈਂਡ ਸਮ ਸ਼ਿਟੀ ਐਕਸਕਿਊਜ਼ ਗੱਲ ਐਨੀਵੇਜ਼। ਪਤਾ ਕੀ ਹੈ ਭਾਜੀ, ਮੇਰਾ ਕੇਸ ਥੋੜਾ ਡਿਫਰੈਂਟ ਹੈ। ਮੈਨੂੰ ਤਾਂ ਜਦੋਂ ਮੈਂ ਮੁੰਨਾ ਹੁੰਦਾ ਸੀ ਉਦੋਂ ਨੇ ਮੇਰਾ ਕੋਈ ਸਿੰਘ ਵਿਚਾਰ ਵਿੱਚ ਜਿੱਤਦਾ ਹੁੰਦਾ ਸੀਗਾ, ਤੇ ਹੁਣ ਤਾਂ ਉਹਨੂੰ ਹੈ ਉਦੋਂ ਹੁਣ ਕਿੱਥੋਂ ਜਿੱਤ ਲੈਣਗੇ। ਸੋ ਗੱਲ ਹੈ ਮੈਨੂੰ ਇੱਕ ਓਨੈਸਟਲੀ ਮੈਂ ਕਹਿੰਦਾ ਉਹਨਾਂ ਨੂੰ ਪਤਾ ਹੁੰਦਾ ਸੀ ਇਹਨੂੰ ਤਾਂ ਕੋਈ ਜਿੱਤ ਹੀ ਨਹੀਂ ਸਕਦਾ, ਮਨਾ ਤਾਂ ਇਹਨੇ ਲੈਣਾ ਹੀ ਆ। ਤੇ ਫਿਰ ਮੈਂ ਕਹਿੰਦਾ ਮੈਂ ਓਨੈਸਟ ਆ ਭਾਜੀ, ਮੈਂ ਹੁਣੇ ਗਲਤੀ ਮੰਨ ਲੈਣਾ ਮੇਰੀ ਗਲਤੀ ਹੈ, ਕਿਉਂਕਿ ਜੇ ਮੈਂ ਉਹ ਵਕਾਲਤ ਕਰਕੇ ਜਿੱਤਣਾ ਹੁੰਦਾ ਤਾਂ ਮੈਂ ਜਿੱਤ ਕੇ ਨਹੀਂ, ਮੈਨੂੰ ਤਾਂ ਆਪਣਾ ਅੰਦਰੋਂ ਸ਼ਾਂਤੀ ਚਾਹੀਦੀ ਹਾਂ ਵੀ ਠੀਕ ਆ। ਸੋ ਮੇਰਾ ਫਰਸਟ ਰੂਲ ਜਿਹੜਾ ਸਿੱਖੀ ਦਾ ਇਹ ਸੀਗਾ, ਜਦੋਂ ਮੈਂ ਕਰਤੇ ਨਾਲ ਕਮਿਟਮੈਂਟ ਕੀਤੀ ਸੀ ਨਾ, ਜਦੋਂ ਮੈਂ ਮੋਨਾ ਹੀ ਸੀਗਾ, ਮੈਂ ਇੰਨੀ ਗੱਲ ਕਹੀ ਕਿ ਦੇਖ ਨਾ ਮੈਂ ਤੈਨੂੰ ਜਾਣਦਾ ਨਾ ਮੈਂ ਤੈਨੂੰ ਪਛਾਣਦਾ, ਮੈਂ ਮੀਟ ਖਾਣਾ ਆ, ਮੇਰੇ ਵਾਲ ਕੱਟੇ ਹੋਏ ਆ, ਤੇ ਮੈਂ ਤੇਰੇ ਨਾਲ ਸਾਂਝ ਪਾਉਣਾ ਚਾਹੁੰਦਾ ਕਿਸੇ ਚੀਜ਼ ਦੀ। ਉਹ ਕਹਿੰਦਾ ਜੇ ਸਾਂਝ ਵਿੱਚ ਕੋਣ ਕੁਛ ਮੂਹਰੇ ਰੱਖ, ਤਾਂ ਮੈਂ ਇੰਨੀ ਗੱਲ ਰੱਖੀ ਸੀ, ਮੈਂ ਸੱਚ ਬੋਲਿਆ ਕਰੂੰਗਾ, ਮੈਂ ਨੈਵਰ ਗੋਨਾ ਲਾਈ ਅਗੇਨ। ਮੈਂ ਸੱਚ ਨੂੰ ਅਵੋਇਡ ਕਰ ਦੂੰਗਾ, ਪਰ ਝੂਠ ਨਹੀਂ ਬੋਲਾਂਗਾ। ਸੋ ਇਹ ਮੇਰਾ ਰੂਲ ਆ। ਤਾਂ ਉਹਨਾਂ ਨੂੰ ਪਤਾ ਹੈ ਕਿ ਨਿੱਕੀ ਨਿੱਕੀ ਗੱਲ ਪਿੱਛੇ ਮੈਂ ਅੜ ਪੈਂਦਾ ਹੁੰਦਾ ਸੀਗਾ ਜਦੋਂ ਸਿੰਘ ਹੁੰਦੇ ਆ। ਮੈਂ ਕਹਿੰਦਾ ਨਹੀਂ ਮੇਰਾ ਸੱਚ ਇਹ ਆ, ਜਿੰਨੇ ਤੱਕ ਤੁਸੀਂ ਮੈਨੂੰ ਨਹੀਂ ਮਨਾਉਂਦੇ ਮੈਂ ਤਾਂ ਲੜੀ ਜਾਣਾ। ਉਹ ਜਾਂ ਤੁਸੀਂ ਕਹੋਗੇ ਫੇਰ ਗੱਲ ਕਰ ਲੈਂਦੇ ਆ, ਪਰ ਅੱਧਾ ਨਹੀਂ ਮੈਂ ਮੰਨਣ ਵਾਲਾ। ਸੋ ਇਹ ਤੁਸੀਂ ਆਪਾਂ ਨੂੰ ਸਮਝਣਾ ਪੈਣਾ ਪਰਸਨਲ ਜਰਨੀ ਆ, ਤੁਸੀਂ ਕਮਿਊਨਿਟੀ ਨੂੰ ਨਾਲ ਲੈ ਕੇ ਤੁਰੇ ਆ, ਉਹ ਸਾਰੀ ਚੀਜ਼ਾਂ ਆ ਕਿ ਬਹਿਸਣਬਾਜ਼ੀ ਨਹੀਂ ਕਰਨੀ ਚਾਹੀਦੀ। ਪਰ ਮੈਨੂੰ ਇਹਨਾਂ ਪਤਾ ਜਿਹੜੀ ਵਿਰੋਧੀ ਪਾਰਟੀ ਆ ਨਾ, ਹੁਣ ਮੈਂ ਵਿਰੋਧੀ ਕਹਿੰਦਾ, ਉਹ ਤਲਵਾਰਾਂ ਲਿਆ ਕੇ ਗਾਟੇ ਲਾਉਣ ਤੇ ਸਾਰਾ ਕੁਝ ਕਰਨ ਨੂੰ ਤਿਆਰ ਆ। ਸੋ ਬੀ ਰਿਸਪੌਂਸਿਬਲ, ਬੀ ਕੌਸ਼ੈਂਟ ਨਾ, ਆਪਾਂ ਇਸ ਚੀਜ਼ ਨੂੰ ਮੰਨ ਕੇ ਤੁਰੀਏ ਕਿ ਹਾਂ ਵੀ ਏਦਾਂ ਹੋ ਸਕਦਾ ਤੇ ਹੋਣਾ ਵੀ। ਇਸ ਕਰਕੇ ਠੰਡੇ ਤਿੱਖੀ ਵਾਲੋਂ ਨਿੱਕੀ ਨਾ, ਓਕੇ ਹਾਂਜੀ। ਯਾ ਬਿਲਕੁਲ ਬਿਲकुल
ਇੱਕ ਬੋਲੀਏ ਸੱਚ, ਝੂਠ ਨਾ ਬੋਲੀਏ। ਤੇ ਬਿਲਕੁਲ ਇਹ ਜਿਹੜੇ ਬਾਕੀ ਰਹੀ ਗੱਲਾਂ ਨਾ, ਦੇਖੋ ਪਹਿਲੀ ਕਮਿਊਨਿਟੀ ਬੜੀ ਜ਼ਰੂਰੀ ਆ, ਬਟ ਕਮਿਊਨਿਟੀ ਸੈਕਿੰਡ ਆ। ਫਸਟ ਆ ਤੁਹਾਡੀ ਆਪਣੀ ਜਰਨੀ, ਆਪਣੀ ਕੰਟੈਂਟਮੈਂਟ। ਉਹ ਨੰਬਰ 1 ਆ ਸਿੱਖੀ 'ਚ, ਪ੍ਰਾਇੋਰਟੀ ਆ ਵੀ ਜਿਹੜੀ ਤੁਹਾਡੀ ਇਨਰ ਪੀਸ, ਇਨਰ ਜਰਨੀ ਆ। ਦੈਨ ਕਮਿਊਨਿਟੀ ਵੀ ਬੜੀ ਇੰਪੋਰਟੈਂਟ, ਬਟ ਸੈਕਿੰਡ ਨੰਬਰ 'ਤੇ ਕਮਿਊਨਿਟੀ ਤੇ ਆਉਂਦੀ ਮੇਰੀ 'ਚ ਆ ਨਾ, ਮਤਲਬ ਕਿ ਇਸ ਸੰਸਾਰੀ ਥਿੰਗ ਹੈ ਨਾ, ਆਪਾਂ ਇੱਥੇ ਪੰਥ ਆ, ਪਰ ਜਿਹੜੀ ਪ੍ਰਾਇੋਰਟੀ ਦੇ ਵਿੱਚ ਹਾਈਐਸਟ ਫਸਟ ਪ੍ਰਾਇੋਰਟੀ ਆ ਉਹ ਤੇ ਆਪਣੀ ਇਨਰ ਆ ਨਾ, ਇਨਰ ਟਰੂਥ। ਆਪਣੇ ਆਪ ਨਾਲ ਧੋਖਾ ਥੋੜੀ ਦੇਣਾ ਵਾ। ਹਾਂਜੀ, ਜਦੋਂ ਹੁਣ ਕਈ ਵਾਰੀ ਆਪਾਂ ਕਈ ਵੀ ਬੈਠੇ ਹੁੰਦੇ, ਕੋਈ ਗੱਲਬਾਤ ਚੱਲਦੀ ਹੁੰਦੀ, ਚਲੋ ਜੀ ਬੜੀ ਇੰਪੋਰਟੈਂਟ ਵੀ ਹੁੰਦੀ ਕੋਈ ਮੈਟਰ ਦੇ ਉੱਤੇ ਨਾ, ਆਪਾਂ ਸਿੱਖੀ ਬਾਰੇ ਰਿਲੇਟਡ ਕਰਦੇ ਹਾਂ ਨਾ। ਮੈਂ ਹਮੇਸ਼ਾ ਹੀ ਕਹਿੰਦਾ ਨਾ, ਤੁਸੀਂ ਦੋਵੇਂ ਪਾਰਟੀਆਂ ਬੈਸੀ ਜਾਂਦੇ ਆ, ਯਾਰ ਤੀਸਰਾ ਜਿਹੜੀ ਤੀਸਰੀ ਐਂਟੀਟੀ ਆ ਜਿਹੜੇ ਵਾਸਤੇ ਲੜ ਰਹੇ ਆ, ਰੱਬ, ਕਦੇ ਉਹਨਾਂ ਦੇ ਵਿੱਚ ਲਿਆ ਕੇ ਦੇਖੋ ਕਿ ਇਹ ਕੀ ਸੋਚਦਾ ਹੋਏਗਾ। ਤੇ ਤੁਸੀਂ ਪੀਸ ਕਿਤੇ ਹਉਮੈ ਪਿੱਛੇ, ਕਮੇਟੀ ਪਿੱਛੇ ਲੜੀ ਜਾਂਦੇ ਆ, ਜਾਂ ਕਿੱਦਾਂ ਪੈਸੇ ਵੰਡਣੇ ਆ ਪ੍ਰੋਗਰਾਮ ਦੇ ਕਰਨ ਵਾਸਤੇ, ਉਹਦੇ ਪਿੱਛੇ ਲੜੀ। ਉਹ ਰੱਬ ਨੂੰ ਵੀ ਪੁੱਛੋ ਕਿ ਉਹ ਕੀ ਸੋਚਦਾ ਹੋਊਗਾ ਕਿ ਦਿਨਾਂ ਮੈਂ ਪੈਸੇ ਆ, ਤਰੱਕੀਆਂ ਮੈਂ ਤੁਹਾਡੀਆਂ ਕਰਾਉਣੀਆਂ ਜੇ ਕਰਾਉਂਗਾ, ਤਾਂ ਤੁਸੀਂ ਨਿੱਕੀ ਨਿੱਕੀ ਚੀਜ਼ਾਂ, ਤੁਸੀਂ ਹੈ ਹੀ ਨਹੀਂ ਇੰਨੇ ਕਾਬਲ ਕਿ ਤੁਹਾਨੂੰ ਮੈਂ ਹੋਰ ਪੈਸੇ ਦੇਵਾਂ, ਮੈਂ ਤੁਹਾਨੂੰ ਹੋਰ ਤਰੱਕੀ ਦੇਵਾਂ, ਤੁਸੀਂ ਤਾਂ ਨਿੱਕੀ ਨਿੱਕੀ ਚੀਜ਼ਾਂ ਦੇ ਲੜੀ ਜਾਂਦੇ ਆ। ਸੋ ਉਹ ਜਿਹੜਾ ਕਰਤਾ ਵਿੱਚ ਰੱਖ ਕੇ ਗੱਲ ਕਰਨੀ ਸੀ, ਉਹ ਤਾਂ ਕੋਈ ਕਰ ਨਹੀਂ ਰਿਹਾ, ਤੇ ਬੰਦਾ ਅਪਸੈਟ ਹੀ ਹੁੰਦਾ ਨਾ ਦੁਨਿਆਵੀ ਤੌਰ ਤੇ। ਉਹ ਕਹਿੰਦਾ ਹਾਂ ਵੀ ਇਹਦਾ ਵੀ ਹੋਰ ਇੰਟੈਂਸ਼ਨ ਹੈ। ਹਾਂਜੀ, ਬਿਲਕੁਲ ਬਿਲਕੁਲ। ਤੇ ਹੈਗੇ ਬੰਦਾ ਥੱਲੇ ਕੋਈ, ਕਿ ਆਪਾਂ ਹੀ 3-4 ਜਣੇ ਬੈਠੇ ਹੈਗੇ, 2-3 ਜਣੇ। ਤੇ ਚਲੋ ਯਾਰ, ਹੋਰ ਕੋਈ ਟੌਪਿਕ ਡਿਸਕਸ ਜਾਂ ਫਿਰ ਵਧਾ ਦਈਏ ਰੂਮ? ਐਕਟਿਵ ਚਲੋ ਮੈਂ ਫਾਈਨਲ ਇੱਕ ਆਈਡੀਆ, ਹੁਣ ਮੈਂ ਬਾਹਰ ਨਿਕਲਿਆ ਜੋਬ ਨੂੰ, ਤਾਂ ਕਰਕੇ ਕਲੀਅਰ ਆਵਾਜ਼ ਆ ਗਈ। ਮੈਂ ਇਹ ਸੋਚਦਾ ਸੀ ਭਾਜੀ, ਜਿਹੜਾ ਆਹ ਬੱਚਿਆਂ ਦਾ ਮਸਲਾ ਨਾ, ਤੇ ਇਹ ਜਿਹੜਾ ਜੇਈ ਦੂਈ ਵਾਲਾ ਫਲਾਣੇ, ਮੈਂ ਤਾਂ ਇਸ ਗੱਲ ਤੇ ਨਤੀਜੇ ਤੇ ਪਹੁੰਚਿਆ ਸੀਗਾ ਕਿ ਕਾਮ ਇੱਕ ਤੁਹਾਡਾ ਇੱਕ ਸਰਪਲਸ ਆ, ਲਾਈਕ ਬੋਡੀ ਹੈ ਨਾ। ਤੁਸੀਂ ਦੁਨੀਆ ਤੇ ਆਪਣੀ ਮਹਾਰਾਜ ਨੂੰ, ਕਰਤੇ ਨੂੰ ਸਮਝਣ, ਜਾਂ ਉਸ ਰੱਬ ਨਾਲ ਪ੍ਰਾਪਤੀ ਕਹ ਲਓ ਕਰਨਾ ਹੈ ਨਾ, ਇਹ ਸਾਡਾ ਬਾਕੀ ਸਭ ਸੈਕੰਡਰੀ ਆ, ਫਿਰ ਕਾਲ ਚ ਕਿਤੇ ਨਾ ਕਾਲ। ਸੋ ਲਾਈਕ ਜੇ ਬੰਦਾ ਤੁਸੀਂ ਟੋਏ ਚ ਡਿੱਗਣਾ ਹੀ ਆ ਨਾ, ਟੋਏ ਚ ਡਿੱਗਣਾ ਹੀ ਆ, ਮਹਾਰਾਜ ਨੇ ਗ੍ਰਸਤ ਤੁਹਾਨੂੰ ਬੜਾ ਰੂਲ ਦੇਤਾ, ਤੁਸੀਂ ਗ੍ਰਸਤ ਵਿੱਚ ਵਰਤਣ ਜੋ, ਤੁਹਾਡਾ ਬੱਚਾ ਹੋ ਜਾਊਗਾ, ਤੁਹਾਡੀ ਗ੍ਰਸਤ ਚੱਲ ਜਾਊਗਾ ਨਾ। ਸੋ ਤੁਸੀਂ ਟੋਏ ਦੇ ਵਿੱਚ ਇੱਕ ਨੈਟ ਦੇ ਤੌਰ ਤੇ ਬਚ ਜਾਓਗੇ, ਸਟਿਲ ਸਮਥਿੰਗ ਨਾਟ ਪਿਓਰਿਟੀ। ਫਿਰ ਉਸ ਪਿਓਰਿਟੀ ਨੂੰ ਤੁਸੀਂ ਮਤਲਬ ਗਏ ਰੋਂਗ ਡਾਇਰੈਕਸ਼ਨ ਨੂੰ ਆ, ਪਰ ਲੀਗਲ ਏਰੀਆ ਵਿੱਚ ਪਰ ਹੈਗੇ ਰੋਂਗ ਡਾਇਰੈਕਸ਼ਨ ਨੂੰ, ਪਰ ਉਹ ਤੁਸੀਂ ਕਵਰ ਅਪ ਆ। ਪਰ ਜੇ ਤੁਸੀਂ ਲੇਡੀਜ਼ ਨਾਲ ਜੁੜ ਗਈ, ਮੁੰਡੇ ਨਾਲ ਜੁੜ ਗਿਆ, ਤੁਹਾਡਾ ਪਰਪਸ ਕੀ ਆ? ਇੱਕ ਸਿਰਫ ਕਾਮਵਾਸੀ ਆ, ਯੂ ਆਰ 100% ਔਨ ਦ ਰੋਂਗ ਡਾਇਰੈਕਸ਼ਨ। ਸੋ ਕਾਮੀ ਤਾਂ ਕਿਤੇ ਵੀ ਨਹੀਂ ਕਿਹਾ ਸਿੱਖ ਨੂੰ ਹੋਣ ਦਾ। ਸੋ ਇਵਨ ਇਫ ਯੂ ਵਾਂਟ ਟੂ ਬੀ, ਤੁਹਾਡਾ ਉਹ ਦੁੱਖ ਸੁਣਦਾ ਆ, ਸਾਡੇ ਫਰੈਂਡ ਤੁਹਾਡਾ ਕੋਈ ਦੁੱਖ ਸੁਣਦਾ, ਤੁਹਾਡੇ ਔਖੇ ਟਾਈਮ 'ਚ ਸਾਥ ਦਿੰਦਾ, why you wanna classify yourself husband? ਤੁਸੀਂ ਕਿਉਂ ਨਹੀਂ ਬੈਸਟ ਫਰੈਂਡ ਹੋ ਸਕਦੇ? ਕਿਉਂਕਿ ਤੁਸੀਂ ਕਾਮ, ਟੈਕਨੀਕਲੀ ਜਦੋਂ ਕਾਮ ਹੁੰਦਾ ਹੈ ਨਾ, ਕਾਮ ਕੀ ਆ, ਬਾਇਓਕੈਮਿਸਟਰੀ ਵਿੱਚ ਇਹ ਆ। ਇੱਕ ਹੋਰ ਚੀਜ਼ ਆ, ਚਲੋ ਉਹਨਾਂ ਦਾ ਆਰਗੂਮੈਂਟ ਸੁਣ ਲਓ ਵੀ ਇਹ ਤੇ ਜੀ ਸੋਸ਼ਲ ਕੰਸਟਰਕਟ ਆ, ਜਿਹੜੀ ਵੈਡਿੰਗ ਆ, ਮੈਰਿਜ ਆ ਨਾ ਵੂਮਨ, ਉਹ ਭਾਈ ਫਿਰ ਤੁਹਾਨੂੰ ਤਾਂ ਲੋੜ ਹੀ ਨਹੀਂ ਕਰਾਉਣ ਦੀ, ਤੁਸੀਂ ਕਿਉਂ ਇਹ ਲੀਗਲ ਇਹ 'ਚ ਪੈਂਦੇ ਜੇ? ਤੁਹਾਨੂੰ ਤੁਸੀਂ ਤਾਂ ਸੋਸ਼ਲ ਨੋਰਮ ਤੇ ਮੰਨਦੇ ਨਹੀਂ ਗਏ, ਜਿਹੜੇ ਮੰਨਦੇ ਨਹੀਂ ਤੇ ਵਾਈ ਯੂ ਹੈਵ ਟੂ ਗੋ ਥਰੂ ਦਾ ਲੀਗਲ ਕੋਰਟ ਦੇ ਵਿੱਚ ਵੀ ਮੈਂ ਹਸਬੈਂਡ ਵਾਈਫ ਹਾਂ, ਤੁਹਾਨੂੰ ਇਹ ਟਰਮਾਂ ਵੀ ਯੂਜ਼ ਕਰਨ ਦੀ ਕੀ ਮਜਬੂਰੀ ਹੈ ਤੁਹਾਨੂੰ? ਦੀਜ਼ ਆਰ ਸੋਸ਼ਲ ਟਰਮਸ ਦੈਨ, ਸੋਸਾਇਟੀ 'ਚ ਕ੍ਰੀਏਟ ਕੀਤੀ ਹੈ ਲੈਂਗੁਏਜ 'ਚ, ਫਿਰ ਇਹ ਕਿਉਂ ਯੂਜ਼ ਕਰਦੇ? ਉਹਨਾਂ ਦਾ ਮਤਲਬ ਇੱਥੇ ਇਹ ਹੋਣਾ ਨਾ ਕਿ ਮੇਰੀ ਸ਼ੇਅਰਿੰਗ ਹੋਵੇ, ਲਾਈਕ ਪ੍ਰਾਪਰਟੀ, ਲੀਗਲ ਆਬਲੀਗੇਸ਼ਨ ਜਾਂ ਲੀਗਲ ਚੀਜ਼ਾਂ, ਇਹ ਚੀਜ਼ਾਂ ਹੋਣ। ਤੇ ਫਿਰ ਇਹਨੂੰ ਮੈਸੇਜ ਹੋ ਰਿਹਾ, ਹੋਰ ਕੀ ਹੈ? ਤੇ ਫਿਰ ਕਹੇ ਵੀ ਤੁਹਾਡੇ ਲਈ ਜਿਹੜਾ ਤੁਸੀਂ ਕਹਿੰਦੇ ਵੀ ਤੁਹਾਡਾ ਕਾਜ਼ ਆ ਵੀ ਅਸੀਂ ਇਸ ਚੀਜ਼ ਨੂੰ ਬਲੀਵ ਕਰਦੇ ਆ, ਪ੍ਰਾਈਡ ਕਰਦੇ ਆ, ਵੀ ਉਹਦੇ ਵਿੱਚ ਉਹ ਇਹਦਾ ਇੰਪੋਰਟੈਂਟ ਨਹੀਂ ਕਿ ਤੁਹਾਨੂੰ ਲੀਗਲ ਜਾਂ ਹੋਰ ਵੀ ਫਾਇਦੇ ਚਾਹੀਦੇ ਆ, ਤੁਸੀਂ ਉਹਨਾਂ ਲਈ ਉਹ ਵੀ ਨਹੀਂ ਸੈਕਰੀਫਾਈਸ ਕਰ ਸਕਦੇ ਆ। ਕਿਉਂਕਿ ਮੈਂ ਭਾਜੀ ਇਸ ਚੀਜ਼ ਨੂੰ ਥੋੜਾ ਜ਼ਿਆਦਾ, ਕਿਉਂਕਿ ਮੈਂ ਨਾ ਗੇਮਿੰਗ ਕਮਿਊਨਿਟੀ ਵਿੱਚ, ਜਦੋਂ ਮੈਂ ਟੀਨੇਜਰ ਸੀ ਨਾ, ਮੈਂ ਗੇਮਿੰਗ ਬਹੁਤ ਕਰਦਾ ਸੀਗਾ, ਲਾਈਕ ਕੰਪਿਊਟਰ ਗੇਮਿੰਗ। ਸੋ ਉਹਦੇ ਚੈਟਾਂ ਵਿੱਚ ਜਿੱਦਾਂ ਕਮਿਊਨਿਟੀ ਹੁੰਦੀ ਹੈ, ਬਹੁਤ ਤਰ੍ਹਾਂ ਦੇ ਮੁੰਡੇ ਕੁੜੀਆਂ ਸਾਰੇ ਹੁੰਦੇ ਆ, ਤਾਂ ਉਹ ਤੇ ਫਿਰ ਆਪ ਨੂੰ ਕਲਾਸੀਫਾਈ ਕਰ ਦਿੰਦੇ ਆ। ਤਾਂ ਹੁਣ ਜਦੋਂ ਇੱਕ ਹੁੰਦਾ ਐਥਰੋਸੈਕਸ, ਪਾਨਸੈਕਸੁਅਲ ਵੀ ਹੁੰਦਾ,
ਮਤਲਬ ਕੋਈ ਮਾਈਂਡ ਨਹੀਂ, ਤੂੰ ਕੀ ਆ, ਬਸ ਪਿਆਰ ਹੋਣਾ ਚਾਹੀਦਾ। ਤੇ ਤੇ ਮੈਂ ਉਦੋਂ ਇਹ ਚੀਜ਼ ਸਮਝਿਆ, ਪਰ ਪ੍ਰੋਬਲਮ ਕਿ ਤੁਸੀਂ ਕਾਮ ਤੋਂ ਮਤਲਬ ਕਹਿਣ ਦਾ ਮਤਲਬ, ਮੈਂ ਕਾਮ ਦੀ ਗੱਲ ਕਰ, ਕਾਮ ਕੀ ਹੈ, ਇਸਦਾ ਫਿਜ਼ੀਕਲ ਇੰਟਰੈਕਸ਼ਨ ਦੇ ਜਿਹੜੇ ਬੋਡੀ ਦੇ ਵਿੱਚ ਪਾਰਟਸ ਆ ਆਪਣੇ, ਕੋਈ ਵੀ ਸਕਿਨ ਨਾਲੋਂ ਉਹਨੂੰ ਇੰਟਰੈਕਸ਼ਨ ਹੋ ਰਿਹਾ ਆ, ਆਪਣੀ ਬੋਡੀ ਉਹਨੂੰ ਸਮਝ ਨਹੀਂ ਪਾ ਰਹੀ ਐਗਜ਼ੈਕਟਲੀ ਵੇਅਰ ਇਟ ਕਮ ਫਰੋਮ, ਦਿਮਾਗ ਐਰਰ ਵਿੱਚ ਚਲ ਜਾਂਦਾ ਆ, ਤਾਂ ਉਹਦੇ ਵਿੱਚ ਡੋਪਾਮੀਨ ਬਣਦੀ ਆ, ਡੋਪਾਮੀਨ ਦਾ ਰਸ ਆਉਂਦਾ ਆ, ਉਹ ਅਟੈਚਡ ਕਰ ਲੈਂਦਾ ਆ ਵਾਟਸ ਵਾਸ ਹੈਪਨ, ਤਾਂ ਦੇ ਵਾਂਟ ਟੂ ਡੂ ਅਗੇਨ, ਸੋ ਦੈਟਸ ਹਿਸ ਕਾਮ, ਹਨਾ। ਸੋ ਉਹ ਚੀਜ਼ ਕੀ ਹੈ ਕਿ ਮੇਰਾ ਫਰੈਂਡ ਆ ਫਰੈਂਡ ਕਹਿ ਕੇ ਕੁਝ ਗਲਤ ਕਰ ਲੈਂਦੇ ਆ, ਉਹ ਮਨ ਚ ਬਾਇਓਕੈਮਿਸਟਰੀ ਰਜਿਸਟਰ ਕਰ ਲੈਂਦੀ, ਹਾਂ ਵੀ ਆਹ ਕੀਤਾ ਸੀ ਆਪਾਂ ਦੁਬਾਰਾ ਕਰਾਂਗੇ, ਤਾਂ ਫਿਰ ਉਹ ਜਸਟ ਮਟੀਰੀਅਲਿਸਟਿਕ, ਉਹ ਫਿਰ ਹੈਗਾ ਫਿਜ਼ੀਕਲ ਤਾਂ ਰਿਲੇਟਡ ਹੀ ਨਹੀਂ ਹੈਗਾ। ਸੋ ਮੈਂ ਤਾਂ ਕਈ ਵਾਰੀ ਹੱਸਦਾ ਹੁੰਦਾ ਨਾ ਆਪਣੇ ਫਰੈਂਡ ਨਾਲ, ਮੈਂ ਕਹਿੰਦਾ ਉਹ ਮਜ਼ਾਕ ਨਾ ਕਰੋ, ਡਿਜ਼ੀਜ਼ ਆ, ਕਿਸੇ ਡਿਜ਼ੀਜ਼ ਉੱਤੇ ਮਜ਼ਾਕ ਨਹੀਂ ਕਰੀਦਾ ਹੁੰਦਾ, ਚਲੋ ਮੈਂਟਲ ਡਿਜ਼ੀਜ਼, ਪਰ ਇਹ ਤਾਂ ਪੋਲੀਟੀਕਲ ਇਸ਼ੂ ਬਹੁਤ, ਲੋਕੀ ਪੋਲੀਟੀਕਲ ਬਹੁਤ ਕਰਦੇ ਨਾ, ਪੋਲੀਟੀਕਲ ਇਸ਼ੂ, ਪੋਲੀਟੀਕਲ ਆਪਣਾ ਏਜੰਡਾ ਇਹਦੇ ਉੱਤੇ ਬਹੁਤ ਬਿਲਡਅਪ ਕਰਦੇ। ਦਿਸ ਇਜ਼ ਅ ਮੈਂਟਲ ਇਸ਼ੂ ਯਾਰ, ਵਧੀਆ ਸਹੀ ਆਈਡੀ ਆਪਣੇ ਉੱਪਰ ਪੋਸਟ ਤੇ ਚਲ ਗਏ, ਚਲੋ ਹਾਂਜੀ ਹਾਂਜੀ ਯਾ, ਹੋਰ ਕੋਈ ਆਇਆ ਤਾਂ ਕਰ ਲੈਣ ਵਿਚਾਰ। ਹਾਂਜੀ ਉਹ ਮੇਰੇ ਖਿਆਲ ਉਹਨਾਂ ਨੂੰ ਕਾਲ ਆ ਗਈ ਕੋਈ, ਪਹਿਲਾਂ ਵੀ ਆਇਆ ਇੱਕ ਦੋ ਵਾਰੀ, ਉਦੋਂ ਵੀ ਕਾਲ ਆ ਗਈ ਇਹਨਾਂ ਨੂੰ। ਯਾ ਭਾਜੀ ਮੈਂ ਇੱਕ ਗੱਲ ਹੋਰ ਦੇਖੀ ਹੈ ਨਾ ਆਪਣੇ, ਚਲੋ ਮੈਂ ਮੇਰੇ ਲਈ ਇੱਕ ਜਿੱਦਾਂ ਨਾ ਸਟੈਪ ਬਾਈ ਸਟੈਪ ਨਾ ਲਾਈਫ ਵਿੱਚ ਚੇਂਜਿੰਗ ਜਿਹੜੇ ਮੇਨ ਪਿਲਰ ਕਹਿ ਸਕਦਾ, ਆ ਕੈਮਿਸਟਰੀ ਵਾਲਾ ਬੜਾ ਸਟਰੋਂਗਸਟ ਆ, ਕਿ ਬੋਡੀ ਆਪਣਾ ਮਾਈਂਡ ਕੈਮਿਸਟਰੀ ਨੂੰ ਕਿੱਦਾਂ ਰਿਐਕਟ ਕਰਦਾ ਨਾ, ਤਾਂ ਫਿਰ ਉਹਦੇ ਉੱਤੇ ਬੇਸ ਤੇ ਬਹੁਤ ਚੀਜ਼ਾਂ ਨਾ ਹੁੰਦੀਆਂ ਨਾ, ਲਾਈਕ ਕੋਰਟੀਜ਼ੋਲ ਆ ਨਾ, ਜਦੋਂ ਆਪਣੇ ਬੋਡੀ ਵਿੱਚ ਕੋਰਟੀਜ਼ੋਲ ਵੱਧ ਜਾਂਦਾ ਹੈ, ਵੀ ਫੀਲ ਲਿਟਲ ਬੀ ਲਾਈਕ ਹਨਾ ਬੇਚੈਨੀ, ਕਿਉਂਕਿ ਉਹ ਹੁੰਦਾ ਸਟ੍ਰੈਸ ਹੋ ਜਾਂਦਾ ਆ ਬੋਡੀ ਨੂੰ, ਤੇ ਉਹ ਹਿਊਮਨ ਨੇਚਰ ਚ ਹੁੰਦਾ ਹੈ ਕਿ ਜਦੋਂ ਕਿਸੇ ਜੀਵ ਨੂੰ ਸਟ੍ਰੈਸ ਹੁੰਦਾ, ਤੂੰ ਆਪਣੇ এনवायरमेंट ਚੇਂਜ ਕਰ, ਤੂੰ ਇਸ ਥਾਂ ਤੋਂ ਕੋਈ ਦੂਸਰੇ ਥਾਂ ਤੇ ਜਾ ਜਿਹੜਾ ਮੇ ਬੀ ਬਹੁਤ ਸੇਫ ਆ, ਕਿਉਂਕਿ ਇੱਥੇ ਤੈਨੂੰ ਚੀਜ਼ ਮਿਲ ਗਈ। ਪਰ ਫਿਰ ਮਾਈਂਡ ਕੀ ਮਨ ਕੀ ਕਰਦਾ, ਕੋਈ ਲਿਸਟ ਬਣੀ ਆ ਆਪਣੇ ਉਹਦੇ ਕੋਲ ਇਸ਼ੂਆਂ ਦੀ, ਤੇ ਇੱਕ ਇਸ਼ੂ ਤੇ ਫੋਕਸ ਕਰਦਾ ਤਾਂ ਉਹਦਾ ਕਸੂਰ ਕੱਢਦਾ, ਹਾਂ ਵੀ ਇਹਦਾ ਕਸੂਰ ਆ ਤਾਂ ਕਰਕੇ ਮੈਂ ਬੇਚੈਨ ਆ, ਸੋ ਫਿਰ ਉਹ ਸਿਲਸਿਲਾ ਚੱਲਦਾ ਰਹਿੰਦਾ ਨਾ। ਤੇ ਸੋ ਇਹ ਕਈ ਚੀਜ਼ਾਂ ਆਪਾਂ ਨੂੰ ਸਿਰਫ ਨਹੀਂ ਕਹਿਣਾ, ਇਹ ਇੱਕ ਪਾਰਟ ਆ ਬੋਡੀ ਦਾ, ਲਾਈਕ ਕੈਮਿਸਟਰੀ, ਜਿਹੜੀ ਸਾਨੂੰ ਸਮਝਣੀ ਚਾਹੀਦੀ ਸੀ। ਤਾਂ ਆਈ ਥਿੰਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਵੀ ਆਉਂਦੇ ਨਹੀਂ ਪਤੇ, ਬਾਬਾ ਹੋਰ ਖਾਣਾ ਖੁਸ਼ੀ ਪਵਾਰ, ਤੇ ਖਾਦੇ ਆ ਤਾਂ ਨਪੀੜੀਏ ਮਨ ਵਿੱਚ ਚੱਲੂਗਾ, ਸੋ ਵਾਟ ਯੂ ਨੀਡ ਸਮਥਿੰਗ ਐਲਸ, ਜਿਹੜਾ ਖਾ ਕੇ ਤੇਰੇ ਮਨ ਚ ਵਿਕਾਰ ਆਵੇ ਤੇ ਬੋਡੀ ਵੀ ਤੰਗ ਹੋਵੇ ਨਾ। ਤੇ ਉਸ ਪੰਕਤੀ ਵਿੱਚ ਆਪਾਂ ਜੇ ਕਾਮਨ ਸ਼ਬਦ ਲੱਭੀਏ, ਹੋਰ ਮੀਨ ਸਮਥਿੰਗ ਐਲਸ, ਮਤਲਬ ਤੇਰੇ ਕੋਲ ਆਲਰੇਡੀ ਹੈਗਾ ਆ ਕੁਛ ਜਿਹੜਾ ਤੂੰ ਖਾ ਰਿਹਾ ਪਾ ਰਿਹਾ, ਪਰ ਯੂ ਵਾਂਟ ਸਮਥਿੰਗ ਮੋਰ, ਉਹ ਮੋਰ ਤੇਰਾ ਖਰਾਬ ਕਰ ਦਿੰਦਾ ਹੈ ਬੰਦੇ ਨੂੰ। ਦੋਨੋਂ ਪਾਸੇ ਲਾ ਲਓ ਵੀ, ਜਾਂ ਇਹਨੂੰ ਏਦਾਂ ਲਾ ਲਓ ਵੀ ਕੋਈ ਚੀਜ਼ ਆ ਇੱਕ ਤੇ ਓਕੇ ਜਿਹੜੀ ਤੁਹਾਨੂੰ ਅਲਰਜੀ ਉਹ ਤੇ ਖਾਣੀ ਨਹੀਂ, ਉਹ ਤੇ ਥੋੜੀ ਵੀ ਕਰ ਦੂਗੀ, ਪਰ ਇਹਨੂੰ ਤੁਸੀਂ ਲਾ ਲਓ ਵੀ ਕੋਈ ਚੀਜ਼ ਓਨੀ ਖਾਓ ਵੀ ਉਹ ਤੁਹਾਡੀ ਐਡਿਕਸ਼ਨ ਨਾ ਬਣ ਜਾਏ, ਤੁਹਾਨੂੰ ਐਡਿਕਟ ਨਾ, ਜਾਂ ਤੁਹਾਨੂੰ ਤੁਹਾਡੀ ਸੈਨਿਟੀ ਨਾ ਗੁੰਮ ਕਰ ਦੇ। ਸੋ ਬੀ ਤੇ ਇਫ ਯੂ ਕੈਨੋਟ ਕੰਟਰੋਲ ਯੂਅਰਸੈਲਫ, ਗੱਲ ਵੀ ਭਾਜੀ ਵਿਰੋਧੀ ਪਾਰਟੀ ਕਹਿੰਦੇ ਹਾਂ ਵੀ ਕਦੇ ਥੋੜਾ ਪੈਗ ਲਾ ਲੈਣਾ ਚਾਹੀਦਾ, ਫਿਰ ਚੱਕਰ ਇਹ ਵੀ ਪੈਂਦਾ ਨਾ, ਕਿਉਂਕਿ ਦੇਖੋ ਮੈਂ ਨਹੀਂ ਦਵਾਈ ਤੌਰ ਤੇ ਨਹੀਂ ਵਰਤਦੇ, ਜੇ ਕੋਈ ਦਵਾਈ ਵਾਂਗੂ ਵਰਤਦਾ, ਤੰਬਾਕੂ ਨਾ ਲਾਵੇ ਤਾਂ ਨੇੜੇ ਤੇ ਕੋਈ ਨਹੀਂ, ਫਿਰ ਵਰਤ ਲਈ, ਫਿਰ ਮੈਨੂੰ ਕਿ ਜੇ ਤੇ ਨਸ਼ਾ ਨਾ ਹੋਵੇ ਦੈਟਸ ਫਾਈਨ। ਹਾਂ ਉਹੀ ਤਾਂ ਗੱਲ, ਉਹਦੀ ਤੇ ਕੋਈ ਹਾਰਡ ਐਂਡ ਫਾਸਟ ਬੜੇ ਹੋ ਗਏ। I know ਮੌਕਾ ਕਹਿੰਦੇ ਨੇ ਕਿਆ, ਆਪਾਂ ਫਿਰ ਨਾ ਇੱਕ ਗੁਰਮਤ ਇੱਕ ਮਰਿਆਦਾ ਮੀਟਰ ਬਣਾ ਦਿੰਦੇ ਆ ਵੀ ਆ ਤੇਰੀ ਇੰਨੀ ਤੋਂ ਵੱਧ ਹੋ ਗਈ ਆ, ਯੂ ਆਰ ਆਊਟ, ਤੇਰੇ ਹੁਣ ਇਹ ਤੂੰ ਹੋਰ ਜ਼ਿਆਦਾ ਖਾ ਲਿਆ, ਹੁਣ ਤੇਰੇ ਮਨ ਤੇ ਕਰ ਗਈ ਅਸਰ। ਬਟ ਐਨੀਵੇ ਉਹੀ ਆ ਜਿਹੜੀ ਉਹ ਦਾਰੂ ਐਕਚੁਅਲੀ ਇਹੀ ਹੁੰਦਾ ਸੀ, ਦਾਰੂ ਦਵਾਈ ਨੂੰ ਕਹਿੰਦੇ ਹੁੰਦੇ ਸੀ, ਉਹ ਜਿਹੜੇ ਦਵਾਈ ਜ਼ਿਆਦਾ ਪੀਣ ਲੱਗ ਪਣੀ ਤਾਂ ਉਹਦੇ ਤਾਂ ਹੁਣ ਦਵਾਈਆਂ, ਹੁਣ ਅੱਜ ਕੱਲ੍ਹ ਜਿਹੜੇ ਬਹੁਤੇ ਨਸ਼ੇ ਆ, ਇਹ ਬੜੀ ਚੀਜ਼ ਮੈਨੂੰ ਅੱਜ ਕੱਲ੍ਹ ਜਿਹੜੀਆਂ ਦਵਾਈਆਂ ਨੇਗੀਆਂ ਬੁਖਾਰ ਦੀਆਂ, ਓਪੀਆਈਡ ਜਾਂ ਹੋਰ, ਉਹ ਤੇ ਕਿਸੇ ਲਿਮਟ ਜਾ, ਤੇ ਉਹ ਤੇ ਵੀ ਲਿਖਿਆ ਹੁੰਦਾ ਵੀ ਗੱਡੀ ਨਾ ਚਲਾਓ, ਹੈ ਨਾ, ਤੇ ਇਹ 10 ਖਾ ਜਾਂਦੇ ਆ ਗੋਲੀਆਂ, 5 ਫਿਰ ਮਰ ਜਾਂਦੇ ਆ।
ਹੁਣ ਇਹ ਜਿਹੜਾ ਮੇਰਾ ਫਰਸਟ ਰੂਲ ਹੈ ਇਹਦੇ ਵਿੱਚ ਬੜੀ ਪ੍ਰੋਬਲਮ ਆਈ ਹੈ ਨਾ, ਮੈਨੂੰ ਪੁੱਛਣਾ ਵੀ ਸ਼ਰਾਬ ਬਾਰੇ ਕੀ ਖਿਆਲ ਆ, ਤੇ ਮੈਂ ਜਿਹੜੀਆਂ ਪੰਕਤੀਆਂ ਮੈਨੂੰ ਗੁਰੂ ਮਹਾਰਾਜ ਦੇ ਸਰੂਪ ਵਿੱਚ ਮਿਲੀਆਂ, ਮੈਂ ਉਹ ਕਿਉਂ ਚੀਜ਼ ਪੀਵਾਂ ਜਿਹੜੇ ਪੀਣ ਦੇ ਖਾਤਰ ਮੈਨੂੰ ਜਿੱਤ ਆਪਣਾ ਪਏ ਪਲਾਨ ਖੋਲ੍ਹਣਾ। ਉਹ ਵੀ ਹੈਗਾ ਨਾ ਬਰਲ ਪਏ ਵਿੱਚ ਆਏ ਕਰਕੇ ਵੀ ਤੁਹਾਡੇ ਚ ਰੌਲਾ ਲੜ ਪੋ ਤੁਸੀਂ ਹੋਰ ਹੋਏ ਇਹ ਜੀ ਐਸਾ ਮਤ ਏਦਾਂ ਦੀ ਮਦ ਉਹ ਮਦ ਦੋਨੋਂ ਪਾਸੇ ਐਸਾ ਵਿਚਾਰ ਵੀ ਨਾ ਲਿਆਓ ਵੀ ਤੁਹਾਡੇ ਚ ਦੁਸ਼ਮਣੀ ਪਵੇ, ਤੇ ਐਸਾ ਮਦ ਨਸ਼ਾ ਵੀ ਨਾ ਕਰੋ ਵੀ ਜੇ ਤੁਸੀਂ ਮੁੜ ਕੇ ਕਹੋ ਵੀ ਉਹ ਲੈ ਮੈਂ ਕਿੱਦਾਂ ਮੈਂ ਤੇ ਤੈਨੂੰ ਬਹੁਤ ਲਾਈਕ ਕਰਦਾ, ਤੂੰ ਮੇਰਾ ਯਾਰ ਵਾ, ਤੈਨੂੰ ਘੁਸੁੰਨ ਮਾਰਤਾ ਰਾਤ ਨੂੰ। ਅੱਛਾ, ਕਈ ਤੇ ਚਾਕੂ ਜਾਂ ਗੋਲੀ ਮਾਰ ਦਿੰਦੇ ਆ, ਫਿਰ ਉਹ ਪਛਤਾਈ ਜਾਂਦੇ ਆ ਵੀ ਲੈ ਮੈਂ ਨਸ਼ੇ 'ਚ ਗੋਲੀ ਮਾਰਤੀ ਮੇਰੇ ਦੋਸਤ ਨੂੰ। ਭਾਜੀ ਪਰ ਹੈ ਨਾ, ਮੈਸੈਲਫ ਲਾਈਫ ਵਿੱਚ ਮੈਂ ਕਦੇ ਕੁਛ ਵੀ ਨਹੀਂ ਟਰਾਈ ਕੀਤਾ, ਕੁਛ ਵੀ ਨਹੀਂ, ਤੇ ਸ਼ਰਾਬ ਨੂੰ ਕਦੇ ਮੂੰਹ ਵੀ ਨਹੀਂ ਲਾਇਆ। ਭਾਵੇਂ ਟੀਨੇਜਰ ਅਸੀਂ ਬਹੁਤ ਜ਼ੋਰ ਰੂਲ ਹੀ ਬੰਨਿਆ ਸੀ ਨਾ, ਪਰ ਉਹ ਜਿਹੜਾ ਤੁਹਾਨੂੰ ਵਾਕਿਆ ਦੱਸਿਆ ਸੀ ਨਾ ਹਰਾ, ਉਹਨੇ ਮੇਰੇ ਲਾਈਕ ਮੈਂ ਕਹਿੰਦਾ ਅੱਧਾ ਕੁਛ ਹੁੰਦਾ, ਸੋ ਬੰਦੇ ਨੂੰ ਤਾਂ really ਕੁਛ ਵੀ ਨਹੀਂ ਮਹਿਸੂਸ ਹੁੰਦਾ ਹੋਣਾ। ਇਹ ਦੋ ਇੱਕ ਤੂੰ ਤੇਰਾ ਤੇ ਇੱਕ ਸ਼ੇਰ ਸਿੰਘ ਉਹਨਾਂ ਦਾ, ਉਹ ਵੀ ਕਹਿੰਦਾ ਨਾ ਮੈਂ ਇੱਕ ਵਾਰੀ ਭੰਗ ਪੀ ਲਈ ਮੈਂ, ਤੇ ਉਹ ਬਹੁਤ ਅਗੇਂਸਟ ਆ ਭੰਗ ਦੇ ਉਦੋਂ ਦਾ, ਕਹਿੰਦਾ ਪਤਾ ਹੀ ਕੁਛ ਨਹੀਂ ਲੱਗਦਾ। ਨਾ ਮੈਂ ਭਾਜੀ ਬਹੁਤ, ਮੈਂ ਤਾਂ ਕੰਨਾਂ ਨੂੰ ਹੱਥ ਲਵਾਏ। ਮੈਨੂੰ ਤਾਂ ਜਦੋਂ ਯਾਰ ਦੋਸਤ ਕਹਿੰਦਾ ਨੇ ਆਪਾਂ ਕਰਨਾ, ਮੈਂ ਕਹਿੰਦਾ ਭਾਜੀ ਮੈਂ ਨਹੀਂ ਆ, ਮੈਂ ਕਿਹਾ ਮੈਨੂੰ ਆਪਣਾ ਦਿਮਾਗ ਚਾਹੀਦਾ। really it's a bad thing ਉਹ ਕਈਆਂ ਨੂੰ ਪਚਦੀ ਹੋਊਗੀ, ਮੈਂ ਕਿਹਾ ਮੈਂ ਸਿੱਧੀ ਕਹਿੰਦਾ ਮੈਂ ਨਹੀਂ ਕਹਿੰਦਾ ਅਗੇਂਸਟ ਆ, ਮੈਂ ਕਹਿੰਦਾ ਤੁਹਾਨੂੰ ਪਚਦੀ ਆ ਚਲੋ, ਮੈਨੂੰ ਕੌਣ ਮੈਨੂੰ ਨਹੀਂ ਪਚਦਾ, that's it। that's the thing, like, ਪਰ ਨਹੀਂ, ਇੱਕ ਮੈਂਟਲ ਅਲਟਰੇਸ਼ਨ ਜਿਹੜਾ ਮਨ ਦੀ ਜਿਹੜੀ ਚੀਜ਼ ਬਦਲਦੀ ਹੈ ਨਾ। ਹੁਣ ਜੇ ਤਾਂ ਮੈਂ ਸਟੇਟਮੈਂਟ ਦੇਣੀ ਹੋਵੇ ਨਾ, ਲਾਈਕ ਕੋਈ ਵੀ ਪੇਪਰ ਦੇ ਉੱਤੇ, ਹਾਂ ਵੀ ਮੈਂ ਨਿਮਰਤਾ ਵਿੱਚ ਰਹਿਣਾ, ਮੈਨੂੰ ਪਤਾ ਜੇ ਮੈਂ ਉਹ ਹਾਰਾ ਕੀਤਾ ਹੁੰਦਾ, ਮੈਂ ਤਾਂ ਸਟੇਟਮੈਂਟ ਦੇਣੀ ਸੀ, ਮੈਂ ਤਾਂ ਖੁਦ ਰੱਬ ਆ, ਮੈਂ ਤਾਂ ਤੈਨ ਕਰਕੇ ਦੇਣਾ, ਤੇ ਉਹ ਵੀ ਮਤਲਬ ਕਿੱਡੀ ਵੱਡੀ ਗੱਲ ਹੋ ਗਈ ਨਾ। ਸੋ ਸਾਨੂੰ ਕਿੱਡਾ ਵੱਡਾ ਵਹਿਮ ਪੈ ਗਿਆ। ਤੇ ਉਹ ਮੈਨੂੰ ਇੱਕ ਵਾਰੀ ਮੈਨੂੰ ਚੋਟਕਲਾ ਹੀ ਸੁਣਾਇਆ ਸੀ, ਉਹ ਕਹਿੰਦੇ ਜੋ ਦੂਸਰਾ ਕੀ ਕਹਿੰਦੇ ਆ, ਆਪਣੀ ਹੋਲੀ ਸੀਗੀ, ਤੇ ਉੱਥੇ ਮਤਲਬ ਦੋ ਪੀਤੀ ਸੀਗੀ ਭਾਵੇਂ ਦਾ, ਉਹ ਕਹਿੰਦੇ ਸੀਗੇ ਤਾਂ ਸ਼ਿਵ ਜੀ ਭਗਵਾਨ ਆਉਂਦਾ, ਤੇ ਕਹਿੰਦਾ ਉਹ ਕਹਿੰਦੇ ਹਾਂ ਵੀ ਕੌਣ ਆ, ਮੈਂ ਸ਼ਿਵ ਜੀ ਆ, ਮੈਂ ਭਗਵਾਨ ਆ, ਕਹਿੰਦਾ ਹਾਂ ਕਹਿੰਦਾ ਹੁਣ ਅਸੀਂ ਵੀ ਪੀਤੇ, ਅਸੀਂ ਵੀ ਤਾਂ ਆਪਣੇ ਆਪ ਨੂੰ ਭਗਵਾਨ ਹੀ ਸਾਹਮਣੇ, ਤੂੰ ਕਿਹੜਾ ਨਵਾਂ ਆਇਆ। ਉਹ ਲੱਗਾ ਵੀ ਜਦੋਂ really ਬੰਦੇ ਦੀ ਇਨਰ ਵਿੱਚ ਉਹ ਬਿਲੀਵ ਕਰਦਾ, ਜਿਹੜਾ ਪੈਰਾਨੋਇਆ ਹੋ ਜਾਂਦਾ, ਸਕਿਜ਼ੋਫਰੇਨੀਆ ਹੋ ਜਾਂਦਾ, a lot of things ਹੋ ਜਾਂਦੀਆਂ। ਪਰ ਉਹੀ ਗੱਲ ਹੈ, ਮਾਤਰਾ ਦੀ ਗੱਲ ਆ ਜਾਣੀ। ਮੈਂ ਮੈਂ ਤੁਹਾਨੂੰ ਤਿੰਨ ਸ਼ਬਦ ਮੈਂ ਸਿੱਖੇ ਆ ਆਪਣੇ ਜ਼ਿੰਦਗੀ 'ਚ, ਜਿਹੜੇ ਹਰੇਕ ਚੀਜ਼ ਨੂੰ ਪਲਟਾ ਦਿੰਦੇ ਆ। ਜਿਹੜੀ ਆਪਣੀ ਬਿਜ਼ਨਸ ਵਿੱਚ ਆ, ਉਹ ਕੀ ਕਹਿੰਦੇ ਆ, ਸੌਰੀ ਮੈਨੂੰ ਵਿਸਰ ਗਿਆ, ਤੁਸੀਂ ਮੌਕਾ ਦੇਖਣਾ ਆ, ਮੌਕੇ ਦੇ ਪ੍ਰਤੀ ਹਾਲਾਤਾਂ ਦੇ ਪ੍ਰਤੀ ਤੁਸੀਂ ਡਿਸੀਜ਼ਨ ਲੈਣਾ। ਇਹ ਗੱਲ ਨੇ ਹਰੇਕ ਚੀਜ਼ ਨੂੰ ਤੇ ਪਾਣੀ ਪਾਣਾ, ਕੁਝ ਨਹੀਂ ਨਿਕਲਣਾ ਵਿੱਚੋਂ। ਤਾਂ ਸੇਮ ਗੱਲ ਇਹ ਆ, ਮਾਤਰਾ ਦੇਖਣੀ ਚਾਹੀਦੀ ਆ। ਮਾਤਰਾ ਨੇ ਅੰਨੀ ਗੱਲ ਕਹਿ ਕੇ ਸਾਰੀ ਗੱਲ ਚੋਂ ਨਿਕਲ ਜਾਓ, ਇਹ ਤਾਂ ਮਾਤਰਾ ਦੀ ਗੱਲ ਸੀ। ਸੋ ਕਿੰਨੀ ਕੁ ਮਾਤਰਾ ਤੁਸੀਂ ਪੀਣੀ ਹੈ, ਕਿੰਨੀ ਕੁ ਨਹੀਂ। ਈਵਨ ਫੀਮ ਜਿਹੜੀ ਹੁਣ ਫੀਮ ਦਾ ਰੌਲਾ, ਬਹੁਤ ਰੌਲੇ ਤਾਂ ਬਹੁਤ ਜ਼ਿਆਦਾ ਪਏ, ਜੇ ਕੋਈ ਵਿਚਾਰਾਂ ਤੇ ਆਵੇ। ਪਰ ਗੱਲ ਹੈ ਕਿ ਰੀਲੀ ਇੰਟਰਸਟ ਕੋਈ ਰੱਖਦਾ ਨਹੀਂ ਹੈ ਨਾ, ਜਿਹੜਾ ਦੇ ਕਾਹਦੇ ਖਪੀ ਜਾਣਾ। ਤਾਂ ਹੀ ਮੈਂ ਕੋਰ ਦੇ ਉੱਤੇ ਫੋਕਸ ਹੋਇਆ। ਬਾਕੀ ਤੇ ਚੀਜ਼ਾਂ ਲਾਈਕ ਯੂ ਕੈਨ ਸੇ ਡਿਬੇਟੇਬਲ ਜਾਂ ਸਬਜੈਕਟਿਵ ਵੀ ਕਹਿ ਸਕਦੇ ਹਾਂ ਕਿਸੇ ਹੱਦ ਤੱਕ, ਤੇ ਜਾਂ ਉਸ ਚੀਜ਼ ਤੇ ਜਾਣਾ ਚਾਹੀਦਾ ਵੀ ਜਿੱਥੇ ਡਿਬੇਟ ਹੀ ਮੁੱਕ ਜੇ। ਉਹੀ ਮੈਂ ਕੱਲ ਰਾਤ ਹੀ ਸੋਚੀ ਜਾਂਦਾ, ਮੈਨੂੰ ਜਦੋਂ ਵੀ ਮੈਂ ਕਈ ਵਾਰੀ ਉਹ ਜਿੱਦਾਂ ਨਹੀਂ ਹੁੰਦਾ, ਕਹਿੰਦੇ ਨੀ ਹੁੰਦਾ, ਪਤਾ ਨਹੀਂ ਕਿਹੜਾ ਮਨੀ ਨਾਗ ਹੁੰਦਾ, ਇਹਨੂੰ ਆਪਣਾ ਗਹਿਣਾ ਕੱਢ ਕੇ ਦੇਖਦਾ ਰਹਿੰਦਾ ਆ, ਹਾਂ ਵੀ ਕਿੰਨਾ ਸੋਹਣਾ ਆ ਜਾਂ ਕਿੰਨਾ ਸੋਹਣਾ। ਮੇਰਾ ਵੀ ਉਹ ਅੱਜ ਕੱਲ੍ਹ ਉਹੀ ਦੁਆਰਾ ਹਿਸਾਬ ਜਿਹਾ ਮੈਂ ਕੌਨਸੈਪਟ ਕਰਕੇ ਵਿਚਾਰਦੇ ਨਾ, ਮੈਂ ਉੱਤੇ ਦੇਖੀ ਨਾ ਦੂਗਾ ਤੋਂ ਘਰ ਦੇ ਤੋਂ ਪਤਾ ਨਹੀਂ ਕਿਹੜੀ ਚੀਜ਼ ਬਾਰੇ ਸੋਚੀ ਜਾਂਦਾ ਨਾ। ਉਹ ਜਦੋਂ ਮੈਂ ਹੁਣ ਉਹ ਤੋਂ ਦੇ ਥਿੰਗਸ ਤੇ ਆਇਆ ਨਾ, ਉਹ ਤੋਂ ਆਈ ਆ, ਔਰ ਮੇਰਾ ਇਹੀ ਮੰਤਰ ਚੱਲਦਾ ਮਨ ਵਿੱਚ, ਉਹ ਤੋਂ ਆਈ ਆ। ਹੁਣ ਮੈਂ ਕਹਿਣਾ ਆਈ ਆ ਕੀ ਆ, ਜਦੋਂ ਮੈਂ ਉਹ ਵਿਚਾਰ ਕਰਦਾ। ਸੋ ਨਹੀਂ ਵੈਸੇ ਵੀ ਚਲੋ ਬਾਕੀ ਤਾਂ ਠੀਕ ਹੈ, ਮੈਂ ਨਹੀਂ ਕਹਿੰਦਾ ਟਾਈਮ ਪਾਸ, ਪਰ ਰੰਗੀਨ ਆ ਨਾ ਜਿਹੜੀ ਚੀਜ਼, ਉਹਨੂੰ ਜਿਹੜੀ ਚੀਜ਼ ਨੂੰ ਇੱਕ ਰੰਗ ਲਿਆਵੇ ਕਿਸੇ ਚੀਜ਼ ਵਿੱਚ, ਤਾਂ ਵਾਈ ਨਾਟ ਨਾ, ਉਹ ਚੀਜ਼ ਹੁੰਦੀ। ਮੈਂ ਨਾ
ਉਹ ਤੇ ਇੱਧਰ ਉਸਤਾਦ ਭਾਜੀ ਕਹਿੰਦੇ ਭਾਜੀ ਰੂਮ ਖੋਲੋ, ਮੈਂ ਖੋਲਿਆ। ਮੈਂ ਕਰ ਰਿਹਾ ਸੀ, ਮੈਂ ਵੀਡੀਓ ਜੀ ਬਣਾਉਣੀ ਹੈ ਦੁਬਾਰਾ ਤਿਰੰਗਾਂ ਦੇ ਉੱਤੇ। ਉਹ ਹਾਂਜੀ ਤਿਰੰਗਾ ਵਾਲੇ ਸ਼ਬਦਾਂ ਦੇ ਵਿੱਚ ਇਹ ਵੀ ਸ਼ਬਦ ਆਏ, ਰੰਗ ਰੱਤਾ ਜਾਂ ਹੋਰ, ਅੱਜ ਮੈਂ ਤੁਸੀਂ ਕਿਹਾ ਰੰਗ ਲਿਆ ਵਾਲੇ। ਸੋ ਹਾਂਜੀ ਜਾਂ ਉਹ ਕਿਹੜਾ ਸਾਹਿਬ ਰੰਗ ਇੱਕ ਨਹੀਂ ਰੱਤਾ, ਹੁੰਦਾ, ਲਾਲ ਗੁਲਾਲ ਗਹਿਬਰਾ, ਲਾਲ ਰੰਗ ਉਹ ਨਹੀਂ। ਮੁਝ ਕੋ ਲਗਾ, ਜਿਸ ਕੋ ਲਗਾ ਸੋਈ ਹਾਂ ਵੰਦ ਭਾਗਾ। ਹੋਰ ਹਾਂਜੀ ਏਦਾਂ ਹਾਂਜੀ ਉਹ ਰੰਗ ਰਤੜਾ ਮੇਰਾ, ਏਦਾਂ ਉਹ ਵੀ ਹੈਗਾ, ਰੰਗ ਰਤੜਾ ਵੀ ਆਉਂਦਾ ਵਾ। ਫਿਰ ਗੇ ਉਹ ਵੀ ਆਉਂਦਾ ਗੁਰ, ਤੇ ਗੁਰ ਦੇ ਵਰਗਾ ਇੱਕ ਹੋਰ ਸ਼ਬਦ ਆ, ਉਹਦਾ ਮਤਲਬ ਹੁੰਦਾ ਬਹੁਤ ਗੂੜਾ ਰੰਗ। ਹਾਂ ਗੂੜ ਉਹ ਗੂੜ ਤਾਂ ਨਹੀਂ। ਗੂੜ ਗੂੜ ਨਹੀਂ, ਇੱਕ ਹੋਰ ਮੈਂ ਉੱਤੇ ਨਾ ਉਹ ਬੜੀ ਟੰਗ ਟਵਿਸਟਰ ਵਾਂਗੂ ਆ ਉਹ ਸ਼ਬਦ। ਹਾਂ ਠੀਕ ਬੰਦਾ ਆ ਠੀਕ ਆ ਗੋਰੀ ਗੋਰੂ ਪੜ੍ਹ ਦਿੰਦਾ, ਪਰ ਉਹ 'ਚ ਦੋ ਆ ਏਦਾਂ, ਉਹ ਵੀ ਹੈਗੇ ਆ। ਤੇ ਹੈਗੇ ਕਈ। ਜੀ ਜੀ ਮੇਰੇ ਤੇ ਮਨ 'ਚ ਗੱਲ ਆਈ ਸੀ, ਉਹ ਹੁਣ ਵਿਸਰ ਗਈ ਮੈਂ, ਜਿਹੜੀ ਕਰਨੀ ਸੀ। ਹਾਂ ਹਾਂਜੀ ਹਾਂਜੀ ਸੱਚ, ਇੱਕ ਗੱਲ ਹੋਰ, ਜਿਹੜਾ ਜੇ ਹੈ ਨਾ ਨਾਂ ਸਿਧਾਂਤ ਨੂੰ ਕੋਰ ਸਿਸਟਮ ਦੇ ਨਾਂ ਆਏ ਹੈ ਨਾ ਅੱਜ ਕੱਲ, ਜਿਹੜੀ ਹੁਣ ਮੈਂ ਪਿੱਛੇ ਜੇ ਅਸੀਂ ਲਾਈਵ ਚੱਲਦੀ ਹੁੰਦੀ ਸੀ, ਤੇ ਪਹਿਲਾਂ ਲਾਈਵ ਚੱਲਦੀ ਹੁੰਦੀ ਸੀਗੀ ਗੁਰੂ ਦੀਆਂ ਸੰਗਤਾਂ, ਸ਼ਾਇਦ ਤੁਸੀਂ ਇੱਕ ਵਾਰੀ ਮੇਬੀ ਦੇਖੀ ਵੀ ਹੋਊਗੀ। ਹਾਂਜੀ ਤੇ ਉਹਦੇ ਵਿੱਚ ਅੱਛਾ ਨਾ ਅੰਮ੍ਰਿਤ ਬਾਣੀ ਵਾਲੇ ਆ ਗਏ ਹਾਂ ਆ, ਜਿਹੜੇ ਉਹ ਇਹਨਾਂ ਦੀ ਆ ਰਵਿਦਾਸਿਆਂ ਦੀ। ਅੱਛਾ ਅੱਛਾ ਹਾਂਜੀ ਪਰ ਆਹ ਮੈਂ ਦੇਖਿਆ ਉਹਨਾਂ ਦਾ ਕਈਆਂ ਦਾ ਚੀਜ਼ਾਂ ਸਿਰਫ ਜਿੱਦਾਂ ਕਹਦੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਉਹਨਾਂ ਨੇ ਕਹਿੰਦੇ ਟ੍ਰਾਂਸਲੇਸ਼ਨ ਜਿਹਾ ਕਰਕੇ ਵਧੀਆ ਜਿਹੇ ਸ਼ਬਦ ਲੈ ਕੇ ਉਹ ਕੀਤਾ ਆ, ਕਈ ਉਹ ਥਾਂ ਤੇ ਉਹ ਲੱਥੇ ਕੀਤੇ ਆ। ਹੁਣ ਜਿਹੜੇ ਬੰਦੇ ਨੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੁਣਿਆ ਨਹੀਂ ਹੈਗਾ ਨਾ, ਹਾਂ ਇਹ ਨਾ ਹੀ ਪੜਿਆ, ਉਹ ਤਾਂ ਅੱਛਾ ਹਾਈਜੈਕ ਹੋ ਫਿਰ ਜਾਣਾ ਮਿੰਟਾਂ 'ਚ। ਹੁਣ ਉਹਨਾਂ ਨੇ ਮੂਲ ਮੰਤਰ ਰੱਖਿਆ ਉਹਦੇ 'ਚ ਕਿ ਨਹੀਂ? ਨਹੀਂ, ਮੈਂ ਕਨਸੈਪਟ ਮੈਂ ਤਾਂ ਪੜਿਆ ਵੀ ਨਹੀਂ ਵੈਸੇ ਅੰਮ੍ਰਿਤ ਬਾਣੀ ਦੇ ਤਾਂ। ਵਿੱਚ ਅੱਛਾ ਕਿ ਇਹ ਤੇ ਮੈਨੂੰ ਮੈਂ ਜਿਹੜਾ ਮੂਲ ਤਾਂ ਮੰਤਰ ਆ ਜਾਂ ਏਕ ਓੰਕਾਰ ਸਤਿਗੁਰੂ ਪ੍ਰਸਾਦ ਆ, ਇਹ ਤੇ ਜਦੋਂ ਇੱਥੇ ਗੁਰੂ ਸਾਹਿਬਾਂ ਨੇ ਬਾਣੀ ਲਿਖੀ ਆ ਉਦੋਂ ਹੀ ਐਡ ਕੀਤਾ ਉੱਤੇ ਮੰਗਲਾਚਰਨ ਤੋਂ। ਉਹ ਕਿੱਦਾਂ ਲਿਖ ਸਕਦੇ ਆ? ਉਹ ਵੀ ਲਿਖਿਆ ਉਹਨਾਂ ਨੇ, ਜੇ ਉਹ ਨਹੀਂ ਲਿਖਿਆ ਤੇ ਉਹਨਾਂ ਦੇ ਪੱਲੇ ਕੀ ਰਹਿ ਗਿਆ ਫਿਰ? ਉਹੀ ਮੈਂ ਉਹੀ ਗੱਲ ਸਭ ਚਲੋ ਮੇਰੇ ਚਲੋ ਖਿਆਲ ਇਹ ਤਾਂ ਉਹਨਾਂ ਦਾ ਬਹੁਤਾ ਲਾਈਕ ਬਹੁਤਾ ਨਾ ਉਹ ਥੋੜਾ ਜਿਹਾ ਇੱਕ ਵਰਡ ਆਉਂਦਾ ਵਾ ਸੋਹੰਗ, ਉਹਦੇ ਵੀ ਮਤਲਬ ਕਈ ਆ ਕੰਟੈਕਸਟ ਬਣ ਜਾਂਦੇ ਆ, ਉਹਨੂੰ ਉਹ ਲੈ ਜਾਂਦੇ ਆ ਉਸੇ ਅਦਵੈਤ ਵਾਲੇ 'ਚ ਵੀ ਮੈਂ ਹੀ ਰੱਬ ਵਾਂ। ਤੇ ਸੋਹੰਗ ਹੰਸਾ ਆਉਂਦਾ ਵੈਸੇ ਗੁਰਬਾਣੀ 'ਚ, ਪਰ ਉਹ ਹੰਸਾ ਉਹ ਉਹਨੂੰ ਸਮਝ ਨਹੀਂ ਪਾਉਂਦੇ, ਤੇ ਉਹਨੂੰ ਆਪਣੇ ਆਪ ਨੂੰ ਵੀ ਆ, ਉਹਦੇ ਦੋ ਮੀਨਿੰਗ ਬਣਦੇ ਆ ਸੋਹੰਗ ਦੇ। ਇੱਕ ਤੇ ਪਤਾ ਕੀ ਆ ਇੱਕ ਤੇ ਬਣਦਾ ਵੀ ਇਹਨਾਂ ਦਾ। ਹਾਂਜੀ ਇੱਕ ਮੈਂ ਤੇ ਮੀਨਿੰਗ ਜਿਹੜਾ ਇਹਨੂੰ ਇਹ ਗੱਲ ਗੁਰਮਤ ਵਾਲਾ ਵਾ, ਕਹਿੰਦਾ। ਤੇ ਇੱਕ ਮੀਨਿੰਗ ਜਿਹੜਾ ਹਾਂਜੀ ਇਹ ਕੱਢ ਦਿੰਦੇ ਆ ਬਾਹਮਣ, ਇਹ ਕੱਢ ਦਿੰਦੇ ਵੀ ਮੈਂ ਹੀ ਉਹ ਆ, ਸੋ ਜਿਹੜਾ ਵਾ ਉਹ ਮੈਂ ਹਾਂ ਵਾ। ਇਹ ਉਹਨੂੰ ਉਹ 'ਚ ਲੈ ਹਾਂਜੀ ਜਾਂਦੇ ਵੀ ਹਾਂ ਬਰਮਸਮੀ ਵਾਲੇ 'ਚ। ਫਿਰ ਤੇ ਇਹ ਬਾਹਮਣ ਦੀ ਜੁੱਤੀ ਥੱਲੇ ਆਏ ਹੀ ਆਏ ਲੋ, ਫਿਰ ਤੇ ਬਚ ਨਹੀਂ ਆਹੋ ਸਕਦੇ ਉਹ ਇਹ ਤਾਂ ਹੈ, ਉਹ ਤਾਂ ਹੈ। ਨਹੀਂ ਜਿੱਦਾਂ ਹੁਣ ਮੈਂ ਕਈ ਵਾਰੀ, ਹੁਣ ਤੁਹਾਨੂੰ ਪਤਾ ਗਾਣੇ ਵੀ ਅੱਜ ਕੱਲ ਚੱਲ ਜੱਟਾਂ ਨੇ ਬੜਾ ਰੌਲਾ ਪਾਇਆ ਸੀਗਾ, ਹਾਂ ਤੇ ਹੁਣ ਇਹ ਵੀ ਲਾਪੇ ਆ। ਤੇ ਮੈਂ ਕਈ ਵਾਰੀ ਕਹਿੰਦਾ, ਮੈਂ ਕਿਹਾ ਸਾਡਿਆਂ ਨੇ ਤਾਂ ਹੁਣ ਉਹਨੂੰ ਹੰਕਾਰ ਦੀ ਐ ਚੋਟੀ ਦੇ ਉੱਤੇ ਚੜ ਕੇ ਹਨਾ ਹੁਣ ਜੁੱਤੀਆਂ ਵੀ ਖਾ ਰਹੇ ਆ ਨਾ, ਕਿ ਹਾਂ ਵੀ ਏਦਾਂ ਹੰਕਾਰ ਪਾ ਲਿਆ, ਤਾਂ ਹੁਣ ਨਾ ਕੋਈ ਤਰੱਕੀ ਕਰਨੀ, ਕੁਝ ਗਾਣਿਆਂ ਨਾਲ ਹੀ ਸਾਰੀ ਜਾਣਾ। ਮੈਂ ਹੁਣ ਤੁਸੀਂ ਦੇਖ ਲਓ, ਹੁਣ ਉਹੀ ਗੱਲ ਹੈ ਕਿ ਜਿਹੜਾ ਹੁਣ ਜਿਹੜੇ ਹੁਣ ਮਹਾਰਾਜ ਨੂੰ ਸਿਰਫ ਦੇਹਧਾਰੀ ਬਣਾ ਲਿਆ ਕਿ ਹਾਂ ਵੀ ਬੰਦਾ ਪ੍ਰਸਤੀ ਹੁਣ ਸਾਡਿਆਂ ਨੇ ਕਰ ਲਈ ਆ। ਹੁਣ ਤੁਸੀਂ ਵੜ ਲਓ, ਅਸੀਂ ਆਪਣਾ ਲੱਭ ਪਿਆ, ਫਿਰ ਕੋਈ ਤੀਸਰਾ ਚੌਥਾ ਲੱਭ ਲੂਗਾ, ਤੇ ਹੁਣ ਮੁੱਕਣਾ ਤਾਂ ਹੈ ਨਹੀਂ। ਜਾਨਵਰ ਉਲਟੀ ਪਈ ਵਾਲਾ ਤਾਂ ਕੰਮ ਹੋਣਾ ਹੀ ਨਹੀਂ। ਹਾਂ ਮਤਲਬ ਮੈਂ ਪਿੱਛੇ ਜੇ ਹੁਣ ਮੈਨੂੰ ਸੁਣਿਆ ਸੀ ਇਹਨਾਂ ਦੀ ਅਰਦਾਸ, ਜਦੋਂ ਪਹਿਲਾਂ ਚਲੋ ਆਪਾਂ ਗੱਲ ਕਰਦੇ ਸੀਗੇ, ਅਰਦਾਸ ਵੀ ਇਹਨਾਂ ਨੇ ਹੁਣ ਬਣਾਈ ਹੋਈ ਆ ਪ੍ਰੋਪਰ, ਸਟਰਕਚਰ ਤਾਂ ਉਹੀ ਲਿਆ ਆ ਜਿਹੜਾ ਵੀ ਕਹਿਣੀ ਜੋ ਦੀ ਲੈ ਜਿਹੜੀ ਬੋਲੇ ਹੁੰਦੀ ਆ। ਸੋ ਨਿਰਭੈ। ਇਹਨਾਂ ਹਾਂ ਤੇ ਇਹ ਲੱਗਦਾ ਨਿਰਭੈ। ਵੀ ਇਹ ਨਿਰਭਉ ਵੀ ਨਹੀਂ ਲੈ ਸਕੇ, ਨਿਰਭੈ ਲੈ ਲਿਆ। ਬੈਠੇ ਤੁਸੀਂ ਪੰਜਾਬ 'ਚ, ਜੇ ਪੰਜਾਬੀ 'ਚ ਸੋ ਹੋਰ ਹੀ ਬਣਾ ਲਿਆ, ਸੋ ਬੋਲੇ ਜੋ ਬੋਲੇ ਸੋ ਨਿਰਭੈ, ਨਹੀਂ ਪਤਾ ਨਹੀਂ। ਉਹ ਨੂੰ ਠੀਕ ਆ, ਲਈ ਜਾਓ। ਅੱਛਾ ਐਂਡ ਆਫ ਦ ਡੇ ਤੁਸੀਂ ਜੋ ਮਰਜ਼ੀ ਕਰ ਸਕਦੇ ਨਾ, ਤੁਸੀਂ ਤੇ ਬਾਕੀ ਹੋਣਾ ਆ। ਦੇਖੋ ਜੇ ਕਹਿੰਦੀ ਜੇ ਮੁੜ ਤੁਸੀਂ ਤੋਂ ਕਿਸੇ ਕਹਿੰਦਾ ਮੈਂ ਕਿਹਾ ਸੇ ਬੋਲਦੇ ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਜੀ ਕੀ ਜੈ। ਹੁਣ ਜੀ ਕੀ ਜੈ, ਜੈ ਹਾਂ ਜੈ ਤਾਂ ਹੁੰਦੀ ਮਾਇਆ ਦੀ। ਚਲ ਮਾਇਆ ਵੀ ਹੋ ਗਈ, ਤੇ ਉੱਤੋਂ ਚਲ ਉਹ ਵੀ ਆ ਬਜੈ ਨੂੰ ਚੱਲ ਹੇਲ ਵੀ ਕਰ ਦੇਣ। ਉਹ ਤੁਸੀਂ ਤੇ ਬੁੱਤ ਪ੍ਰਸਤ ਬਣ ਹੀ ਗਏ ਜੇ ਨਾ, ਫਿਰ ਬੰਦਾ ਪ੍ਰਸਤ ਰਵਿਦਾਸ ਦੀ ਜੈ ਕਰੀ ਜਾਂਦੇ ਜੇ। ਗੱਲ ਹੈ ਭਾਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਹੈ ਲਾਈਕ ਐਜ਼ ਅ ਸਟੈਂਡ ਨਾ, ਉਹਦੇ ਕੋਲ ਮੈਂ ਕੀ ਮੇਰਾ ਕੀ ਇੱਕ ਬਿਆਨਾ ਹੈ ਇਸ ਚੀਜ਼ ਬਾਰੇ। ਤੁਸੀਂ ਜਿਹੜੀ ਚੀਜ਼ ਦੇ ਉੱਤੋਂ ਤੁਹਾਨੂੰ ਐਂਟਰੀ ਪੁਆਇੰਟ ਮਿਲਦਾ ਸੀਗਾ,
ਇੱਕ ਸੱਚੀ ਵਿਚਾਰ ਦੇ ਉੱਤੇ ਹੈ ਨਾ। ਹਾਂ ਜੇ ਤੁਹਾਡੀ ਕਮਿਊਨਿਟੀ ਵਿੱਚੋਂ ਭਗਤ ਜੀ ਨੇ ਨਾ ਤਾਂ ਉਸ ਤੋਂ ਸੱਤ ਤੱਕ ਪਹੁੰਚ ਗਏ, ਤੁਸੀਂ ਐਂਟਰੀ ਪੁਆਇੰਟ ਸੀਗਾ ਉਸ ਸਾਰੇ ਗਿਆਨ ਨੂੰ ਜਾਣ ਵਾਸਤੇ, ਤੁਸੀਂ ਉਹ ਐਂਟਰੀ ਤੋਂ ਐਕਸਿਟ ਬਣਾ ਲਿਆ ਯਾ ਯਾ ਕਿ ਹਾਂ ਆ ਵੱਖਰਾ ਜੀ। ਤਾਂ ਉਹ ਕੰਪਲੀਟਲੀ ਸਾਰਾ ਸਿਲਸਿਲਾ ਹੀ ਬਦਲ ਗਿਆ। ਚਲੋ ਕੀ ਕਰ ਸਕਦੇ ਆ, ਮਰਜ਼ੀ ਉਹਨਾਂ ਦੀ। ਉਹਨਾਂ 'ਚ ਪਰ ਇੰਨਾ ਵੀ ਜਿਹੜੇ ਵੀ ਕੋਈ ਅਜੇ ਵੀ ਹੈਗੇ ਆ ਕੁਝ ਬੰਦੇ ਆ ਉਹਨਾਂ 'ਚ ਜਿਹੜੇ ਸਿੱਖੀ ਨੂੰ ਸਮਝਦੇ ਆ, ਉਹ ਤੇ ਨਹੀਂ ਉਹਨਾਂ ਦੇ ਨਾਲ ਸਹਿਮਤ। ਗਾਂ ਹੋਰ ਵੀ ਆ ਜਾਣਗੇ। ਨਾ ਹਾਂ ਹੈਗੇ ਆ ਨਾ ਜੀ ਹੈਗੇ। ਜਿੱਦਾਂ ਹੁਣ ਮੇਰੇ ਫਰੈਂਡ ਆ, ਜਿੱਦਾਂ ਕਰੀਏ ਵਨ ਆਫ ਮਾਈ ਬੈਸਟ ਫਰੈਂਡਸ ਹੈਗੇ ਉਸ ਕਮਿਊਨਿਟੀ ਤੋਂ, ਮੈਂ ਕਈ ਵਾਰ ਵਿਚਾਰ ਕਰਦਾ ਹੁੰਦਾ ਹਰੇਕ ਗੱਲ ਦੇ ਉੱਤੇ। ਤੇ ਪਰ ਗੱਲ ਹੈ ਕਿ ਜਿੱਦਾਂ ਨਾ ਜਿੱਦਾਂ ਜਿਹੜਾ ਸਹੀ ਆ, ਜਿਹੜਾ ਇੱਕ ਬੁੱਧ ਨੂੰ ਨਿਰਭੈ ਹੋ ਕੇ ਜਾਂ ਨਿਰਵੈਰ ਹੋ ਕੇ ਕਿਸੇ ਪੱਖ ਲੱਗਾ ਆ, ਉਹਨੂੰ ਇੱਕ ਚੁਣੌਤੀ ਮਿਲ ਜਾਂਦੀ ਹੈ ਨਾ ਐਜ਼ ਅ ਕਮਿਊਨਿਟੀ ਵੱਲੋਂ ਕਿ ਹਾਂ ਵੀ ਸਾਡੇ ਨਾਲ ਏਦਾਂ ਆ। ਫਿਰ ਉਹ ਚੀਜ਼ ਬੱਚੇ ਬੰਦਾ ਸੋਚਣ ਤੇ ਆ ਜਾਂਦਾ, ਮਜਬੂਰ ਹੋ ਜਾਂਦਾ। ਆ ਫਿਰ ਛੋਟੀਆਂ ਛੋਟੀਆਂ ਗੱਲਾਂ ਵੀ ਵੱਡੀਆਂ ਲੱਗਦੀਆਂ ਬੰਦੇ ਨੂੰ। ਹੁਣ ਉਹ ਮੇਰੇ ਫਰੈਂਡ ਦਾ ਵਿਆਹ ਮੈਰਿਜ ਆ, ਹੁਣ ਉਹਦੀ ਹੋਣੀ ਆ ਲਾਈਕ ਜਨਵਰੀ ਫਰਵਰੀ ਦੇ ਨੇੜੇ ਤੇ। ਤੇ ਉਹ ਹੁਣ ਮੈਨੂੰ ਇੰਡੀਆ ਕਹਿੰਦੇ ਚਲੋ ਜੋ ਜਿੱਦਾਂ ਵੀ ਆਪਾਂ ਕਰਨਾ ਨਾ ਤੂੰ ਦੱਸ ਦੇਈਂ, ਆਪਾਂ ਕਰ ਲਾਂਗੇ ਐਜ਼ ਅ ਕਮਿਊਨਿਟੀ। ਉਹ ਜਿੱਦਾਂ ਰਵਿਦਾਸੀ ਕਹਿ ਦਈਏ ਤਾਂ ਉਹ ਹੈਗੇ ਉਹ ਇੱਥੇ ਦੇ ਹੀ ਆ, ਲਾਈਕ ਕੁੜੀ ਆਪਣਾ ਸਿੱਖਾਂ ਦੀ ਆ। ਚਲੋ ਇੱਥੇ ਤੁਹਾਨੂੰ ਪਤਾ ਇੰਗਲੈਂਡ ਸਾਹਿਬ ਕੋਲ ਚੱਲਦਾ ਆ, ਉਹਦਾ ਮਾਈਂਡ ਨਹੀਂ ਹੈਗੇ, ਵੈਰੀ ਨਾਈਸ ਪਰਸਨ ਦੋਵੇਂ ਬਹੁਤ। ਪਰ ਹੁਣ ਉਹ ਕਹਿੰਦੇ ਚਲੋ ਮੈਂ ਤਾਂ ਸੋਰਸ ਦੇ ਨੇੜੇ ਰਹਿਣਾ ਚਾਹੁੰਦਾ ਨਾ, ਤਾਂ ਮੇਰੇ ਘਰ ਦੇ ਵੀ ਸੋਰਸ ਦੇ ਨੇੜੇ। ਮੈਂ ਠੀਕ ਹੈ, ਮੈਂ ਕਿਹਾ ਜਿੱਥੇ ਤੱਕ ਆਪਾਂ ਕਰ ਸਕਦੇ ਸਾਰਾ ਕੁਛ ਕਰ ਲਾਂਗੇ ਨਾ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੂੰਗਾ, ਮੈਂ ਕਹਿੰਦਾ ਜੇ ਤੂੰ ਇੰਪੈਕਟ ਤੌਰ ਤੇ ਦੇਖਣਾ ਨਾ, ਉਹ ਕਹਿੰਦੇ ਜਿੰਨੇ ਵੀ ਵੱਧ ਲੋਕੀ ਆ ਨਾ ਬਰਾਤ ਵਿੱਚ ਦਸਤਾਰ ਬਾਲਣ, ਕਿਉਂਕਿ ਦੂਸਰੀ ਪਾਰਟੀ ਨੇ ਜ਼ਰੂਰ ਦੇਖਣਾ ਇਸ ਚੀਜ਼ ਨੂੰ ਕਿ ਜੇ ਨਾ ਹਾਂ ਵੀ ਸਾਰੇ ਮੋਨੇ ਹੀ ਆ ਗਏ। ਤਾਂ ਇਹ ਜ਼ਰੂਰ ਇੱਕ ਸੋਸ਼ਲ ਇੰਪੈਕਟ ਜ਼ਰੂਰ ਹੁੰਦਾ ਦੂਸਰੀ ਪਾਸਿਓਂ, ਕਿਉਂਕਿ ਕਰਨਾ ਤਾਂ ਨਹੀਂ ਇੰਡੀਆ। ਡਰੈਸ ਕੋਡ ਲਾ ਦੋ ਵੀ ਪੱਗਾਂ ਬਦਣੀਆਂ ਸਾਰੇ ਦੇ, ਰਵਾਲ ਦੀ ਜਿੰਨੇ ਉਹ ਸਾਡੇ ਤੋਂ ਬੰਨ ਲੈਣਾ ਨਾ ਉਹਨਾਂ ਦੀ ਗੱਲ। ਤੇ ਹਾਂਜੀ ਚਲੋ ਟੋਰਨਾਡੋ ਭਾਜੀ ਮੈਨੂੰ ਤਾਂ ਮਿਊਟ ਤੇ ਚਲ ਗਏ। ਉਸਤਾਦ ਜੀ ਕਹਿੰਦੇ ਸੀ ਮੇਰਾ ਸੋਹਣਾ ਸੋਈ ਗਿਆ ਹੋਣੇ। ਚਲੋ ਕਿਸੇ ਨੇ ਆਉਣਾ ਆਪਣੇ ਤੇ ਜ਼ਰੂਰ, ਮੇਰੇ ਕੋਲ 2-4 ਬੰਦੇ ਹੀ ਆ, ਜਾਂ ਬੀਬੀ ਇੱਕ ਰੀਤੂ ਆਈਡੀ ਆ। ਤੁਸੀਂ ਕੋਈ ਭੈਣ ਗੱਲ ਕਰਨੀ ਕੈਨ ਕਮ ਤੇ ਓਕੇ ਢਿੱਲੋਂ ਜੁਆਇੰਡ। ਹਾਂ ਬੰਦੇ ਵਧੀ ਜਾਂਦੇ। ਲਾਇਨ ਫੋਰਸ ਸ਼ਾਂਤੀ ਹੋ ਗਈ ਨਾ, ਜੇ ਸ਼ਾਂਤੀ ਹੋ ਗਈ ਉਹ ਵੇਟ ਕਰਦੇ ਹੋਣੇ ਕਿ ਹਾਂ ਵੀ ਕੁਝ ਬੋਲਣ ਤੇ ਪਤਾ ਨਾ ਲੱਗੇ ਕੀ ਹੋਏ। ਸਾਡੇ ਪਤਾ ਨਹੀਂ ਅੱਜ ਕੱਲ ਆਏ ਸੀਗੇ ਸਾਡੇ ਕੀ ਹੁੰਦੇ ਆ ਨਾਰਦਰਨ ਲਾਈਟ ਜੀ, ਅੱਜ ਵੀ ਮੇਰੇ ਖਿਆਲ ਹੈ ਸ਼ਾਇਦ ਬਾਹਰ ਹੁਣ ਦੇਖਦੇ ਆ। ਮੈਂ ਤੇ ਲਾਉਣਾ ਫੋਟੋਆਂ ਜੀਆਂ, ਉਹ ਜਿਹੜੇ ਰੰਗ ਬਰੰਗਾ ਜਿਹਾ ਸਮਾਨ ਹੁੰਦਾ। It was last night. Oh, really? Yeah. ਇੱਕ ਬੜੀ ਹੈ। ਅੱਜ ਗਿਆ ਮੈਂ ਅੱਜ ਐਵੇਂ ਮੈਂ ਭਾਜੀ ਨੇ ਰੂਮ ਖੋਲ੍ਹਿਆ, ਮੇਰਾ ਸੱਚ ਬੁਲਾ ਸੀ। ਤੇ ਸ਼ਹਿਰ ਦੇ ਵਿੱਚ ਤੇ ਲਾਈਟ ਹੁੰਦੀ ਆ, ਜੇ ਦੂਰ ਚੱਲ ਜਾਈਏ ਇੱਕ ਅੱਧਾ ਘੰਟੇ ਦੀ ਡਰਾਈਵ ਤੇ ਫਿਰ ਹੋਰ ਡਾਰਕ ਨਾਈਟ ਹੋ ਜੇ ਕਲੀਅਰ ਹੁੰਦਾ। ਇਹ ਤਾਂ ਦੂਸਰੀ ਨਹੀਂ ਆ ਜਿਹੜੇ ਵੇਵਸ ਆਉਂਦੇ ਆਪਣੇ ਸਨ ਤੋਂ ਹਨਾ। ਹਾਂ ਉਹੀ ਫਲੇਅਰ ਜਿਹਨੂੰ ਕੀ ਕਹਿੰਦੇ ਆ, ਅਰੋਰਾ ਬੋਰੀਆਲਿਸ ਨਾਰਦਰਨ ਲਾਈਟ ਵੀ ਕਹਿੰਦੇ। ਨਾਰਵੇ ਵਿੱਚ ਵੀ ਹੁੰਦੀਆਂ ਤੁਹਾਡੇ ਉੱਥੇ, ਯੂਰਪ ਚ ਨਾਰਵੇ ਚ ਦਿਖਦੀਆਂ। ਹਾਂ ਨਾਰਵੇ ਚ ਜ਼ਿਆਦਾ ਹੁੰਦੀ ਹੈ, ਉਦੋਂ ਦੇਖਣੀ ਬਹੁਤ ਮੁਸ਼ਕਿਲ। ਆਈਸਲੈਂਡ ਹਾਂਜੀ। ਚਲੋ ਫਿਰ ਵਧਾਉਣਾ ਮੈਂ ਰੂਮ। ਹਾਂ ਮੈਂ ਲੱਗਦਾ ਵਧਾਉਣਾ। ਓਕੇ ਫਤਿਹ ਵਾਹਿ ਖਾਲਸਾ ਫਤਿਹ। ਚਲੋ ਵਾਹਿ ਖਾਲਸਾ।